डॉक्टर साहब का टाइम थोड़ा जा कर दी सर। ਪਹਿਲਾਂ ਜੀ ਸਾਰਿਆਂ ਨੂੰ ਜੀ ਆਇਆਂ ਨੂੰ ਜਿਹੜੇ ਮੈਨਸ ਇੰਟਰਨੈਸ਼ਨਲ ਡੇ ਦੇ ਉੱਤੇ ਅੱਜ ਪਹੁੰਚੇ ਨੇ ਜੀ। ਮੇਰਾ ਨਾਮ ਅਰਸ਼ਦੀਪ ਸਿੰਘ ਹੈ ਜੀ ਤੇ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਹੜੇ ਸ਼ਾਰਟ ਨੋਟਿਸ ਦੇ ਉੱਤੇ ਇਸ ਜਗ੍ਹਾ ਤੇ ਪਹੁੰਚੇ ਨੇ। ਸਭ ਨੂੰ ਪਹਿਲਾਂ ਅਸੀਂ ਟ੍ਰੈਡੀਸ਼ਨਲ ਓਨਰਸ ਨੇ ਜਿਹੜੇ ਜੀ ਉਹਨਾਂ ਨੂੰ ਰਿਸਪੈਕਟ ਪੇ ਕਰਦੇ ਹਾਂ, ਜਿਹੜੇ ਪਾਸਟ ਪ੍ਰੈਜ਼ੈਂਟ ਤੇ ਐਮਰਜਿੰਗ ਟ੍ਰੈਡੀਸ਼ਨਲ ਓਨਰ ਨੇ ਇਸ ਲੈਂਡ ਦੇ ਜੀ। ਤੇ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਸਾਡਾ ਈਵੈਂਟ ਜਿਹੜਾ ਜੀ ਉਹ ਸਿਰੇ ਚੜੇ। ਇਸ ਈਵੈਂਟ ਦੇ ਉੱਤੇ ਪ੍ਰੋਗਰਾਮ ਕਰਾਉਣ ਦੀ ਜਿਹੜੀ ਵਿਉਂਤਬੰਦੀ ਬਣੀ ਜੋ ਇਸ ਤਰ੍ਹਾਂ ਸੀ ਕਿ ਕੋਵਿਡ ਦਾ ਸਮਾਂ ਸਾਰਿਆਂ ਨੇ ਹੰਢਾਇਆ ਆ, ਤਾਂ ਉਹ ਇੰਨਾ ਕੁ ਜ਼ਿਆਦਾ ਦਰਦਨਾਕ ਪੀਰੀਅਡ ਸੀ ਕਿ ਜਦੋਂ ਕਿਸੇ ਨੇ ਕੋਈ ਜੀਪ ਹੋਇਆ ਜੀ ਜਾਂ ਕੋਈ ਬਿਮਾਰੀ ਨਾਲ ਲੜਿਆ, ਇਕਨੋਮਿਕਲੀ ਤੌਰ ਤੇ, ਸੋਸ਼ਲੀ ਤੌਰ ਤੇ, ਪੈਰੈਂਟਿੰਗ ਤੌਰ ਦੇ ਉੱਤੇ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਅਸੀਂ ਇਮੋਸ਼ਨਲ ਤੌਰ ਦੇ ਉੱਤੇ ਜਾਂ ਮਾਨਸਿਕ ਤੌਰ ਦੇ ਉੱਤੇ ਕਿਸੇ ਚੀਜ਼ ਨਾਲ ਨਜਿੱਠ ਰਹੇ ਸੀ। ਸੋ ਜਗਦੀਪ ਸਿੰਘ ਜੀ ਜਿਹੜੇ ਕਿ ਵਿਕਟੋਰੀਆ ਪੁਲਿਸ ਦੇ ਵਿੱਚ ਕੰਮ ਕਰਦੇ ਨੇ, ਉਹ ਵੀਰ ਜੀ ਹੁਣੇ ਘਰੇ ਆਏ ਤੇ ਉਹਨਾਂ ਨੇ ਕਿਹਾ ਕਿ ਅਰਸ਼ ਕਿਉਂਕਿ ਤੂੰ ਵੀ ਆਪਦੇ ਕੋਈ ਰਿਲੇਟਿਵ ਨੂੰ ਖੋਇਆ ਆ ਤੇ ਮੈਂ ਇਹ ਪੀੜ ਸਮਾਜ ਦੇ ਵਿੱਚ ਦੇਖਦਾ ਪਿਆ, ਖਾਸ ਕਰਕੇ ਪੰਜਾਬੀ ਸਮਾਜ ਦੇ ਵਿੱਚ। ਸੋ ਸਮੇਂ ਦੀ ਨਜ਼ਾਕਤ ਨੂੰ ਦੇਖਦੇ ਹੋਏ ਅਸੀਂ ਇੱਕ ਹਮਲਾ ਮਾਰਿਆ ਜੀ, ਕਿਉਂਕਿ ਅਜਿਹੇ ਜਿਹੜੇ ਈਵੈਂਟਸ ਨੇ ਇਹ ਨਾਰਮਲੀ ਸਾਡੀ ਕਮਿਊਨਿਟੀ ਦੇ ਵਿੱਚ ਨਹੀਂ ਕਰਾਏ ਜਾਂਦੇ। ਤਾਂ ਜਾਂ ਇਹ ਕਹਿ ਦਈਏ ਕਿ ਸਾਡੀ ਕਮਿਊਨਿਟੀ ਦੇ ਵਿੱਚ ਅਜੇ ਅਵੇਅਰਨੈਸ ਇਸ ਟੌਪਿਕ ਦੇ ਉੱਤੇ ਲੈ ਕੇ ਨਹੀਂ ਹੈਗੀ। ਇਹ ਇੱਕ ਤਰ੍ਹਾਂ ਦਾ ਪਹਿਲਾ ਕਦਮ ਹੈ ਸਾਡੀ ਕਮਿਊਨਿਟੀ ਦੇ ਵਿੱਚ। ਈਵੈਂਟਸ ਹੁੰਦੇ ਨੇ ਪਰ ਸਪੈਸੀਫਿਕਲੀ ਇਸ ਈਵੈਂਟ ਨੂੰ ਡੈਡੀਕੇਟ ਈਵੈਂਟ ਅੱਜ ਤੱਕ ਕੋਈ ਹੋਇਆ ਨਹੀਂ। ਸੋ ਇਸ ਈਵੈਂਟ ਨੂੰ ਅਸੀਂ ਇਸ ਤਰੀਕੇ ਨਾਲ ਡਿਜ਼ਾਈਨ ਕੀਤਾ ਜੀ ਜਿਵੇਂ ਪਿੰਡਾਂ ਦੀਆਂ ਸੱਥਾਂ ਹੁੰਦੀਆਂ ਸੀ ਸਾਡੀਆਂ, ਇੱਥੇ ਸਾਰੇ ਮਿਲ ਬਹਿ ਕੇ ਅਸੀਂ ਵੀਰ ਭਾਈ ਬਹਿ ਕੇ ਇੱਕ ਦੂਜੇ ਦੀਆਂ ਦਿਲ ਦੀਆਂ ਗੱਲਾਂ ਸਾਂਝੀਆਂ ਕਰਦੇ ਸੀ। ਸੋ ਉਸ ਨੂੰ ਅਪਗ੍ਰੇਡ ਕਰਦੇ ਹੋਏ ਅਸੀਂ ਡਾਕਟਰ ਸਾਹਿਬ ਸਰਫਰਾਜ਼ ਗਿਲਾਨੀ ਜਿਹੜੇ ਆਪਣੇ ਕਮਿਊਨਿਟੀ ਦੇ ਨੌਨ ਡਾਕਟਰ ਨੇ, ਸਾਰੇ ਉਹਨਾਂ ਨੂੰ ਬਖੂਬੀ ਜਾਣਦੇ ਨੇ, ਉਹਨਾਂ ਦੀ ਸੇਵਾਵਾਂ ਕਿ ਉਹ ਇਸ ਆਪਣੀ ਕਮਿਊਨਿਟੀ ਦਿੰਦੇ ਨੇ, ਉਹ ਹੋ ਗਏ ਜੀ। ਤੇ ਮੈਡੀਕਲ ਸਾਇੰਟਿਸਟ ਤੇ ਜਿਹੜੇ ਮੈਂਟਲ ਹੈਲਥ ਦੇ ਨਾਲ ਨਿਜਟਦੇ ਨੇ ਜੀ, ਉਹਨਾਂ ਸਪੈਸ਼ਲਿਸਟ ਨੂੰ ਅਸੀਂ ਇਹਦੇ ਵਿੱਚ ਸ਼ਾਮਲ ਕੀਤਾ ਹੈ। ਡਾਕਟਰ ਸਰਫਰਾਜ਼ ਗਿਲਾਨੀ ਦੀ ਥੋੜ੍ਹੀ ਜਿਹੀ ਇੱਦਾਂ ਕਿ ਉਹਨਾਂ ਨੇ ਜਾਣਾ ਆ ਬਹੁਤ ਸ਼ੋਰਟ ਨੋਟਿਸ ਦੇ ਉੱਤੇ, ਉਹਨਾਂ ਨੇ ਆਪਣੇ ਆਪ ਨੂੰ ਅਰੇਂਜ ਕੀਤਾ। ਸੋ ਮੈਂ ਸਮਾਂ ਨਾ ਜਾਇਆ ਕਰਦਾ ਹੋਇਆ ਸਭ ਨੂੰ ਪਹਿਲਾਂ ਡਾਕਟਰ ਸਰਫਰਾਜ਼ ਗਿਲਾਨੀ ਜੀ ਨੂੰ ਜੀ ਆਇਆਂ ਨੂੰ ਆਖਦਾ ਤੇ ਮੈਂ ਮੰਚ ਉਹਨਾਂ ਦੇ ਹਵਾਲੇ ਕਰਨ ਜਾ ਰਿਹਾ ਜੀ। ਡਾਕਟਰ ਸਰਫਰਾਜ਼ ਗਿਲਾਨੀ ਜੀ। Thank you very much, Arshdeep. Thank you very much for the community who is organizing this wonderful event on men's health. Men's health is a very big topic. And to speak about it, it's beyond my domain, I would say. लेकिन ये मोटे चंद एक जड़े relevant चीज़ें ने वो definitely highlighted. Men's health is basically साड़ी जड़ी पंजाबी community है उधर विच men नु एक जड़े ना अपनी community दे विच family दे विच pillar दे तौर पे लिखा जाता है। And we face stresses every day चाहे job दा stress है, चाहे वो mortgage है, चाहे finances है। Now everyone has got a different way to deal the stress. हर बंदा जड़ा अपने स्ट्रेस नू किसी कोई गुरुद्वारे जाके अपना स्ट्रेस करता है, कोई मस्जिद जाके करता है, कोई मंदिर जाके करता है। So in community, especially साडी communities दे विच कुछ लोग जड़े ने अपने स्ट्रेस नू eliminate करने वास्ते they use different type of things. जड़ी इत्थे accessible है commonly that is alcohol है, कुछ लोग जड़े ने वो use करते हैं commonly के नाम पे गोली आती है, कुछ लोग use करते हैं marijuana and all that, so which is very common in our community. वो समझते हैं कि to get a good night's sleep if we have a couple of drinks we sleep better. Okay, that works opposite. Being a doctor, I can tell what are the medical impact of that alcohol, what are the physical impact of alcohol, social impact of alcohol, community level that the key impact on that. Sadi responsibilities ki ne at the level of
friend, at the level of husband, at the level of friend, at the level of community leader. What are the different responsibility which we need to recognize or recognize karke fir ode we stipulate few steps to go ahead how to manage it. Everyone knows that stress kala nahi aanda. Stress leads to anxiety, stress leads to depression. It goes like a yo-yo, comes and goes, comes and goes. We manage, next day we get another stress, next day we get another stress. So that leads to, aggressive behavior, that leads to a bit of bad mood, anger issues, and now anger issues that are being a male, ਸਭ ਤੋਂ ਪਹਿਲੇ ਨਿਕਲਦਾ ਘਰ ਦੇ ਵਿੱਚ at home. ਉਹ ਜਿਹੜੀ wife ਹੈ ਤੁਹਾਡੀ, she is a daughter of someone, like your daughter. She is a sister, like your sister. किसी दी वो sister है, किसी दी वो daughter है. ਅਸੀਂ ਸਮਝਨੇ ਆ ਕਿ ਉਹ ਸਾਡੀ ਗੁਲਾਮ ਹੈ. We just speak up and we say bloody whatever. Sorry to say that word. I didn't mean to. So we say whatever. ਤੇ ਸਾਡੇ ਜਿਹੜੇ cultural values ਨੇ, ਸਾਡੀ ਜਿਹੜੀ ladies ਨੇ, they don't speak. They just keep their head down and listen. ਅੱਛਾ ਉਹਦੇ ਨਾਲ ਜਿਹੜਾ male partner ਹੈ, he feels dominating ਹੋਣ ਦੇ ਨਾਲ ਜਿਹੜਾ ਉਹਦਾ aggressive behavior ਹੁੰਦਾ ਹੈ, ਉਹਦਾ impact ਜਿਹੜਾ family ਤੇ ਹੁੰਦਾ ਹੈ. The kids ਜਿਹੜੇ ਨੇ they look at their father, they look at their parents. You are a hero. अगर तुम use कर रहे हो या कुछ और use कर रहे हो, they see it and they think it's normal. ਜਦੋਂ ਅਸੀਂ at house level ਦੇ ਉੱਤੇ ਉਹਨੂੰ identify ਕਰੀਏ, ਉਹਨੂੰ identify ਕਰਨ ਤੋਂ ਬਾਅਦ ਕੋਈ steps ਲਈਏ ਕਿ ਉਹ minimize ਕੀਤਾ ਜਾਏ, then that would be at the level of friends level, community level, and obviously ਜਦੋਂ community level ਤੇ ਆਏਗਾ ਤੇ ਉਦੋਂ ਫਿਰ a lot of people they get involved into it, and a lot of people they will be helpful. As we all know, alcohol has got medical impact, social impact, physical impact, impact at the level of community, impact at the level of state, impact at. ਤੁਸੀਂ burden ਦੇਖੋ ਕਿ alcohol ਦਾ burden ਕਿੰਨਾ ਹੈ ਜਾਂ drugs ਦਾ burden ਕਿੰਨਾ ਹੈ, mental health ਦਾ burden ਕਿੰਨਾ ਹੈ. So we are dealing, say, being a doctor, if I see every day, say 30% we see mental health. On all mental health, the triggers, there are quite a few. A lot of people, they come to the doctor, they speak out. We manage them like, with the medication, counseling, psychological sort of help. Then we manage by involving the psychiatrist, community groups, HSE, family therapies and all that. So alcohol the medical impact ਜਿਹੜੇ ਸਭ ਤੋਂ ਪਹਿਲੇ ਆਉਂਦਾ ਹੈ mental health, ਜਾਂ drugs ਦੇ ਜਿਹੜਾ ਸਭ ਤੋਂ ਪਹਿਲੇ impact ਆਉਂਦਾ ਹੈ mental health, aggressive behavior, mood swing, lack of focus, lack of concentration. ਫਿਰ ਉਹਦਾ ਤੁਹਾਡੇ daily activities ਦੇ ਉੱਤੇ impact ਆਉਂਦਾ ਹੈ. Daily activities ਦੇ ਉੱਤੇ impact ਜਿਹੜਾ ਹੈ ਉਹ, like suppose someone is driving, now it impact on your concentration. Lot of accident happen. I have a lot of statistics they are involved, and men's are more involved. Men's they get into the accident more. Men's hospitalization. Men's they cause serious injuries. Men's they cause injuries at home, at community level, and at the level of state or the hospital burden. But that is beyond this domain. Important चीज है कि we recognize कि a issue है, that is an issue. Mental health is an issue. It is
not going away until unless you really put some steps to get help. ਹੁਣ ਹੈਲਪ ਜਿਹੜੀ ਹੈ ਕਿਸ ਲੈਵਲ ਤੇ ਹੈ? ਹੈਲਪ ਜਿਹੜੀ ਹੈ ਤੁਸੀਂ ਸਭ ਤੋਂ ਪਹਿਲੇ ਹੈਲਪ ਆਉਂਦੀ ਹੈ ਕਿ ਯੂ ਸਪੀਕ ਵਿਦ ਯੋਰ ਪਾਰਟਨਰ ਕਿ ਮੈਨੂੰ ਇਹ ਪ੍ਰੋਬਲਮ ਹੈ। ਪਾਰਟਨਰ ਦੇ ਨਾਲ ਮਿਲ ਕੇ ਤੇ ਤੁਸੀਂ ਜਿਹੜਾ ਹੈ ਯੂ ਸਪੀਕ ਵਿਦ ਯੋਰ ਪ੍ਰੈਕਟੀਸ਼ਨਰ, you speak with your counselor, you speak with the psychologist, जिन्हें भी साइक ने चाहे साइकेट्रिस्ट है साइकोलॉजिस्ट है साढ़े बहुत सारे पंजाबी डॉक्टर ने बहुत सारे पंजाबी जेड़े ने वो मेंटल हेल्थ प्रैक्टिशनर ने उन्होंने इन्वॉल्व करना बहुत ज़्यादा ज़रूरी है। पहले तो तुसी रिकग्नाइज करो कि यह प्रॉब्लम है, उस प्रॉब्लम ਨੂੰ ਰਿਕਗਨਾਈਜ਼ ਕਰਕੇ ਤੁਸੀਂ ਹੈਲਪ ਵਾਸਤੇ ਜਾਓ। ਹੈਲਪ ਵਾਸਤੇ ਅੱਗੇ ਜਿਹੜਾ ਡਾਕਟਰ ਤੁਹਾਨੂੰ ਡਾਇਰੈਕਟ ਕਰਦਾ ਹੈ, ਸਾਈਕੋਲੋਜਿਸਟ ਡਾਇਰੈਕਟ ਕਰਦਾ ਹੈ, ਔਰ ਉਸ ਤੋਂ ਬਾਅਦ ਯੂ نو as a community what you can do as a community you can you know make a sort of you know कि मेरी फील्ड ਦਾ ਇੱਕ ਗਰੁੱਪ ਬਣਾ ਲਓ, ਇੱਕ ਹੌਟਲਾਈਨ ਕਰ ਲਓ। the most important thing is the time, ਕੌਣ ਕਿੰਨਾ ਟਾਈਮ ਦੇ ਸਕਦਾ ਹੈ। make a commitment कि तुसी 4 या 5 घंटे वीक्स ਦੇ ਵਿੱਚ ਦੇਣੇ ਨੇ। find out the time 5 or 6 hours in a week ਤੁਸੀਂ ਇੱਕ ਕੋਈ ਛੋਟਾ ਜਿਹਾ you know ਕਿਸੇ ਘਰ ਦੇ ਵਿੱਚ ਇੱਕ ਟੈਲੀਫੋਨ ਰੱਖ ਕੇ ਆਪਣੀ ਹੌਟਲਾਈਨ ਬਣਾ ਲਓ। instead of we ring 1300 or 13 14 11 13 11 14 ਹੌਟਲਾਈਨ ਨੂੰ ਅਸੀਂ ਰਿੰਗ ਕਰੀਏ। ਤੁਸੀਂ ਆਪਣੀ ਕਮਿਊਨਿਟੀ ਲੈਵਲ ਦੇ ਉੱਤੇ ਇੱਕ ਹੌਟਲਾਈਨ ਬਣਾ ਸਕਦੇ ਹੋ। अपनी कम्युनिटी लेवल दे उत्ते अपने जेड़े तड़े पंजाबी साइकोलॉजिस्ट ने साइकेट्रिस्ट ने you can engage them. I can provide my services say कि मैं भी महीने दे विच एक या 2 दफा एक फ्री सेशन जेड़ा है वो कर सकना हां। इसी तरह you can involve lot of other people. कमिटमेंट है होनी चाहिए कि जी मैं 5 घंटे देंगा या 4 घंटे देंगा हफ्ते विच एक मतलब you can get a lot of volunteers. That's 12 volunteer it is a beginning. Trust me, you take a baby step and you can make a big change in your community. Merrifield ਦਾ ਬਣਾ ਲਓ, ਪ੍ਰਿਗੀਵਨ ਸੈਂਟਰ ਦਾ ਬਣਾ ਲਓ, ਕਕਾਲੂ ਦਾ ਬਣਾ ਲਓ। ਇਸੇ ਤਰ੍ਹਾਂ ਛੋਟੇ ਛੋਟੇ ਵਾਰਡ ਬਣਾ ਕੇ ਉਹਨਾਂ ਦੇ ਵਿੱਚ ਕੋਈ ਇੱਕ ਜਾਂ ਦੋ ਬੰਦੇ ਡੈਡੀਕੇਟਿਡ ਜਿਹੜੇ ਨੇ अपनी hotline ਰੱਖਣ ਜੀ। Friday night ਨੂੰ ਜਾਂ Saturday night ਨੂੰ from 6 to 9 we are sitting there, if you guys need any help come and speak to us. ਉੱਥੋਂ ਜਿਹੜਾ ਹੈ ਤੁਸੀਂ ਡਾਕਟਰਸ ਨੂੰ ਇੰਗੇਜ ਕਰ ਸਕਦੇ ਹੋ, ਸਾਈਕੋਲੋਜਿਸਟ ਨੂੰ ਇੰਗੇਜ ਕਰ ਸਕਦੇ ਹੋ ਔਰ ਉੱਥੋਂ ਅੱਗੇ we can get better. ਇੰਪੋਰਟੈਂਟ ਚੀਜ਼ ਹੈ ਵੀ ਕਿ we should not be judgmental. ਇਹ ਇੱਕ ਬਿਮਾਰੀ ਹੈ। ਸਟ੍ਰੈਸ ਨੂੰ ਮੈਨੇਜ ਕਰਨ ਵਾਸਤੇ if we use something unfortunately we find that is an easy way, but that is a very dangerous way to deal with your stresses, your depression, your anxiety, your post-traumatic stress disorder. क्योंकि ਇਹਦਾ family level ਦੇ ਉੱਤੇ community level ਦੇ ਉੱਤੇ impact ਬੜਾ ਹੈ। We all know what to do, लेकिन अभी कोई ਵੱਡੇ ਚਾਰ बैठ के डिसाइड करन एक प्लान बनान, उस प्लान में एग्जीक्यूट करो और उस प्लान में एग्जीक्यूट करते हो थोड़ा करके you may get a lot of hurdles. कोई एक फंड बना दो कि जी ਅਸੀਂ ਇਹ फंड यूज कर सकते हैं। You can get a bigger speaker, कोई अच्छे साइकोलॉजिस्ट ਨੂੰ साइकेट्रिस्ट ਨੂੰ बुला के एक लेक्चर डिलीवर करा लो। क्योंकि if I look at it it's a very big topic, सारा कुछ नहीं कवर हो सकता। लेकिन है कि ਤੁਸੀਂ ਸਪੋਜ਼ ਮਹੀਨੇ 'ਚ ਇੱਕ ਟੌਪਿਕ ਰੱਖ ਲਓ ਜੀ ਅੱਜ ਅਸੀਂ ਅਲਕੋਹਲ ਦੇ ਉੱਤੇ ਗੱਲ ਕਰਨੀ ਹੈ, ਅੱਜ ਅਸੀਂ ਜਿਹੜੀ ਐਂਜ਼ਾਈਟੀ ਦੇ ਉੱਤੇ ਗੱਲ ਕਰਨੀ ਹੈ, ਅੱਜ ਅਸੀਂ ਡਿਪਰੈਸ਼ਨ ਦੇ ਉੱਤੇ ਗੱਲ ਕਰਨੀ ਹੈ। ਤੇ ਜਿਹਨੂੰ ਲੋੜ ਹੈ ਤੁਸੀਂ ਸਾਡੇ WhatsApp ਗਰੁੱਪ ਬਣੇ ਹੋਣਗੇ, you come and ਜਿਮ ਕਹਿੰਦੇ ਨਾ it is community services. It is a very big initiative, very big step. I congratulate Ashdeep ਦੀ ਟੀਮ ਨੂੰ, ਨਵਦੀਪ ਬੈਠੇ ਹੋਏ ਨੇ ਉਹਨਾਂ ਦੀ ਟੀਮ ਨੂੰ ਕਿ it is a very big step. लेकिन hurdles आमीਆਂ definitely you can manage it. अगर ਤੁਸੀਂ पहला step लिया है, that is most difficult step. Then you keep going and fund एक बना सकते हो,
वार्ड्स बना सकते हो, एक अदा जड़ा है अपना साइकियाट्रिस्ट से engage कर सकते हो. I'm available whenever you guys want me to come over. बाकी if anything I can do, I'm available. So before you go, I have one request. If any member from the community have any question, don't hesitate. This is the chance, or you can speak privately if you consider that this question need to be addressed privately. But in general, if you guys have any question which need to be helpful other people, you can please ask Dr. Kalani. He will be most happy to answer those questions. Let's take a volunteer hand up and It's not a question, it's only further what doctor said. He said mental health, that's very important. The problem with our community, if I say I want to go to see the psychiatrist, and everybody says, put me on pardon. So overcome that, I was very pleased when he said Punjabi, so many of the psychiatric doctors. So we have to make something, like I had to go one day per month, inside month, Sunday or to Monday. You make me to see doctor once a 2 months, 1 month, because as he said, small group or whatever. So that's when the fear come out. Like I go to see the doctor if I break a leg. I go to see the head of the doctor. Easy, no one got tell anybody I'm going to see the doctor. But to see the psychiatrist, I don't want to tell anybody. Because every Punjabi thinker something wrong with that way. So we have to work out something. So I had to go once a month or it is good for the doctor too. They have the volunteer work so they can provide to the community that one. So that one is the one problem. Like that was a fantastic idea, like make it good. And I can anyone here, anyone can come. No one. You're right. Mental health, mental health is a very big topic. And mental health doesn't mean that someone is mad or someone is crazy, someone is, beyond this world. No. Mental health is like your physical health, your heart health. Mental health is your diabetes health. Same way mental health has got a lot of diseases. Like we have, to start with stress, anxiety, depression, PTSD, drugs and alcohol and all that. Or somehow everyone in his or her lifetime definitely faces mental health issues. Few people they bounce back, they don't need any help, and few people they need help. They help ਲੈਣ ਵਾਸਤੇ ਸਭ ਤੋਂ ਪਹਿਲੇ ਅਸੀਂ recognize ਤੇ ਕਰੀਏ I have a problem. ਜਦੋਂ ਤੱਕ recognize ਨਹੀਂ ਕਰਾਂਗੇ ਨਾ ਕਿ ਮੈਨੂੰ ਮੇਰੀ ਸ਼ੂਗਰ ਜ਼ਿਆਦਾ ਹੈ ਮੈਂ ਡਾਕਟਰ ਕੋਲ ਜਾਵਾਂ ਜਾਂ ਨਾ ਜਾਵਾਂ same way until unless you recognize that I have a mental health issue. Again, it's not a stigma. It is absolutely normal to accept that I have an anger issue, I have an issue with my tongue, or I have an issue with my behavior, or I have an issue with my communication with my partner. ਸਭ ਤੋਂ ਪਹਿਲੇ important ਜਿਹੜੀ ਚੀਜ਼ ਹੈ ਨਾ ਉਹ ਤੁਹਾਡਾ ਪਾਰਟਨਰ ਜਿਹੜਾ ਹੈ ਉਹ ਉਹਦੇ ਤੇ ਇੰਪੈਕਟ ਆਉਂਦਾ ਹੈ ਫਿਰ ਬੱਚਿਆਂ ਤੇ ਇੰਪੈਕਟ ਆਉਂਦਾ ਹੈ ਤੇ ਜਿਨੇ ਤੁਹਾਨੂੰ ਆਪਣੀ ਬੇਟੀ ਫੜਾਤੀ एक लम्हे आस्ते सोचो. You guys must have kids. So you raise them, you feed them, you teach them, you educate them. ਤੁਸੀਂ ਉਹਨੂੰ ਰੱਬ ਦੇ ਨਾਂ ਦੇ ਉੱਤੇ ਦੇਖਤਾ ਕਿਸੇ ਨੂੰ ਤੇ ਉਹਨੂੰ ਅਸੀਂ ਉੱਚੀ ਬੋਲੀਏ ਜਾਂ ਉਹਨੂੰ ਉਹਦੇ ਨਾਲ ਅਸੀਂ ਜਿਹੜਾ ਨਾ ਉਹਦੇ ਨਾਲ ਅਸੀਂ ਜਿਹਨੂੰ ਕਹਿੰਦੇ ਨੇ ਨਾ ਮਿਸਬਿਹੇਵ ਕਰੀਏ. Start from there. Because it is your partner who faces all these things. First of all, beyond, it comes out after maybe 6 months or 12 months, who complain karni shuru karti. So easily, for the ladies and even for the male, once they recognize that is a problem, you guys speak out.
Until unless तुसी बोलोगे ना डॉक्टर या कोई psychologist, psychiatrist, they are not like angels. They will find out, okay, he has got some stress or he has got some other stuff. Until unless you speak out. When speak out करना से recognition that you recognize that I have a problem. Now, until unless you recognize you have a problem, nobody can help. Even your partner cannot help. Even your father cannot help. Even your sister, your brother, your kids, they can't help. But डॉक्टर साहब एक क्वेश्चन है, अगर कोई बंदा खुद कहता है कि yes I am in trouble कि he need help but वो help लेनी भी चाहता है लेकिन ਆਪਾਂ फाइनेंशियली मेंटली हर तरह की हेल्प करनी चाहते हैं जिदा फ्रेंड से या आस-पास से लेकिन वो प्रॉपर हेल्प हो नहीं पा रही मतलब एक स्टार्ट हो नहीं पा रहा सो ਸਾਨੂੰ स्टार्ट उस बंदे ਨੂੰ ਕਿੱਥੋਂ ਕਰਵਾਉਣਾ ਚਾਹੀਦਾ ਜਾਂ ਕਿਸ ਤਰ੍ਹਾਂ मतलब First of all, go and see your regular GP. Go and see your doctor. Speak with him. Now, the government has got a lot of initiative. Now, we used to get a 5 free session under Medicare. Now we have 10, or we can extend to that one. बहुत काफी है. जिन्हें ठीक होना होता है ना, I have seen 1 साथी ठीक हो जाता है. जो कोई स्टूडेंट है डॉक्टर साहब Still, lot of private health insurances, they cover the mental health. They definitely cover the mental health. They, again, that's why I brought it up, that you should have a sort of at community level. You guys are rich. Put $10 every month. It is not a big deal. $10 ਦੇ ਉੱਤੇ ਇੱਕ fund raise ਕਰ ਲਓ ਤੁਸੀਂ. You identify a committee बना के ਤੁਸੀਂ identify कर लो, okay, this is the student who needs help. I see a lot of students free. I know. A lot of students, they don't have money, they don't have a job, they don't. But again, you can make a fund, you can recognize the student and you can help him out. Doctor help karega, doctor definitely we at least people they know me, I do it. But a lot of Punjabi doctors are there. Trust me, you guys go there and they will give you at least one, maybe 2 महीने बाद एक दिन दे देना. You can make a small clinic anywhere. या तुसी होना डॉक्टर नो के I can dedicate like 1 day in a month. I can see anyone who can come in. Thank you very much. Okay, sir, before you go, I request to have one more question. Sir. ਤੁਸੀਂ ਹੈਲਪ ਦੀ ਗੱਲ ਕੀਤੀ ਹੈ ਕਿ ਹਰ ਕਿਸੇ ਨੂੰ ਜੇ ਕੋਈ ਵੀ ਐਂਗਰ ਇਸ਼ੂ ਹੈ ਕਿਸੇ ਤਰ੍ਹਾਂ ਦਾ ਜਿਹੜਾ ਮੈਂਟਲ ਹੈਲਥ ਇਸ਼ੂ ਹੈਗਾ ਉਹਨੂੰ ਹੈਲਪ ਲੈਣੀ ਚਾਹੀਦੀ ਹੈ ਪਰ ਜਿਹੜਾ ਇੱਕ ਮੈਂਟਲ ਹੈਲਥ ਆ ਗਿਆ ਨਾ ਇਸ਼ੂ ਇਹ ਬੜਾ ਸਕੇਰੀ ਜਿਹਾ ਵਰਡ ਹੁੰਦਾ ਉਹ ਖਾਸ ਤੌਰ 'ਤੇ ਮੈਂ ਅਗਰ ਬੰਦਿਆਂ ਦੀ ਗੱਲ ਕਰਾਂ ਕਿ ਜੇ ਉਹਨੇ ਕਿਤੇ ਵੀ ਜੋਬ ਲੈਣ ਜਾਣੀ ਹੈ ਕਿਤੇ ਵੀ ਉਹਨੇ ਕੋਈ ਸਰਟੀਫਿਕੇਟ ਅਪਲਾਈ ਕਰਨਾ ਹੈ ਬਹੁਤ ਸਾਰੀਆਂ ਇੱਥੇ ਜਦੋਂ ਪੇਪਰ ਵਰਕ ਹੁੰਦਾ ਹਰ ਥਾਂ ਤੋਂ ਇੱਕ ਸਵਾਲ ਜ਼ਰੂਰ ਪੁੱਛਿਆ ਜਾਂਦਾ ਹੈ ਕਿ ਵੀ ਡੂ ਯੂ ਹੈਵ ਐਨੀ ਹੈਲਥ ਮੈਂਟਲ ਹੈਲਥ ਪ੍ਰੋਬਲਮ ਇਹ ਲੋਕਾਂ ਨੂੰ ਬੜਾ ਇੱਕ ਡਰ ਹੁੰਦਾ ਕਿ ਜੇ ਉਹ ਜਾ ਕੇ ਜੀਪੀ ਕੋਲ ਉਹਨੇ ਐਕਸਪੋਜ਼ ਕਰਤਾ ਜਾਂ ਉਹਨੇ ਕੋਈ ਹੈਲਪ ਲਈ ਗੱਲ ਵੀ ਕਰ ਲਈ ਕਿਤੇ ਨਾ ਕਿਤੇ ਰਿਕਾਰਡ ਦੇ ਉੱਤੇ ਕੋਈ ਇਹਦਾ ਚੀਜ਼ ਸ਼ੋਅ ਕਰ ਜਾਏਗੀ ਜਿਹੜੀ ਫਰਦਰ ਉਹਦੇ ਕੈਰੀਅਰ ਦੇ ਉੱਤੇ ਸ਼ਾਇਦ ਇਹਦੀ ਵੱਡੀ ਨਾ ਵੀ ਹੋਵੇ ਪਰ ਇੱਕ ਡਰ ਕਈ ਵਾਰ ਬੰਦਿਆਂ ਦੇ ਮਨ 'ਚ ਹੁੰਦਾ ਕਿ ਫਰਦਰ ਉਹਦੇ ਕੈਰੀਅਰ ਦੇ ਵਿੱਚ ਜਾਂ ਉਹਦੀ ਲਾਈਫ ਦੇ ਵਿੱਚ ਇੱਕ ਮੈਡੀਕਲ ਰਿਕਾਰਡ 'ਤੇ ਆ ਕੇ ਜਿਹਦਾ ਉਹਨੂੰ ਫਿਰ ਹਮੇਸ਼ਾ ਜਵਾਬ ਦੇਣਾ ਪੈਣਾ ਜਾਂ ਇੱਕ ਉਹਦੇ ਉੱਤੇ ਲਕੀਰ ਜਿਹੀ ਵੱਜ ਜਾਂਦੀ ਹੈ ਤਾਂ ਉਹਨੂੰ ਤੁਸੀਂ ਕਿੱਦਾਂ ਕਹੋਗੇ ਕਿ ਬੰਦਾ ਹੈਂਡਲ ਕਰੇ ਜਾਂ ਉਹਦਾ ਕੀ ਇੰਪੈਕਟ ਹੁੰਦਾ ਵੀ ਹੈ ਰੀਅਲ 'ਚ ਕੋਈ ਕਿ ਨਹੀਂ I don't think it has any impact. I don't think. As I said, every one of us definitely faces mental health issues in or has his life. Everyone. उन कुछ लोग जल्दी auto bounce back कर जाते हैं, कुछ लोग medication लेने में, कुछ लोग. It has no impact whatsoever as long as at the time of presenting, at the time of job interview. Job interview का उन्होंने तारी qualification, तारी expertise देखते हैं. At the time of job interview, if you don't have mental health issues, then I don't believe there is any impact on it. I don't believe there is any impact on it. Or a scary word definitely है, लेकिन we have to accept it. Everyone faces these things every day. तानु की पता मैंने कितने stress है. लेकिन that doesn't mean that I sit there and I say, okay, मैं mental health issue में कुछ नहीं कर सकता. We got brain, we got eyes, we got hands, we got everything what we need.
एक कंप्यूटर है जिन रीसेट करना होंदा सी एक प्रोग्राम है जेड़ा जिहदी फाइल करप्ट हो जांदी है एंड वी really need to reset it. Strategies everyone knows. Strategies की ने तारी exercise है, diet है, speak with your friends, speak with your community person, speak with your doctor, speak with the psychologist. Trust me, कोई चीज़ जेड़ी है ना, क्योंकि alcohol and drugs has got impact on our cortex, and that impact is a chemical on that neurotransmitter serotonin. वो serotonin is mood stabilizer ਉਹਦੇ ਤੇ impact exercise ਉਹਨੂੰ ਵਧਾਉਂਦੀ ਹੈ exercise builds it up ਤੇ ਮੇਰਾ ਨਹੀਂ ਖਿਆਲ ਕਿ if someone wants to get better ਹੋਣ ਤੋਂ ਬਾਅਦ ਅਗਰ ਤੁਸੀਂ ਤਾਂ ਠੀਕ ਹੈ mental health issue is resolve ਹੋ ਗਿਆ ਜੇ ਕਿਸੇ ਨੂੰ ਕਿਸੇ ਦੀ ਹੱਡੀ ਟੁੱਟੀ ਹੈ ਹੱਡੀ ਜੁੜ ਗਈ ਹੈ resolve ਹੋ ਗਿਆ issue that's it ਇਸੇ ਤਰ੍ਹਾਂ mental health issue ਆਇਆ resolve ਹੋ ਗਿਆ that's it ਸ਼ੁਕਰੀਆ ਡਾਕਟਰ ਸਾਹਿਬ ਮੈਂ ਰਿਕਵੈਸਟ ਕਰਾਂਗਾ ਹਰਪਿੰਦਰ ਸਿੰਘ ਨੂੰ ਜਿਹੜੇ ਕਿ ਪੰਜਾਬ ਚ ਮੈਥ ਟੀਚਰ ਸੀ ਡਾਕਟਰ ਸਰਫਰਾਜ਼ ਖਾਨੀ ਨੂੰ ਪਲੀਜ਼ ਉਹਨਾਂ ਦੇ ਹਾਰਡ ਐਫਰਟ ਵਾਸਤੇ ਕਮਿਊਨਿਟੀ ਦੇ ਵਿੱਚ ਰਿਕਗਨਾਈਜ਼ ਕਰਨ ਦੀ ਪਲੀਜ਼ ਸਟੇਜ ਤੇ ਆ ਕੇ ਡਾਕਟਰ ਸਾਹਿਬ ਨੂੰ ਪਲੀਜ਼ ਨਾ बहुत बहुत शुक्रिया डॉक्टर सरफराज खानी जी उन्होंने बहुत शॉर्ट नोटिस के उत्ते जी इस इनविटेशन को एक्सेप्ट किया है जी डॉक्टर साहब की सब तो बड़ी खासियत है कि असी जानते हैं कि आफ्टर कोविड पीरियड या ड्यूरिंग कोविड पीरियड साडा जिहड़ा मैडिकल सिस्टम है वो अंडर द पंप सी नॉर्मल जीपी को अगर आप अपॉइंटमेंट लेनी हो तो सानू दो हफ्ते तीन हफ्ते पहला ਉਹਦੀ अपॉइंटमेंट बुक करवानी पैंदी सी पर डॉक्टर सरफराज खानी जी ने आपके परसनल टाइम चों टाइम कढ़ के कम्यूनिटी की हैल्प की है सो असीं रब अगे अरदास करते हैं कि उन्होंने महाराज चढ़ती कला विच रखे तो इस तरह कम्यूनिटी की जिहड़ी आ मदद करते रहन जी मूविंग टू नेक्स्ट लाइक आई सेड कि यह एक इवेंट और चेन ऑफ इवेंट्स के विचों निकलता होया एक आइडिया है सो मेरे फादर साहब अकाल पुरख साहब नूं प्यारे हो गए सी कोविड के समय दे विच ते उस समय मैं कुछ मूवमेंट्स कीतियां जी पोलिटिकली तौर पर भी सोशली तौर पर भी कि जिहड़े साडे माँ प्यो उत्थे स्टक हो गए ने उन्हां नूं किसी ना किसी तरीके दे नाल इत्थे बुलाया जावे जां सानूं फ्री मूवमेंट दा जिहड़ा आ ओह राह पद्धरा कीता जावे असीं उत्थे आ सकीए जा सकीए सो उस दौरान 35,000 तो वध मैं अजिहे बंदियां नूं सोशल मीडिया ग्रुप राਹੀਂ मिलिया ਅਸੀਂ ग्रुप बनाया सी पेरेंट्स सारे इमीडिएट फैमिली मैंबर ਉਹਦੇ ਵਿੱਚ ਵੀਰ ਸੀ ਟਾਰਗੇਟ ਤੇ ਜਿਨ੍ਹਾਂ ਨੇ ਐਫਰਟ ਕੀਤਾ ਸੀ ਉਸ ਗਰੁੱਪ ਦਾ ਜਦੋਂ ਮੈਂ ਮੈਂਬਰ ਬਣਿਆ ਤਾਂ ਮੈਂ ਰਿਕਗਨਾਈਜ਼ ਕੀਤਾ ਕਿ ਇੰਡੀਅਨ ਕਮਿਊਨਿਟੀ ਖਾਸ ਕਰਕੇ ਇਸ ਬਹੁਤ ਦਰਦਨਾਕ ਮੰਜ਼ਰ ਚੋਂ ਲੰਘ ਰਹੀ ਹੈ ਤਾਂ ਸੋ ਇਹੋ ਜਿਹੇ ਵੀ ਕਈ ਹਾਲਾਤ ਸੀ ਜਿੱਥੇ ਮਾਂ ਪਿਓ ਦੋਨੇ ਪੂਰੇ ਹੋ ਗਏ ਤੇ ਸੰਸਕਾਰ ਕਰਨ ਵਾਸਤੇ ਵੀ ਕੋਈ ਜਗ੍ਹਾ ਨਹੀਂ ਸੀ ਤੇ ਲੋਕਾਂ ਨੇ ਬਗਾਨਿਆਂ ਨੇ ਆ ਕੇ ਸੰਸਕਾਰ ਕੀਤੇ ਡਰ ਇਹ ਸੀ ਕਿ ਜੇ ਉੱਥੇ ਚਲੇ ਗਏ ਜੀ ਵਾਪਸ ਕਦੋਂ ਆਇਆ ਜਾਏਗਾ ਤੇ ਜੇ ਨਾ ਜਾਂਦੇ ਜੀ ਤਾਂ ਜਿਹੜੇ ਕਰਮ ਦੇ ਧਰਮ ਨੇ ਜੀ ਉਹ ਹੱਥੋਂ ਨਿਕਲਦੇ ਸੀ ਸੋ ਉਸ ਸਮੇਂ ਦੌਰਾਨ ਪੋਲੀਟੀਕਲੀ ਤੌਰ ਦੇ ਉੱਤੇ ਹਰ ਇੱਕ ਦਰਵਾਜ਼ਾ ਖੜਕਾਇਆ ਗਿਆ ਸੋ ਇੱਕੋ ਇੱਕ ਰਾਹਤ ਜਿਸ ਵਿਅਕਤੀ ਨੇ ਸਾਨੂੰ ਦਿੱਤੀ ਸੀ ਜੀ ਉਹ ਆਪਣੇ ਵਿੱਚ ਮੌਜੂਦ ਹੈ ਗੈਰਤ ਸੋ ਹੀ ਇਜ਼ ਐਡਵਾਈਜ਼ਰ ਟੂ MP federal MP Rob Mitchell so he wrote more than if I'm not wrong more than 300 assumption letters spending day and night अपना फैमिली टाइम किल करके इस व्यक्ति ने जी उस assumption letters दित्तियां सरकार दे विच जदों ये आवाज़ चुकाउणी सी तां सानूं एक सॉलिड MP दी लोड़ सी सो गैरत ने ਉਹ ਹੀਲਾ ਚੱਕਿਆ ਸਾਡੇ ਵਾਸਤੇ ਸੋ ਮਾੜੇ ਸਮੇਂ ਦੇ ਵਿੱਚ ਗੈਰਤ ਨੇ ਸਾਡਾ ਸਾਥ ਦਿੱਤਾ ਸੋ ਮੈਂ ਚਾਹੁੰਦਾ ਕਿ ਉਹ ਵੀ ਆਪਣਾ ਐਕਸਪੀਰੀਅੰਸ ਜਿਹੜਾ ਹੈ ਕਮਿਊਨਿਟੀ ਦਾ ਉਸ ਸਮੇਂ ਦੌਰਾਨ the experience he went through that time with the Punjabi or Indian community he will share with us and we want to acknowledge his hard effort as well. Gareth, will you please come to the stage? Just want to say thank you. What you're describing is definitely not just your community. I think the very first step is the hardest step.
I have anxiety issues myself and stress, and it's the thing that you always think you can solve them, and you'll always get by, and it'll go in ways, and the worst people you can always ruin the mood with is your family and your kids and your wife. And I always thought, and I actually went to a doctor not about that, and I can't even remember how it came up. And I said, I'm not depressed, I don't feel sad, I don't feel this, and they brought out this test. And they're saying, well, no, it's anxiety and it's stress and it's this, and it's finding ways to deal with it. And even when you find ways to deal with it, it's never perfect. And it's a challenge that is ongoing. And it's definitely not related to one group of people. But the biggest problem with guys, I find, is we don't talk about our problems. And it was so funny because I can't even remember, I was at a wedding and there's a guy I know and he's the funniest guy and he's always the happiest guy. And I can't remember how, I've known him for over 20 years and the subject came up and he was taking an antidepressant because he was having issues at home. But there was no way I would have known that. He must have came through his wife and that's how I found out. And I wouldn't have said anything either because it's just something, as a guy, you always feel like you're going to solve all your own problems. And you don't, and there's always support there. And I actually think what we probably don't know is they're building mental health hubs everywhere. In Craigieburn, there's Headspace for under 25s. They did a Royal Commission and found that the mental health system is broken, and they are rebuilding it. But it doesn't matter how much they do, unless people take the first step. It's always, you can have the best system in the world. But it's noticing you need help or talking to your friend and they need help is always going to be the first part. The last 2 years were tough and had a lot of people having to make really tough decisions about trying to either get back to India to support a family member or stay here. And yeah, we've done a lot of work in that area and there's a lot of stresses. And we see a lot of stresses, of course, with a lot of high refusals at the moment. With so much pressure on the system, people who don't know how to read the legislation or they're putting the bar too high. So we're dealing with lots and lots of that stuff at the moment. But yeah, I don't actually have too much to say. I just more, Steve asked if I'd come along. I'm very interested in all different communities and all the multiculturals out the front. And it's interesting to hear another community talk about the same thing that I would have talk about in another community. And there's no difference. I've been doing a lot of door knocking, moving around. The only thing I was saying to Gil just before is if I was designing a Punjabi house, every time I knock on the door, the garage door opens and there's someone cooking. I'm like, why don't you just put a second kitchen in? Or if I was designing a house, I'd put a trophy room in, all the trophy you guys have. But as I said, everything is the same. And the other thing, I have very good Punjab friends. So I always know the Punjab house because it's got the AstroTurf. And I make jokes and I laugh with my Punjab friends about this. But we know what this house is. And one day we were sitting down with Ashdeep and a few of us, and I was bringing up this joke and a few other ones. And they pointed out something, I'm Maltese, and there's Greek and there's all these backgrounds. And then one guy said to me, and it's 100% made me remind me of the 80s. When my family came, the jokes used to be about concreting, because the Greeks, the Italians, the Maltese, all the Europeans would concrete. And some would paint it green. And why would they do that? Because first generation migrants work. They have to work. Gardening is often a luxury. And I didn't think about that, but it's the same. Today's AstroTurf was yesterday's concrete. So we always think our communities are unique, but the story of immigration and migrants is so similar. But my favourite one is, because I'm in a few Indian groups, is another one, we were sitting down and a lady was moving to Australia and she's like, oh, I've only got 20 kilos, what can't you get here? And I thought, what's wrong with these people? You need a pressure cooker. Oh, yes, I know, everyone's told me you can't get that. I'll pack a pressure cooker. Bed sheets. I'm like, you're not bringing photos, all your precious thing. Oh no, I've already packed 15 kilos of bed sheets. I've heard you can't get bed sheets over here. I was like, oh my gosh. And they're like, no, you need these things.
And nearly everyone I speak to, it's again part of the community, but it's a lovely community, and I really appreciate you taking. I really appreciate what you said, because the story you tell is my story, and I'm sure Jim and other people have the same type of pressures in our lives. So thank you very much anyway. Thanks a lot for your time, and I want to thanks to him for his effort in the community, and I hope that the fight he's going on, he will continue with that fight. I want to introduce our next guest, Nitika ji, ਸਾਡੇ ਦੇ ਵਿੱਚ ਪਹੁੰਚ ਚੁੱਕੇ ਨੇ. She started her journey back in India. She's working as a medical scientist, and if I'm not wrong, and the level of work, volunteer work she put in for the community, for domestic violence is really appreciable. I want that she come on stage and share her experience and insight with us as well. Thank you. Hi everyone, I'm so sorry I'm very late. First of all, thank you for organizing this beautiful event. Thank you for inviting me. I'm still learning, I have still a way to go. But I would actually thank each of the men who is here. Because बहुत औखा community ਵਿੱਚ ਮੁਰੇ ਆ ਕੇ ਕੁਝ ਸਿੱਖਣਾ, ਕੁਝ अपनाना, ਜਿੱਦਾਂ ਤੁਸੀਂ ਕਿਹਾ ਸੀ ਕਿਸੇ ਨੇ question ਵੀ ਪੁੱਛਿਆ ਕਿ how to start the mental health talks. It is scary, it is definitely scary. But I would actually start by saying that what is the definition of men, what I wrote, and then I'll tell you what we as society think. It may be funny, but let's accept it. So according to science, of course I cannot put everything, but according to science, men are reproductively different than women. Men have 10% more muscular weight than women. And also, men have same number of bones as women. So fark kithe hai? Of course, women are responsible to carry the baby for the next generation, but men have equal contribution to raise and to contribute towards that new baby. I hope everyone gets that, yeah? Kuch bhi fark nahi hai. But according to our community, what we have decided men are dominating. Men cannot wear pink, right? Men has to be the breadwinner. Men has to be employed throughout the year. Men should not take holidays on their own to exercise, to help their mental health. And also, men has to be the decision maker of the family. So, a बहुत बड़ा difference है कि असी actually men and women बार-बार compare कर रहे हैं, but असी हुन ज़्यादा I can say I'm a woman, but ज़्यादा असी चुक गए हैं women तरफ, and we have started to ignore the mental health of men. So I am married. I have a handsome husband, but of course he has gone through a very start of anxiety, ਜਿਹਦੇ which he was struggling with mental health. And I could feel that he is acting different. So as a woman, we are also supporting men, but we have to make sure that we are there to support and we are there to help them. Asi बहुत छोटे ਹੁੰਦੇ ਸੀਗੇ, and then we've always seen that our grandfathers and fathers were dominating our family members, right? In any of the culture, we have the same thing. We had always seen our moms cooking in the kitchen. ਜਿਹਦੇ ਵਿੱਚ cook ਕਰ ਰਹੇ ਨੇ, and then you know they're serving the meals. ਉਹ generation ਹੁਣ ਅਸੀਂ ਕਹਿੰਦੇ ਆ, I am sure ਕਿ ਜਿੰਨੇ ਵੀ men ਬੈਠੇ ਨੇ ਇੱਥੇ ਸਾਰੇ ਹੀ kitchen 'ਚ at least ਹੁਣ ਥੋੜਾ ਬਹੁਤ help ਕਰਦੇ ਹੋਣਗੇ. How did this change come? Because ਜਦੋਂ ਉਹ families ਵਿੱਚ ਅਸੀਂ ਦੇਖ ਰਹੇ ਸੀਗੇ ਕਿ ਸਾਡੀ mom, ਸਾਡੀ grandmom ਬਹੁਤ ਮਿਹਨਤ ਨਾਲ ਖਾਣਾ ਬਣਾ ਰਹੇ ਨੇ and they're serving. What has happened? Okay, कि boys या ਜਿਹੜੇ ਬੱਚੇ ਸੀਗੇ male या female ਉਹ ਵੀ grow ਹੋ ਰਹੇ ਸੀ. ਉਹਨਾਂ ਨੇ ਵੀ ਇਹ ਚੀਜ਼ observe ਕੀਤੀ that मेरे mom ही क्यों? So ਇਸ ਕਰਕੇ ਉਹੀ men ਨੇ, such men I can see ਜਿਨ੍ਹਾਂ ਨੇ ਫਿਰ face change actually ਲੈ ਕੇ ਆਏ. We have a talk here ਜਿਹਦੇ ਵਿੱਚ questions ਹੋ ਰਹੇ ਨੇ, and I'm really mesmerized कि ਉਹ men female ਅਸੀਂ women ਦਾ ਫਰਕ ਨਹੀਂ ਕਰ ਰਹੇ. ਅਸੀਂ ਇਹ ਕਹਿ ਰਹੇ ਹਾਂ ਕਿ everyone has the right to talk and come forward about mental health, about how you feel,
And of course, men, you would be shocked that as per a study of Neuronation, men are more likely to experience emotional stress than women in 2022. And how that happened? ਅਸੀਂ ਤਾਂ ਸੋਚਦੇ ਸੀਗੇ ਕਿ men ਮਤਲਬ father ਜਾਂ ਹਨਾ husband ਇਹ ਤਾਂ ਰੋ ਹੀ ਨਹੀਂ ਸਕਦੇ। So ਅਗਰ ਉਹ condition ਇੰਨੀ ਵੱਧ ਰਹੀ ਆ, so I think we have a time to talk. And the initiatives will actually boost men to come forward to take breaks. And please, ਜਦੋਂ ਵੀ ਅਸੀਂ ਇੰਡੀਆ ਤੋਂ ਆਉਂਦੇ ਆ as a couple or as student, ਸਭ ਤੋਂ ਵੱਡੀ ਅਸੀਂ ਗਲਤੀ ਕਰਦੇ ਆ ਕਿ ਅਸੀਂ 365 days ਕੰਮ ਕਰਨਾ ਚਾਹੁੰਦੇ ਆ। I don't know why I haven't done that. ਮੈਂ ਜ਼ਰੂਰ ਆਪਦੇ ਹਸਬੰਡ ਨਾਲ ਅਸੀਂ ਕੋਸ਼ਿਸ਼ ਕਰਦੇ ਸੀਗੇ ਕਿ ਸ਼ਾਇਦ ਸੰਡੇ ਨੂੰ ਬ੍ਰੰਚ ਕਰ ਲਈਏ। ਛੋਟੀ ਛੋਟੀ ਇਦਾਂ ਦੀ ਐਕਟੀਵਿਟੀਜ਼ ਕੈਨ ਐਕਚੁਅਲੀ ਹੈਲਪ ਯੂ to be a family member. As a family, as a team now collaborate karna. We are not competing men or women. But I think, we have started bringing these changes. Personalities like Gurinder ji and Amardeep ji, they are, coming forward. They are influencing us, like people like me, who want to do some things. And I think we all deserve a great round of applause. Because ਅਸੀਂ ਇੱਥੇ ਆਏ ਹਾਂ, ਅਸੀਂ ਗੱਲ ਕਰ ਰਹੇ ਹਾਂ, ਉਹਦੇ ਲਈ ਵੀ ਸਾਨੂੰ courage ਚਾਹੀਦੀ ਸੀ। So a big round of applause for each and everyone. Thank you. Thank you, Nitika ji. Before you go, we want to present you with a trophy. Any kid who want to come on the stage and give that honor to Nitika, please. Anyone want to volunteer? Yeah. You can come. Yeah. Thanks, Nitika. Dr. Sat President, thank you. Ms. Gani, moving forward, ਇਹ ਤੋਂ ਬਾਅਦ ਅਸੀਂ UK ਤੋਂ ਸਾਡੇ ਗੁਰਪਾਲ ਜੀ ਪ੍ਰੈਜ਼ੈਂਟਰ ਨੇ, ਉਹਨਾਂ ਨੂੰ ਮੈਂ ਬਾਈ ਜ਼ੂਮ ਕਨੈਕਟ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਤੇ meanwhile, I want Mr. Howard to come on the stage, and he's a city councillor from the Hume, and he done a fabulous job in the community as well. And I thanks to him that he come and present in this event on a short notice. Thanks to you. Thank you for coming. What a great event, great turnout. What a great speakers, thank you. A lot of great things said. Us men, we're strong, we're tough men. We believe nothing can hurt us. So we keep everything to ourselves. And that's our biggest problem as men, is that we don't talk. We all go through, we've heard stories where your anxiety, my older son suffers anxiety. I go through bouts of depression, but I don't tell people that. You're the first group of people I'm telling. I keep that to myself. I manage to fight through it, I work through it, and I move on until it happens again. But we show this other side of us as men. We put this face on to show that we're strong, we're tough, we can go through anything in life. But inside we're hurting in a lot of times. We feel depressed, we feel sad, but we don't show that to people. Why? Because we may be embarrassed to show that to people. We don't want to be seen as being weak. But we're human, we're all human. No matter what culture, background we have, I've got a Maltese background. My parents migrated here. They had suffered a lot of problems when they came to this country, as a lot of you guys and your families would have done the same. We all have different stories to tell, and us men have always been the breadwinners, being the tough guys, looking after our families. But we are human at the same time, and we do suffer. And I think the first thing, as men, we need to be able to talk to other men, because in a lot of instances we don't talk to the wives, we don't talk to women, but we can talk to our mates. And I think it's important that you do reach out to a friend and talk about any issue that you may have mentally, or feeling depressed, or whatever it may be that you're not feeling great. We acknowledge that the last 3 years have been very, very tough for us through COVID and what's happened, all the lockdowns and whatever it may be. Had a lot of toll. A lot of people lost their jobs. Their life has changed. Family, not being able to see families overseas. My older son lives in America. I couldn't see him.
And we all suffer from that. We all have families living in different locations, whether it's interstate or another suburb, which we couldn't even drive to. So we all went through so much heartache and depression states. And that doesn't just go away, it stays with us. But it's a matter of how do we get through it. And I think, importantly, as men, we need to talk to your friend, reach out and explain how you're feeling. Because in a lot of instances, if you we feel a lot better. You know, so and I think that, as was said earlier, I think the first step is reaching out and talking to somebody, letting them know how you feel. When you're not feeling good about something, you're feeling depressed or anxiety or whatever it may be, because by sitting there talking to someone, it makes you feel better. It gets it off your chest, off your shoulders, and I think that's always the first step. So very important. As men, I know we're all the breadwinners. We're all seem to be tough guys. Our parents, our fathers were always shown as being tough, but we are men. We're humans, and we do suffer, and we do get depressed. It's a matter of just talking to one another and helping each other and reaching out too. If you see a friend that's not coping, not doing well, reach out and ask them, are you okay? Ask. Because a lot of times they may be waiting for somebody to ask them and they'll talk. But reach out to each other. Look after each other. That's what we have to do. We're all family members. We all have, we have children or parents, but reach out to a loved one. If they're not coping, ask them if they're okay. And that could be that first step for them to open up and talk. So we all need to work together and help each other. Thank you for having me. Thank you. ਸਾਡੇ ਨਾਲ ਦੀ ਨੈਕਸਟ ਗੁਰਿਕਪਾਲ ਜੀ ਜਿਹੜੇ ਨੇ ਯੂਕੇ ਤੋਂ, ਜਿਹੜੇ ਐਜ਼ ਅ ਪੇਸ਼ੇ ਦੇ ਤੌਰ ਤੇ ਕੰਮ ਕਰ ਰਹੇ ਨੇ ਫਾਰਮਾਸਿਸਟ ਦੇ ਤੌਰ ਤੇ। ਉਹਨਾਂ ਨੇ ਇੱਕ ਦੇਣ ਆ, ਕਿਉਂਕਿ ਕਮਿਊਨਿਟੀ ਦੇ ਵਿੱਚ ਜਦੋਂ ਆਪਾਂ ਗੱਲਾਂ ਕਰਦੇ ਹਾਂ ਇਸ ਵਿਸ਼ੇ ਦੇ ਉੱਤੇ ਤਾਂ ਅਕਸਰ ਆਪਾਂ ਨੂੰ ਪਤਾ ਲੱਗ ਜਾਂਦਾ ਕਿ ਉਹ ਕਿਸ ਤਰ੍ਹਾਂ ਦੀ ਸਹਾਇਤਾ ਲੈ ਰਹੇ ਨੇ ਕਮਿਊਨਿਟੀ ਦੇ ਵਿੱਚੋਂ। ਤਾਂ ਬਹੁਤ ਸਾਰੇ ਲੋਕਾਂ ਨੇ ਮੈਨੂੰ ਦੱਸਿਆ ਕਿ ਸੋਸ਼ਲ ਮੀਡੀਆ ਦੇ ਥਰੂ ਉਹਨਾਂ ਦਾ ਰਾਬਤਾ ਗੁਰਿਕਪਾਲ ਜੀ ਨਾਲ ਹੋਇਆ ਯੂਕੇ ਦੇ ਵਿੱਚ, ਤੇ ਗੁਰਿਕਪਾਲ ਜੀ ਦੀ ਜਿਹੜੀਆਂ ਸੋਸ਼ਲ ਮੀਡੀਆ ਦੇ ਉੱਤੇ ਇੰਸਪੀਰੇਸ਼ਨ ਜਾਂ ਮੈਂਟਲ ਹੈਲਥ ਰਿਲੇਟਡ ਵੀਡੀਓਜ਼ ਨੇ ਉਹ ਵਾਕਈ ਵਾਕਮਾਲ ਨੇ। ਜਿਸ ਤਰੀਕੇ ਦੇ ਨਾਲ ਉਹ ਲੋਕਾਂ 'ਚ ਆਪਣਾ ਮੈਸੇਜ ਡਿਲੀਵਰ ਕਰਦੇ ਨੇ ਕਿ ਸਟ੍ਰੈਸ ਜਿਹੜੀ ਆ ਉਹ ਕੀ ਡੈਮੇਜ ਕਰ ਸਕਦੀ ਆ, ਉਹਨੂੰ ਕਿਵੇਂ ਕਾਊਂਟਰ ਕੀਤਾ ਜਾ ਸਕਦਾ ਆ। ਜਾਂ ਕਈ ਵਾਰੀ ਕੀ ਹੁੰਦਾ ਕਿ ਅਸੀਂ ਜ਼ਿੰਦਗੀ ਦੇ ਵਿੱਚ ਅਨਇਮੈਜਨਰੀ ਚੀਜ਼ਾਂ ਸੋਚੀ ਜਾਂਦੇ ਆ ਜਿਹੜੀਆਂ ਅਜੇ ਹੋਈਆਂ ਵੀ ਨਹੀਂ, ਜਿਨ੍ਹਾਂ ਦਾ ਕੋਈ ਬੇਸ ਵੀ ਨਹੀਂ ਹੈਗਾ ਆ। ਸੋ ਸਪੈਸ਼ਲੀ ਤੌਰ ਤੇ ਅੱਜ ਗੁਰਿਕਪਾਲ ਜੀ ਸਾਡੇ ਨਾਲ ਇੱਕ ਐਕਟੀਵਿਟੀ ਕਰਨਗੇ ਤੇ ਮੈਂ ਵਲੰਟੀਅਰਸ ਨੂੰ ਕਹਿੰਦਾ ਆ, ਸੁਖਵਿੰਦਰ ਸਿੰਘ, ਤਕਦੀਰ ਭਾਜੀ ਐਂਡ ਚੰਦ, ਕਿ ਜਿਹੜੇ ਸਾਡੇ ਐਕਟੀਵਿਟੀਜ਼ ਪੇਜ ਨੇ ਉਹ ਪ੍ਰੈਜ਼ੈਂਟ ਮੈਂਬਰ ਦੇ ਵਿੱਚ ਪਲੀਜ਼ ਅਲੋਂਗ ਵਿਦ ਪੈਨਸਲ ਡਿਸਟ੍ਰੀਬਿਊਟ ਕਰ ਦਿੱਤੇ ਜਾਣ। ਇਹਨੇ 'ਚ ਮੈਂ ਵੀਰ ਜੀ ਹੁਣਾਂ ਨੂੰ ਜ਼ੂਮ ਦੇ ਉੱਤੇ ਲੈਂਦਾ। ਥੈਂਕ ਯੂ। ਗੁਰਿਕਪਾਲ ਜੀ ਸੁਣ ਸਕਦੇ ਨੇ? ਤੁਸੀਂ ਥੋੜਾ ਜਿਹਾ ਬੋਲੋਗੇ ਜੀ? ਤੁਹਾਡੀ ਗੱਲ ਨਹੀਂ? ਹਾਂਜੀ ਆ ਠੀਕ ਹੈ। ਸਾਰੇ ਸੋਚ ਸਕਦੇ ਪ੍ਰੋਪਰਲੀ? ਹਾਂਜੀ ਹਾਂਜੀ ਨਹੀਂ ਤਾਂ ਪਹਿਲਾਂ ਪੱਕ ਰੱਖ ਕੇ ਆਸ ਲੈਣੇ ਆ ਬਸ। ਆ ਰਹੇ ਜੀ, ਆ ਰਹੇ ਸਰ ਨਾਲ ਠੀਕ ਹੈ ਜੀ, ਕਰਨਾ ਬੜਾ ਸਲੇ ਲਗਾ ਦੋ, ਸਾਰਾ ਇੰਟਰੈਕਟ ਕਰ ਲਾਂਗੇ। ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡੇ ਤੋਂ ਕੋਲ ਟਾਈਮ ਤੇ ਇੱਥੇ ਇੰਗਲੈਂਡ ਦੇ ਵਿੱਚ ਸਵੇਰ ਦੇ 5 ਵਜ ਗਏ ਤੇ ਸ਼ਾਮ ਦੇ 4 ਵਜੇ ਹੋਏ। ਲਿਖਣਾ ਨਾ ਮੈਂ ਸਵੇਰੇ ਜਗਾ ਲਿਆ। ਨੋਰਮਲੀ ਮੋਟਰਸਾਈਕਲ ਹੁੰਦਾ ਤੇ ਰਾਤ ਮੇਰਾ ਕੰਮ ਸੀਗਾ 11 ਵਜੇ ਤੱਕ। 3-4 ਵਜੇ ਰਾਤ ਨੂੰ ਓਵਰਟੇਕਿੰਗ ਮੇਰੀ ਚੱਲ ਪਈ ਸੀ। ਮੈਂ ਕਿਹਾ ਲੇਟ ਹੋ ਜਾਊਗਾ, ਜੇ ਨਾ ਉੱਠਿਆ ਫਿਰ ਬਾਈ ਨੇ ਕਿਉਂ ਲਾ ਕੇ ਸਹੀ। ਹਾਂਜੀ, ਅੱਜ ਵੈਸੇ ਤੁਸੀਂ ਕਈਆਂ ਨੇ ਤਾਂ ਮੇਰਾ ਪੇਜ ਦੇਖਣਾ ਤੇ ਕਈਆਂ ਨੇ ਨਹੀਂ ਦੇਖਣਾ। ਮੈਂ ਤਾਂ ਦੱਸਦਾ ਮੈਂ ਇੱਥੇ ਇੰਗਲੈਂਡ ਦਾ ਪੜ੍ਹਿਆ ਫਾਰਮਾਸਿਸਟ ਹਾਂ। ਉਸ ਤੋਂ ਬਾਅਦ ਨਾ ਮੈਂ ਕੰਮ ਕਰਦਾ ਸੀਗਾ
जो पहला पहले फार्मासिस्ट की मैनेजर बन गया, फिर नॉन मैनेजर बन गया, फिर मेरा लोगों नाल ही वाह पैंदा सी स्टाफ नाल ते स्टाफ दे दो तरह दा स्टाफ ही बॉस नूं मिलदा। एक तां जितों बॉस ना खुश होवे जां मेरा स्टाफ किसी गल करके ना खुश होवे तो उन्हां नूं टकाउणा, उन्हां तों काम कराउणा, ਉਹ ਚੀਜ਼ ਫਿਰ ਮੇਰੇ ਦਿਮਾਗ 'ਚ ਚੱਲਦੀ ਸੀ ਵੀ ਇਹਨੂੰ ਕੰਮ ਕਿਵੇਂ ਕਰਾਵਾਂ, ਇਹਨਾਂ ਨੂੰ ਮੈਂ ਇਹਨਾਂ ਨੂੰ ਇੰਗੇਜ ਕਰਨਾ ਤੇ ਮੇਰੇ ਲਈ ਕੁਛ ਕੰਮ ਕਰਨਾ, ਇਹਦਾ ਕੀ ਕਰੀਏ। ਫਿਰ ਉੱਥੋਂ ਇਹ ਰੁਚੀ ਬਣਦੀ ਵੀ ਜਿਹੜਾ ਹਿਊਮਨ ਬਿਹੇਵੀਅਰ ਹੈ ਜੀ, ਆਪਣੀ ਮਾਨਸਿਕਤਾ ਜਿਹੜੀ ਇਹਦੇ ਬਾਰੇ ਜੇ ਸਮਝ ਤੇ ਪਕੜ ਮੇਰੀ ਤਕੜੀ ਹੋ ਗਈ, ਫਿਰ ਮੈਂ ਲੋਕਾਂ ਤੋਂ ਕੰਮ ਕਰਵਾ ਸਕਦਾ। ਫਿਰ ਮੈਂ ਇੱਥੇ ਪੜ੍ਹਨ ਲੱਗ ਗਿਆ, ਪੜ੍ਹਦਾ ਪਹਿਲਾਂ ਵੀ ਇਸ ਨਜ਼ਰੀਏ ਨਾਲ ਪੜ੍ਹ ਰਿਹਾ ਸੀ, ਕਰਨੀਆਂ ਉੱਥੋਂ ਨਿਕਲ ਕੇ ਗੱਲਾਂ ਕੀ ਹੁੰਦੀਆਂ ਸੀ ਵੀ ਓਵਰ ਥਿੰਕਿੰਗ ਹੋਈ, ਜਿਹੜੀ ਉੱਥੋਂ ਇਹ ਕੰਮ ਸ਼ੁਰੂ ਹੁੰਦਾ। ਉਸ ਤੋਂ ਬਾਅਦ ਗਾਹਾਂ ਘੋੜੀਆਂ ਫਸਦੇ ਸੀ ਤੇ ਮੇਰੀ ਹੋਰ ਪੜ੍ਹਾਈ ਸ਼ੁਰੂ ਕਰਤੀ। ਇਹ ਵੀ ਆਪਾਂ ਅੱਗੇ ਚੀਜ਼ ਪੜ੍ਹੀਏ, ਫਿਰ ਉਹ ਪੜ੍ਹਨ ਲਈ ਖਿਆਲ ਪਾਉਂਦੇ ਕਿਵੇਂ ਨੇ, ਖਿਆਲ ਆਉਂਦੇ ਕਿੱਥੋਂ ਨੇ ਤੇ ਖਿਆਲ ਬਦਲੇ ਕਿਵੇਂ ਜਾ ਸਕਦੇ ਨੇ, ਆਦਤਾਂ ਵੀ ਕਿੱਥੋਂ ਨੇ, ਆਦਤਾਂ ਬਦਲੀਆਂ ਕਿਵੇਂ ਜਾ ਸਕਦੀਆਂ। ਤਾਂ ਉਹਨੇ ਆਪਣੀ ਹਾਲਤ ਹੁੰਦੀ ਹੈ ਨਾ ਵੀ ਕੁੱਤੇ ਦੀ ਪਹੁੰਚ ਕਰ ਸਿੱਧੀ ਨਹੀਂ ਹੋ ਸਕਦੀ, ਪਰ ਕੁੱਤੇ ਦੀ ਪਹੁੰਚ ਤੇ ਆਦਤਾਂ ਦੇ ਵਿੱਚ ਜਾਂ ਸੋਚਣ ਦੇ ਵਿੱਚ ਬਹੁਤ ਫਰਕ ਹੈ। ਦੋ ਚੀਜ਼ਾਂ ਨੂੰ ਆਪਾਂ ਜਿਹੜਾ ਮਿਕਸ ਕਰਦੇ ਹਾਂ, ਇਹ ਕੋਈ ਸਿਆਣੀ ਗੱਲ ਨਹੀਂ ਹੈਗੀ ਤੇ ਆਪਾਂ ਨੂੰ ਮੰਨ ਲਿਆ ਕਿਉਂਕਿ ਆਪਣੇ ਪੁਰਾਣੇ ਕਹਿੰਦੇ ਰਹੇ ਆਪਾਂ ਮੰਨ ਲਏ, ਹਰ ਵਰਦੀ ਜਾ ਸਕਦੀ ਹੈ। ਤਾਂ ਅੱਜ ਆਪਾਂ ਪ੍ਰੈਕਟਿਸ ਇਸੇ ਤੇ ਕਰਾਂਗੇ ਤੇ ਮੈਂ ਚਾਹੁੰਦਾ ਵੀ ਆਪਾਂ ਸਾਰੇ ਗੱਲ ਕਰੀਏ। ਜ਼ਿਆਦਾਤਰ ਮੈਂ ਖੜ੍ਹ ਕੇ ਅੱਧਾ ਘੰਟਾ ਤੁਹਾਨੂੰ ਬੋਲ ਜਾਂ ਤੁਸੀਂ ਪਹਿਲਾਂ ਸੁਣ ਲਓ ਤੇ ਬਾਅਦ ਚੋਂ ਨਿਕਲਣਾ ਬਹੁਤਾ ਕੁਛ ਹੁੰਦਾ ਨਹੀਂ, ਠੀਕ ਆ। ਕਿਉਂਕਿ ਇਹ ਉਵੇਂ ਹੀ ਹੁੰਦਾ ਵੀ ਜਿਵੇਂ ਆਪਾਂ ਬਾਬੇ ਦੀ ਦੁਕਾਨ ਤੇ ਜਾਂਦੇ ਹਾਂ, ਉੱਥੇ ਗੱਲਾਂ ਸਾਰੀਆਂ ਬਹੁਤ ਸੋਹਣੀਆਂ ਲੱਗਦੀਆਂ ਹੁੰਦੀਆਂ, ਪਰ ਜਦੋਂ ਘਰੇ ਆ ਜਾਣਾ ਤੈਨੂੰ ਆਪਣੇ ਹੱਥ ਪੱਲੇ ਵੱਡੇ ਨਾ ਆਪਾਂ ਗੱਲਾਂ ਤਾਂ ਵਧੀਆ ਕਰਦੇ ਆ, ਪਰ ਉੱਥੇ ਵਧੀਆ ਲੱਗਦੀ ਰੱਬ ਨੂੰ ਮਾੜਾ ਮੋਟਾ ਕੰਮ ਕਰੀਏ, ਪਰ ਕਰਾਂਗੇ ਆਪਾਂ ਕਰੀਏ। ਤੇ ਜੇ ਤੁਹਾਨੂੰ ਆਵਾਜ਼ ਸਹੀ ਆ ਰਹੀ ਤਾਂ ਦੱਸ ਦਿਓ, ਜੇ ਮਾੜੀ ਮੋਟੀ ਆਵਾਜ਼ ਉਸ ਤੋਂ ਲੱਗਦਾ ਵੀ ਹਾਂ ਜੇ ਕੋਈ ਕਮੀ ਹੈ ਤਾਂ ਉਹ ਪਹਿਲਾਂ ਠੀਕ ਕਰੀਏ। ਬਿਲਕੁਲ ਬਸ ਠੀਕ ਆ। ਤੇ ਜੇ ਤੁਸੀਂ ਰਿਕਾਰਡ ਕਰਨਾ ਕੁਝ ਵੀ ਕਰਨਾ ਤੁਸੀਂ ਕਰ ਸਕਦੇ ਹੋ, ਮੈਨੂੰ ਕੋਈ ਦਿੱਕਤ ਨਹੀਂ ਮੇਰੇ ਪਾਸ ਹੈ ਨਾ ਵੀ ਪਰਸੋਂ ਦੇ ਹੋਏ ਕੰਮ ਆ ਸਕਦਾ, ਨਹੀਂ ਕਰਨਾ ਤਾਂ ਕੁਝ ਓਕੇ। ਪਹਿਲਾਂ ਤਾਂ ਮੈਨੂੰ ਦੱਸੋ ਵੀ ਤੁਹਾਡੇ ਜਿੰਨੇ ਜਾਣੇ ਬੈਠੇ ਹੋ ਸੋਚੋ ਓਵਰ ਥਿੰਕ ਨੌਨ ਪੰਜਾਬੀ ਸਪੀਕਰ ਵੀ ਹੈਗੇ, ਜੇ ਥੋੜਾ ਜਿਹਾ ਉਹਨਾਂ ਨੂੰ ਥੋੜਾ ਜਿਹਾ ਦੇ ਦੋ ਇੰਗਲਿਸ਼ ਦੇ ਵਿੱਚ ਉਹ ਵੀ ਇਫੈਕਟ ਕਰ ਦਿੰਦੀ ਹੈ। ਅਸੀਂ ਕੰਮ ਜ਼ਰੂਰ ਕਰ ਲਾਂਗੇ, ਜ਼ਰੂਰ। ਤੇ ਮੈਨੂੰ ਇੱਕ ਵਾਰੀ ਦੱਸ ਦਿਓ ਹਾਸੇ ਖੜੇ ਕਰਕੇ ਕਿੰਨੇ ਪੰਜਾਬੀ ਨੇ ਕਿੰਨੇ ਨਾਨ ਪੰਜਾਬੀ ਨੇ। ਨਾਨ ਪੰਜਾਬੀ ਲੱਗ ਖੜੇ ਜੀ, ਇਹਨਾਂ ਨੂੰ ਪੰਜਾਬੀ ਨਹੀਂ ਸਮਝ ਆਉਂਦੀ, ਹੱਥ ਖੜੇ ਕਰ ਲਿਓ ਕੋਈ। ਇੱਕ ਦੋ ਪਿੱਛੇ ਹੈਗੇ ਜਿਹੜੇ ਨਾਨ ਪੰਜਾਬੀ ਉਹਨਾਂ ਨੂੰ ਹਿੰਦੀ ਸਮਝ ਆਉਂਦੀ ਹੈ ਜਾਂ ਇੰਗਲਿਸ਼ ਨਹੀਂ ਆਉਂਦੀ। ਓਕੇ basically what we're going to do today is we're going to talk about one of the biggest emotions, which is the most challenging one, is overthinking. क्योंकि overthinking ही सारे पासे ਨੂੰ start करती है, ठीक है। मैं चाहता भी bodies ਦੇ ਵਿੱਚੋਂ ਆਪਣੇ ਆਪਣੇ ਨਜ਼ਰੀਏ ਦੇ ਨਾਲ ਤਿੰਨ ਚਾਰ ਜਾਣੇ overthinking ਬਾਰੇ ਦੱਸਣ ਵੀ what they think their definition of overthinking is। ਤੁਹਾਨੂੰ ਕੀ ਲੱਗਦਾ ਵੀ ਜਿਹੜੀ overthinking ਹੈ ਇਹ ਕੀ ਹੈ? ਕੋਈ ਵੀ ਪਹਿਲਾਂ ਦੱਸਣਾ ਚਾਹੁੰਦਾ ਹੋਵੇ ਤੁਹਾਡੇ ਤੋਂ ਭਾਈ ਤੁਸੀਂ ਔਰ ਕੋਈ ਹੋਣੇ ਮਾਈਕ ਨਾ ਕੋਈ ਵੀ ਜਾਣਾ ਤੁਹਾਡੇ ਹਿਸਾਬ ਨਾਲ overthinking ਕੀ ਹੈ? what do you think overthinking is? मैं माइक पास कर लगे जी। ओवरथिंकिंग ये हुई कि जे ऐसी सोचते हैं कि सारी चीज़ां मेरे हिसाब नाल चलनी चाहिए, ठीक है। ਇਹ ਮੇਰੇ ਹਿਸਾਬ ਨਾਲ ਤੁਸੀਂ ਕਹਿੰਦੇ ਜੀ ਮੈਨੂੰ ਹੁਣ ਤੱਕ ਦੀ ਬਹੁਤ ਹੀ ਯੂਨੀਕ ਡੈਫੀਨੇਸ਼ਨ ਦਿੱਤੀ ਹੈ, ਮੈਂ ਬਹੁਤ ਲੋਕਾਂ ਦੇ ਸਵਾਲ ਪੁੱਛਦਾ ਪਰ ਇਹ ਇਜ਼ ਟੂ ਗੁੱਡ। ਤੇ ਕੀ ਆਪਾਂ ਸਾਰੇ ਐਗਰੀ ਨਹੀਂ ਕਰਦੇ ਕਿ ਓਵਰਥਿੰਕਿੰਗ ਉਦੋਂ ਹੀ ਹੁੰਦੀ ਹੈ ਜਦੋਂ ਚੀਜ਼ਾਂ ਆਪਣੇ ਹਿਸਾਬ ਨਾਲ ਨਹੀਂ ਚੱਲਦੀਆਂ, ਜਦੋਂ ਹਿਸਾਬ ਨਾਲ ਚੱਲੀ ਜਾਂਦੀ ਉਦੋਂ ਆਪਾਂ ਸੋਚਦੇ ਕਿ ਇਹ ਬਹੁਤ ਵਧੀਆ ਤੁਸੀਂ ਟੌਪਿਕ ਸ਼ੁਰੂ ਕਰਨਾ ਕਰੇ। ਇੱਥੋਂ ਹੀ ਆਪਾਂ ਹੁਣ ਜਿਹੜੀ ਹਿਸਾਬ ਵਾਲੀ ਗੱਲ ਕਰੀਏ ਮੇਰੇ ਹਿਸਾਬ ਨਾਲ ਚੱਲੇ, ਇਹਦਾ ਪੁਆਇੰਟ ਇਹ ਹੋਗਾ ਵੀ ਸਾਡੇ ਆਪਣੇ ਹਿਸਾਬ ਨਾਲ ਚੱਲਣੀ ਚਾਹੀਦੀ, ਉਹ ਚੱਲਦੀ ਨਹੀਂ ਆ ਤੇ ਫਿਰ थोड़ा जाए ओवरथिंकिंग हो जाती कि नहीं ये गलत है, ਉਹਨੂੰ ਸਹੀ ਕੀਤਾ ਜਾਏ और ਹੁੰਦਾ ਨਹੀਂ। ਬਿਲਕੁਲ ਸਹੀ ਤੇ ਹੋਰ ਕੋਈ ਐਡ ਕਰਨਾ ਚਾਹੁੰਦਾ ਹੋਵੇ
ਕਿ ਓਵਰਥਿੰਕਿੰਗ ਤੁਹਾਡੇ ਨਜ਼ਰੀਏ ਕੀ ਹੈ? Anyone? Thinking about the best or the worst. ਹਾਂ, ਇਹ ਵੀ ਹੁਣ ਇੱਕ ਪੁਆਇੰਟ ਹੈ, ਤੁਸੀਂ ਇਹਦੇ ਬਾਰੇ ਵੀ ਥੋੜਾ ਜਿਹਾ ਧਿਆਨ ਦਿਓ। ਆਈਡਲੀ ਦੋ ਤਰ੍ਹਾਂ ਦੀ ਓਵਰਥਿੰਕਿੰਗ ਹੁੰਦੀ ਹੈ, ਇੱਕ ਪੋਜ਼ਿਟਿਵ ਤੇ ਇੱਕ ਨੈਗੇਟਿਵ। ਪਰ ਜਦੋਂ ਪੋਜ਼ਿਟਿਵ ਓਵਰਥਿੰਕਿੰਗ ਹੁੰਦੀ ਹੈ ਨਾ, ਆਪਾਂ ਕੋਸ਼ਿਸ਼ ਕਰਦੇ ਆਂਗੇ ਆਪਣੇ ਆਪ ਹੀ ਇਹਦਾ ਮਨ ਰੋਕ ਲੈਂਦੇ ਹਾਂ। ਪਰ ਜਦੋਂ ਨੈਗੇਟਿਵ ਓਵਰਥਿੰਕਿੰਗ ਹੁੰਦੀ ਹੈ, ਫਿਰ ਨਹੀਂ ਆਪਾਂ ਰੁਕਦੇ, ਫਿਰ ਆਪਾਂ ਤਸਵੀਰ ਪੂਰੀ ਤੋਂ ਲੈ ਕੇ ਵਰਸ ਤੱਕ ਲੈ ਕੇ ਜਾਂਦੇ ਹਾਂ। ਔਰ ਪੋਜ਼ਿਟਿਵ ਓਵਰਥਿੰਕਿੰਗ ਕੀ ਹੁੰਦੀ ਹੈ ਵੀ ਮੈਂ ਜ਼ਿੰਦਗੀ ਆ ਵੀ ਕਰ ਲਓ, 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 ਹਨਾ। ਉਹਦੇ ਬਾਰੇ ਆਪਾਂ ਕਿੰਨਾ ਚਿਰ ਸੋਚਦੇ ਇੱਕ ਦਿਨ ਦੇ ਵਿੱਚ? 5 ਮਿੰਟ, 10 ਮਿੰਟ। ਪਰ ਜਦੋਂ ਵੀ ਆ ਵੀ ਫੇਲ ਹੋ ਜਾਊਗਾ, ਐਂ ਹੋ ਜਾਏਗਾ, ਫਿਰ ਨਾਲ ਆ ਨਹੀਂ ਹੋਣਾ, ਆ ਨਹੀਂ ਹੋਣਾ, ਉਹ ਜਿਹੜੀ ਬਣਦੀ ਹੈ ਉਹ ਟੁੱਟਣ ਸੀ ਨਹੀਂ ਆਉਂਦੀ। ਇਹਦੇ ਬਾਰੇ ਜੇ ਆਪਾਂ ਪਿੱਛੇ ਸਾਇੰਸ ਵੀ ਪੜ੍ਹੀ ਹੈ ਵੀ ਇਨੀਸ਼ੀਅਲੀ ਜਦੋਂ ਆਪਾਂ ਜਿਹੜੇ ਆਪਣੇ ਪਿਤਾ ਪੁਰਖੇ ਸੀਗੇ, ਉਹ ਉਵੇਂ ਦੇ এনवायरमेंट ਰਹਿੰਦੇ ਜਿੱਥੇ ਉਹਨਾਂ ਨੂੰ ਅੱਗੇ ਆਪ ਨੂੰ ਬਚਾ ਕੇ ਰੱਖਣਾ ਪੈਂਦਾ ਸੀ, ਬਾਕੀ ਤੋਂ ਬਾਹਰੋਂ ਲੱਭਣ ਕਰਨਾ ਪੈਂਦਾ। ਤਾਂ ਆਪਣੀ ਗੋ ਟੂ ਇਮੋਸ਼ਨ ਹੈ ਉਹ ਡਿਫੈਂਸਿਵ। But right now, the world we are living in, ਇਹਦੇ ਵਿੱਚ we don't need to be defensive. We live in safe space. ਹੈ ਨਾ? ਪਰ ਉਹ ਆਪਣਾ go to emotion ਨਹੀਂ ਜਾ ਸਕਦਾ। ਪਰ ਜੇ ਆਪਾਂ ਦਿਮਾਗ ਨੂੰ ਆਪਾਂ ਉਸੇ ਪਾਸੇ ਲਾਈ ਰੱਖਦੇ ਹਾਂ ਤਾਂ ਉਹ ਹੋਰ ਡੂੰਘਾ ਚੱਲੀ ਜਾਂਦਾ। ਹੁੰਦਾ ਕੀ ਹੈ, ਪਹਿਲਾਂ ਹੁੰਦਾ ਵੀ ਮੇਰਾ ਕੁਛ ਬਣ ਜੇ ਲਾਈਫ 'ਚ, ਉਹ ਤੋਂ ਬਾਅਦ ਹੁੰਦਾ ਮੇਰੇ ਜਵਾਕਾਂ ਨਾਲ ਕੁਛ ਬਣ ਜੇ ਲਾਈਫ 'ਚ, ਉਹ ਤੋਂ ਬਾਅਦ ਹੁੰਦਾ ਮੇਰੇ ਪੋਤੇ ਨਾਲ ਕੁਛ ਬਣ ਜੇ ਲਾਈਫ 'ਚ, ਹੈ ਨਾ। ਪਰ ਉਹ ਤਸਵੀਰ ਬਣਾਈ ਜਾਣੀ, ਪਰ ਉਹਦਾ ਨੈਗੇਟਿਵ ਸੋਚੀ ਜਾਣਾ ਮੋਸਟ ਕਿ ਜੇ ਐ ਨਾ ਹੋ ਜੇ, ਐ ਨਾ ਹੋ ਜੇ, ਐ ਨਾ ਹੋ ਜੇ। ਹੁਣ ਉਹ ਜਿਹੜਾ ਸਾਰਾ ਕੁਛ ਹੈ, ਇਟ ਲੀਡਸ ਟੂ ਬਾਕੀ ਦੀਆਂ ਜਿਹੜੀਆਂ ਫਿਰ ਮੈਂਟਲ ਹੈਲਥ ਦੀਆਂ ਪ੍ਰੋਬਲਮਸ ਹੁੰਦੀਆਂ। ਦੋ ਤਰ੍ਹਾਂ ਦੀਆਂ ਮੈਂਟਲ ਹੈਲਥ ਪ੍ਰੋਬਲਮ ਹੁੰਦੀਆਂ, ਇੱਕ ਤਾਂ ਇਹ ਵੀ ਥੋੜੀ ਜਿਹੜੀ ਹੈਗੀ ਆ ਵੀ ਕਹਿ ਸਕਦੇ ਹੋ ਵੀ ਮੈਡੀਕਲੀ ਪ੍ਰੋਬਲਮਸ ਨਹੀਂ, ਪਰ ਕੁਛ ਹੈਗੀਆਂ ਜਿਹੜੀਆਂ ਪੰਜਾਬੀ 'ਚ ਆਪਾਂ ਕਹਿ ਲਈਏ ਵੀ ਹੌਲੀ ਹੌਲੀ ਇਹਨਾਂ ਬਿਹੇਵੀਅਰਸ ਦੇ ਨਾਲ ਆਪਾਂ ਸਹੇੜ ਲੈਂਦੇ। ਉਹਨਾਂ ਚੋਂ ਬਾਹਰ ਆਉਣਾ ਆਪਣੇ ਲਈ ਬਹੁਤ ਸੌਖਾ, ਤੇ ਆਪਾਂ ਮੇਨਲੀ ਫੋਕਸ ਉਹ ਪਾਰਟ ਤੇ ਕਰਨਾਂਗੇ ਆਪਾਂ ਆਪਣੇ ਆਪ ਨੂੰ ਬੈਟਰ ਕਿਵੇਂ ਕਰ ਸਕਦੇ ਹਾਂ, ਤੇ ਆਪਣੇ ਘਰੇ ਜਾਂ ਉਹਦੇ ਆਲੇ ਦੁਆਲੇ ਜਿਹੜਾ ਕੋਈ ਆਪਣੇ ਆਪ ਨੂੰ ਵੀ ਓਵਰਥਿੰਕ ਕਰ ਰਹੇ ਜਾਂ ਲੋਡ ਦੇ ਵਿੱਚ ਆ, ਉਹ ਜਿਹੜੇ ਲੋਡ ਹੁੰਦਾ ਵੀ ਉਹ ਲੋਡ ਕਿਵੇਂ ਘਟਾ ਸਕਦੇ ਆ। ਅੱਜ ਆਪਣਾ ਫੋਕਸ ਉਸੇ ਤੇ ਹੈ, ਠੀਕ ਆ। ਤਾਂ ਓਵਰਥਿੰਕਿੰਗ ਦੇ ਵਿੱਚ ਤੁਹਾਨੂੰ ਪੋਜ਼ਿਟਿਵ ਓਵਰਥਿੰਕਿੰਗ ਕੌਣ ਕਰਦਾ? ਬਹੁਤ ਜ਼ਿਆਦਾ ਵੀ ਸਾਰੇ ਪੋਜ਼ਿਟਿਵ ਹੀ ਸੋਚਦੇ ਹੋ, ਲੋੜ ਤੋਂ ਵੱਧ ਪੋਜ਼ਿਟਿਵ ਸੋਚਦੇ ਆ। ਜਾਂ ਇੱਥੇ ਕੌਣ ਬੈਠਾ ਵੀ ਜਿਹੜਾ ਹਰ ਟਾਈਮ ਪੋਜ਼ਿਟਿਵ ਹੀ ਸੋਚਦਾ? ਇੱਕ ਦੋ ਤਾਂ ਜ਼ਰੂਰ ਹੋਣਾ, ਪਰ ਮੈਂ ਸਟੋਰੀ ਸੁਣਨੀ ਚਾਹੂੰਗਾ ਫਿਰ ਜੇ ਕੋਈ ਹੈਗਾ ਤੁਹਾਡੇ 'ਚ ਜਿਹੜਾ ਪੋਜ਼ਿਟਿਵ ਓਵਰਥਿੰਕਿੰਗ ਕਰਦਾ। ਚਲੋ ਤੁਹਾਨੂੰ ਐਗਜ਼ਾਮਪਲ ਦਿੰਦਾ, ਕੁਐਸਚਨ ਬੋਲਦਾ ਜੇ ਤੁਹਾਡੇ ਨੇੜੇ ਤੇੜੇ ਫੈਮਿਲੀ ਦੇ ਵਿੱਚ ਐਂਡ ਯੂਰ ਫਰੈਂਡ ਸਰਕਲ somebody is overthinking positive all the time, ਉਹ ਕਹਿ ਰਿਹਾ ਵੀ I will do this, I will do this, I will do this, this will be my life in 5 years, ਕਿਸੇ ਆਪਾਂ ਉਹ ਬੰਦੇ ਨੂੰ ਕਹਿਣਾ ਚਾਹੁੰਦੇ ਉਹਦੇ ਬਾਰੇ ਆਉਂਦੇ ਨਾ, ਉਹਨੂੰ ਆਪਾਂ ਕਹਿੰਦੇ ਸ਼ੇਖ ਚਲੀ। ਜਦੋਂ ਉਹ ਕੀ ਕਰ ਰਿਹਾ, ਉਹ ਇੱਕ ਇਮੈਜੀਨੇਸ਼ਨ ਬਣਾ ਰਿਹਾ, ਤੇ ਉਹ ਜੀ ਆਪਣੇ ਗਰੁੱਪ ਵਿੱਚ ਬਹੁਤ ਬੰਦੇ ਹੋਣਗੇ ਜਿਹੜੇ ਨੈਗੇਟਿਵ ਓਵਰਥਿੰਕਿੰਗ ਕਰਦੇ ਹੋਣਗੇ ਵੀ ਯਾਰ ਜੇ ਮੇਰਾ ਵੀਜ਼ਾ ਨਾ ਲੱਗਿਆ, what if my kids don't listen to me when they're old, what if my job doesn't work out, ਜੇ ਮੇਰਾ ਬਿਜ਼ਨਸ ਨਾ ਸਹੀ ਚੱਲਿਆ। ਐਵੇਂ ਦੇ ਲੋਕੀ ਬਹੁਤ ਨੇ। ਆਪਾਂ ਉਹਨਾਂ ਤੇ ਉਵੇਂ ਹੀ ਹੱਸਦੇ ਉਹਨਾਂ ਨੂੰ ਸ਼ੇਖ ਚਲੀ ਕਹਿੰਦੇ ਆ, ਜਾਂ ਉਹਨਾਂ ਬਾਰੇ ਆਪਣਾ ਨਜ਼ਰੀਆ ਕੀ ਹੁੰਦਾ? ਸੋਚਣ ਦੀ ਗੱਲ ਨਾ, ਜਦੋਂ ਕਿ ਉਹ ਤਾਂ ਦੋਨਾਂ ਚੋਂ ਕੁਛ ਵੀ ਨਹੀਂ ਰਿਹਾ, ਉਹ ਪੋਜ਼ਿਟਿਵ ਵੀ ਨਹੀਂ ਰਿਹਾ ਔਰ ਨੈਗੇਟਿਵ ਵੀ। ਪੋਜ਼ਿਟਿਵ ਕਰਨ ਤਾਂ ਆਪਣੇ ਲਈ ਹੱਸ ਹੋ ਜਾਣਾ ਬਣ ਜਾਂਦਾ ਵੀ ਉਹ ਨਹੀਂ ਟੋਕਿੰਗ ਅਬਾਊਟ, ਬੈਠਾ ਗੱਲਾਂ ਮਾਰੀਆਂ। ਪਰ ਜਦੋਂ ਕੋਈ ਨੈਗੇਟਿਵ ਸੋਚਦਾ, ਉਦੋਂ ਆਪਾਂ ਇਹ ਸਮਝਦੇ ਵੀ ਇਹ ਤਾਂ ਹੋਣਾ ਹੀ ਨਹੀਂ, ਆਪਾਂ ਨੂੰ ਆਪ ਨੂੰ ਹੀ ਮਹਿਸੂਸ ਹੁੰਦਾ ਵੀ ਹਾਂ ਮੇਰਾ ਹੀ ਨਾ। ਹੁਣ ਇਹਦੇ ਪਿੱਛੇ ਰੀਜ਼ਨ ਕੀ ਹੈ? ਡੂ ਯੂ ਨੋ ਦ ਰੀਜ਼ਨ ਵਾਈ ਵੀ ਥਿੰਕ ਲਾਈਕ that? Okay, let's try this. ਇੱਕ ਮਿੰਟ ਮੈਂ ਤੁਹਾਨੂੰ ਸਾਰਿਆਂ ਨੂੰ ਕਰਾਂ, ਤੁਸੀਂ ਸਾਰੇ ਜਿੰਨੇ ਜਾਣੇ ਲੋਕ ਤੁਸੀਂ ਬੈਠੇ ਹੋ, ਖੜੇ ਹੋ, ਭਾਜੀ ਹੋਣੀ, ਸਾਰੇ ਵਿੱਚ ਤੁਸੀਂ ਹਾਥੀ ਬਾਰੇ ਨਾ ਸੋਚੋ, ਹਾਥੀ ਬਾਰੇ ਨਾ ਸੋਚੋ। ਤੁਹਾਡਾ ਦਿਮਾਗ ਤਸਵੀਰ ਕਾਹਦੀ ਬਣ ਰਹੀ ਹੈ ਮੈਨੂੰ ਦੱਸੋ? ਤਾਂ ਮੈਂ ਕੀ ਕਿਹਾ? ਹਾਥੀ ਬਾਰੇ ਨਾ ਸੋਚੋ। ਇਹ ਮੈਂ ਤੁਹਾਨੂੰ ਸਭ ਤੋਂ ਸਿੰਪਲ ਐਗਜ਼ਾਮਪਲ ਇਹ ਬਣਦੀ। ਹੁਣ ਇਹਦਾ ਰੀਜ਼ਨ ਕੀ ਹੈ? ਕਿਉਂਕਿ ਆਪਾਂ ਜੋ ਵੀ ਸੋਚਦੇ ਹਾਂ ਉਹ ਤਸਵੀਰ ਜਾਂ ਵੀਡੀਓ ਦੇ ਰੂਪ ਦੇ ਵਿੱਚ ਆਪਣੇ ਦਿਮਾਗ ਦੇ ਵਿੱਚ ਬਣਦਾ। ਜਿੱਦਾਂ ਹੁਣ ਤੁਹਾਨੂੰ ਮੈਂ ਇੱਕ ਤਸਵੀਰ ਬਣਾਈ ਹੋਈ ਸੀ ਵੀ ਕਿਵੇਂ ਦੀ ਆਡੀਅנס ਬੈਠੀ ਹੋਊਗੀ, ਉਹਨਾਂ ਨਾਲ ਮੈਂ ਐਵੇਂ ਗੱਲ ਕਰੂੰਗਾ,
ਤੁਹਾਡੇ ਦਿਮਾਗ 'ਚ ਇੱਕ ਤਸਵੀਰ ਹੋਣੀ ਵੀ ਇੱਕ ਬੰਦਾ ਆਨਲਾਈਨ ਆਊਗਾ ਉਹ ਐਂ ਕਰ ਕੁਛ ਵੀ ਆਪਾਂ ਕਰਦੇ ਹਾਂ ਉਹ ਚੀਜ਼ ਨੋਟ ਕਰਨ ਵਾਲੀ ਹੈ ਵੀ ਕਿਸੇ ਨੂੰ ਵੀ ਚੀਜ਼ ਦੀ ਜਿਹੜੀ ਨਾ ਹੈ ਉਹ ਤਸਵੀਰ ਹੋਣੀ ਉਹਨਾਂ ਨੂੰ ਐਕਸਪਲੇਨ ਕਰਨਾ ਜਿਵੇਂ ਹੁਣ ਤੁਹਾਡੇ ਕੋਲ ਕੀ ਹੋਣਾ ਪਹਿਲਾਂ ਛੋੜ ਤੁਸੀਂ ਉਹਨੂੰ ਕਹੋਗੇ ਕਿਤੇ ਕਿਤੇ ਛਾਲ ਨਾ ਮਾਰ ਦੋ ਤੁਹਾਡੇ ਦਿਮਾਗ ਤਸਵੀਰ ਕੀ ਬਣੀ ਹੋਣੀ ਨਾਲ ਦਿਮਾਗ ਛਾਲ ਨਾ ਮਾਰਦੀ ਛਾਲ ਮਾਰਦੀ ਤਸਵੀਰ ਬਣੀ ਨਾ ਹੈ ਨਾ ਜੇ ਮੈਂ ਤੁਹਾਨੂੰ ਕਹਾਂ ਵੀ ਭਾਜੀ ਨੇ ਕਹਾ ਮੈਂ ਭਾਜੀ ਕੰਪਿਊਟਰ ਵੱਲ ਆਇਆ ਸੀ ਨਾ ਭਾਜੀ ਕੰਪਿਊਟਰ ਬੰਦ ਨਾ ਕਰ ਦਿਓ ਤੇ ਤੁਹਾਡੀ ਤਸਵੀਰ ਕੀ ਬਣੀ ਇਹ ਬੰਦ ਹੋ ਗਿਆ ਜੇ ਕਰਤਾ ਨਾ ਤੇ ਇਸ ਤਰ੍ਹਾਂ ਹੀ ਹਰ ਜਿਹੜੀ ਚੀਜ਼ ਹੈ ਆਪਾਂ ਇਸ ਰੀਫਰੇਮ ਦੇ ਵਿੱਚ ਕਰਦੇ ਹੁੰਦੇ ਆਂਗੇ ਵੀ ਫੇਲ ਨਾ ਹੋ ਜੇ ਦੇਖ ਨਾ ਜਾਏ ਚੀਜ਼ ਬੰਦ ਨਾ ਕਰਦੀ ਤੋੜ ਨਾ ਦੇਈ ਉਹ ਜਿਹੜਾ ਪਹਿਲਾ ਵਰਡ ਹੈ ਤਸਵੀਰ ਉਸੇ ਦੀ ਹੀ ਬਣਦੀ ਹੈ ਫਿਰ ਉਹ ਤਸਵੀਰ ਹੈ ਜਿਹੜੀ ਉਹ ਅੱਗੇ ਹੋਰ ਤਸਵੀਰਾਂ ਟ੍ਰਿਗਰ ਕਰਦੀ ਹੈ ਉਹਦੇ ਨਾਲ ਆਪਣਾ ਕੰਮ ਚੱਲਦਾ ਉਹਦੇ ਸਾਰੇ ਜਾਣੇ ਆਪਣੇ ਨਾ ਇਹ ਇੱਕ ਪੇਪਰ ਦੇ ਫਰੰਟ ਦਾ ਕੰਮ ਬਾਅਦ ਚ ਕਰਾਂਗੇ ਪੇਪਰ ਦਾ ਪੁੱਠਾ ਪਾਸਾ ਕਰ ਲਓ ਜਿੱਥੇ ਕੁਝ ਨਹੀਂ ਲਿਖਿਆ ਹੈ ਉੱਥੇ ਸਾਰੇ ਜਾਣੇ ਉਹ ਸਟੇਟਮੈਂਟ ਲਿਖੋ ਜਿਹੜੀ ਤੁਹਾਨੂੰ ਰੋਜ਼ ਓਵਰਥਿੰਕ ਕਰਾਉਂਦੀ ਹੈ ਇੱਕ ਸਟੇਟਮੈਂਟ ਕੋਈ ਤੁਹਾਡੀ ਬਾਤ So, on like a plain piece of paper, write a statement which is bothering you every day. Like it can be like, this shouldn't happen, or what if this happens? So, jo bhi statement, any statement you think of, which leads to overthinking most of the time. Write that statement on a piece of paper. Like for me, last night my overthinking was, what if I miss the morning slot? What if I don't get up? Yeah, we all have something. Write down that statement on a piece of paper. ਕਿਹੜੀ ਐਵੇਂ ਦੀ ਤੁਹਾਡੀ ਸਟੇਟਮੈਂਟ ਹੈ ਜਿਹੜੀ ਤੁਹਾਨੂੰ ਓਵਰਥਿੰਕ ਕਰਾਉਂਦੀ ਹੈ not just a short one like the one which keeps on we all have something which bothers us a lot of time like, I can give an example of like some of the things I do like first is I always think of what if I focus more on this and then I compromise my job in the hospital. So that bothers me. If they, like when we go to India, we have those pictures in our head. What if we miss the flight? What if Air India is the one which we are putting on and they mess everything up? So we all have those pictures. No? So write one statement, everybody. Key statement है जो तुम बहुत कर रही है. तो किन्हें तो सी अपने आप को दस नहीं मुझे तो सिर्फ किस तरह करते ठीक है जिनको जो शेयर करना चाहता है एक कभी करो जिनको नहीं भी शेयर करना चाहता आप फिर भी कंटिन्यू कर सकते मैं जब आप पांच यूनिक एक स्टेटमेंट लिखा क्योंकि मैं जब फोनो इंटरेक्ट कराई फोटो चेक क्या लिखो थोड़ी स्टेटमेंट करो अरे लगे आ रहे नहीं अपने Sashikal माइक्रो Sashikal sir, my name is Saquinder. I would like to share personally always think, especially the most frustration part for me being a man, expecting myself to provide my family. And that's if every fortnight, even though I have a full-time job, I have a good sustained job, but still I have got always anxiety about if I'll be able to provide next fortnight. And that's kind of anxiety I try to overcome every time, but it's challenging. It's building up. I can't tell my partner, yes, even I want to, but there's a kind of thing like I'm gonna seem weak in front of my partner because I don't want to show I have that emotions. But it's a big if in my life, personal life, that how I'm gonna provide. Camera because it will be better for me to interact. If you can move the. Sure, sir. Because what the idea is we will pick this topic now and run the session with this. So, because everybody has same kind of thoughts, but this can be the thought we can work with. The बाकी सारे ने अपने अपने thought paper से लिखे हुए हैं, उन्होंने पर कैमरे रन कराएंगे और जिन्हें पाजी ने सवाल दसे पाजी करिए करो. हाँ जी sir. So like I said, expectation should
एक तो वैसे आवाज आएगी किसी मेरे कोई Okay, so expecting to provide whatever, it's not just a financial thing, it's a lot of things. Expecting, am I giving enough time? Or am I giving enough financial freedom to my family? Or am I giving all the extra luxuries I should provide for them? And the non-stop, I'm working hard and still not achieving what I want to achieve. And it's just. Okay, ਹੁਣ ਮੈਂ ਤੁਹਾਨੂੰ ਇੱਥੇ ਰੋਕਣਾ ਭਾਜੀ ਤੁਸੀਂ ਨਾ ਸਾਰੇ ਨੇ ਕੀ ਕਰਨਾ ਹੈ ਭਾਜੀ ਜਦੋਂ ਗੱਲ ਕਰ ਰਹੇ ਨੇ ਤੁਸੀਂ ਇਹਨਾਂ ਦੇ ਉਹ ਵਰਡ ਨੇ ਜਿਹੜੇ ਉਹ ਆਪਦੇ ਪੇਪਰ ਤੇ ਲਿਖੋ ਜਿਨ੍ਹਾਂ ਦੀ ਤਸਵੀਰ ਨੈਗੇਟਿਵ ਬਣ ਰਹੀ ਆ ਠੀਕ ਆ ਇਹਨਾਂ ਦੀ ਲੈਂਗੁਏਜ ਪਾਰਟਨਰ ਦੇ ਜਦੋਂ ਮੇਰੇ ਨਾਲ ਗੱਲ ਕਰ ਰਹੇ ਨੇ ਕੋਈ ਵੀ ਵਰਡ ਨੇ ਹੈਗੇ ਜਿਹੜੇ ਤੁਹਾਨੂੰ ਲੱਗਦਾ ਵੀ ਇਹਨੂੰ ਤੁਸੀਂ ਪੋਜ਼ਿਟਿਵ ਕਰ ਸਕਦੇ ਹੋ ਇਹ ਵਰਡ ਨੂੰ ਯੂਜ਼ ਕਰੇ ਨੈਗੇਟਿਵ ਨੋਟ ਭਾਜੀ ਨੇ ਹੁਣੇ ਮੈਨੂੰ ਕਿਹਾ ਵੀ ਇਹ ਨੋਟ ਐਕਸੀਵਿੰਗ ਵਿਦ ਹੈਵਨ ਕਿੰਨੇ ਜਣਾਂ ਨੂੰ ਇਹ ਮਹਿਸੂਸ ਹੁੰਦਾ ਵੀ ਜ਼ਿੰਦਗੀ 'ਚ ਮੈਂ ਹਜੇ ਉਹ ਹਾਸਲ ਨਹੀਂ ਜੋ ਮੈਂ ਹਾਸਲ ਕਰਨਾ ਚਾਹੁੰਦਾ ਇਹ ਓਵਰਥਿੰਕਿੰਗ ਦਾ ਕਾਰਨ ਬਣਦਾ so this leads to overthinking because you always be like I'm not doing good I'm not good enough maybe I'm not good enough ਇਹਦਾ ਵੀ ਸ਼ਾਇਦ ਯਾਰ ਮੈਂ ਉਹਨਾਂ ਕਾਬਲ ਹੈ ਹੀ ਨਹੀਂ ਹੈ ਸ਼ਾਇਦ ਮੈਂ ਕਦੇ ਬਣ ਹੀ ਨਹੀਂ ਪਾਉਂਗਾ how many of you feel that like I do I think pretty much everyone does, I guess, at some stage also. ਉਹਦੇ ਨਾਲ ਇਹਨਾਂ ਪਹਿਲਾਂ ਹੋਏ 2 ਮਿੰਟ ਗੱਲ ਕਰਦੇ ਹਾਂ ਕਿ ਇਸ ਟੌਪਿਕ ਨੂੰ ਲੈਣਾ ਤਾਂ ਜਦੋਂ ਕਹਿੰਦੇ ਵੀ ਮੈਂ ਇਸ ਦੇ ਕਾਬਲ ਬਣ ਹੀ ਨਹੀਂ ਪਾਉਂਗਾ ਜਾਂ I am not good enough this is one of the most common thing we have which is to overthinking I am not good enough ਤੁਸੀਂ ਨੋਟਿਸ ਕੀਤਾ ਹੋਣਾ ਨਾ ਸੋ ਆਸਟ੍ਰੇਲੀਆ ਦੇ ਵਿੱਚ ਸੇਮ ਹੁੰਦਾ ਇੰਗਲੈਂਡ ਦੇ ਵਿੱਚ ਬਹੁਤ ਕਾਮਨ ਹੈ every morning ਤੁਸੀਂ ਕਿਸੇ ਨੂੰ ਜਾ ਕੇ ਪੁੱਛਦੇ ਹੋ ਜਦੋਂ ਦਿਨੇ ਕਿਸੇ ਨੂੰ ਮਿਲਦੇ ਹੋ ਵੀ how are you doing ਇੱਥੇ ਕਹਿੰਦੇ ਨਾ ਜਦੋਂ ਕਿ ਆਪਣੇ ਪਿੰਡਾਂ 'ਚ ਪੁਰਾਣੇ ਟਾਈਮ 'ਚ ਕੋਈ ਪੁੱਛਦੇ ਸੀ ਵੀ ਹਾਂ ਵੀ ਕੀ ਹਾਲ ਆ ਸਾਹਮਣੇ ਵਾਲਾ ਬੰਦਾ ਹਿਚਕ ਨਹੀਂ ਕਰਦਾ so why nobody saying these days like when you say how are you doing nobody says I'm in good spirits I'm in high spirits why because we're trying to avoid something rather than embracing something हर चीज ਦੇ ਵਿੱਚ ਇਹ ਚੀਜ਼ ਹੋ ਰਹੀ ਹੈ ਤਾਂ ਜਦੋਂ not bad ਵਾਲੀ ਸ਼ਬਦਾਵਲੀ ਆ ਗਈ ਤਾਂ ਉਹ ਨਹੀਂ ਬਸ ਟਾਈਮ ਜਿਹਾ ਕੱਟ ਰਹੇ ਹਾਂ ਇਹ ਗੱਲ ਹੋ ਗਈ ਨਾ ਤੇ ਆਪਾਂ ਲਾਈਫ ਹੀ ਉਸ ਤਰੀਕੇ ਨਾਲ ਕਰ ਰੱਖੀ ਹੈ ਉਹਦੇ ਪਿੱਛੇ ਕਾਰਨ ਕੀ ਹੈ ਭਾਈ ਵੀ ਤੁਹਾਡਾ ਨਾਮ ਕੀ ਹੈ ਮੇਰਾ ਨਾਮ ਮਨਿੰਦਰ ਸਿੰਘ ਗਿੱਲ ਹਾਂਜੀ ਹਾਂ ਉਹ ਤੁਸੀਂ ਹੱਥ ਖੜਾ ਕਰਿਆ ਸੀ ਮੈਂ ਤੁਹਾਨੂੰ ਤਾਂ ਇੰਟਰੈਕਟ ਕੀਤਾ ਕਿਉਂਕਿ ਇਹਦੇ ਵਿੱਚ ਆਪਣੇ ਹੁੰਦਾ ਕੀ ਹੈ ਜੀ ਜੇ ਤੁਸੀਂ ਥੋੜਾ ਜਿਹਾ ਆਪਾਂ ਇਹਦੇ ਵਿੱਚ ਡੀਪ ਜਾਈਏ ਤੇ ਇਹ ਹੁਣ ਆਪਣੀ ਪਹਿਲੀ ਐਕਟੀਵਿਟੀ ਦੇ ਬਸ ਕਰਾਂਗੇ ਆਪਾਂ ਜਿਹੜਾ ਥਿੰਕਿੰਗ ਵਾਲਾ ਸਕੇਲ ਆ ਉਹ ਪੇਪਰ ਕਰ ਲਓ ਜਿੱਥੇ 1 ਤੋਂ 10 ਵਾਲੀ ਸਕੇਲ ਹੈ ਐਕਚੁਅਲੀ ਪਹਿਲਾਂ ਉਹ ਸਾਰੇ ਆਪਣੇ ਸਕੋਰ ਕਰੋ ਜਿੱਥੇ 1 ਤੋਂ 10 1 ਤੋਂ 10 1 ਤੋਂ 10 ਪਾਇਆ ਹੋਇਆ ਹੈ ਇਹਨੂੰ ਸੱਚੇ ਦਿਲੋਂ ਸਕੋਰ ਕਰਨਾ ਵੀ ਅੱਜ ਦੀ ਘੜੀ ਹੁਣ ਆ ਸੈਸ਼ਨ ਸੁਣਨ ਤੋਂ ਬਾਅਦ ਵੀ ਹੁੰਦਾ ਤੁਸੀਂ 2 ਘੰਟੇ ਦਾ ਕੁਝ ਸੁਣ ਰਹੇ ਹੋ ਪੜ੍ਹਦੇ ਪਹੁੰਚਦੇ ਹੋ ਇੱਥੇ ਆਉਣ ਤੋਂ ਪਹਿਲਾਂ ਜਿਹੜਾ ਮਹਿਸੂਸ ਹੋ ਰਿਹਾ ਸੀ ਉਸ ਹਿਸਾਬ ਨਾਲ ਸਕੋਰਿੰਗ ਕਰੋ ਨਾ ਇਹ ਪੇਪਰ ਤੁਸੀਂ ਨਾਲ ਹੀ ਰੱਖਣਾ ਇਹ ਪੇਪਰ ਤੁਹਾਡਾ ਅੱਗੇ ਜਿਹੜਾ ਹੈਗਾ ਪਲਾਨ ਬਣਾਉਗਾ ਜਿਹੜਾ ਆਪਣੇ ਆਪ ਦੇ ਵਿੱਚ ਵਿਸ਼ਵਾਸ ਕਰਨਾ ਹੈ so those who can't read Punjabi the first one is like how confident are you in yourself this one all of it rate your thinking that's one so the first one is about how confident you are in yourself second is how able you are to be positive in any situation like ਕਿਸੇ ਵੀ ਸਿਚੁਏਸ਼ਨ ਦੇ ਵਿੱਚ ਤੁਸੀਂ ਪੋਜ਼ਿਟਿਵ ਹੋ ਸਕਦੇ ਹੋ ਭਾਜੀ ਇਹ ਤੁਹਾਡੀ ਕਿੰਨੀ ਕੈਪੇਬਿਲਿਟੀ ਹੈ how flexible is your attitude ਕਿੰਨਾ ਤੁਸੀਂ ਅਕੋਮੋਡੇਟ ਕਰ ਸਕਦੇ ਹੋ ਅਡਾਪਟ ਕਿੰਨਾ ਕਰ ਸਕਦੇ ਹੋ how good is your decision making and how good you are to stick to your goals like you write your goals you plan everything first day you do everything second day you do 70% third day 50% 2 ਹਫ਼ਤੇ ਬਾਅਦ ਕਿੱਥੇ ਯਾਰ ਇੱਕ ਤੋਂ ਆਪਾਂ ਤਾਂ ਕੋਈ ਸਾਲ ਜਿਮ ਜੁਆਇਨ ਕਰਦੇ ਹੁਣ ਜੋ ਕਹਿੰਦੇ हम नवे साल के बड़े लोगों ने जिम ज्वाइन करना ਤੇ ਉਦੋਂ ਨਾ ਅਸੀਂ ਮੈਂ ਮੇਰੇ ਨਾਲ ਡੋਲਰ ਜਾਣੇ ਹੋ ਗਏ ਅਸੀਂ ਜਨਵਰੀ ਛੁੱਟੀ ਮਾਰ ਲੈਂਦੇ ਜਿਮ ਤੋਂ ਕਿਉਂਕਿ ਮੇਰੇ ਬਦਲ ਵਾਲੇ ਨੇ ਸਾਰੇ ਨਵੇਂ ਬੰਦੇ ਆ ਗਏ
and all these newbies in gym are so excited. They won't let you use any machine. They are everywhere. By end of January, they'll go down to 50%. By end of March, they're all gone. Then you do your gym. It's a regular people. You know, ये अपनी रेटिंग करो सारे जन. होने का अपने को mean score कर दो. Do a mean score for all the ratings, like adding them, like out of 10. What is your overall score? The average कर दो मेरी 7 का average मैंने मेरी 5 का average मैंने मेरी 4 का average मैंने. So what do you have result? You know, just look at it for a few seconds carefully. Like, focus on that sheet and see that this is me. This is me. ये जो तुसी sheet से लेके आए हो ना, जितने तुसी score अपने आप को देते हैं, यही है उससे. कि तुसी ਇਹਦੇ ਨਾਲ ਖੁਸ਼ ਹੋ, ਅਗਲਾ ਸਵਾਲ ਹੈ. ਜੇ ਤੁਸੀਂ ਇਹਦੇ ਨਾਲ ਖੁਸ਼ ਨਹੀਂ ਤਾਂ ਤੁਸੀਂ ਉਹ ਸਕੋਰ ਨਾ ਹੋਵੋ ਨਾ ਜਿੱਥੇ ਤੁਸੀਂ ਹੋਣਾ ਚਾਹੁੰਦੇ ਹੋ ਸਟੇਜ ਤੇ. Now mark that score what you want to. Maybe on decision making your final you want to be 8. Mark those. ਇੱਥੇ ਪਹੁੰਚਣਾ ਮੈਂ ਇੱਥੇ ਪਹੁੰਚਣਾ ਮੈਂ ਇੱਥੇ ਪਹੁੰਚਣਾ ਹੈ ਨਾ. ਉਹ ਆਪਣੇ ਜਿਹੜੇ ਸਰਕਲ ਨੇ ਜਾਂ ਮਾਰਕ ਨੇ ਉਹ ਕਰੋ ਤੇ ਆਪਣਾ ਗੈਪ ਦੇਖੋ ਕਿੰਨਾ. ਤੇ ਅਗੇਨ ਇਹ ਤੁਹਾਡੀ ਆਪਣੀ honest conversation ਹੈ ਆਪਣੇ ਆਪ. ठीक है. Now when you've done that, और ਇਹਦੇ ਵਿੱਚ ਸਭ ਤੋਂ ਇੰਪੋਰਟੈਂਟ ਚੀਜ਼ ਇਹ ਹੈ ਵੀ ਇਹ ਹੁਣ ਤੁਹਾਡੀ ਰਿਫਲੈਕਸ਼ਨ ਬਣਨੀ ਹੈ ਵੀ ਮੇਰਾ ਜਿਹੜਾ ਗੈਪ ਹੈ ਮੈਂ ਆ ਕਰਨਾ ਚਾਹੁੰਦਾ ਪਰ ਮੈਂ ਇੱਥੇ ਹਾਂ ਇਹ ਕਿਉਂ ਨਹੀਂ ਹੁੰਦਾ. ਇਹਦੇ ਵਿੱਚ ਓਵਰ ਥਿੰਕਿੰਗ ਹੈ ਜਿਹੜੀ ਇਹ ਗੈਪ ਦੇ ਵਿੱਚ ਕਿੰਨਾ ਰੋਲ ਪਲੇ ਕਰ ਰਹੀ ਹੈ. What is the role of your overthinking in this gap? From where you are and where you want to be. कोई शेयर करना चाहोगे ये में मेरी ओवरथिंकिंग का कितना पार्ट है कि पहुंचना तो वैसे ही पहुंच जाना 10 मिनट काफी हो गया पर मेरी ओवरथिंकिंग नहीं मैंने चाहता. A big part where you, especially once you start thinking about something in a negative context, then you just go down the drain. So everything just all your plans, all your goals are there, and you just go down the rabbit hole. It's not achievable yet. हाँ जी. तो ਹੁਣ ਮੈਂ ਤੁਹਾਨੂੰ ਇੱਕ ਇਹਦਾ ਅਗਲੀ ਸਵਾਲ ਪੁੱਛਣਾ ਵੀ ਇਹੀ ਚੀਜ਼ ਹੈ ਤੁਹਾਨੂੰ ਓਵਰਥਿੰਕਿੰਗ ਜਿਹੜੀ ਤੁਹਾਨੂੰ ਉਹ ਅਚੀਵ ਕਰਨਾ ਜਾਂ ਉਹ ਆਪਣਾ ਪੋਟੈਂਸ਼ੀਅਲ ਹੈ ਜਿਹੜਾ ਉਹ ਅਚੀਵ ਕਰਨ ਤੋਂ ਰੋਕ ਰਹੀ ਹੈ. ਤੁਸੀਂ ਪਹੁੰਚ ਸਕਦੇ ਹੋ. You can achieve a lot more. As you all know that, I know that, we all know that. But then ਆਪਾਂ ਬੈਠੇ ਹੋਣੇ ਆਗੇ ਕਾਫੀ ਨਾਲ ਚੱਕਿਆ ਜਾਂ ਆਪਾਂ ਕੰਮ ਕਰ ਰਹੇ ਹਾਂ ਜਾਂ ਘਰੇ ਕੁਝ ਕੰਮ ਕਰ ਰਹੇ ਹਾਂ. Then the thought comes. And that thought hijacks everything. And then all you're thinking about is just that silly thought which comes from nowhere. And it doesn't stop. So now, half an hour, what we are practicing, how to stop those thoughts now. I wanted to go through this much, ताकि थोड़ा idea बनी overthinking के लिए भी करेंगे ना art play कर दे. और जो कौन चाहता है कुछ idea लेना जिन्हें नाल छोटी ਜਿਹੜੀ ਸੋਚ ਹੈ ਜਿਹੜੀ ਨੈਗੇਟਿਵ ਸੋਚ ਰਹੀ ਹੈ ਉਹ ਰੋਕੇ. ਕੌਣ ਚਾਹੁੰਦਾ to get few ideas and stop overthinking. ਇੱਕ ਜਣਾ ਚਾਹੁੰਦਾ ਹੈ ਇਹ ਪਾਰਟ ਨਹੀਂ ਹੁੰਦਾ ਜਦੋਂ ਆਪਾਂ ਖੁੱਲ ਕੇ ਆਪਣੇ ਆਪ ਨੂੰ ਐਕਸਪ੍ਰੈਸ ਨਹੀਂ ਕਰਦੇ ਤਾਂ ਉਹਨਾਂ ਚਿਰ ਆਪਣੀ ਐਕਸਾਈਟਮੈਂਟ ਬਿਲਡ ਅਪ ਨਹੀਂ ਹੁੰਦੀ. ਅਜੇ ਤੁਸੀਂ ਹੁਣ ਮੰਨ ਲਓ ਚਾਹੁੰਦਾ ਤਾਂ ਹਰੇਕ ਹੀ ਹੈ ਵੀ ਮੈਨੂੰ ਓਵਰਥਿੰਕਿੰਗ ਨਾ ਹੋਵੇ. ਉਹ ਵੀ ਰਿਲੈਕਟੈਂਟ ਈਵਨ ਟੂ ਰੇਜ਼ ਹੈਂਡ. क्यों? फिर ओवरथिंकिंग आ रही है. What will everyone else? वही हाथ से चक्कर तो रोक रही है. और ये दसो भी ਤੁਸੀਂ ਹੱਥ ਤੁਸੀਂ ਰੋਕਣਾ ਚਾਹੁੰਦੇ ਹੋ ਆਪਣੇ ਥਾਟ ਨੂੰ ਤੇ ਤੁਸੀਂ ਹੱਥ ਹੀ ਅਗਰ ਕਰ ਰਹੀ ਨਹੀਂ ਹੈ ਨਾ ਤਾਂ ਇਹੀ ਮੇਰੀ ਜਿੱਦਾਂ ਹੁਣ ਇਹੀ ਕਲਾਸ ਦੇ ਵਿੱਚ ਜਿੱਥੇ ਤੁਸੀਂ ਬੈਠੇ ਹੋ ਸਾਰੇ ਬੱਚੇ ਬੈਠੇ ਹੋ ਆ ਗੁੱਡੀ ਇੱਧਰ ਬੈਠੀ ਹੈ ਜੇ ਮੈਂ ਇਹਨਾਂ ਦੇ ਸਾਥ ਦੀ ਗੱਲ ਕਰ ਰਿਹਾ तेरा मैं पूछा भी कौन सा ना करना ये ना हाथ कितनी स्पीड पे करे और सोचो क्यों होता है क्योंकि जो अपना जन्म होता है उस तो लेके एक टाइम था
ਆਪਾਂ ਵੀ ਉਸ ਤਰੀਕੇ ਨਾਲ ਹੀ ਆਪਾਂ ਜਦੋਂ ਰੱਬ ਕੋਲ ਆਉਂਦੇ ਹਾਂ ਤਾਂ ਜੇ ਆਪਾਂ ਨੂੰ ਕਹੀਏ ਵੀ ਆਪਣੀ ਡੋਮੈਸਟੀਕੇਸ਼ਨ ਲੈ ਲਈ ਵੀ ਆਰ ਨਾਟ ਡੋਮੈਸਟੀਕੇਟਡ ਵੈਨ ਵੀ ਵਾਂਟ ਵੀ ਆਰ ਐਜ਼ ਵੀ ਆਰ ਫਿਰ ਆਪਣੀ ਸੋਸਾਇਟੀ ਹੈ ਜਿਹੜੀ ਨਾ it starts domesticating. Like, don't scream in the shopping center. That's not right. Don't do this, don't do that, don't do this. And we carry on continuously. There is a study which says that an average kid is reprimanded 8 times more than he's praised in a day. ਤਾਂ ਇੱਕ ਬੱਚੇ ਨੂੰ ਇੱਕ ਦਿਨ 'ਚ ਇੱਕ ਵਾਰੀ ਆਪਾਂ ਪ੍ਰੇਜ਼ ਕਰਦੇ ਹਾਂ 8 ਵਾਰੀ ਆਪਾਂ ਨੂੰ ਦੱਸਦੇ ਹਾਂ ਤੂੰ ਅੱਜ ਗਲਤ ਕੀਤਾ. Right? Then that carries on from childhood up to when you're 18, 19, 20, to your family and then the society. And if that is building inside you, it's not your fault that you're reluctant to raise your hand. Because you have been told by society 8 times more every single day that you're not good enough. So the challenge we are facing is big. So, एक दिन ਦੇ ਵਿੱਚ ਕਮ ਸੇ ਕਮ 10 15 20 ਵਾਰੀ ਆਪਣੇ ਦਿਮਾਗ 'ਚ ਆਪਣੇ ਜਜਮੈਂਟ ਹੁੰਦੀ ਵੀ ਯਾਰ ਮੈਂ ਕਰ ਲੂੰਗਾ ਮੈਂ ਤਾਂ ਹੋ ਜੂਗਾ ਮੈਂ ਕਰ ਸਕਦਾ ਮੈਂ ਕੇਪਬਲ ਹਾਂ ਕਿਉਂਕਿ ਉਹ ਇਸ ਵੇਲੇ ਹੈ ਤਾਂ ਹੁਣ ਇਹਦਾ ਸਭ ਤੋਂ ਪਹਿਲਾ ਸਟੈਪ ਜਿਹੜਾ ਆਪਾਂ ਲੈਣਾ ਹੈ 4 ਸਟੈਪ ਮੈਂ ਤੁਹਾਨੂੰ ਸਿਖਾਉਣੇ ਨੇ 4 ਸਟੈਪ ਦੀ ਪ੍ਰੈਕਟਿਸ ਕਰਨੀ ਸਭ ਤੋਂ ਪਹਿਲਾ ਸਟੈਪ ਜਦੋਂ ਤੁਹਾਨੂੰ ਓਵਰਥਿੰਕਿੰਗ ਹੁੰਦੀ ਹੈ ਉਹਨੂੰ ਕਿਸ ਤਰੀਕੇ ਨਾਲ ਰਿਲੇਟ ਕਰਨਾ ਹੈ ਕਿ ਮੰਨ ਲਓ ਹੁਣ ਕੋਈ ਤੁਸੀਂ ਬਹੁਤ ਹੀ ਜ਼ਰੂਰੀ ਕੰਮ ਕਰ ਰਹੇ ਹੋ ਤੁਸੀਂ ਕੋਈ ਆਪਣਾ ਹੌਬੀ ਦੱਸੋ ਕੋਈ ਮਿਊਜ਼ਿਕ ਕਰਦਾ ਹੁੰਦਾ ਕੋਈ ਅਖਬਾਰ ਪੜ੍ਹਨ ਦਾ ਸ਼ੌਂਕੀ ਹੈ ਕੋਈ ਬੁੱਕ ਪੜ੍ਹਨ ਦਾ ਸ਼ੌਂਕੀ ਹੈ ਕੋਈ ਵੀ ਹੱਥਾਂ ਨਾਲ ਕਾਰੀਗਰੀ ਕਰਨ ਦਾ ਸ਼ੌਂਕੀ ਹੈ ਕੋਈ ਆਰਟ ਕਰ ਰਿਹਾ ਜਦੋਂ ਆਪਾਂ ਇਹਨਾਂ ਦਾ ਕੋਈ ਕੰਮ ਕਰਦੇ ਹਾਂ ਜਿਹਦੇ ਵਿੱਚ ਆਪਾਂ ਨੂੰ ਬਹੁਤ ਇੰਟਰਸਟ ਆ ਹੈ ਨਾ ਜਾਂ ਮੰਨ ਲਓ ਭਾਜੀ ਹੋਣੀ ਆਪਣੀ ਪ੍ਰੈਪਰੇਸ਼ਨ ਕਰ ਰਹੇ ਸੀ ਆ ਸਾਰੇ ਪ੍ਰੋਗਰਾਮ ਤਾਂ ਉੱਥੇ ਇਹਨਾਂ ਦਾ ਜਵਾਬ ਆ ਕੇ ਜਾਂ ਤੁਹਾਡਾ ਕੋਈ ਬੱਚਾ ਆ ਕੇ ਜਾਂ ਤੁਹਾਡਾ ਭਤੀਜਾ ਭਤੀਜੇ ਆ ਕੇ ਤੁਹਾਨੂੰ ਡਿਸਟਰਬ ਕਰਦਾ ਵੀ ਮੇਰੀ ਗੱਲ ਸੁਣੋ ਆਹ ਦੇਖਿਓ ਤੇ ਤੁਸੀਂ ਕੋਈ ਬਹੁਤ ਹੀ ਜ਼ਰੂਰੀ ਕੰਮ ਕੀਤਾ ਤੁਸੀਂ ਉਹਨੂੰ ਕਹਿੰਦੇ ਨਹੀਂ ਨਾਰਮਲੀ 2 ਮਿੰਟ ਦੇ ਜਾਂ ਹੁਣ ਮੇਰਾ ਨਿਕਲ ਜੇ ਉਹਨੂੰ ਆ ਜੋੜ ਕੇ ਸੋਤੇ ਪਈ ਹੋ ਤਾਂ ਉਹਨੂੰ ਕੀ ਕਹੂੰ ਬਾਅਦ ਚ ਕਰਦੇ ਬਾਹਰ ਚੋਂ ਗੱਲ ਕਰਦੇ ਕਿਉਂ ਮੈਂ ਜੇ ਤੁਸੀਂ ਉਹ ਜੋ ਖਾ ਰਹੇ ਹੋ ਉਹਨੂੰ ਸਾਰੇ ਕਾਸੇ ਨੂੰ ਛੱਡ ਕੇ ਉੱਥੇ ਧਿਆਨ ਕਿਉਂ ਨਹੀਂ ਦਿੰਦੇ ਹੋ ਆਪਣੀਆਂ ਪ੍ਰਾਇੋਰਟੀ ਸੈੱਟ ਕਰਕੇ ਆਪਾਂ ਬੈਠੇ ਹਾਂ ਕਿ ਆ ਸਾਨੂੰ ਜ਼ਿਆਦਾ ਇੰਪੋਰਟੈਂਟ ਹੈ priorities set ਕਰਕੇ ਬੈਠੇ so this is the point you need to think so if the kid comes and distracts you when you're doing something really important you tell the kid that's no come back later we'll talk about it later because right now I'm doing something very important this is the priority and this is where my focus is right ਕਿੰਨੇ ਜਣੇ ਤਾਂ ਐਗਰੀ ਕਰਦੇ ਨੇ ਵੀ ਮੋਸਟ ਆਫ ਕਦੇ ਕਦੇ ਮੈਂ ਛੱਡ ਵੀ ਦਿੰਦਾ ਪਰ most of the times how many of you agree and let's see how many of you are okay to raise hands that when your kids come you tell them oh you know don't look at and you carry on doing what you do ਇਹਦਾ ਮਤਲਬ ਇਹ ਤਾਂ ਨਹੀਂ ਬੜੀ ਬੱਚੇ ਨੂੰ ਇਗਨੋਰ ਕਰਤਾ जो रोन लगता है जब कुछ परेशान होगा we will go we will then tell this audience that way ਆਪਾਂ ਡਿਸਾਈਡ ਕਰਨਾ ਕਿ ਇੰਪੋਰਟੈਂਟ ਕੀ ਹੈ ਉਸ ਨੂੰ ਤੇ ਆਪਾਂ ਉਹਨੂੰ ਤਾਂ ਜੀ ਦਿੰਦੇ ਹਾਂ ਦੂਜੀ ਚੀਜ਼ ਨੂੰ ਆਪਾਂ ਬਾਅਦ ਚ ਦੇਖਦੇ ਹਾਂ when a negative thought comes to your mind and you're doing something really important what do you tell that thought ਕੀ ਕਹਿੰਦੇ ਹੋ ਥੋੜਾ ਨੂੰ ਤੁਸੀਂ ਕਿ ਬਹੁਤ ਜ਼ਰੂਰੀ ਕੰਮ ਕਰ ਰਹੇ ਹੋ ਅਗਰ ਜਵਾਬ ਨਾਲ ਖੇਡ ਰਹੇ ਹੋ ਆਪਣੀ ਘਰ ਨਾਲ ਟਾਈਮ ਸਪੈਂਡ ਕਰ ਰਹੇ ਹਾਂ ਆਪਣੇ ਮਾਂ ਪਿਓ ਕੋਲ ਬੈਠੇ ਹਾਂ ਉਦੋਂ ਤੁਹਾਨੂੰ ਇੱਕ ਨੈਗੇਟਿਵ ਥਾਟ ਆ ਕੇ ਢਾ ਦਿੰਦਾ ਉਹਨੂੰ ਕੀ ਕਹਿਣਾ ਆਪਾਂ ਇੰਡਲਜ ਕਰਦੇ ਹਾਂ ਉਹਦੇ ਵਿੱਚ ਵੜ ਜਾਂਦੇ ਆ ਉਹ ਜਾਣ ਕੇ ਦੱਸੋ ਇਹ ਸਭ ਤੋਂ ਇੰਪੋਰਟੈਂਟ ਪਾਰਟ ਜਦੋਂ ਹੋਰ ਕੋਈ ਬੰਦਾ ਸ਼ੇਅਰ ਕਰਨਾ ਚਾਹੁੰਦਾ ਹੋਵੇ ਵੀ ਜਦੋਂ ਆਪਣਾ ਕੋਈ ਬੰਦਾ ਆ ਕੇ ਆਪਾਂ ਨੂੰ ਕੁਛ ਕਹਿੰਦਾ ਉਦੋਂ ਆਪਾਂ ਕੁਛ ਨਹੀਂ ਕਹਿੰਦੇ ਜਦੋਂ ਕਿ ਆਪਾਂ ਨੂੰ ਥਾਟ ਆਉਂਦਾ 4 ਬੰਦੇ ਬੈਠੇ ਹੁੰਦੇ ਨੇ ਕਿਸੇ ਜ਼ਰੂਰੀ ਕੰਮ ਕਰਦੇ ਤੇ ਉਹਦੇ ਨਾਲ ਤੁਸੀਂ ਕਿੱਦਾਂ ਡੀਲ ਕਰਦੇ Hello. So थोड़ा basically question है कि तुसी handle overthinking कितना करते हो at the time के negative thought? ਮੰਨ ਲਓ ਤੁਹਾਡੇ ਦਿਮਾਗ 'ਚ ਥਾਟ ਆ ਗਿਆ ਜਦੋਂ ਓਵਰਥਿੰਕਿੰਗ ਜਿਹੜੀ ਚੀਜ਼ ਬਾਰੇ ਤੁਸੀਂ ਬਾਰ-ਬਾਰ ਓਵਰਥਿੰਕਿੰਗ ਕਰਦੇ ਹੋ ਚੀਜ਼ ਪਰ ਹੋਰ ਕੰਮ ਕਰਦੀ ਹੈ
ਉਹ ਤੁਹਾਨੂੰ ਕਿਸੇ ਟਾਈਮ ਰੈਂਡਮ ਆ ਜਾਂਦਾ Yeah. ਉਹ ਉਵੇਂ ਹੁੰਦਾ ਜਿਵੇਂ ਬੱਚੇ ਹੁਣ ਮੇਰੇ ਕੋਲ ਸ਼ਾਸਨ ਔਰ ਜਦੋਂ ਥਾਟ ਆਉਂਦਾ ਤੁਹਾਨੂੰ ਤੁਸੀਂ ਫਿਰ ਉਹ ਥਾਟ ਨੂੰ ਕਹਿੰਦੇ ਵੀ ਤੂੰ ਜਾ ਬਰੇ ਮੈਂ ਹਾਂ ਕੰਮ ਕਰਨਾ ਜਾਂ ਤੁਸੀਂ ਪਹਿਲਾਂ ਥਾਟ ਤੇ ਫੋਕਸ ਕਰਦੇ ਕੰਮ ਛੱਡ ਦੇ Honestly, because I think कि अगर 2-3 साल पहला भी मैं आपकी personally situation share करा, so of course कि वो I'm sure कि सारे ने term सुनी होनी dopamine कि तुसी enjoy करन लग पैने हो negative thoughts में है ना तुम मजा आता है कि अच्छा मैं negative और कितना मैं negative सोच सकती हूँ so you indulge in that thought and तुसी और आपकी clarity में negative thoughts नाल मिला देने है ना but at this point अगर मैं आपकी personally 2022 की गल करा so I think I would stop that thought अपने अंदर एक पता नहीं I think मैं maybe not the right person but ਆਪਾਂ ਉਹ ਥਾਟ ਨੂੰ ਡਿਪੈਂਡ ਮੈਂ ਜ਼ਰੂਰ ਐਨਾਲਾਈਜ਼ ਕਰਦੀ ਆ ਕਿ ਉਹ ਥਾਟ ਉਸ ਸਿਚੁਏਸ਼ਨ ਤੇ ਮੈਨੂੰ ਕਿੱਦਾਂ ਇੰਪੈਕਟ ਕਰ ਰਿਹਾ ਬਹੁਤ ਵਧੀਆ ਤੁਸੀਂ ਜਵਾਬ ਦਿੱਤਾ ਤੁਸੀਂ ਬੜਾ ਮੈਨੂੰ ਹੋਰ ਦੱਸੋ ਵੀ ਕਿਉਂਕਿ ਮੇਰੇ ਜਦੋਂ ਮੈਂ ਦੂਰੋਂ ਬੋਲਦਾ ਮੈਂ ਇੰਪੈਕਟ ਨਹੀਂ ਕਰਦਾ ਪਰ ਇਹੀ ਜਵਾਬ ਮੈਂ ਦੇਣਾ ਚਾਹੁੰਦਾ ਸੀ ਤੁਸੀਂ ਇਹ ਤੋਂ ਦੱਸੋ ਵੀ ਤੁਸੀਂ ਤੁਹਾਨੂੰ ਨੈਗੇਟਿਵ ਥਾਟ ਆ ਗਿਆ ਤੁਸੀਂ ਉਹਨੂੰ ਕਿਵੇਂ ਰੋਕਦੇ ਹੋ ਤੇ ਵੀ ਤੁਹਾਡੇ ਤੇ ਭਾਰ ਨਾ ਪਵੇ ਕਿਵੇਂ ਤੁਸੀਂ ਉਹਨੂੰ ਐਨਾਲਾਈਜ਼ ਕਰਦੇ ਹੋ ਸੋ ਕੀ ਟੈਕਨੀਕ ਤੁਸੀਂ ਯੂਜ਼ ਕਰਦੇ ਹੋ ਮੇਰੀ ਆਈ ਥਿੰਕ ਕਿ ਸਭ ਤੋਂ ਵੱਡੀ ਜਿਹੜੀ ਆਈ ਐਮ ਜਸਟ 28 ਪਰ ਮੈਂ ਸਭ ਤੋਂ ਵੱਡੀ ਵਿਦਿਨ ਲਾਈਕ 2-3 ਇਅਰਸ ਵਿੱਚ ਜਿਹੜੀ ਕਰਦੇ ਅੰਦਰ ਵਰਕ ਕੀਤਾ ਉਹ ਸਾਰੇ ਕਹਿੰਦੇ ਹੁੰਦੇ ਸੀ ਗੁਰਦੁਆਰੇ ਜਾਓ ਗੁਰਬਾਣੀ ਸੁਣੋ ਹਨਾ ਬਟ ਮੇਰੇ ਅੰਦਰ ਇਹ ਸਭ ਤੋਂ ਵੱਡਾ ਇੰਪੈਕਟ ਆਇਆ ਕਿ ਜਦੋਂ ਵੀ ਤੁਸੀਂ ਇਦਾਂ ਦੇ ਇੱਕ ਨੈਗੇਟਿਵ ਥਾਟ ਨੂੰ ਇਨਵਾਈਟ ਨਹੀਂ ਕਰ ਪਾ ਰਹੇ ਜਾਂ ਕਰ ਪਾ ਰਹੇ ਹੋ ਆਈ ਥਿੰਕ ਕਿ ਉਦੋਂ ਸਭ ਤੋਂ ਵੱਡੀ ਗੱਲ ਮੈਂ ਕਰਦੀ ਹੁੰਦੀ ਹਾਂ ਕਿ ਅੱਖਾਂ ਬੰਦ ਕਰਕੇ ਮੈਂ ਇੱਕ ਓਮਕਾਰ ਕਰਨਾ ਉਹਦੇ ਨਾਲ ਮੈਨੂੰ ਬਹੁਤ ਜ਼ਿਆਦਾ ਪੋਜ਼ਿਟਿਵ ਫੀਲ ਹੁੰਦਾ ਐਂਡ ਉਹ ਮੈਂ ਲੱਭਦੀ ਰਹੀ ਪਹਿਲਾਂ ਕਿ ਕਿਹੜੀ ਚੀਜ਼ ਮੈਨੂੰ ਸਟਾਪ ਕਰ ਸਕਦੀ ਆ ਐਂਡ ਦੈਨ ਮੈਨੂੰ ਟਾਈਮ ਲੱਗਾ ਲਾਈਫ ਵਿੱਚ ਮੇਬੀ ਮੈਂ ਕਈ ਵਾਰ ਆਈਸਕ੍ਰੀਮ ਵੀ ਖਾਂਦੀ ਹਾਂ ਸੋ ਆਈ ਥਿੰਕ कि you know I am negative today आज मेरा दिन बहुत खराब सीगा बहुत ओवर काम सीगा मतलब I work in a lab so बहुत busy सी ED बहुत busy सी I come home I know कि जो मैं सीधे सोन चल गई I will be you know enjoying the dopamine effect and I will think more so उधर मैं आपके favorite ice cream खानी है and I think कि वो चीज़ां मतलब लेके पैटर्न ब्रेक कर देते sorry हाँ जी उस टाइम तो पैटर्न ਨੂੰ ब्रेक ਕਰਦੇ ਕੁਝ ਨਵਾਂ ਕਰਦੇ ਹੋ ਤਾਂ ਕਿ ਉਹ ਤੋਂ ਆਏ ਤੇ ਜਿਵੇਂ ਜਵਾਬ ਨੂੰ ਆਪਾਂ ਕਹਿੰਦੇ ਆ ਜਦੋਂ ਜਵਾਬ ਇੱਕ ਆ ਚੀਜ਼ ਤੇ ਲੱਗਿਆ ਹੁੰਦਾ ਆਪਾਂ ਨੂੰ ਉੱਥੋਂ ਥੋੜਾ ਕਹਿੰਦੇ ਵੀ ਨਹੀਂ ਆਪ ਤੱਕ ਲੱਗਣਾ ਆੜੇ ਲੱਗਿਆ ਜੇ ਜਵਾਬ ਬਿਮਾਰ ਹੁੰਦਾ ਰੀਰੀ ਕਰੀ ਜਾਂਦਾ ਆਪਾਂ ਨੂੰ ਕਿਸੇ ਖੇਡ ਚ ਹੁੰਦੇ ਇਹ ਸੇਮ ਪੈਟਰਨ ਨੇ ਆਪਣੇ ਦਿਮਾਗ ਦੇ ਮੈਨੂੰ ਬਹੁਤ ਵਧੀਆ ਲੱਗਾ ਤੁਹਾਡਾ ਆਨਸਰ ਇਹ ਇੱਥੇ ਤੁਹਾਡੇ ਕੋਲ ਇਹਦੀ ਇਨਸਪੀਰੇਸ਼ਨ ਆ ਦੇਖੋ ਤੇ ਇਹੀ ਆਪਾਂ ਸਟੈਪ ਲੈਣੇ ਨੇ ਸਭ ਤੋਂ ਪਹਿਲਾ ਸਟੈਪ ਜਿਵੇਂ ਇਹ ਕਹਿੰਦੇ ਵੀ ਦਿਮਾਗ ਨੂੰ ਟੋਕ ਦੇ ਸਭ ਤੋਂ ਪਹਿਲਾ ਸਟੈਪ ਇਹ ਹੈ ਜਦੋਂ ਤੁਹਾਡੇ ਦਿਮਾਗ ਦੇ ਵਿੱਚ ਬਹੁਤ ਜ਼ਿਆਦਾ ਡੂੰਘੀਆਂ ਸੋਚਾਂ ਪੈਂਦੀਆਂ ਤੁਸੀਂ ਆਪਣੇ ਦਿਮਾਗ ਨੂੰ ਟੋਕਣਾ ਜਿਵੇਂ ਜਵਾਬ ਨੂੰ ਟੋਕਣਾ ਬਾਹਰ ਹੁੰਦਾ ਵੀ 2 ਮਿੰਟ ਖੜ ਜਾ ਬਾਅਦ ਚੋਂ ਗੱਲ ਕਰਨਾ ਹਜੇ ਮੈਂ ਜੋ ਕਰ ਰਿਹਾ ਬਹੁਤ ਜ਼ਰੂਰੀ ਹੈ ਮੈਨੂੰ ਇਹ ਨਿਬੇੜ ਲੈਣ ਦੇ ਬਾਅਦ ਚ ਜਿਵੇਂ ਬੱਚੇ ਨਾਲ ਵੀ ਬਾਅਦ ਚੋਂ ਗੱਲ ਕਰਦੇ ਜ਼ਰੂਰ ਆ ਉਵੇਂ ਹੀ ਆਪਾਂ ਬਾਅਦ ਚੋਂ ਗੱਲ ਕਰ ਲਈ ਉਹਦੇ ਨਾਲ ਵੀ ਜ਼ਰੂਰ ਹੈ ਤੁਹਾਨੂੰ ਮੈਂ ਸ਼ੀਟ ਦਿੱਤੀ ਆ ਜਿਹੜਾ ਥਾਟ ਡਾਇਰੀ ਹੈ ਥਾਟ ਡਾਇਰੀ ਦਾ ਮਤਲਬ ਕੀ ਆ ਜਿਹੜੀ ਤੁਹਾਨੂੰ ਥਾਟ ਡਾਇਰੀ ਦਿੱਤੀ ਆ ਵੀ ਜੇ ਅੱਜ ਦਿਨ ਦੇ ਵਿੱਚ 5 ਨੈਗੇਟਿਵ ਖਿਆਲ ਆਏ ਨੇ ਸ਼ਾਮ ਨੂੰ ਜਾ ਕੇ ਆਪਾਂ 5 ਖਿਆਲ ਪੇਪਰ ਤੇ ਲਿਖ ਲਓ ਕਿਉਂਕਿ ਜਦੋਂ ਆਪਾਂ ਨੂੰ ਭੁੱਲਣ ਦਾ ਯਤਨ ਕਰਦੇ ਨਾ ਬਿਨਾਂ ਲਿਖੇ ਵੀ ਨਹੀਂ ਨਹੀਂ ਕੁਛ ਨਹੀਂ ਛੱਡ ਉਹ ਹੋਰ ਸਭ ਹੁੰਦਾ so a beauty of thought diary which is basically about all the thoughts which have come to you in the day so make a note of them and the idea behind that is once you have made a note of them then underline all the facts in that thought and circle all the misbeliefs. Right? So once you have written your thought, so my thought can be like for this morning, my thought which was coming, there's a live event on Zoom today, and I may miss it. But the fact there is a live event. That's the fact. I may miss it. It's my misbelief. So I don't need to work on the first one, that's the fact. But I need to reframe the second part. ਜਦੋਂ ਤੁਸੀਂ ਥਾਟ ਲਿਖ ਲਿਆ ਤਾਂ ਜਿਹੜਾ ਮੈਂ ਮਾੜਾ ਮਿਸਬਲੀਫ ਵਾਲਾ ਪਾਰਟ ਹੈ ਤੁਸੀਂ ਉਹਨੂੰ ਉਵੇਂ ਨਾਲ ਲਿਖੋ ਵੀ ਹਾਥੀ ਬਾਰੇ ਸੋਚੋ ਉਹਨੂੰ ਥੋੜਾ ਜਿਹਾ ਉਲਟ ਲਿਖਣਾ ਵੀ ਉਹਨੇ ਮੇਰੇ ਹੱਕ 'ਚ ਕਿਉਂ
ਹੁਣ ਅੱਜ ਦਾ ਜਿਵੇਂ ਸਵੇਰ ਦਾ ਸੀਗਾ, ਦੋ ਤਰੀਕੇ ਨਾਲ ਮੈਂ ਅੱਜ ਸਵੇਰ ਨੂੰ ਸੋਚ ਸਕਦਾ ਸੀ। ਇੱਕ ਸੀਗਾ ਵੀ ਯਾਰ ਜੇ ਸਵੇਰੇ ਮਿਸ ਹੋ ਗਿਆ ਫਿਰ ਕੀ ਕਰਾਂਗੇ, ਯਾਰ ਜੇ ਨਾ ਉੱਠਿਆ ਫਿਰ ਐਂ ਹੋ ਜੂਗਾ, ਯਾਰ ਜੇ ਆਹ ਹੋ ਗਿਆ ਫਿਰ ਐਂ ਹੋ ਜੂ। ਇਹਦੇ ਪਾਸੇ ਦੂਜਾ ਕੀ ਸੀ ਵੀ ਐਸਾ ਯਾਰ ਕੱਲ ਹੀ ਬਣ ਜਾਣੇ, ਤੜਕੇ ਉੱਠਣਾ, ਉੱਠਣ ਸਾਰ ਨਹਾ ਕੇ ਪੂਰਾ ਪੋਜ਼ਿਟਿਵ ਹੋ ਕੇ ਪਹਿਲਾਂ ਸੀਰੀਅਸ ਗੱਲ ਕਰਾਂਗੇ, ਫਿਰ ਉਸ ਤੋਂ ਬਾਅਦ ਨਿਤਨੇਮ ਕਰਨਾ, ਫਿਰ ਆਹ ਕਰਨਾ, ਫਿਰ ਉਹ ਕਰਨਾ, ਤਾਂ ਦਿਨ ਬਹੁਤ ਵਧੀਆ ਲੱਗੂਗਾ। ਪਰ ਹੈਗੇ ਤਾਂ ਦੋਨੇ ਮੇਰੇ ਨਜ਼ਰੀਏ ਨੇ ਨਾ, ਪਰ ਦੂਜੇ ਨਜ਼ਰੀਏ ਨੇ ਮੈਨੂੰ ਆਲਰੇਡੀ ਉਹ ਪੋਜ਼ਿਟਿਵਿਟੀ ਦਿੱਤੀ ਵਾਲੀ ਇੱਛਾ ਹੋਈ ਉੱਠ ਤੇ ਕਿਸੇ ਕੰਮ। ਜਦੋਂ ਜਿਹੜਾ ਮੇਰਾ ਪਹਿਲਾ ਸੈਟਅਪ ਸੀਗਾ ਉਹ ਮੈਨੂੰ ਡਰਾ ਰਿਹਾ ਸੀ, ਉਹ ਮੈਨੂੰ ਰੋਕ ਰਿਹਾ ਸੀ ਆਪਣੇ ਸਾਰੇ ਕੋਲੇ ਸੈਟਅਪ ਹੈ ਨਾ। ਤਾਂ ਹੁਣ ਆਪਣਾ ਮੇਨ ਫੋਕਸ ਇਸੇ ਚੀਜ਼ ਤੇ ਹੈ ਵੀ ਆਪਾਂ ਇਹ ਪਾਰਟ ਨੂੰ ਕਿਵੇਂ ਡੀਲ ਕਰਨਾ, ਠੀਕ ਆ। ਤਾਂ ਇਹਦੇ ਵਿੱਚੋਂ ਨੈਕਸਟ ਪਾਰਟ ਜਿਹੜਾ ਤਾਂ ਬਣਨਾ ਉਹ ਇਹ ਹੈਗਾ ਵੀ ਦਿਮਾਗ ਨੂੰ ਟੋਕ ਤਾਂ ਲਿਆ, ਪਰ ਥੋੜਾ ਤਾਂ ਹਜੇ ਵੀ ਇੱਥੇ ਹੈ। ਜਦੋਂ ਮੈਥ ਦਾ ਸਵਾਲ ਪੜ੍ਹ ਲਿਆ, ਕੋਈ ਵੀ ਮੈਥ ਦਾ ਸਵਾਲ ਪੜ੍ਹ ਲਿਆ ਔਖਾ, ਤਾਂ ਆਪਾਂ ਨੂੰ ਦਿਮਾਗ ਨਹੀਂ ਕੱਢ ਸਕਦੇ। ਜਦੋਂ ਆਪਣਾ ਛੋਟਾ ਜਵਾਬ ਮੈਥ ਦਾ ਸਵਾਲ ਕੱਢ ਦਿੱਤਾ ਉਹਨੇ ਕੁਝ ਪੇਪਰ ਤੇ ਲਿਖ ਲੈਣਾ ਮਾਰ। ਜਦੋਂ ਆਪਾਂ ਨੂੰ ਕੋਈ ਜ਼ਿਆਦਾ ਡੂੰਘੀ ਕੈਲਕੂਲੇਸ਼ਨ ਪੜ੍ਹਨਾ ਪੇਪਰ ਤੇ ਲਿਖ, ਜਦੋਂ ਹਿਸਾਬ ਦੇ ਸਵਾਲ ਆਪਾਂ ਨੂੰ ਜੇ ਔਖੇ ਲੱਗਦੇ ਨੇ ਤਾਂ ਜ਼ਿੰਦਗੀ ਦੇ ਸਵਾਲ ਉਹ ਵੀ ਔਖੇ ਨੇ, ਉਹ ਆਪਾਂ ਸੋਚਦੇ ਆਪਾਂ ਦਿਮਾਗ 'ਚ ਕੱਢ ਲਏ। ਤਾਂ ਥੋਟ ਡੈਰੀ ਹੋਈ ਇਹਦਾ ਦੂਜਾ ਪਾਰਟ ਇਹ ਹੈ ਵੀ ਕਦੇ ਵੀ ਬਹੁਤ ਚੀਜ਼ ਤੰਗ ਕਰਦੀ ਹੈ ਨਾ, put all of that on paper. That will help you disassociate yourself from the situation. Otherwise, मतलब मैं ही प्रॉब्लम हूँ। पर जो पेपर से लिखे रखो कि यहाँ प्रॉब्लम है, हाँ मैं। तो जेडे ख्याल से कोई ज़्यादा तंग कर रहे हैं, वो तुझे पेपर से लाना है। तुझे उन्हें पेपर से लाओगे तो अपने आप तस्वीर है तेरी ना थोड़ी सौखी बन। दूसरा स्टेप ये तुझे वो थॉट पैरी के पार्ट में। तीसरा पार्ट है जेड़ा ना तुझे अपने दिमाग को रीट्रेन करना। रीट्रेन किमें करना भी जेडी थोड़ी सोच है बड़ी है, इन्हों बदलना। ये जेड़ा स्टेप है ये बारे में कहने भी पॉसिबल ही है नहीं भाई। एक मैं बदल लिया और सोच नहीं बदली जैसा। और मैं थोड़ी सवाल है कि जे ਤੁਹਾਡੇ ਘਰੇ ਤੁਹਾਡਾ ਆਪਣਾ ਕੋਈ ਬੱਚਾ ਪੋਤਾ ਪੋਤੀ ਭਤੀਜਾ ਭਤੀਜੀ ਕੋਈ ਨਾ ਖਾਂਦਾ, ਉਹਨੂੰ ਨਾ ਖਾਣ ਦੀ ਆਦਤ ਹੈ, ਤੁਸੀਂ ਕਿੰਨੇ ਅਟੈਂਪਟਸ ਬਾਅਦ, ਕਿੰਨੇ ਹਫ਼ਤੇ ਬਾਅਦ, ਕਿੰਨੇ ਮਹੀਨੇ ਬਾਅਦ ਕਹਿੰਦੇ ਵੀ ਚਲੋ ਛੱਡੋ ਹੁਣ ਕਿਹਨੂੰ ਰੋਕਣਾ ਹੈ, ਤਾਂ ਸਾਰੀ ਬੜੀ ਖਾਣੇ ਨੇ ਆਪਾਂ ਇਹਨੂੰ ਰੋਕ ਨਹੀਂ ਸਕਦੇ। ਐਂ ਕਰੋਗੇ जब तुम उन्ना चेर टोकी जाओगे जिन्हें चलो जवाब ना खानो खड़दा नहीं, डॉक्टर दे नहीं जाओगे, सब कुछ करोगे, मेरे चाबी लान दे सीट के ना ना दे, पर तुम उन्ना चेर लगे भी करोगे नजर ना खानो खड़दा कि कोई बंदा अपने रूम दे विच एवें दा हैगा जेड़ा ये मान लूगा भी ये जवाब ने तो सारी उंगली ना खाने छोड़ दो, कोई नहीं। Second example of this is like when the kid starts walking. After how many attempts we give up and say, this kid can't walk now, so let's just leave it. Do we ever do that? No. Even if the kid is 5-year-old, 10-year-old, we keep trying, because we believe this can be changed. Same is with every pattern in your brain. When you believe with that much commitment that this can be changed, then you will change it. So if a kid who has a habit of like a hand to mouth and then biting the nails, if you can change them, you can also change your pattern of thinking all the negative thoughts all the time. But you need to have that much of clarity. Same as that kid. Because you are absolutely clear that this kid will stop biting nails. You know that. 100% clear. But you're not clear about yourself that I can stop thinking all this negative stuff. And the day you believe in that part, you will stop. So your clarity needs to be of that level. How will that clarity come? When you start writing everything on paper. किन्ने जाने इधर ते कोई डाउट मेरा बात पॉइंट होता है क्या agree करते हैं हाँ जी नहीं मैं एग्री करदी हां बिल्कुल भी ਜਦੋਂ ਕੋਈ ਇਹੋ ਜਿਹਾ ਥਾਟ ਆਉਂਦਾ ਮੈਂ ਆਪਣੇ ਆਪ ਦੇ ਵਿੱਚ ਐਕਸਪੀਰੀਅੰਸ ਵੀ ਇਹੀ ਕਰਦੀ ਹਾਂ ਕਿ ਜਦੋਂ ਨੈਗੇਟਿਵ ਥਾਟ ਮੇਰੇ ਦਿਮਾਗ ਦੇ ਵਿੱਚ ਆਉਂਦਾ ਆਬਵੀਅਸਲੀ ਹਰੇਕ ਦੇ ਦਿਮਾਗ ਦੇ ਵਿੱਚ ਆਉਂਦਾ ਜਿਵੇਂ ਤੁਸੀਂ ਵੀ ਕਿਹਾ ਤੇ ਮੇਰੇ ਦਿਮਾਗ 'ਚ ਜਦੋਂ ਆਉਂਦਾ ਤਾਂ ਮੈਂ ਜ਼ਰੂਰ ਉਹਨੂੰ ਕਿਸੇ ਨਾ ਕਿਸੇ ਰੂਪ ਦੇ ਵਿੱਚ ਉਸ ਸਿਚੁਏਸ਼ਨ ਤੋਂ ਬਾਹਰ ਆਉਣ ਦੇ ਲਈ ਉਹਦਾ ਨਿਕਾਸ ਕਰਦੀ ਹਾਂ ਲਿਖ ਕੇ ਹਨਾ
ਤੇ ਅੱਜ ਸਵੇਰੇ ਵੀ ਜਿਵੇਂ ਤੁਸੀਂ ਕਿਹਾ ਵੀ ਓਵਰ ਥਿੰਕਿੰਗ ਸੀ ਤੁਹਾਡੀ, ਉਹ ਸੀ ਤੇ ਮੇਰੀ ਵੀ ਸੀ। ਮੈਂ ਰੇਡੀਓ ਸ਼ੋਅ ਕਰ ਰਹੀ ਸੀ ਔਰ ਰੇਡੀਓ ਸ਼ੋਅ ਦੌਰਾਨ ਮੈਨੂੰ ਲੱਗਦਾ ਸੀਗਾ ਕਿ ਮੈਂ ਆਪਣੇ ਆਪ ਦੇ ਨਾਲ ਨਹੀਂ ਆ, ਹਨਾ, ਕਿਉਂਕਿ ਬਹੁਤ ਕੁਛ ਅਸੀਂ ਸਕੈਜੂਲ ਕੀਤਾ ਹੁੰਦਾ, ਲਾਈਨ ਅਪ ਕੀਤਾ ਹੁੰਦਾ, ਇਹਦੇ ਤੋਂ ਬਾਅਦ ਆਹ ਕਰਨਾ, ਇਹਦੇ ਤੋਂ ਬਾਅਦ ਆਹ ਕਰਨਾ, ਪਰ ਸਾਡੀ ਚਿੰਤਾ ਇਹ ਹੁੰਦੀ ਹੈ ਵੀ ਸਮੇਂ ਸਿਰ ਹੋਣਾ ਜ਼ਰੂਰੀ ਹੈ। ਤੇ ਸਾਡੀ ਜਿਹੜੀ ਨਾ ਫੀਮੇਲਸ ਦੀ ਜਾਂ ਵੂਮਨਸ ਦੀ ਕਹਿ ਦਈਏ ਵੀ ਇੱਕ ਇਹ ਵੀ ਬੜੀ ਪ੍ਰੋਬਲਮ ਹੈ ਵੀ ਸਾਨੂੰ ਸਾਰਾ ਕੁਝ ਕਹਿ ਲਓ ਵੀ ਪਰਫੈਕਟ ਕਰਨ ਦੀ ਜਿਹੜੀ ਇੱਕ ਦੌੜ ਜੀ ਲੱਗ ਜਾਂਦੀ ਆ, ਉਹਦੇ ਵਿੱਚ ਅਸੀਂ ਬਹੁਤ ਜ਼ਿਆਦਾ ਆਪਣੇ ਆਪ ਨੂੰ ਖੱਜਲ ਕਰਦੇ ਹਾਂ। ਤੇ ਉਸ ਚੀਜ਼ ਚੋਂ ਹੌਲੀ ਹੌਲੀ ਮੈਂ ਆਪਣੇ ਆਪ ਨੂੰ ਕੱਢਣ ਦੀ ਵੀ ਕੋਸ਼ਿਸ਼ ਕਰ ਰਹੀ ਹਾਂ, ਹਨਾ, ਕਿ ਆਪਾਂ ਕਈ ਵਾਰ ਐਕਸਪੈਕਟੇਸ਼ਨਸ ਸਾਰਿਆਂ ਦੀਆਂ ਤੇ ਖਰੇ ਨਹੀਂ ਉਤਰ ਪਾਉਂਦੇ ਹੁੰਦੇ, ਪਰ ਇੱਕ ਤੁਹਾਡੇ ਅੰਦਰ ਇੱਕ ਫੀਅਰ ਜ਼ਰੂਰ ਰਹਿੰਦਾ, ਇੱਕ ਡਰ ਜ਼ਰੂਰ ਰਹਿੰਦਾ ਵੀ ਪਤਾ ਨਹੀਂ ਜੇ ਮੈਂ ਹੁਣ ਨਾ ਉੱਥੇ ਟਾਈਮ ਤੇ ਪਹੁੰਚੀ ਉਹ ਕੀ ਕਹਿਣਗੇ, ਉਹ ਕੀ ਸਮਝਣਗੇ, ਹਨਾ। ਤੇ ਇਹ ਚੀਜ਼ਾਂ ਜਿਹੜੀਆਂ ਅਸਲ ਦੇ ਵਿੱਚ ਇਹੋ ਹੀ ਸਾਡਾ ਬਹੁਤ ਵੱਡਾ ਡਰ ਹੁੰਦੀਆਂ, ਇਹੋ ਹੀ ਓਵਰ ਥਿੰਕਿੰਗ ਜਿਹੜੀ ਹੈ ਇਹੀ ਸਾਡੇ ਅੰਦਰ ਇਹੋ ਜਿਹੇ ਭੈ ਡਰ ਜਿਹੜੇ ਪੈਦਾ ਕਰਦੇ। ਸੋ ਇਸ ਚੀਜ਼ ਨੂੰ ਮੇਰੀ ਇਹੀ ਕੋਸ਼ਿਸ਼ ਹੁੰਦੀ ਆ ਕਿ ਮੈਂ ਲਿਖ ਕੇ ਉਹਦਾ ਨਿਕਾਸ ਕਰਾਂ, ਤੇ ਬਹੁਤ ਛੇਤੀ ਮੈਂ ਬਾਹਰ ਵੀ ਆ ਜਾਂਦੀ ਹਾਂ। ਤੇ ਬਾਕੀ ਆਪਣੇ ਆਪ 'ਚ ਮੈਂ ਆਪਣੇ ਗੁਰੂ ਨੂੰ, ਵਾਹਿਗੁਰੂ ਨੂੰ ਅੰਗ ਸੰਗ ਜ਼ਰੂਰ ਕਿਤੇ ਨਾ ਕਿਤੇ ਮਹਿਸੂਸ ਕਰਦੀ ਹਾਂ, ਤੇ ਉਦੋਂ ਪਾਰ ਉਤਾਰ ਆਪੇ ਹੀ ਹੋ ਜਾਂਦਾ। ਜੀ ਜੀ ਬਿਲਕੁਲ, ਬਹੁਤ ਸੋਹਣਾ ਤੁਸੀਂ ਨੇ ਐਕਸਪਲੇਨੇਸ਼ਨ ਦਿੱਤੀ, ਕਿਉਂਕਿ ਛੋਟੀਆਂ ਚੀਜ਼ਾਂ ਜਿਹੜੀਆਂ ਨਾ, ਇਹਨਾਂ ਦੀ ਓਵਰ ਥਿੰਕਿੰਗ ਹੈ ਜਿਹੜੀ ਇਹ ਜ਼ਿਆਦਾ ਹੁੰਦੀ ਆ, ਵੱਡਾ ਥੋੜਾ ਤਾਂ ਇੱਕ ਵਾਰ ਹੀ ਹੁੰਦਾ ਜਿਹੜਾ ਆਪਣੇ ਛੋਟੇ ਕਹਿਣਾ ਵੀ ਖਿਲਾਰਾ ਹੈ, ਵੀ ਆਪਣੇ ਘਰੇ ਮੇਜ਼ ਤੇ ਖਿਲਾਰਾ ਪਿਆ, ਉਹ ਵੀ ਆਪਣੇ ਦਿਮਾਗ 'ਚ ਵੀ ਬਹੁਤ ਸਾਰਾ ਬਿਲਕੁਲ ਆਪਾਂ ਨੂੰ ਸਮਝਣਾ ਜ਼ਰੂਰੀ ਹੁੰਦਾ। ਇਹਦਾ ਮੈਨੂੰ ਲਾਸਟ ਪੁਆਇੰਟ ਤੋਂ ਦੱਸਣ ਲੱਗਿਆ, ਉਹ ਇੱਧਰ ਇਹਨਾਂ ਨੇ ਭੈਣ ਜੀ ਨੇ ਵੈਸੇ ਮੈਂਸ਼ਨ ਕਰ ਦਿੱਤਾ। ਤਾਂ ਪਹਿਲਾ ਪੁਆਇੰਟ ਆਪਣਾ ਸੀਗਾ ਵੀ ਸਭ ਤੋਂ ਪਹਿਲਾਂ ਤਾਂ ਆਪਣੇ ਦਿਮਾਗ ਨੂੰ ਟੋਕੋ, ਜਿਵੇਂ ਤੁਸੀਂ ਜਵਾਕਾਂ ਨੂੰ ਟੋਕਦੇ, ਜਦੋਂ ਥਾਟ ਉਹਨਾਂ ਨੂੰ ਟੋਕੋ ਵੀ ਹੁਣ ਨਹੀਂ ਪਈ, ਸ਼ਾਮ ਨੂੰ 20 ਮਿੰਟ ਲਾ ਵੀ ਲਓ, ਉਹ ਸਾਰੇ ਥਾਟ ਡਾਇਰੀ 'ਚ ਲਿਖੋ। ਦੂਜਾ ਪੁਆਇੰਟ ਹੋ ਗਿਆ ਲਿਖੋ, ਜਿਵੇਂ ਭੈਣ ਜੀ ਨੇ ਦੱਸਿਆ ਵੀ ਲਿਖੋ, ਠੀਕ ਹੈ ਜੀ। ਤੀਜੀ ਚੀਜ਼ ਹੈ ਦਿਮਾਗ ਨੂੰ ਰੀਟ੍ਰੇਨ ਕਰਨ ਲਈ ਤੁਹਾਨੂੰ ਪ੍ਰੋਸੈਸ ਫੋਲੋ ਕਰਨਾ ਪੈਣਾ। ਪਹਿਲਾਂ ਮੰਨਣਾ ਪੈਣਾ ਵੀ ਲਾਈਕ ਦੈਟ ਚਾਈਲਡ ਹੂ ਕੈਨ ਸਟਾਪ ਬਾਈਟਿੰਗ ਦ ਨੇਲਸ, ਆਈ ਕੈਨ ਸਟਾਪ ਓਵਰਥਿੰਕਿੰਗ ਐਜ਼ ਵੈਲ। Now, where will you get that power from? That's where ਆਪਣੇ ਲਈ easy ਆ, we can do seva. People can meditate, people can do mindfulness, but what I believe the best thing to meditate and mindfulness, if you want to start, थोड़ा ध्यान नहीं लगता, पास थोड़ी सोच नहीं लगती, the best place where थोड़ी सोच लगूगी is सेवा। तो सेवा शुरू करो, अंडे दी, लंगर दी, जोड़ियां दी, झाड़ू दी, कोई भी सेवा शुरू करो। कि जो सेवा कर रहे हैं, then just talk to people around you, those who are doing seva with you, do similar with them, just be in that moment. I guarantee you, ਤੁਹਾਨੂੰ ਘੰਟਾ ਸੇਵਾ ਕਰ ਲਓ, 2 ਕਰ ਲਓ, 3 ਕਰ ਲਓ, ਤੁਹਾਨੂੰ ਕੋਈ ਓਵਰ ਥਿੰਕਿੰਗ ਜਾਂ ਇੱਥੇ ਨਹੀਂ, ਬਿਕੋਜ਼ ਯੂ ਫੀਲ ਹੁਣ I am in the prime state. So the homework today is ਕਿਹੜਾ ਤੁਹਾਡੇ ਚੋਂ ਜਾ ਕੇ ਕਿਹੜੇ ਦਿਨ ਅਗਲੇ ਹਫ਼ਤੇ ਦੇ ਵਿੱਚ ਸੇਵਾ ਕਰੋ। That's what you need to learn. So ਮੈਂ ਤੁਹਾਨੂੰ ਇੱਕ ਹੋਰ ਸ਼ੀਟ ਦਿੱਤੀ ਆ ਜਿਹਦੇ ਉੱਤੇ ਹੱਥ ਬਣਿਆ। ਸੋ ਉਹ ਜਿਹੜੀ ਹੱਥ ਵਾਲੀ ਸ਼ੀਟ ਆ ਉਹ ਤੁਹਾਡੇ ਵਾਸਤੇ ਆ, ਉਹ ਆਪਾਂ ਯੂਜ਼ ਨਹੀਂ ਕਰਦੇ। ਹੱਥ ਵਾਲੀ ਸ਼ੀਟ ਦਾ ਮੇਨ ਪਰਪਸ ਕੀ ਆ? ਐਸ ਅ ਸਿੰਪਲ ਵੇ, ਜਦੋਂ ਤੁਹਾਨੂੰ ਬਹੁਤ ਸਟ੍ਰੈਸ ਹੋ ਜਾਏ, ਬਹੁਤ ਤੁਹਾਨੂੰ ਇੱਕ ਕੰਮ ਲੋਡ ਵਾਜੇ, ਤਾਂ ਉਦੋਂ ਆਪਾਂ ਕਹਿੰਦੇ ਬਰੀਥ ਇਨ ਬਰੀਥ ਆਊਟ ਕਰੋ, ਬਰੀਥ ਇਨ ਬਰੀਥ ਆਊਟ ਕਰੋ, ਸੋਚਦਾ ਨਹੀਂ ਹੋ, ਕਿਉਂਕਿ ਸਾਹਮਣੇ ਤਸਵੀਰ ਨਹੀਂ ਬਣਦੀ। ਹੁਣ ਹੱਥ ਮੈਂ ਤੁਹਾਨੂੰ ਤਾਂ ਦਿੱਤਾ ਵੀ ਜਿਵੇਂ ਹਾਥੀ ਵਾਲੀ ਗੱਲ ਸੀ ਨਾ ਪਹਿਲਾਂ, ਹੁਣ ਹੱਥ ਤੁਹਾਡੇ ਸਾਹਮਣੇ ਤਸਵੀਰ ਬਣਾਊਗਾ ਵੀ ਸਾਹ ਲਾ, ਤੁਸੀਂ ਇੱਦਾਂ ਕਰਨਾ, ਤੁਹਾਨੂੰ ਯਾਦ ਆਉਣਾ ਨਾਲ ਦੀ ਨਾਲ। Then you can have 5 breaths in and out. So breathe in, breathe out, breathe in, breathe out. पर ये पोटे तक काउंट करने में 10 सेकंड सांस खींचना, 10 सेकंड छोड़ना, 10 खींचना, 10 छोड़ना। तो कुछ लोग थोड़ी स्लो कर रहे हैं प्रोसेस में। तो वो जो पार्ट है ना हाथ वाला, वो एक रिमाइंडर है थोड़े लिए कि जो बहुत ही लोड आवाज़ है, उधर कोई टूल नहीं था थोड़े कोई पर थोड़ा हाथ करे कोई। ਉਹਨੂੰ ਦੇਖ ਕੇ ਤੁਸੀਂ ਬਰੀਥਿੰਗ ਐਕਸਰਸਾਈਜ਼ ਕਰ ਸਕਦੇ, ਜਿਹਨਾਂ ਤੁਸੀਂ ਸਾਰੇ ਪ੍ਰੋਸੈਸ ਨੂੰ ਸਲੋ ਡਾਊਨ ਕਰ ਸਕਦੇ। ਠੀਕ ਹੈ, ਹੁਣ ਮੇਰੇ ਵੱਲੋਂ ਮੈਨੂੰ ਲੱਗਦਾ ਕਿ ਮੈਂ ਟਾਈਮ ਲਗਭਗ ਸਾਰੇ ਹੀ ਲਾ ਚੁੱਕਿਆ, ਤੇ ਮੈਂ ਭਾਈ ਨੂੰ ਵਾਪਸ ਦੇਣਾ। ਭਾਈ ਦੱਸੋ ਤੁਸੀਂ ਮੈਨੂੰ। ਹਾਂਜੀ ਜੀ ਗੁਰਬਾਲ ਜੀ, ਤੁਹਾਡਾ
ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ। ਜਿਹੜੀਆਂ ਐਕਟੀਵਿਟੀਜ਼ ਕਰਵਾਈਆਂ ਨੇ ਇਹ ਸਾਇੰਟੀਫਿਕਲੀ ਸਟੱਡੀ ਕਰਨ ਤੋਂ ਬਾਅਦ ਇਹਨਾਂ ਨੇ ਆਪਣੇ ਮੂਹਰੇ ਪੇਸ਼ ਕੀਤੀਆਂ ਨੇ ਤੇ ਐਗਜ਼ੈਕਟਲੀ ਇਸ ਵਿਸ਼ੇ ਦੇ ਉੱਤੇ ਇਹ ਐਕਟੀਵਿਟੀਜ਼ ਕਰਵਾਉਣ ਵਾਸਤੇ ਇਹਨਾਂ ਨੂੰ ਖੁਦ ਇੱਕ ਲਾਈਫ ਐਕਸਪੀਰੀਅੰਸ ਤੋਂ ਲੰਘਣਾ ਪਿਆ। ਸੋ ਜਿਹੜੀ ਚੀਜ਼ ਇਹਨਾਂ ਨੇ ਸਾਲਾਂ ਬੱਧੀ ਸਿੱਖੀ ਆ ਉਹ ਆਪਾਂ ਦੇ ਨਾਲ ਇਹਨਾਂ ਨੇ ਫੈਕਟ ਸ਼ੀਟਸ ਦੇ ਥਰੂ ਹਾਫ ਐਨ ਆਵਰ ਦੇ ਵਿੱਚ ਸ਼ੇਅਰ ਕਰਨ ਦੀ ਕੋਸ਼ਿਸ਼ ਕੀਤੀ ਹੈ। ਅਗਰ ਤੁਹਾਡਾ ਕੋਈ ਵੀ ਕੁਐਸਚਨ ਹੈ ਓਵਰ ਥਿੰਕਿੰਗ ਦੇ ਰਿਲੇਟਡ ਯੂ ਕੈਨ ਵੈਰੀ ਮਚ ਆਸਕ ਹਿਮ ਜੀ। ਮੈਂ ਓਵਰ ਬਾਰੇ ਨਹੀਂ ਗੱਲ ਕਰਨੀ, ਮੈਂ ਸਿੰਪਲ ਲਾਈਫ ਦਾ ਤਜਰਬਾ ਕਹਿ ਲਓ ਕਿ ਜਿੱਦਾਂ ਕਈ ਵਾਰੀ ਦੋ ਤਿੰਨ ਚੀਜ਼ਾਂ ਦਾ ਖਿਆਲ ਰੱਖਣਾ ਚਾਹੀਦਾ। ਜਿੱਦਾਂ ਇੱਥੇ ਸੁਣਿਆ ਕਿ ਅਸੀਂ ਕਿਹਦੇ ਨਾਲ ਕੰਪੇਅਰ ਕਰਦੇ ਹਾਂ। ਪਹਿਲਾ ਚੀਜ਼ ਹੈ ਕਿ ਸਾਨੂੰ ਕੰਪੇਅਰ ਕਰਨਾ ਛੱਡਣਾ ਚਾਹੀਦਾ। ਫਿਰ ਜਿੱਦਾਂ ਪਰਮਾਤਮਾ ਨੇ ਸਾਰੇ ਡਿਫਰੈਂਟ ਬੰਦੇ ਬਣਾਏ ਆ, ਸਾਰਿਆਂ ਦੀ ਡਿਫਰੈਂਟ ਸਿਚੁਏਸ਼ਨ ਆ। ਮੇਰੀ ਉਮਰ 75 ਸਾਲ ਦੀ ਆ ਕਿ ਡਾਕਟਰਾਂ ਦੀ ਛੋਟੀ, ਸਾਰੇ ਸਾਡੇ ਕੋਈ ਸਿਮਿਲੈਰਿਟੀ ਨਹੀਂ ਰੱਬ ਨੇ ਬਣਾਈ, ਪਰ ਅਸੀਂ ਸਦਾ ਹੀ ਦੂਜੇ ਨੂੰ ਕੰਪੇਅਰ ਕਰਕੇ ਆਪਣੇ ਆਪ ਨੂੰ ਤੰਗ ਕਰ ਰਹੇ। ਉਹਦੇ ਵਿੱਚ ਇਹ ਸੋਚਣਾ ਚਾਹੀਦਾ, ਜਿਹੜਾ ਇੱਕ ਮੁਹਾਵਰਾ ਆ, ਤਰੱਕੀ ਕਰਨੀ ਹੋਵੇ ਉੱਪਰ ਨੂੰ ਦੇਖੋ, ਜੀਣਾ ਹੋਵੇ ਥੱਲੇ ਨੂੰ ਦੇਖੋ, ਕਿ ਸਾਡੇ ਨਾਲੋਂ ਬਹੁਤ ਬੰਦੇ ਆ ਜਿਹੜੇ ਬਹੁਤ ਦੁਖੀ ਆ, ਜਿਹਨਾਂ ਨੂੰ ਰੋਟੀ ਵੀ ਨਹੀਂ ਮਿਲਦੀ, ਸਭ ਕੁਛ ਅਸੀਂ ਦੂਜੇ ਨਾਲ ਕੰਪੇਅਰ ਕਰਕੇ ਮੇਰੇ ਨਿਆਣੇ ਨੇ ਲਏ 80 ਨੰਬਰ, ਮੈਂ ਔਖਾ ਕਿ ਉਹਨਾਂ ਦੇ ਨਿਆਣੇ ਨੇ ਲੈ 90 ਨੰਬਰ। ਕੰਪੇਅਰ ਨਾ ਕਰੋ, ਤੁਹਾਨੂੰ ਸਾਰੀ ਜਿਹੜੀ ਸੈਟਿਸਫੈਕਸ਼ਨ ਆ ਜਾਣੀ ਆ। ਦੂਸਰੀ ਕਿਹਾ ਆਇਆ ਕਿ ਜ਼ਰੂਰ ਜਿੱਦਾਂ ਪਹਿਲਾਂ ਹੋਈ ਸੀ ਗੱਲ ਸ਼ੇਖੀ ਦੀ ਵਾਲੀ, ਉਹ ਵੀ ਸਟ੍ਰੈਸ ਮੈਨੇਜ ਕਰਨੀ ਨੋਟ ਬੈਡ। ਉਹ ਵੀ ਕਦੇ ਕਦੇ ਸੋਚੋ ਕਿ ਮੇਰੀ ਬੈਟਰੀ ਨਿਕਲ ਆਉਣੀ ਆ, ਮੈਂ ਸਾਰਾ ਮੈਲਬਨ ਸੀ। ਜੀ ਤੁਸੀਂ ਮਾਈਂਡ ਅਪ ਕਰਨ ਵਾਸਤੇ ਕੋਈ ਗੱਲ ਆਪਦਾ ਪ੍ਰੋਗਰਾਮ ਐਡਾ ਵੱਡਾ ਕਰੋ ਵੀ ਪੂਰਾ ਆਸਟ੍ਰੇਲੀਆ ਹੀ ਬੜੇ ਆਸਟ੍ਰੇਲੀਆ ਵਾਲੇ ਪੰਜਾਬੀ ਸਭ ਤੋਂ ਅੱਗੇ ਕੰਮ ਕਰ ਰਹੇ ਨੇ। ਮਤਲਬ ਉਹਦਾ ਐਕਸਪੀਰੀਅੰਸ ਦੱਸਦਾ, ਮੇਰੇ ਕੋਲੇ ਪੂਰੇ ਵਰਲਡ ਤੋਂ ਫੋਨ ਕਾਲਸ ਆਉਂਦੀਆਂ। ਕੈਨੇਡਾ 'ਚ ਜਿਹੜੀਆਂ ਫੋਨ ਕਾਲਸ ਆਉਂਦੀਆਂ ਉਹ ਸਟ੍ਰੈਸ ਡਿਪਰੈਸ਼ਨ ਦੀ ਜ਼ਿਆਦਾ ਆਉਂਦੀਆਂ। ਆਸਟ੍ਰੇਲੀਆ 'ਚ ਮੇਰੇ ਕੋਲ ਜਿਹੜੀਆਂ ਫੋਨ ਕਾਲਸ ਆਉਂਦੀਆਂ ਨੇ, ਵੀਰੇ ਮੈਂ ਜ਼ਿੰਦਗੀ 'ਚ ਅੱਗੇ ਕੁਛ ਕਰਨਾ, ਉਹਦੇ ਬਾਰੇ ਮੇਰੀ ਹੈਲਪ ਕਰ। ਉਹ ਮੈਨੂੰ ਦੇਖ ਕੇ ਬਹੁਤ ਵਧੀਆ ਲੱਗਦਾ ਵੀ ਜਿਹੜੀ ਆਪਣੀ ਕਮਿਊਨਿਟੀ ਆਸਟ੍ਰੇਲੀਆ ਦੇ ਵਿੱਚ ਹੈ, ਦੇ ਆਰ ਆਲਰੇਡੀ ਡੂਇੰਗ ਬੈਟਰ ਦੈਨ ਦ ਕਮਿਊਨਿਟੀ ਇਨ ਦ ਵੈਸਟ। ਸੋ ਤੁਸੀਂ ਬਹੁਤ ਵਧੀਆ ਕੰਮ ਆਲਰੇਡੀ ਕਰ ਰਹੇ ਹੋ, ਜਾਂ ਚੀਜ਼ਾਂ ਕਰਕੇ ਤੁਸੀਂ ਹੋਰ ਅੱਗੇ ਵਧ ਰਹੇ ਹੋ, ਤਾਂ ਬਹੁਤ ਵਧੀਆ ਕੰਮ ਤੁਸੀਂ ਕਰ ਰਹੇ ਹੋ। ਮੇਰਾ ਤਾਂ ਇਹ ਹੈ ਵੀ ਲੱਗੇ ਰਹੋ, ਜਿੱਥੇ ਕਿਤੇ ਵੀ ਮੇਰੀ ਹੈਲਪ ਦੀ ਲੋੜ ਆ ਤਾਂ ਜ਼ਰੂਰ ਜਿੰਨੀ ਕਰ ਸਕਾਂਗੇ ਅਰਲੀ ਉੱਠ ਕੇ ਲੇਟ ਸੌਂ ਕੇ ਕੋਈ ਚੱਕਰ ਨਹੀਂ। ਮੈਨੂੰ ਵਧੀਆ ਲੱਗਦਾ, ਮੈਂ ਕਹਿੰਦਾ ਵੀ ਜਿੱਥੇ ਆਪਾਂ ਕਿਵੇਂ ਕੰਟਰੀਬਿਊਟ ਕਰੀਏ। ਪਰ ਸਾਰਿਆਂ ਦਾ ਬਹੁਤ ਧੰਨਵਾਦ। ਤੇ ਮੈਂ ਤਾਂ ਇਹ ਕਹੂੰਗਾ ਬਸ ਵੀ ਲੱਗੇ ਰਹੋ ਤੇ ਮਹਾਰਾਜ ਨੇ ਕਿਰਪਾ ਕਰਨੀ ਆਪਣੇ ਸਾਰਿਆਂ। ਅੱਜ ਵੀ ਵਧੀਆ ਸਵੇਰੇ ਸਵੇਰੇ ਜਿਵੇਂ ਦਰਸ਼ਨ ਦੇ ਨਾਲ ਆਪ ਵੀ ਬਹੁਤ ਖੁਸ਼ ਹਾਂ। ਕਿੱਥੇ ਦੀ ਸਵੇਰੇ ਸਵੇਰੇ ਨੇ ਬੰਦੇ ਨਾਲ ਗੱਲਬਾਤ। ਮੈਂ ਤੁਹਾਨੂੰ ਓਵਰਥਿੰਕਿੰਗ ਪਾਉਣਾ ਚਾਹੁੰਦਾ, ਤੁਹਾਡੀ ਟਰੋਫੀ ਮੇਰੇ ਕੋਲ ਪਈ ਹੈ, ਤੁਹਾਡੀ ਟਰੋਫੀ ਮੇਰੇ ਕੋਲ ਪਈ ਆ, ਹੁਣ ਤੁਸੀਂ ਓਵਰਥਿੰਕ ਕਰੋਗੇ ਤੁਹਾਡੇ ਕੋਲ ਪਹੁੰਚਾਈਏ ਕਿਵੇਂ। ਮੈਂ ਕਿਹਾ ਤੁਹਾਡੀ ਟਰੋਫੀ ਮੇਰੇ ਕੋਲ ਪਈ ਹੈ ਜੀ ਇੱਥੇ, ਤੁਸੀਂ ਹੁਣ ਓਵਰਥਿੰਕਿੰਗ ਕਰੋ ਇਸ ਤੇ ਵੀ ਤੁਹਾਡੇ ਕੋਲ ਪਹੁੰਚਾਈਏ ਕਿਵੇਂ। ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ ਜੀ, ਸਤਿ ਸ਼੍ਰੀ ਅਕਾਲ। ਠੀਕ ਹੈ ਭਾਈ, ਓਕੇ, ਥੈਂਕ ਯੂ ਸਰ, ਥੈਂਕ ਯੂ। ਹੁਣ ਜੀ ਸਾਡਾ ਬ੍ਰੇਕ ਲੈਣ ਦਾ ਸਮਾਂ ਆ ਤੇ ਬੱਚੇ ਭੰਗੜਾ ਐਕਟੀਵਿਟੀ ਲਈ ਤਿਆਰ ਨੇ। ਹਾਂਜੀ, ਤੇ ਨੈਕਸਟ ਐਕਟੀਵਿਟੀ ਜਿਹੜੀ ਹੈ ਜੀ ਮੈਂ ਅਮਰਦੀਪ ਭੈਣ ਜੀ ਨੂੰ ਮਾਈਕ ਹੈਂਡ ਓਵਰ ਕਰਦਾ ਤੇ ਉਹ ਟੇਕ ਓਵਰ ਕਰਨ ਦੀ ਕੋਸ਼ਿਸ਼ ਨੇ। ਹਾਂਜੀ, ਖੁਸ਼ ਸਾਹਿਬ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਹੈ ਗੁਰਸਾਹਿਬਪ੍ਰੀਤ ਸਿੰਘ ਹੰਸਰਾ ਤੇ ਅੱਜ ਮੈਂ ਤੁਹਾਡੇ ਸਾਹਮਣੇ ਇੱਕ ਪਿਤਾ ਤੇ ਲਿਖੀ ਕਵਿਤਾ ਪੇਸ਼ ਕਰਨ ਜਾ ਰਹੀ ਹਾਂ। ਜੇ ਕਹਿੰਦਾ ਨਹੀਂ ਤਾਂ ਇੰਜ ਵੀ ਨਹੀਂ, ਜੇ ਕਹਿੰਦਾ ਨਹੀਂ ਤਾਂ ਇੰਜ ਵੀ ਨਹੀਂ,
कि उसनू कोई फिक्र नहीं, फिर भी कवियां दियां लिखतां विच उस प्यो दा किधरे जिक्र नहीं। मैं बापू दी की सिफत करूं किसे निके मिठे सुख वर्गा, मेरी जड़ भी हो मेरा आसरा भी, किसे तने न रोए रुख वर्गा। जे सरों दे वांगर हर रुत नूं, जे सरों दे वांगर हर रुत नूं अपने पिंडे ते सहिंदा है, ਉਹ ਧੁੱਪਾਂ ਲੋਹਾਂ ਕੱਕਰਾਂ ਵਿੱਚ ਵੀ ਹਰਿਆ ਭਰਿਆ ਰਹਿੰਦਾ ਹੈ। ਜਦ ਧੂੜਾਂ ਬੜੀਆਂ ਬਾਬ ਰੋਲੇ, ਜਦ ਧੂੜਾਂ ਬੜੀਆਂ ਬਾਬ ਰੋਲੇ, ਉਸ ਖਿੜੇ ਮੱਥੇ ਸਵਕਾਰ ਲਈਆਂ, ਉਸ ਮਿੱਟੀ ਦੇ ਰਿੜਕੇ ਚੋਂ ਜਿੱਕਣ ਸੋਣ ਡਲੀਆਂ ਨਿਤਾਰ ਲਈਆਂ। ਜਦ ਸ਼ਾਂਤ ਹੈ ਤਾਂ ਅਡੋਲ ਪਿਆ, ਜਦ ਸ਼ਾਂਤ ਹੈ ਤਾਂ ਅਡੋਲ ਪਿਆ, ਉਹ ਬੋੜ ਸਰੀਰਾ ਜੜ ਹੈ, ਜੇ ਮਿਰਗਾ ਵਾਂਗਰ ਸ਼ੋਕ ਬਣੇ ਉਹ ਪਿੱਪਲ ਪੱਤੀ ਖੜਖੜ ਹੈ। ਮੈਨੂੰ ਹਰ ਰੰਗ ਉਸਦਾ ਸੁੰਦਾ ਹੈ, ਉਹ ਸੰਦਲ ਹੈ ਉਹ ਕੇਸਰ ਹੈ, ਜੇ ਮਾਂ ਸੁਚੜੀ ਸੰਗਰਾਮ ਹੈ ਤਾਂ ਪਿਤਾ ਸੱਜਣ ਪਰਮੇਸ਼ਰ ਹੈ, ਜੇ ਮਾਂ ਸੁਚੜੀ ਸੰਗਰਾਮ ਹੈ ਤਾਂ ਪਿਤਾ ਸੱਜਣ ਪਰਮੇਸ਼ਰ ਹੈ। ਥੈਂਕ ਯੂ। ਬਹੁਤ ਖੂਬ ਪਿਤਾ ਦਾ ਜ਼ਿਕਰ ਅਸਲ ਸਾਡੀਆਂ ਕਹਾਣੀਆਂ ਵਿੱਚੋਂ ਲਾਂਭਾ ਹੀ ਹੁੰਦਾ ਹੈ। ਸਿਆਣੇ ਕਹਿੰਦੇ ਨੇ ਕਿ ਜਿਹੜਾ ਪਿਓ ਹੁੰਦਾ ਆ ਉਹ ਧਰਤੀ ਥਿਰਲਾ ਬਲਦ ਹੁੰਦਾ, ਜਦੋਂ ਉਹਦਾ ਪਰਛਾਵਾਂ ਹਟਦਾ ਆ, ਜਦੋਂ ਧਰਤੀ ਪੂਰੀ ਹਿਲਦੀ ਆ, ਉਦੋਂ ਸਾਨੂੰ ਅਹਿਸਾਸ ਹੁੰਦਾ ਕਿ ਭਾਰ ਅਸਲ ਦੇ ਵਿੱਚ ਚੱਕਿਆ ਕਿੰਨੇ ਹੋਇਆ। ਸੋ ਇੱਕ ਇਹੋ ਜਿਹਾ ਕਿਰਦਾਰ ਹੈ ਸਾਡੀ ਜ਼ਿੰਦਗੀ ਦੇ ਵਿੱਚ ਜਿਹੜਾ ਕਦੀ ਜੇਕਰ ਦੇ ਵਿੱਚ ਨਹੀਂ ਆਉਂਦਾ, ਪਰ ਮੇਰੇ ਮਤਲਬ ਗੱਲ ਵੀ ਨਹੀਂ ਹੁੰਦੀ ਪਈ ਉਸ ਵੀ ਬਹੁਤ ਸਾਰੀਆਂ ਗੱਲਾਂ ਨੇ ਜਿਹੜੀਆਂ ਪਿਓ ਦੇ ਨਾਲ ਹੀ ਕੀਤੀਆਂ ਜਾਂਦੀਆਂ ਨੇ, ਇੱਕ ਧੀ ਵੱਲੋਂ, ਇੱਕ ਪੁੱਤ ਵੱਲੋਂ। ਸਮਾਜ ਬਹੁਤਿਆਂ ਨੂੰ ਕਹਿ ਸਕਦੇ ਹੋ ਕਿ ਮੇਰੀ ਮਾਂ ਵਰਗੀ ਆ, ਪਰ ਤੁਸੀਂ ਕਿਸੇ ਨੂੰ ਇਹ ਨਹੀਂ ਕਹਿ ਸਕਦੇ। ਆ ਰੀਅਲੀ ਐਪਰੀਸ਼ੀਏਟ ਕਿ ਬੱਚੇ ਦੀ ਇਸ ਸੋਚ, ਇਸ ਲੈਵਲ ਦੀ ਉਮਰ ਦੇ ਵਿੱਚ ਅਜਿਹੀ ਸੋਚ ਹੈ ਜੀ। ਆ ਕਰਕੇ ਇਹਨੂੰ ਇੱਕ ਪਲੱਸ ਦੀ ਹੈ ਜੀ। ਅੱਗੇ ਜੀ ਭੰਗੜਾ ਕਰਨਾ ਜੀ ਬੱਚੀਆਂ ਨੇ। ਸੋ ਨੈਕਸਟ ਐਕਟੀਵਿਟੀ ਜਿਹੜੀ ਹੈ ਜੀ ਉਹ ਭੰਗੜੇ ਦੀ ਹੈ।
भला अट के दुआ एहो मंगला मैं अल्लाह दिल दी सुने जे मेरे भला अट के दुआ एहो मंगला मैं अल्लाह दिल दी सुने जे मेरे अखां खोला हो अखां खोला अखां खोला ते सामे तू होवे जे मी जात सुपने तेरे किस्म च गुला सोने फुल मैं करीरा दे तेरे ना मुकाबले की ससियां ते हीरा दे कला कला मैं पगाना तेरे नाल खाने चा दिल विच सांबे ने बथेरे भला अट के दुआ दे वो मंगला मैं अल्लाह दिल दी सुने जे मेरे अखां खोला ते सामने तू हो मेरे मी जात सुपने तेरे करना चाਹੁੰਦੇ ਸੀ ਮੈਂ ਮਤਲਬ ਕਿ ਭੈਣ ਜੀ ਨੂੰ ਤੇ ਕਮਾਲ ਭਾਜੀ ਨੂੰ ਕਹਿੰਦਾ ਜੀ ਇੱਥੇ ਆ ਕੇ ਜਨਾਬ ਸਿੰਘ ਜੀ ਤੇ ਕਿ ਬੱਚਿਆਂ ਸ਼ੁਕਰੀਆ ਜੀ ਮੈਂ ਹੁਣ ਬੇਨਤੀ ਕਰਦਾ ਜੀ ਗੁਰਵਿੰਦਰ ਭੈਣ ਜੀ ਨੂੰ ਸਾਡੀ ਕਮਿਊਨਿਟੀ ਦੇ ਵਿੱਚ ਬਹੁਤ ਸੋਸ਼ਲ ਵਰਕ ਦੇ ਵਿੱਚ ਮਸ਼ਰੂਫ ਰਹੇ ਨੇ ਤੇ ਮੈਂ ਚਾਹੁੰਦਾ ਉਹਨਾਂ ਨੂੰ ਬੇਨਤੀ ਕਰਦਾ ਕਿ ਸਟੇਜ ਤੇ ਆ ਕੇ ਜੀ ਸਾਡੀ ਆਡੀਅנס ਦੇ ਨਾਲ ਆਪਣੇ ਵਿਚਾਰ ਸਾਂਝੇ ਕਰੋ थैंक यू जी बहुत वधिया उपराला वेरी ग्रेट इनिशिएटिव कि पहली बारी मौका मिल रहा है कि मेंस हेल्थ इवेंट के ऊपर बोलने का मौका मिल रहा है वुमेन्स हेल्थ इवेंट ਅਸੀਂ बहुत सारी गल कर चुके हैं मैं खुद ऑर्गेनाइज भी किए हैं बहुत सारे होर भी ਜਿਹੜੇ ਆਪਣੇ ਕਲਚਰਲ ਮੇਲੇ ਵੀ ਹੁੰਦੇ ਆ ਉੱਥੇ ਵੀ ਜ਼ਿਆਦਾਤਰ ਜਿਹੜੀ ਗੱਲ ਹੈ ਹਮੇਸ਼ਾ women empowerment ਜਾਂ ਇਹਨਾਂ ਚੀਜ਼ਾਂ ਦੀ ਹੁੰਦੀ ਹੈ so we always usually talk about women empowerment in most of the events but I think this is definitely a unique event and the credit goes to the organizing team, so a big applause for them. So well done to all. I think 95% people here are Punjabi speaking, so I'll try to mix it. So ਗੁਰਬਾਣੀ ਦੇ ਵਿੱਚ ਅਸੀਂ ਗੁਰਬਾਣੀ ਤੋਂ ਸਟਾਰਟ ਕਰਦੇ ਹਾਂ ਗੁਰਬਾਣੀ ਦੇ ਵਿੱਚ ਗੁਰੂ ਨਾਨਕ ਸਾਹਿਬ ਨੇ 500 ਸਾਲ ਪਹਿਲਾਂ ਲਿਖਤਾ ਸੀ ਨਾਨਕ ਦੁਖੀਆ ਸਭ ਸੰਸਾਰ ਜਿਹੜਾ ਦੁੱਖ ਵਰਡ ਹੈ
this is a mental health state itself. So गुरु नानक साहब ने ये नहीं कहा कि औरतां दुखी है ਜਾਂ ਮਰਦ ਦੁਖੀ ਨੇ, ਉਹਨਾਂ ਨੇ ਸਾਰਿਆਂ ਬਾਰੇ ਪਹਿਲਾਂ ਹੀ ਇੱਕ ਵਾਰੀ ਹੀ ਗੱਲ ਕਰਤੀ ਕਿ ਸਾਰੇ ਹੀ ਦੁਖੀ ਨੇ। ਸੋ ਜਿਹੜੀ ਮੈਂਟਲ ਹੈਲਥ ਸਟੇਟ ਹੈ ਇਟ ਆਲਸੋ ਹੈਜ਼ ਲੈਵਲਸ। ਹਰ ਕਿਸੇ ਦੇ ਲਾਈਫ ਦੇ ਵਿੱਚ ਦੁੱਖ ਹੈਗਾ, ਕਿਸੇ ਨੂੰ ਟੈਕਲ ਕਰਨ ਦਾ ਕੋਈ ਤਰੀਕਾ ਹੈ, ਕਿਸੇ ਦਾ ਕੋਈ ਤਰੀਕਾ ਹੈ, ਬਟ ਡੈਫੀਨੇਟਲੀ ਵੀ ਆਲ ਆਰ ਡੀਲਿੰਗ ਇਟ ਵਿਦ ਇਟ ਇਨ ਵਨ ਔਰ ਦ ਅਦਰ ਵੇ। ਮੈਂ ਮੇਬੀ ਇੱਥੇ ਮੈਂ ਸਾਰਿਆਂ ਨੂੰ ਬਹੁਤ ਸਟਰੋਂਗ ਲੱਗ ਰਹੀ ਹੋਵਾਂ, ਬਟ ਮੈਨੂੰ ਪਤਾ ਹੈ ਕਿ ਮੇਰੇ ਜਿਹੜੇ ਟ੍ਰਿਗਰ ਪੁਆਇੰਟਸ ਨੇ ਕਦੋਂ ਮੈਂ ਦੁਖੀ ਹੁੰਦੀ ਹਾਂ ਉਹ ਮੈਨੂੰ ਵੀ ਪਤਾ ਹੈਗਾ। ਤੇ ਆਪਣੀ ਜੇ ਅਸੀਂ ਪੰਜਾਬੀ ਜਾਂ ਇੰਡੀਅਨ ਕਮਿਊਨਿਟੀ ਦੀ ਵੀ ਗੱਲ ਕਰੀਏ, ਇਵਨ ਇਨ ਬਾਲੀਵੁੱਡ ਬੜਾ ਇੱਕ ਡਾਇਲੌਗ ਆਉਂਦਾ ਹੈ ਕਿ ਮਰਦ ਕੋ ਦਰਦ ਨਹੀਂ ਹੋਤਾ। ਸੋ ਇੱਕ ਐਜ਼ੰਪਸ਼ਨ ਬਣੀ ਗਈ ਹੈ ਕਿ ਜਿਹੜਾ ਮਰਦ ਹੈ ਉਹਨੂੰ ਦਰਦ ਨਹੀਂ ਹੁੰਦਾ, ਕਿਉਂਕਿ ਉਹਨੂੰ ਇੱਕ ਡੋਮੀਨੈਂਟ ਉਹਨੂੰ ਘਰ ਦਾ ਸੋਚਿਆ ਜਾਂਦਾ ਕਿ ਸਰਦਾਰ ਹੈ, ਕਰਦਾ ਹੈ ਨਾ, ਇਹਨੇ ਘਰ ਚਲਾਣਾ ਹੈ। ਜਿਵੇਂ ਇੱਕ ਵੀਰ ਜੀ ਨੇ ਇੱਥੇ ਆਪਣੀ ਪਰਸਨਲ ਸਟੋਰੀ ਵੀ ਦੱਸੀ ਕਿ ਲਾਈਕ ਐਵਰੀ ਫੋਰਟਨਾਈਟ ਉਹਨਾਂ ਦੇ ਅੰਦਰ ਪ੍ਰੈਸ਼ਰ, ਹੀ ਇਜ਼ ਅੰਡਰ ਪ੍ਰੈਸ਼ਰ ਕੰਟੀਨਿਊਸ। ਸੋ ਇਹ ਪ੍ਰੈਸ਼ਰ ਜਿਹੜਾ ਹੈ ਡੈਫੀਨੇਟਲੀ ਉਹ ਅਸੀਂ ਆਪਣੇ ਘਰਾਂ ਦੇ ਵਿੱਚ ਕ੍ਰੀਏਟ ਕੀਤਾ ਹੈ। ਅਸੀਂ ਜੇ ਕੋਈ ਲੱਗਦਾ ਨਾ ਕਿ ਜੇ ਕੋਈ ਮੈਨ ਉਹ ਦੁਖੀ ਹੈ ਜਾਂ ਥੋੜਾ ਜਿਹਾ ਡਾਊਨ ਫੀਲ ਕਰ ਰਿਹਾ, ਅਸੀਂ ਉਹਨੂੰ ਕਹਿੰਦੇ ਬੰਦਾ ਬਣ। ਅਸੀਂ ਖੁਦ ਨੂੰ ਜਿਹੜੇ ਪੇਰੈਂਟਸ ਹੁੰਦੇ ਆ ਜਾਂ ਘਰ ਦੇ ਜਿਹੜੇ ਵੱਡੇ ਹੁੰਦੇ ਆ ਉਹ ਆਪਣੇ ਤੋਂ ਬੱਚਿਆਂ ਬਾਰੇ ਦੱਸਣਾ ਸ਼ੁਰੂ ਕਰ ਦਿੰਦੇ, ਤੇਰੇ ਬੱਚੇ ਹੈ, ਤੇਰੀ ਵਹੁਟੀ ਹੈ, ਦੇ ਆਲਵੇਸ ਟਾਕ ਅਬਾਊਟ ਦ ਫੈਮਿਲੀ। ਉਹਨੂੰ ਮਤਲਬ ਕੰਸੈਂਟਰੇਟ ਕਰਨ ਦੀ ਜਗ੍ਹਾ ਤੇ ਕੋਈ ਉਹਨੂੰ ਅਸੀਂ ਹੋਰ ਪ੍ਰੈਸ਼ਰਸ ਦਿਖਾ ਦਿੰਦੇ ਹਾਂ that you have all these liabilities, so stop doing acting like you are now feeling down. So ਅਸੀਂ ਇਸ ਤਰ੍ਹਾਂ ਨੂੰ ਫੀਲ ਕਰਾਉਂਦੇ ਤੇ ਉਹ ਬੰਦਾ ਜਿਹੜਾ ਕਹਿੰਦਾ ਨੈਕਸਟ ਟਾਈਮ ਇਟਸ ਬੈਟਰ ਟੂ ਬੀ ਸਾਇਲੈਂਟ, ਵਾਈ ਸ਼ੁਡ ਆਈ ਟਾਕ among this crowd, ਵੀ ਇਹਨਾਂ ਨੇ ਕੁਝ ਸਮਝਣਾ ਨਹੀਂ ਹੈਗਾ ਮੈਨੂੰ। ਬਾਕੀ ਅੰਕਲ ਜੀ ਨੇ ਇੱਕ ਬਹੁਤ ਅੱਛੀ ਗੱਲ ਕੀਤੀ ਅੱਜ ਇੱਥੇ ਕੰਪੈਰੀਜ਼ਨ ਦੀ, ਕਿ ਅਸੀਂ ਇੱਕ ਵਾਕਈ ਬਹੁਤ ਅਸੀਂ ਕਿ ਸਾਡੀ ਲਾਈਫ ਬੜੀ ਸਿੰਪਲ ਸੀ। ਗੁਰੂ ਸਾਹਿਬ ਨੇ ਸਾਨੂੰ ਇੱਕ ਬੜੀ ਸਿੰਪਲ ਲਾਈਫ ਬਲੈਸ ਕੀਤੀ ਸੀ, ਬਟ ਅਸੀਂ ਵਾਕਈ ਅਸੀਂ ਆਪਣੀ ਖਾਸ ਕਰਕੇ ਵੈਸਟਰਨ ਕੰਟਰੀਜ਼ 'ਚ ਆ ਕੇ ਇਸ ਤਰ੍ਹਾਂ ਜਿਹੜੇ ਆਪਾਂ ਸਰਕਲ 'ਚ ਬੈਠੇ ਹੋਏ ਹਾਂ, ਅਸੀਂ ਬਹੁਤ ਕੰਪੀਟੀਸ਼ਨਸ 'ਚ ਫਸ ਗਏ ਹੋਏ ਹਾਂ। ਆਪਣੇ ਘਰਾਂ ਦੀ ਗੱਲ ਹੀ ਕਰੀਏ, ਦੁਨਿਆਵੀ ਅਸੀਂ ਬਾਹਰ ਜ਼ਿਆਦਾ ਨਹੀਂ ਜਾਂਦੇ, ਅਸੀਂ ਘਰਾਂ ਦੇ ਵਿੱਚ ਅਸੀਂ ਬੱਚਿਆਂ ਨੂੰ ਕਿੰਨਾ ਕੰਪੈਰੀਜ਼ਨ ਕਰ ਰਹੇ ਹਾਂ। ਅਸੀਂ ਦੇਖਦੇ ਹਾਂ ਕਿ ਸਾਡਾ ਜਿਹੜਾ ਬੱਚਾ ਹੈ ਉਹ ਦੂਜੇ ਦਾ ਬੱਚਾ ਇੰਨੇ ਐਕਟੀਵਿਟੀ ਸਪੋਰਟ ਐਕਟੀਵਿਟੀਜ਼ ਕਰ ਰਿਹਾ ਹੈ, ਮੇਰਾ ਬੱਚਾ ਸ਼ਾਇਦ ਪਿੱਛੇ ਰਹਿ ਗਿਆ। ਦੂਜੇ ਦਾ ਬੱਚਾ ਗ੍ਰਾਮਰ ਸਕੂਲ 'ਚ ਜਾ ਰਿਹਾ ਹੈ, ਮੇਰਾ ਬੱਚਾ ਨਹੀਂ ਜਾ ਰਿਹਾ। ਤਾਂ ਅਸੀਂ ਬੱਚਿਆਂ ਨੂੰ ਸ਼ੁਰੂ ਤੋਂ ਹੀ ਉਸ ਮੈਂਟਲ ਹੈਲਥ ਸਟੇਟ ਦੇ ਵਿੱਚ ਉਹ ਵਰਡਸ ਘਰ ਵੋਕੈਬਲਰੀ ਉਹ ਜਿਹੀ ਯੂਜ਼ ਕਰ ਦਿੰਦੇ ਅਸੀਂ ਕਿ ਉਹ ਦੇਖ ਤੇਰਾ ਦੋਸਤ ਇਹ ਕਰ ਰਿਹਾ, ਤੂੰ ਕੀ ਕਰਦਾ ਪਿਆ। ਤਾਂ ਅਸੀਂ ਖੁਦ ਵੀ ਤਾਂ ਜ਼ਿੰਮੇਵਾਰ ਹਾਂ ਨਾ। ਜੇ ਅਸੀਂ ਬੱਚਿਆਂ ਨੂੰ ਅਸੀਂ ਇਹ ਨਾ ਸੋਚੀਏ ਕਿ ਜਿਹੜੇ ਮੈਂਟਲ ਹੈਲਥ ਇਸ਼ੂਜ਼ ਆ ਵਿਆਹ ਕਰਾਉਣ ਤੋਂ ਬਾਅਦ ਹੀ ਆਉਂਦੇ ਆ। ਵੀ ਆਰ ਓਨਲੀ ਟਾਕਿੰਗ ਅਬਾਊਟ, ਅਸੀਂ ਕਾਫੀ ਇੱਥੇ ਪਾਰਟਨਰਸ ਦੀ ਗੱਲ ਹੋ ਰਹੀ ਸੀ, ਬਟ ਇਹਦੇ ਚਾਈਲਡਹੁੱਡ ਤੋਂ ਹੀ ਸਟਾਰਟ ਹੋ ਜਾਂਦਾ ਹੈ। ਜਦੋਂ ਬੱਚਾ ਘਰ ਦਾ ਇਨਵਾਇਰਮੈਂਟ ਦੇਖਦਾ ਹੈ ਕਿ ਘਰ ਦੇ ਵਿੱਚ ਹਮੇਸ਼ਾ ਮੇਰਾ ਕੰਪੈਰੀਜ਼ਨ ਹੋ ਰਿਹਾ ਹੈ, ਕੋਈ ਨਾ ਕੋਈ ਇਸ ਤਰ੍ਹਾਂ ਦੀ ਵੋਕੈਬਲਰੀ ਯੂਜ਼ ਕੀਤੀ ਜਾ ਰਹੀ ਹੈ, ਤੇ ਇਟ ਮੀਨਸ ਆਈ ਹੈਵ ਟੂ ਬੀ ਸਮਥਿੰਗ। ਖਾਸ ਕਰਕੇ ਬॉयਜ਼ ਨੂੰ ਪਹਿਲਾਂ ਹੀ ਲੱਗਣਾ ਸ਼ੁਰੂ ਹੋ ਜਾਂਦਾ ਹੈ ਕਿ ਮੈਂ ਜਿਹੜਾ ਆਪਣੀ ਭੈਣ ਦੇ ਨਾਲੋਂ ਇੱਕ ਵੂਮਨ ਦੇ ਨਾਲੋਂ ਕੁਝ ਡਿਫਰੈਂਟ ਆ, ਮੇਰਾ ਕੁਝ ਡੈਫੀਨੇਟਲੀ ਕੋਈ ਡੋਮੀਨੈਂਟਿੰਗ ਰੋਲ ਹੈਗਾ। ਪਰ ਉਹ ਜਿਹੜੀ ਉਹਦੇ ਦਿਮਾਗ 'ਚ ਗੱਲ ਕਿਹਨੇ ਪਾਈ, ਵੀ ਆਰ ਰਿਸਪੌਂਸਿਬਲ ਫॉर दैट। ਤੇ ਅਸੀਂ ਹੁਣ ਸੋਚੀਏ, ਅਸੀਂ ਜੇ ਸਾਨੂੰ ਲੱਗ ਰਿਹਾ ਕਿ ਮੇਰੇ ਨਾਲ ਕੋਈ ਮੈਂਟਲ ਹੈਲਥ ਇਸ਼ੂ ਹੈ, ਬਟ ਐਮ ਆਈ ਰਿਪੀਟਿੰਗ ਦ ਸੇਮ ਥਿੰਗ ਵਿਦ ਇਨ ਮਾਈ ਓਨ ਕੋਹੋਰਟ, ਅਸੀਂ ਆਪਣੇ ਘਰਾਂ ਦੇ ਵਿੱਚ ਵੀ ਉਹ ਗੱਲ ਕਰ ਰਹੇ। ਬਾਕੀ ਡੈਫੀਨੇਟਲੀ ਜੀ ਵੀ ਨੀਡ ਟੂ ਬੀ ਅਵੇਅਰ, ਜਿਸ ਤਰ੍ਹਾਂ ਨਿਕਿਤਾ ਨੇ ਵੀ ਬਹੁਤ ਅੱਛਾ ਦੱਸਿਆ ਕਿ ਅਵੇਅਰਨੈਸ ਜਿਹੜੀ ਹੈ ਬਹੁਤ ਜ਼ਰੂਰੀ ਹੈਗੀ ਹੈ। ਸਭ ਤੋਂ ਪਹਿਲਾਂ ਸਾਨੂੰ ਪਤਾ ਹੋਵੇ ਤੇ ਉਹਦੇ ਲਈ ਸਪੋਰਟ ਸਰਕਲ ਜਿਹੜੇ ਕ੍ਰੀਏਟ ਕਰਨੇ। ਡਾਕਟਰ ਸਰਫਰਾਜ਼ ਨੇ ਮੈਂਸ਼ਨ ਕੀਤਾ ਕਿ ਵੀ ਸ਼ੁਡ ਡੈਫੀਨੇਟਲੀ ਹੈਵ ਆ ਸਪੋਰਟ ਸਰਕਲ। ਸਾਡਾ ਸਪੋਰਟ ਸਰਕਲ ਜ਼ਰੂਰੀ ਨਹੀਂ ਹੈ ਕਿ ਮੇਰਾ ਫਰੈਂਡ ਸਰਕਲ ਜਿਹੜਾ ਮੇਰੀ ਫੈਮਿਲੀ ਚੋਂ ਹੀ ਹੋਵੇ। ਕਈ ਵਾਰੀ ਅਸੀਂ ਉਹਨਾਂ ਬੰਦਿਆਂ ਨਾਲ ਜ਼ਿਆਦਾ ਗੱਲਬਾਤ ਅੱਛੀ ਕਰ ਲੈਂਦੇ ਹਾਂ ਜਿਹੜੇ ਸਾਡੇ ਫੈਮਿਲੀ ਦੇ ਵਿੱਚੋਂ ਨਹੀਂ ਹੁੰਦੇ, ਕਿਉਂਕਿ ਸਾਨੂੰ ਪਤਾ ਉੱਥੇ ਜਜਮੈਂਟ ਨਹੀਂ ਹੋਏਗੀ, ਉੱਥੇ ਮੈਂ ਖੁੱਲ੍ਹ ਕੇ ਗੱਲ ਕਰ ਸਕਦਾ ਹੈਗਾ। ਸੋ ਇਹ ਚੀਜ਼ਾਂ ਬਹੁਤ ਜ਼ਰੂਰੀ ਹੈਗੀਆਂ ਨੇ। ਮੈਂ ਰੀਸੈਂਟਲੀ ਜਸਟ ਵਿਦਿਨ ਜਿਹੜੇ ਲਾਸਟ ਵੀਕ 2 ਕੇਸਿਸ ਮੈਂ ਡੀਲ ਕਰ ਰਹੀ ਹਾਂ, ਉਹਦੇ 'ਚ ਦੇਖੋ ਐਲਕੋਹਲ ਦੀ ਵੀ ਗੱਲ ਹੋਈ ਹੈ ਇੱਥੇ। ਐਲਕੋਹਲ ਦਾ ਸਾਡੀ ਕਮਿਊਨਿਟੀ ਤੇ ਬਹੁਤ ਜ਼ਿਆਦਾ ਡੀਪ ਇੰਪੈਕਟ ਪੈ ਰਿਹਾ ਹੈ। ਰੀਸੈਂਟਲੀ ਇੱਕ ਕੇਸ ਇਹੋ ਜਿਹਾ ਆਇਆ, ਕਰੈਗੀ ਬੰਦਾ ਹੀ ਹੈ, ਜਿਹਦੇ ਵਿੱਚ ਮੇਲ ਪਾਰਟਨਰ ਨੇ ਜਿਹੜਾ ਹੈ ਉਹ ਐਲਕੋਹਲ ਪੀਤੀ ਹੋਈ ਸੀ ਤੇ ਆਪਣੇ ਘਰ ਦੀ ਕੰਧ 'ਚ ਹੀ ਗੱਡੀ ਮਾਰਤੀ ਉਹਨਾਂ ਨੇ। ਤੇ ਵਾਈਫ ਫਿਰ ਵੀ ਕਹਿ ਰਹੀ ਹੈ, ਵਾਈਫ ਨੂੰ ਹੁਣ ਘਰ ਲੱਭਣ ਦੀ ਕੋਸ਼ਿਸ਼, ਕਿਸੇ ਫਰੈਂਡ ਦੇ ਕੋਲ 2 ਬੱਚੇ ਲੈ ਕੇ ਰਹਿ ਰਹੀ ਹੈ ਉੱਥੇ, ਪਰ ਫਿਰ ਵੀ ਉਹ ਇਹ ਗੱਲ ਮੰਨਣ ਨੂੰ ਤਿਆਰ ਨਹੀਂ ਹੈ ਕਿ ਨਹੀਂ ਮੇਰੇ ਹਸਬੈਂਡ 'ਚ ਵੀ ਪ੍ਰੋਬਲਮ ਹੈ। ਕਹਿੰਦੀ ਤਰੀਕੇ ਦੀ ਐਲਕੋਹਲ ਪੀ ਕੇ ਹੋ ਜਾਂਦਾ, ਵੈਸੇ ਠੀਕ ਨਹੀਂ। ਤਾਂ ਮਤਲਬ ਇਹੋ ਜਿਹੀਆਂ ਗੱਲਾਂ ਹੋ ਰਹੀਆਂ ਨੇ ਘਰਾਂ ਦੇ ਵਿੱਚ। ਸੋ ਮੈਨ ਡੈਫੀਨੇਟਲੀ ਨੀਡ ਅ ਸਪੋਰਟ ਸਰਕਲ। ਮੈਨ ਕਿਉਂ ਨਹੀਂ ਗੱਲ ਕਰਦੇ, ਕਿਉਂਕਿ ਉਹਨਾਂ ਨੂੰ ਉਹ ਜਿਹੜੇ ਵਰਡਸ ਨੇ, ਜਿਵੇਂ ਵੂਮਨ ਜਿਹੜੀਆਂ ਹੁੰਦੀਆਂ ਨੇ ਰੋ ਕੇ ਜਾਂ ਆਪਣੀ ਕੋਈ ਨਾ ਕੋਈ ਤਰੀਕੇ ਨਾਲ ਗੱਲ ਕਰ ਲੈਂਦੀਆਂ ਨੇ। ਸੋ ਡੈਫੀਨੇਟਲੀ ਜਿਹੜੇ ਸਾਡੇ ਉਹ ਕੈਮੀਕਲ ਹਾਰਮੋਨਸ ਕੁਛ ਵੀ ਕਹਿ ਲਈਏ ਅਸੀਂ, ਉਹ ਕੁਛ ਨਾ ਕੁਛ ਫਰਕ ਤੇ ਪਰਮਾਤਮਾ ਵੱਲੋਂ ਬਣਿਆ ਹੋਇਆ ਹੈ। ਤੇ ਇਸ ਕਰਕੇ ਬਹੁਤ ਜ਼ਰੂਰੀ ਹੈ ਜਿਹੜੇ ਨਾਨ ਪੰਜਾਬੀ ਕਮਿਊਨਿਟੀਜ਼ ਆ ਉਹਨਾਂ ਨੇ ਕੁਛ ਇਨੀਸ਼ੀਏਟਿਵਸ ਲਏ ਹੋਏ ਨੇ, ਮੈਨਸ ਸ਼ੈਡਸ ਜਿਵੇਂ ਹੈਗੀਆਂ ਨੇ। ਇੱਕ ਚੀਜ਼ ਮੈਂ ਇੱਥੇ ਕਹਾਂਗੀ, ਅਸੀਂ ਕੀ ਕਰੀ ਜਾ ਰਹੇ ਹਾਂ, ਅਸੀਂ ਇੱਥੇ ਹਰ ਹਫਤੇ ਦੇ ਵਿੱਚ 2-2 ਇਵੈਂਟਸ ਕਰੀ ਜਾ ਰਹੇ ਹਾਂ। ਬਸ ਇਹ ਨਹੀਂ, ਕਲਚਰਲ ਇਵੈਂਟਸ ਦੇ ਨਾਂ ਤੇ ਸਾਡਾ ਜਿਹੜਾ ਕੰਮ ਹੈ ਬਹੁਤ ਜ਼ਿਆਦਾ ਵਧਿਆ ਹੋਇਆ ਹੈ।
ਫਿਰ ਉਹਨਾਂ ਕੰਪੀਟੀਸ਼ਨਸ 'ਚ ਬਹਿ ਕੇ ਅਸੀਂ ਆਪਸ 'ਚ ਇੱਕ ਲੜਾਈਆਂ 'ਚ ਪੈ ਜਾਂਦੇ ਹਾਂ। ਸੋ ਡੈਫੀਨੇਟਲੀ ਸਾਨੂੰ ਉਹ ਚੀਜ਼ਾਂ 'ਚ ਵੀ ਦੇਖਣਾ ਚਾਹੀਦਾ ਕਿ ਅਸੀਂ ਸਿੰਪਲ ਜਿਹੜੀ ਲਾਈਫ ਹੈ ਉਹਨੂੰ ਕਰ ਕੀ ਰਹੇ ਹਾਂ। ਸੋ ਇਹ ਬਹੁਤ ਜ਼ਰੂਰੀ ਹੈ। ਛੋਟੀ ਛੋਟੀ ਵੈਲਿਊਜ਼ ਨੇ ਆਪਣੀਆਂ, ਫॉरगिवनेस, ਠੀਕ ਹੈ ਨਾ, ਸਿੰਪਲਿਸਿਟੀ ਦੇ ਵਿੱਚ ਰਹਿਣਾ। ਤਾਂ ਆਈ ਥਿੰਕ ਕਿ ਜੇ ਅਸੀਂ ਜਿਸ ਤਰ੍ਹਾਂ ਗੁਰੂ ਇਕਬਾਲ ਭਾਜੀ ਨੇ ਵੀ ਲਾਸਟ ਤੇ ਗੱਲ ਕੀਤੀ ਕਿ ਜੇ ਅਸੀਂ ਆਪਣੇ ਧੁਰ ਦੇ ਨਾਲ ਜੁੜੇ ਰਵਾਂਗੇ ਤੇ ਸਾਡੀ ਲਾਈਫ ਚੰਗੀ ਰਹੇਗੀ। ਅਸੀਂ ਚੰਗੇ ਕੰਮ ਲਈ ਇੱਥੇ ਆਏ ਹਾਂ ਬਾਹਰਲੇ ਕੰਟਰੀਜ਼ ਦੇ ਵਿੱਚ, ਤੇ ਲਿਖਿਆ ਵੀ ਜਾ ਸਕਦਾ ਹੈਗਾ। ਡੈਫੀਨੇਟਲੀ ਲਿਖੋ ਕਿ ਤੁਸੀਂ ਕਿਹੜੀਆਂ ਚੀਜ਼ਾਂ ਨੇ ਜਿਹੜੀਆਂ ਤੁਹਾਨੂੰ ਮੈਂਟਲੀ ਡਿਸਟਰਬ ਕਰ ਰਹੀਆਂ ਨੇ, ਹੂ ਕੈਨ ਹੈਲਪ। ਔਰ ਡੈਫੀਨੇਟਲੀ ਇੱਥੇ ਰਿਸੋਰਸਿਸ ਬਹੁਤ ਜ਼ਿਆਦਾ ਹੈਗੇ ਨੇ, ਬਟ ਵੀ ਨੀਡ ਟੂ ਸਟਾਰਟ ਫਰਮ ਆਰ ਓਨ ਲੋਕਲ ਜਿਹੜਾ ਸਾਡਾ ਨੈਟਵਰਕ ਹੈ। ਜੇ ਬਜ਼ੁਰਗ ਹੈਗੇ ਨੇ, ਬਜ਼ੁਰਗਾਂ ਨੂੰ ਫਰੈਂਡਸ ਦੀ ਲੋੜ ਹੈਗੀ ਹੈ, ਜਿਹੜੇ ਖਾਸ ਕਰਕੇ ਫੋਰਨ ਕੰਟਰੀਜ਼ ਤੋਂ ਆਪਣੇ ਇੰਡੀਆ ਤੋਂ ਇੱਥੇ ਆਏ ਨੇ, ਉਹਨਾਂ ਨੂੰ ਵੀ ਫਰੈਂਡਸ ਦੀ ਲੋੜ ਹੈ। ਈਵਨ ਦੇ ਨੀਡ ਟੂ ਟਾਕ। ਸਾਡੇ ਘਰ ਬੈਠੇ ਹੋਏ ਨੇ ਮੈਨ ਖਾਸ ਕਰਕੇ, ਉਹ ਕੀ ਕਰਨ? ਸੋ ਸਾਡੇ ਬੱਚਿਆਂ ਦੀ ਵੀ ਇਹ ਰਿਸਪੌਂਸਿਬਿਲਿਟੀ ਬਣਦੀ ਕਿ ਅਸੀਂ ਉਹਨਾਂ ਵਾਸਤੇ ਵੀ ਉਹਨਾਂ ਨੂੰ ਬਿਜ਼ੀ ਰੱਖਣ ਦੇ ਲਈ ਜਾਂ ਉਹਨਾਂ ਦੇ ਫਰੈਂਡ ਸਰਕਲ ਕ੍ਰੀਏਟ ਕਰਨ ਲਈ ਅਸੀਂ ਕੁਛ ਨਾ ਕੁਛ ਸ਼ੁਰੂ ਕਰੀਏ। ਸੋ ਹਰ ਏਜ ਦੇ ਬੰਦੇ ਨੂੰ ਆਪਣਾ ਸਪੋਰਟ ਸਰਕਲ ਜਿਹੜਾ ਕ੍ਰੀਏਟ ਕਰਨਾ ਚਾਹੀਦਾ ਹੈ। ਬੱਚੇ ਨਾਲ ਵੀ, ਮੈਂ ਬॉयਜ਼ ਦੇ ਨਾਲ ਵੀ ਗੱਲ ਕਰਨ ਲੱਗੇ ਹਾਂ ਵਿਦਆਊਟ ਜੱਜਮੈਂਟ। ਮੈਂ ਰਾਤ ਨੂੰ ਸੌਣ ਤੋਂ ਪਹਿਲਾਂ ਡੇਲੀ ਬਿਨਾਂ ਨਾਗਾ ਆਪਣੀ ਬੇਟੀ ਨੂੰ ਪੁੱਛਦੀ ਹਾਂ, ਇਜ਼ ਦੇयर ਐਨੀਥਿੰਗ ਯੂ ਵਾਂਟ ਟੂ ਟਾਕ ਟੂ ਮੀ, ਹਾਊ ਵਾਜ਼ ਇਟ ਐਟ ਦ ਸਕੂਲ ਟੁਡੇ? ਸੋ ਯੂ ਨੀਡ ਟੂ ਆਸਕ ਥੀਸ ਸੌਰਟ ਆਫ ਕੁਐਸਚਨਸ। ਤੇ ਲਾਸਟ ਥਿੰਗ ਆਈ ਥਿੰਕ ਅਸੀਂ ਐਟ ਏ ਕਮਿਊਨਿਟੀ ਲੈਵਲ ਅਸੀਂ ਇੱਕ ਦੂਜੇ ਨੂੰ ਸਪੋਰਟ ਕਰਨ ਲਈ ਘੱਟੋ ਘੱਟ ਕਿਸੇ ਨੂੰ ਵੀ ਤੁਹਾਨੂੰ ਲੱਗਦਾ ਕਿ ਥੋੜਾ ਪਰੇਸ਼ਾਨ ਹੈ ਜਾਂ ਕੁਛ ਨੂੰ ਮੇਰੀ ਹੈਲਪ ਦੀ ਲੋੜ ਪੈ ਸਕਦੀ ਹੈ, ਸਿੰਪਲੀ ਉਹਨੂੰ ਇੰਨਾ ਹੀ ਕਹਿ ਦਿਓ, if you ever need to talk, I'm here to support you. Or if you just need to talk, I'm here to listen. ਇੰਨੀ ਗੱਲ ਕਰਨ ਨਾਲ ਅਗਲੇ ਬੰਦੇ ਨੂੰ ਕਦੀ ਕੋਈ ਪ੍ਰੋਬਲਮ ਆਏਗੀ ਤੇ ਘੱਟੋ ਘੱਟ ਤੁਹਾਨੂੰ ਕਾਲ ਕਰ ਸਕਦਾ ਹੈਗਾ। ਸੋ ਪਲੀਜ਼ ਸਪੋਰਟ ਕਰੋ। ਜਦੋਂ ਸਪੋਰਟ ਲੈਣੀ ਹੈ ਫਿਰ ਤੁਹਾਨੂੰ ਵੀ ਆਪਣੇ ਜਿਹੜਾ ਸਪੋਰਟ ਸਰਕਲ ਹੈ ਉਹ ਜ਼ਰੂਰ ਬਣਾ ਕੇ ਰੱਖੋ। ਤੇ ਥੈਂਕ ਯੂ। ਇੱਕ ਵਾਰ ਫਿਰ ਮੈਨੂੰ ਬਹੁਤ ਸ਼ੁਕਰੀਆ ਭੈਣ ਜੀ, ਬਹੁਤ ਬਹੁਤ। ਭੈਣ ਜੀ ਉਹਨਾਂ ਨੇ ਇੱਕ ਬਹੁਤ ਵੈਲਿਡ ਪੁਆਇੰਟ ਰੇਜ਼ ਕੀਤਾ ਲਿਸਨਿੰਗ ਦਾ। ਸਾਡੀ ਕਮਿਊਨਿਟੀ ਇਸ ਮਾਮਲੇ ਦੇ ਵਿੱਚ ਬਹੁਤ ਜ਼ਿਆਦਾ ਪਿੱਛੇ ਹੈ ਲਿਸਨਿੰਗ ਦੇ ਮਾਮਲੇ ਦੇ ਵਿੱਚ। The reason behind is that even in our culture, ਗੁਰੂ ਮਹਾਰਾਜ ਨੇ ਸੁਣਨ ਦੀ ਜਿਹੜੀ ਮਹੱਤਤਾ ਉਹ ਜ਼ਿਆਦਾ ਦੱਸੀ ਹੈ rather than ਬੋਲਣ ਨਾਲੋਂ। ਜਦੋਂ ਅਸੀਂ ਯੂਨੀਵਰਸਿਟੀ ਦੇ ਵਿੱਚ ਪੜ੍ਹਦੇ ਹੁੰਦੇ ਸੀ ਤਾਂ ਸਾਡੇ ਇੱਕ ਯੂਥ ਲੀਡਰ ਨੇ ਸਾਨੂੰ ਗੱਲ ਦੱਸੀ ਸੀ, ਕਹਿੰਦਾ ਪੰਜਾਬ ਦੀ ਕਮਿਊਨਿਟੀ ਦਾ ਜਿਹੜਾ ਨਿਘਾਰ ਹੈ ਉਹਦਾ ਕਾਰਨ ਇਹ ਹੈ ਕਿ ਅਸੀਂ ਸੁਣਨਾ ਛੱਡ ਦਿੱਤਾ ਆ। ਸਾਡੀ ਸੁਣ ਸ਼ਕਤੀ ਜਿਹੜੀ ਆ we are like lagging behind in listening a good speaker, scholars or a good things. ਸਾਡੀ ਲਿਸਨਿੰਗ ਕੈਪੈਸਿਟੀ ਜਿਹੜੀ ਆ ਉਹ ਇੰਨੀ ਕੁ ਸੀਮਤ ਹੋ ਗਈ ਹੈ ਕਿ ਅਸੀਂ 10 ਮਿੰਟ ਤੋਂ ਬਾਅਦ ਇੱਕ ਥਾਂ ਦੇ ਉੱਤੇ ਬਹਿ ਕੇ ਸੁਣ ਵੀ ਨਹੀਂ ਸਕਦੇ ਹੈਗੇ। We really need to work. ਜਦੋਂ ਅਸੀਂ ਆਸਟ੍ਰੇਲੀਆ ਦੇ ਵਿੱਚ ਮਾਈਗ੍ਰੇਟ ਹੋਏ ਸੀ ਤਾਂ ਇੱਕ ਚੀਜ਼ ਇੱਥੇ ਆ ਕੇ ਸਾਨੂੰ ਪਤਾ ਲੱਗੀ ਕਿ ਇੱਥੇ ਪੜ੍ਹਨਾ ਥੋੜ੍ਹਾ ਜਿਹਾ ਮੁਸ਼ਕਿਲ ਹੈ, ਸੁਣਨਾ ਜ਼ਿਆਦਾ ਜਿਹੜਾ ਸੌਖਾ ਹੈ। ਪਰ ਜਦੋਂ ਬਾਅਦ ਦੇ ਵਿੱਚ ਕਮਿਊਨਿਟੀ ਦੇ ਵਿੱਚ ਵਿਚਰੇ ਤਾਂ ਅਸੀਂ ਅੱਗੇ ਜਾ ਕੇ ਇਹ ਵੀ ਵੇਖਿਆ ਕਿ ਸੁਣਨਾ ਉਦੋਂ ਵੀ ਜ਼ਿਆਦਾ ਔਖਾ ਹੋਇਆ ਪਿਆ ਇੱਥੇ, ਕਿਉਂਕਿ ਕਿਸੇ ਨੂੰ ਸੁਣਨ ਵਾਸਤੇ ਟਾਈਮ ਨਹੀਂ। Real life event ਦੇ ਵਿੱਚ I will tell you a story. There was a lady who decided to commit a suicide. So what she did, she thought like before she commits suicide, she randomly gave a call to any random number. So just to give a last shot. So what she did, she dialed a random number and called somebody. Somebody picked up. And she said that this is the situation, I'm trying to commit a suicide. If you spare 5 minutes for me, I'm gonna just share my story with you. And that particular person gave her ample of time to let her flush out. So he was worried about like what's gonna happen after that when he gonna disconnect the call. So what he did, he gave the lady a call back, and he was like amazed or happy like she didn't commit a suicide, and he said that due to me, you didn't commit suicide. The lady replied to her, not because of you, because of your like time to listen me, that allowed me to vent out my frustration. The time you gave me to listen to me, that's the thing that allowed me or motivated me enough that I didn't commit suicide. So same scenario ਮੇਰੇ ਨਾਲ ਪਿਛਲੇ ਹਫਤੇ ਹੋਇਆ। ਨੋਟ ਇੱਕ ਸਿਨਾਰੀਓ ਨਹੀਂ ਹੋਇਆ, ਬਹੁਤ ਜ਼ਿਆਦਾ ਸਿਨਾਰੀਓ ਹੋਏ। ਟੇਕ ਇਟ ਲਾਈਕ ਦੈਟ ਕਿ ਜਦੋਂ ਸਾਡੇ ਕਮਿਊਨਿਟੀ ਦੇ ਵਿੱਚ ਇਵੈਂਟਸ ਹੁੰਦੇ ਨੇ, ਸਾਡੇ ਵਿੱਚ ਜਿਵੇਂ ਭੈਣ ਜੀ ਨੇ ਬਹੁਤ ਸਪੌਟ ਔਨ ਕਲਿੱਕ ਕਰ ਦਿੱਤਾ ਆ, ਮੈਂ ਉਹਦੇ ਤੇ ਕਮੈਂਟ ਨਹੀਂ ਕਰਨਾ ਚਾਹੁੰਦਾ, ਬਟ ਜਿਹੜੇ ਸਾਡੇ ਰੀਅਲ ਮੁੱਦੇ ਨੇ ਕਮਿਊਨਿਟੀ ਦੇ ਲਾਈਕ ਐਜੂਕੇਸ਼ਨ, ਮੈਂਟਲ ਹੈਲਥ,
बहुत सारे अजिहे इशूज़ ने जिन्हां उत्ते कोई गल ही नहीं हुंदी हैगी। वी आर पंपिंग अप लाइक thousands of dollars on an event which is happening parallel somewhere in another suburb rather than dealing with a real type of topics. So मैनू किसी बंदे ने गल कही कहंदा जेहड़ा तू इवेंट करवा रहा किन्ने क बंदे आ रहे ने। मैं कहा मैं कट नहीं कर रहा उत्थे, I'm not doing a rally or something like that. My focus is that, or my team focus is that, to deliver a real time source ਜਿਹੜੇ ਬੰਦੇ ਗੱਲ ਨਹੀਂ ਕਰ ਪਾਉਂਦੇ ਜਾਂ ਜਿਹੜੀਆਂ ਬੀਬੀ ਗੱਲ ਨਹੀਂ ਕਰ ਪਾਉਂਦੀਆਂ, ਡੋਮੈਸਟਿਕ ਵਾਇਲੈਂਸ ਚੱਲ ਰਹੀ ਆ, ਡਰੱਗ ਇਸ਼ੂ ਚੱਲ ਰਿਹਾ, ਉਹ ਆ ਕੇ ਇੱਥੇ ਡਿਸਕਸ ਕਰਨ। ਅਸੀਂ ਬਾਰਬੀਕਿਊ ਘਰੇ ਰੱਖਿਆ ਹੁੰਦਾ ਜਾਂ 40 ਜਣੇ ਸਾਡੇ ਉਹਦੇ ਇਕੱਠੇ ਹੋ ਜਾਂਦੇ ਨੇ, ਪਰ ਜਦੋਂ ਇਦਾਂ ਦਾ ਇਵੈਂਟ ਕਰਨਾ ਹੁੰਦਾ ਤਾਂ ਰੀਅਲੀ ਜਿਹੜਾ ਅਮਾਊਂਟ ਆਫ ਟਾਈਮ ਤੇ ਤੁਹਾਨੂੰ એનર્ਜੀ ਇਹਦੇ ਚ ਪੰਪ ਅਪ ਕਰਨੀ ਪੈਂਦੀ ਆ, ਉਹ ਬਿਆਨ ਨਹੀਂ ਕੀਤੀ ਜਾਂਦੀ ਹੈ। ਸੋ ਕਹਿਣ ਦਾ ਨਕਸ਼ਲ ਦੇ ਵਿੱਚ ਇਹ ਮਕਸਦ ਹੈ ਜੀ ਕਿ ਅਜਿਹੇ ਇਵੈਂਟਸ ਜਿਹੜੇ ਆ ਉਹ ਤੁਹਾਡੇ ਸਹਿਯੋਗ ਤੋਂ ਬਿਨਾਂ ਚੱਲ ਨਹੀਂ ਸਕਦੇ। ਸੋ ਉਸੇ ਇੱਕ ਲੜੀ ਦੇ ਵਿੱਚ ਇੱਕ ਕਾਲ ਆਈ ਮੈਨੂੰ, ਬਹੁਤ ਸਾਰੀ ਕਾਲਸ ਨੇ ਪਰ ਇੱਕ ਪਾਰਟੀਕੂਲਰ ਇਵੈਂਟ ਸ਼ੇਅਰ ਕਰਨਾ। ਬੀਬੀ ਨੇ ਮੈਨੂੰ ਅਜਿਹੀਆਂ ਗੱਲਾਂ ਕਹੀਆਂ ਕਿ ਮੇਰੇ ਤਾਂ ਥੱਲੇ ਜ਼ਮੀਨ ਨਿਕਲ ਗਈ। ਮੈਨੂੰ ਇਹ ਵੀ ਨਹੀਂ ਸਮਝ ਲੱਗ ਰਿਹਾ ਸੀ ਕਿ ਮੈਂ ਅਗਲਾ ਸਟੈਪ ਕੀ ਲਵਾਂ, ਕਿਉਂਕਿ ਮੈਂ ਖੁਦ ਲਾਅ ਇਨਫੋਰਸਮੈਂਟ 'ਚ ਕੰਮ ਕਰਦਾ। ਜਿਹੜੀ ਮੇਰੀ ਟ੍ਰੇਨਿੰਗ ਆ, ਦਾ ਟ੍ਰੇਨਿੰਗ like told me like someone said this thing to you, you not need to leave that person alone at all, you need to keep an eye on that. Luckily due to my training ਮੇਰੇ ਕੋਲ ਉਹ ਐਕਸਪੀਰੀਅੰਸ ਹੈਗਾ ਸੀ। ਮੈਂ ਨਾਲ ਦੀ ਨਾਲ ਆਪਣੇ ਗਰੁੱਪ ਦੇ ਵਿੱਚ ਮੈਸੇਜ ਪਾਇਆ ਕਿ this is a situation, we need to act right now, otherwise this consistency is going to be come in front of us. So what happened, ਸਾਡੀ ਕਮਿਊਨਿਟੀ ਦੇ ਵਿੱਚ ਇਦਾਂ ਨਹੀਂ ਕਿ ਕੋਈ ਵੀ ਨਹੀਂ ਮੌਜੂਦ ਹੈਗਾ, there are ample of people। ਗੱਲ ਇਹ ਹੈ ਕਿ ਸਾਡੀ ਰੀਚ ਹੈ ਉੱਥੇ ਤੱਕ, ਉਹ ਕਿਉਂਕਿ ਕਈ ਵਾਰੀ ਕੀ ਹੁੰਦਾ ਉਹ ਆਪਦੇ ਦਾਇਰੇ ਦੇ ਵਿੱਚ, ਜਿਵੇਂ ਕਹਿ ਦਈਏ ਵੀ ਸੂਰਜ ਦੀ ਜਿਹੜੀ ਰੋਸ਼ਨੀ ਹੈ ਸਾਡੇ ਸੋਲਰ ਸਿਸਟਮ ਤੱਕ ਹੈ, ਬਟ ਸੂਰਜ ਹੋਰ ਵੀ ਬਹੁਤ ਨੇ ਕਮਿਊਨਿਟੀ ਦੇ ਵਿੱਚ, ਉਹ ਬੰਦੇ ਮੌਜੂਦ ਹੁੰਦੇ ਨੇ ਪਰ ਸਾਡੀ ਰੇਂਜ ਤੋਂ ਬਾਹਰ ਹੁੰਦੇ ਨੇ। ਸੋ ਅਸੀਂ ਇੱਕ ਕਨੈਕਟੀਵਿਟੀ ਦਾ ਕਾਰਨ ਅਸੀਂ ਬਣਦੇ ਹਾਂ, ਅਸੀਂ ਇੱਕ ਕਨੈਕਟੀਵਿਟੀ ਬਣ ਜਾਂਦੇ ਹਾਂ। ਸੋ ਲੱਕਲੀ ਚਰਨਾਮ ਸਿੰਘ ਵਰਗੇ ਜਿਹੜੇ ਕਮਿਊਨਿਟੀ ਦੇ ਮੈਂਬਰ ਸਾਡੇ ਵਿੱਚ ਮੌਜੂਦ ਸੀ, ਸੋ ਆਈ ਡਿਵਰਟਡ ਦੈਟ ਕਾਲ ਟੂ ਹਿਮ। ਸੋ ਜਦੋਂ ਉਹਨਾਂ ਨੇ ਮੈਨੂੰ ਸ਼ੋਅ ਕੀਤਾ ਕਿ ਇਹਨਾਂ ਨੂੰ 4 ਘੰਟੇ ਲੱਗੇ ਜੀ ਉਸ ਗੱਲ ਨੂੰ ਕਾਊਂਟਰ ਕਰਨ ਵਾਸਤੇ, ਉਸ ਸਿਚੁਏਸ਼ਨ ਨੂੰ ਡਿਫਿਊਜ਼ ਕਰਨ ਵਾਸਤੇ। ਅਮਾਈਲ ਡਰੂਕਹਿਮ ਨਾਂ ਦਾ ਇੱਕ ਸਾਇੰਟਿਸਟ ਹੋਇਆ, ਜਰਮਨ ਫਿਲਾਸਫਰ ਹੋਇਆ, he himself committed suicide, he was a Nobel ਪੁਰਸਕਾਰ winner ਹੈ। He gave a theory of suicide. He told in that theory that there is a microsecond of clouds, if we stand in that phase we're going to commit suicide. So ਅਸੀਂ ਲੋਕਾਂ ਨੂੰ ਉਸ ਮਾਈਕਰੋ ਸੈਕਿੰਡ ਦੇ ਟਾਈਮਿੰਗ ਜ਼ੋਨ ਚੋਂ ਬਾਹਰ ਕੱਢਣਾ ਹੈ, ਸਿਰਫ ਇੰਨੀ ਗੱਲ ਕਹਿ ਕੇ ਵੀ ਮੈਂ ਤੇਰੇ ਨਾਲ ਆ, ਤੂੰ ਮੈਨੂੰ ਦੱਸ ਤੈਨੂੰ ਚਾਹੀਦਾ ਕੀ ਹੈ। So these kind of events are not very fancy looking, or we don't have much to do to entertain people, but these things are something with our mental health being. So we need to pump up this thing as a mission in a community ਕਿ ਅਸੀਂ ਟੀਮ ਹੈਗੇ ਆ, ਤੁਸੀਂ ਇਹਨਾਂ ਨੂੰ ਕਨੈਕਟ ਕਰ ਸਕਦੇ ਆ, ਸਾਨੂੰ ਅੱਗੇ ਆਉਣਾ ਪਏਗਾ। ਬਜ਼ੁਰਗ ਸਾਡੇ ਇੱਥੇ ਇੰਨੇ ਆਏ ਨੇ ਜੀ, ਉਹਨਾਂ ਦੀਆਂ ਗੱਲਾਂ ਸਟੋਰੀਆਂ, ਉਹ ਕਿਵੇਂ ਡਿਪਰੈਸ਼ਨ ਨੂੰ ਟੈਕਲ ਕਰਦੇ ਸੀ। ਸਾਡੇ ਕੋਲ ਸਾਡੇ ਪਰਿਵਾਰ ਪੁੱਛ ਗਏ, ਕਿਸੇ ਦੀ ਭੈਣ ਕੈਨੇਡਾ ਬੈਠੀ ਹੈ, ਕੋਈ ਜਰਮਨੀ ਬੈਠਾ, ਸਾਡੇ ਕੋਲ ਪਰਿਵਾਰ ਨਹੀਂ ਹੈ, ਅਸੀਂ ਇੱਕ ਦੂਜੇ ਦਾ ਪਰਿਵਾਰ ਹੈ, ਚਾਹੇ ਸਾਡਾ ਬਲੱਡ ਰਿਲੇਸ਼ਨ ਨਹੀਂ ਹੈਗਾ, ਅਸੀਂ ਗੁਰੂ ਭਾਈ ਆ, ਇੱਕ ਖਿੱਤੇ ਚੋਂ ਆਏ ਆ, ਐਟਲੀਸਟ ਇਹ ਸਾਡਾ ਮਾਣ ਬਣਦਾ ਹੈ। ਮੈਨੂੰ ਅਜੇ ਵੀ ਉਹ ਦਿਨ ਯਾਦ ਹੈ ਜਦੋਂ ਮੈਂ ਲਾਟਰੋਪ ਯੂਨੀਵਰਸਿਟੀ 'ਚ ਸਟੂਡੈਂਟ ਆਇਆ ਸੀ, ਉੱਥੇ ਇੱਕ ਵੀਰ ਬੱਸ ਦੇ ਵਿੱਚ ਬੱਸ ਚਲਾ ਰਿਹਾ ਸੀ, ਪੱਗ ਵਾਲਾ। ਮਤਲਬ ਮੇਰੀ ਖੁਸ਼ੀ ਦਾ ਜਿਹੜਾ ਵਰਡ ਨਹੀਂ ਮੇਰੇ ਕੋਲ ਹੈਗੇ, ਮੈਂ ਪਹਿਲਾ ਪੱਗ ਵਾਲਾ ਦੇਖਿਆ, ਮੈਂ ਕਿਹਾ ਯਾਰ ਸ਼ੁਕਰ ਹੈ ਵਾਹਿਗੁਰੂ ਦਾ ਵੀ ਕੋਈ ਹੈਗਾ ਹੈ ਇੱਥੇ। ਸੋ ਕਹਿੰਦੇ ਹੁੰਦੇ ਨੇ ਆਪਦਾ ਵੱਡੂਗਾ ਸ਼ਾਮੇ ਛੁੱਟੂਗਾ। ਸੋ ਐਟਲੀਸਟ ਵੀ ਨੀਡ ਟੂ ਕਮ ਅਪ ਔਨ ਦ ਸਟੇਜ ਕਿ ਅਸੀਂ ਇੱਕ ਦੂਜੇ ਦੀ ਹੈਲਪ ਕਰੀਏ। ਸੋ ਅਗਲੀ ਮੈਂ ਬਾਹਰ ਗੱਲ ਟਰੈਕ ਨਾ ਕਰਦਾ, ਚਲਾ ਮੈਂ ਭਾਜੀ ਨੂੰ ਕਹਿੰਦਾ ਕਿ ਸਟੇਜ ਤੇ ਆਉਣ ਤੇ ਉਹ ਆਪਦੇ ਐਕਸਪੀਰੀਅੰਸ ਐਡਵਾਈਸ ਜਿਹੜੀ ਕਮਿਊਨਿਟੀ ਨਾਲ ਸ਼ੇਅਰ ਕਰਨ ਜੀ। ਥੈਂਕ ਯੂ ਜੀ। ਵੈਸੇ ਤਾਂ ਕੋਈ ਐਡੀ ਗੱਲ ਰਹੀ ਨਹੀਂ ਜਿਹੜੀ ਮੈਂ ਹੁਣ ਤੁਹਾਨੂੰ ਦੱਸਾਂ, ਕਿਉਂਕਿ ਮੇਰੇ ਤੋਂ ਜ਼ਿਆਦਾ ਸਿਆਣੇ ਬੰਦਿਆਂ ਨੇ ਬਹੁਤ ਵਧੀਆ ਤਰੀਕੇ ਦੇ ਨਾਲ, ਜਿਹੜੇ ਵੈਲ ਐਜੂਕੇਟਡ ਬੰਦੇ ਸੀਗੇ, ਉਹਨਾਂ ਨੇ ਤੁਹਾਡੇ ਨਾਲ ਸ਼ੇਅਰ ਕੀਤਾ, ਬਾਹਰੋਂ ਵੀ ਕੀਤਾ ਤੇ ਇੱਥੋਂ ਵੀ ਸਾਡੀ ਕਮਿਊਨਿਟੀ ਦੇ ਵਿੱਚੋਂ ਵੀ ਜਿਹੜੇ ਇਹ ਚੀਜ਼ਾਂ ਦਾ ਐਕਸਪੀਰੀਅੰਸ ਜਿਨ੍ਹਾਂ ਨੂੰ ਸੀਗਾ ਜਾਂ ਜਿਨ੍ਹਾਂ ਨੇ ਇੱਦਾਂ ਦੀਆਂ ਸਿਚੁਏਸ਼ਨਸ ਹੈਂਡਲ ਕੀਤੀਆਂ। ਪਰ ਫਿਰ ਵੀ ਤੁਸੀਂ ਚਲੋ ਮੈਨੂੰ ਟਾਈਮ ਦਿੱਤਾ, ਮੈਨੂੰ ਪਹਿਲਾਂ ਪਤਾ ਹੁੰਦਾ ਤਾਂ ਮੈਂ ਥੋੜ੍ਹੀ ਜਿਹੀ ਤਿਆਰੀ ਵੀ ਕਰ ਲੈਂਦਾ। ਬਿਨਾਂ ਤਿਆਰੀ ਤੋਂ ਕਹਿੰਦੇ ਹੁੰਦੇ ਕਈ ਵਾਰੀ ਬੋਲਿਆ ਟਿਕਾਣੇ ਵੀ ਲੱਗ ਜਾਂਦਾ। ਜਿੱਦਾਂ ਮੇਰੇ ਵੀਰ ਸ਼ੇਰਗਿੱਲ ਭਾਜੀ ਨੇ ਦੱਸਿਆ ਸੀਗਾ ਵੀ ਜਿਹੜਾ ਕੰਪੇਅਰ ਆ ਜਾਂ ਸਿਚੁਏਸ਼ਨ ਜਦੋਂ ਸਾਡੀ ਵਰਸ ਹੁੰਦੀ ਆ, ਉਦੋਂ ਸਾਨੂੰ ਹੁੰਦੀ ਉਦੋਂ ਆ ਜਦੋਂ ਸਾਡੀ ਐਕਸਪੈਕਟੇਸ਼ਨ ਬਹੁਤ ਹਾਈ ਹੁੰਦੀ ਆ,
ਤੇ ਸਾਨੂੰ ਅਸੀਂ ਉਹਨਾਂ ਅਚੀਵ ਨਹੀਂ ਕਰ ਪਾਉਂਦੇ। ਸਾਡੀ ਜਿਹੜੀ ਪੇਸ਼ੈਂਸ ਆ ਉਹ ਰਨ ਆਊਟ ਹੋ ਜਾਂਦੀ ਆ। ਅਸੀਂ ਸੋਚਦੇ ਹਾਂ ਵੀ ਆਹੀ ਟਾਈਮ ਸੀਗਾ, ਜੇ ਇਹ ਨਿਕਲ ਗਿਆ, ਜੇ ਅਸੀਂ ਐਸ ਸੈਟਰਡੇ ਟੈਕਸੀ ਚੋਂ $300 ਨਾ ਕਮਾਇਆ ਜਾਂ ਉੱਪਰ ਚੋਂ, ਤਾਂ ਅਗਲਾ ਤਾਂ ਸੈਟਰਡੇ ਨਹੀਂ ਆਉਣਾ। ਉਹ ਚੀਜ਼ ਸਾਨੂੰ ਫਿਰ ਫਿਕਰ ਕਰ ਦਿੰਦੀ ਆ। ਬਾਕੀ ਸਾਡੇ ਮਿੱਤਰ ਦੋਸਤ ਜਿਹੜੇ ਹੁੰਦੇ ਉਹ ਜਦੋਂ ਗੱਲਬਾਤ ਕਰਦੇ ਆ, ਉਹਨਾਂ ਦੀਆਂ ਚੀਜ਼ਾਂ ਦੇਖ ਕੇ, ਉਹਨਾਂ ਦੀਆਂ ਰੇਂਜਾਂ ਦੇਖ ਕੇ, ਜਾਂ ਉਹਨਾਂ ਦੇ ਵਿੱਚ ਵੱਜਦੇ ਗਾਣੇ ਦੇਖ ਕੇ ਅਸੀਂ ਸੋਚਣ ਲੱਗ ਪੈਂਦੇ ਹਾਂ ਵੀ ਸਾਡੇ ਕੋਲ ਕਿਉਂ ਹੈ ਨਹੀਂ। ਅਸੀਂ ਇਹ ਤਾਂ ਪੁੱਛਦੇ ਨਹੀਂ ਉਹਨਾਂ ਨੂੰ ਭਾਈ ਲੋਨ ਤੇ ਲਈ ਆ ਕਿ ਤੁਸੀਂ ਕਮਾ ਕੇ ਲਈ ਆ। ਇਸ ਕਰਕੇ ਇਹ ਚੀਜ਼ਾਂ ਜਿਹੜੀਆਂ ਇਸ਼ੂ ਜਿਹੜੇ ਹੁੰਦੇ ਆ, ਉਹਦਾ ਟ੍ਰਿਗਰ ਕੋਈ ਵੀ ਹੋ ਸਕਦਾ ਆ। ਹਰ ਬੰਦੇ ਦੇ ਅੰਦਰ ਖੁਸ਼ੀ ਤੇ ਗਮੀ ਦੋ ਚੀਜ਼ਾਂ ਪ੍ਰਮਾਤਮਾ ਨੇ ਪਾਈਆਂ ਹੁੰਦੀਆਂ। ਜਿੱਦਾਂ ਗੁਰਬਾਣੀ ਕਹਿੰਦੇ ਸੁੱਖ ਦੁੱਖ ਦੋਏ ਕੱਪੜੇ ਪਹਿਰੇ ਚਲੇ ਮਨੁੱਖ, ਇਹ ਦੁੱਖ ਵੀ ਤੇ ਸੁੱਖ ਵੀ। ਜੇ ਕੋਈ ਬੰਦਾ ਕਹੇ ਵੀ ਅਸੀਂ ਜਿੰਨਾ ਚਿਰ ਡਾਕਟਰ ਦੀ ਹੈਲਪ ਨਹੀਂ ਲੈਣੀ ਜਾਂ ਅਸੀਂ ਸੈਮੀਨਾਰ ਨਹੀਂ ਕਰਾਉਣੇ, ਤਾਂ ਸਾਨੂੰ ਪਤਾ ਨਹੀਂ ਦੁੱਖ ਹੀ ਸਾਰੇ ਮਹਿਸੂਸ ਹੋਈ ਜਾਣੇ ਆ, ਦੁੱਖ ਹੀ ਸਾਡੀ ਜ਼ਿੰਦਗੀ ਨੂੰ ਸਾਨੂੰ ਜਕੜੀ ਰੱਖਣਾ। ਜਾਂ ਅਸੀਂ ਇਹ ਸੋਚੀਏ ਵੀ ਜੇ ਅਸੀਂ ਇਹੋ ਜਿਹੇ ਬੰਦਿਆਂ ਨਾਲ ਗੱਲਬਾਤ ਕਰਦੇ ਹਾਂ ਜਾਂ ਡਾਕਟਰਾਂ ਕੋਲ ਜਾਂਦੇ ਹਾਂ ਜਾਂ ਦਵਾਈਆਂ ਖਾਂਦੇ ਹਾਂ, ਐਂਟੀ ਡਿਪਰੈਸ਼ਨ ਜਿਹੜੀਆਂ ਦਵਾਈਆਂ ਖਾ ਕੇ ਅਸੀਂ ਫਿਰ ਹੱਸਦੇ ਖੇਡਦੇ ਰਹਿਣਾ, ਇਹ ਨਹੀਂ ਗੱਲ ਹੁੰਦੀ। ਕੋਈ ਚੀਜ਼ਾਂ ਤੁਹਾਡੀ ਬੋਡੀ ਦੇ ਵਿੱਚ ਪਰਮਾਤਮਾ ਵੱਲੋਂ ਪਾਈਆਂ ਹੁੰਦੀਆਂ। ਜਦੋਂ ਉਹ ਤੁਹਾਡੀਆਂ ਸੋਚਾਂ ਦੇ ਹਿਸਾਬ ਨਾਲ, ਜਿੱਦਾਂ ਸਾਡਾ ਸਰੀਰ ਆ, ਉਹ ਸਾਡੀ ਜਿਹੜੀ ਫਿਜ਼ੀਕਲ ਹੈਲਥ ਆ, ਉਹ ਤਾਂ ਨਿਊਟਰੀਐਂਟ ਤੇ ਚੱਲਦੀ ਆ। ਜੇ ਸਾਡੇ 'ਚ ਕਿਸੇ ਨਿਊਟਰੀਐਂਟ ਦੀ ਘਾਟ ਹੋ ਜਾਂਦੀ ਆ ਤੇ ਉਹ ਸਾਨੂੰ ਉਹਦੀ ਡੈਫੀਸ਼ੈਂਸੀ ਦੇ ਨਾਲ ਕਈ ਵਾਰੀ ਦਰਦ ਮਹਿਸੂਸ ਹੁੰਦਾ, ਕਈ ਵਾਰੀ ਸਾਡੇ 'ਚ ਖੂਨ ਦੀ ਘਾਟ ਹੋ ਜਾਂਦੀ ਆ, ਕਈ ਵਾਰੀ ਖੂਨ ਬਣਾਉਣ ਦੇ ਲਈ ਰੈਸਪੀ ਨਹੀਂ ਪੂਰੀ ਹੁੰਦੀ, ਫੋਲਿਕ ਐਸਿਡ ਘੱਟ ਜਾਵੇ, ਬਾਕੀ ਸਾਰੀਆਂ ਚੀਜ਼ਾਂ ਹੁਣ ਖੂਨ ਨਹੀਂ ਬਣਦਾ, ਉਹਦੇ ਨਾਲ ਹੋਰ ਚੀਜ਼ਾਂ ਵੱਧ ਜਾਂਦੀਆਂ ਪ੍ਰੋਬਲਮਾਂ। ਇਸੇ ਤਰ੍ਹਾਂ ਜਿਹੜੀ ਸਾਡਾ ਮੈਂਟਲ ਹੈਲਥ ਆ ਸਾਡੀ, ਉਹ ਕੈਮੀਕਲਸ ਤੇ ਡਿਪੈਂਡ ਕਰਦੀ ਆ। ਉਹ ਸਾਡੀ ਸੋਚ ਨਾਲ ਜ਼ਿਆਦਾ ਡਿਪੈਂਡ ਕਰਦੀ ਹੈ। ਜਦੋਂ ਅਸੀਂ ਕੁਛ ਸੋਚਦੇ ਹਾਂ, ਜੇ ਅਸੀਂ ਨੈਗੇਟਿਵ ਸੋਚ ਰੱਖਣ ਲੱਗ ਪਏ ਜਾਂ ਨੈਗੇਟਿਵ ਬੰਦੇ ਸਾਡੇ ਆਲੇ ਦੁਆਲੇ ਹੋਏ, ਜਾਂ ਸਾਨੂੰ ਕਈ ਵਾਰੀ ਵਹਿਮ ਹੋ ਜਾਂਦਾ ਵੀ ਰੱਬ ਮੇਰੇ ਨਾਲ ਹੀ ਮਾੜਾ ਕਿਉਂ ਕਰਦਾ। ਅਸੀਂ ਦੂਜੇ ਦੀਆਂ ਗੱਲਾਂ ਸੁਣੀਆਂ ਨਹੀਂ ਹੁੰਦੀਆਂ, ਸਾਨੂੰ ਲੱਗਦਾ ਵੀ ਜੋ ਕੁਛ ਹੋਇਆ ਸਾਡੇ ਨਾਲ ਹੀ ਹੋਇਆ। ਉਹ ਜਦੋਂ ਅਸੀਂ ਏਦਾਂ ਸੋਚਦੇ ਹਾਂ, ਸਾਡੀ ਜਿਹੜੀ ਨੈਗੇਟਿਵ ਸੋਚ ਆ, ਸਾਡੇ ਹਾਰਮੋਨਸ ਆ ਜਿਹੜੇ ਉਹ ਨੈਗੇਟਿਵ ਪ੍ਰੋਡਿਊਸ ਹੋਣ ਲੱਗ ਪੈਂਦੇ ਆ। ਫਿਰ ਅਸੀਂ ਭਾਵੇਂ ਜ਼ੋਰ ਲਾ ਲਈਏ, ਸਾਡੇ ਮੂਹਰੇ ਕੋਈ ਚੁਟਕਲੇ ਸੁਣਾ ਲਵੇ, ਕੋਈ ਨੱਚ ਲਵੇ, ਕੋਈ ਕੁਛ ਕਰ ਲਵੇ, ਨਾ ਸਾਨੂੰ ਟੀਵੀ ਚੰਗਾ ਲੱਗਦਾ, ਨਾ ਸਾਨੂੰ ਫਿਰ ਪੈਸਾ ਚੰਗਾ ਲੱਗਦਾ, ਨਾ ਬੱਚੇ ਚੰਗੇ ਲੱਗਦੇ ਆ। ਵਾਈਫ ਤਾਂ ਹੋ ਸਕਦਾ ਪਹਿਲਾਂ ਹੀ ਨਾ ਚੰਗੀ ਲੱਗਦੀ ਹੋਵੇ, ਉਹ ਵੀ ਨਹੀਂ ਲੱਗਦੀ। ਉਹ ਕੋਈ ਗੱਲ ਕਰਨ ਲੱਗਦੀ ਆ ਤਾਂ ਵੀ ਸਾਨੂੰ ਮਤਲਬ ਜੀ ਕਰਦਾ ਅੰਦਰ ਵੜ ਜਾਓ, ਤੁਸੀਂ ਕਿਸੇ ਨਾਲ ਗੱਲ ਨਾ ਕਰੋ, ਕਿਉਂਕਿ ਤੁਹਾਡੇ ਹਾਰਮੋਨ ਇਹੋ ਜਿਹੇ ਆ ਜਿਹੜੇ ਪ੍ਰੋਡਿਊਸ ਹੋਣ ਲੱਗ ਪੈਂਦੇ ਆ। ਫਿਰ ਡਾਕਟਰ ਕੀ ਕਰਦੇ ਆ, ਜਦੋਂ ਆਪਾਂ ਡਾਕਟਰ ਕੋਲ ਜਾਈਦਾ, ਇਹਦੀ ਕੋਈ 1980 ਤੋਂ ਲੈ ਕੇ ਰਿਸਰਚ ਸ਼ੁਰੂ ਹੋਈ ਆ, ਥੋੜੀ 90 'ਚ ਜਾ ਕੇ ਜ਼ਿਆਦਾ। ਹੁਣ ਆਸਟ੍ਰੇਲੀਆ ਦੇ ਅੰਕੜੇ ਵੀ 4 ਮਗਰ 1 ਬੰਦਾ ਜਿਹੜਾ ਮੈਂਟਲ ਇਲਨੈਸ ਦਾ ਸ਼ਿਕਾਰ ਆ। ਬੰਦੇ ਬਹੁਤ ਵਧੀ ਜਾਂਦੇ ਆ, ਬੰਦਿਆਂ ਦਾ ਮਤਲਬ ਵੀ ਵਿੱਚ ਲੇਡੀਜ਼ ਵੀ, ਸਾਰੇ ਪਰਸਨ। ਉਹਦੇ ਕਰਕੇ ਰਿਸਰਚ ਵੀ ਜਿੰਨੀ ਪ੍ਰੋਬਲਮ ਵੱਧਦੀ ਆ, ਉਨੀ ਰਿਸਰਚ ਦੇ ਪੈਸੇ ਵੀ ਸਰਕਾਰਾਂ ਨੇ ਵੱਧ ਲਾਉਣੇ ਸ਼ੁਰੂ ਕੀਤੇ, ਹੈਲਥ ਡਿਪਾਰਟਮੈਂਟਾਂ ਨੇ। ਉਹਦੇ ਕਰਕੇ ਰਿਸਰਚ ਤੋਂ ਬਾਅਦ ਫਿਰ ਪਤਾ ਲੱਗਦਾ ਆ ਵੀ ਤੁਹਾਨੂੰ ਕਿਹੜੀਆਂ ਚੀਜ਼ਾਂ ਆ ਜਿਹੜੀਆਂ ਕੰਟਰੀਬਿਊਟ ਕਰਦੀਆਂ, ਕਿਹੜੀ ਚੀਜ਼ ਤੁਹਾਨੂੰ ਉਹਦੇ ਚੋਂ ਬਾਹਰ ਕੱਢ ਸਕਦੀ ਆ। ਜੇ ਤਾਂ ਬੰਦਾ ਥੋੜਾ ਬਾਹਲਾ ਸੈਡ ਆ, ਥੋੜੀ ਜਿਹੀ ਉਹਦੇ 'ਚ ਉਦਾਸੀ ਆਈ ਆ, ਤਾਂ ਹੋ ਸਕਦਾ ਉਹਨੂੰ ਕੋਈ ਨਾ ਕੋਈ ਬੰਦਾ, ਯਾਰ ਮਿੱਤਰ, ਕੋਈ ਰਿਸ਼ਤੇਦਾਰ, ਕੋਈ ਗੱਲਬਾਤ ਕਰਕੇ ਹੌਸਲਾ ਦੇ ਦਿੰਦਾ ਜਾਂ ਉਹਨੂੰ ਸਮਝਾ ਦਿੰਦਾ। ਉਹ ਉਲਝਿਆ ਰਹਿੰਦਾ ਵੀ ਮੇਰੇ ਤੋਂ ਆਹ ਸਵਾਲ ਨਿਕਲਦਾ ਨਹੀਂ, ਉਹ ਕੱਢ ਦਿੰਦਾ। ਉਹ ਤੋਂ ਬਾਅਦ ਫਿਰ ਥੋੜੇ ਜਿਹੇ ਐਕਸਪਰਟ ਬੰਦੇ, ਫਿਰ ਉਹ ਤੋਂ ਬਾਅਦ ਡਾਕਟਰ, ਸਾਈਕੋਲੋਜਿਸਟ, ਸਾਈਕੈਟ੍ਰਿਕ, ਸਾਰੇ ਦਵਾਈ ਦੇ ਨਾਲ ਗੱਲਾਂ ਦੇ ਨਾਲ ਦਵਾਈ ਡਿਪੈਂਡ ਆ ਵੀ ਉਹ ਕਿੱਥੇ ਤੱਕ ਉਸ ਚੀਜ਼ ਨੂੰ ਉਹਦੇ ਅੰਦਰ ਘਰ ਕਰ ਚੁੱਕੀ ਹੁੰਦੀ ਹੈ। ਜਦੋਂ ਹੌਲੀ ਹੌਲੀ ਉਹ ਚੀਜ਼ ਜ਼ਿਆਦਾ ਡੰਗਾਈ ਦੇ ਵਿੱਚ ਘਰ ਕਰ ਜਾਵੇ, ਤਾਂ ਫਿਰ ਉਹਨੂੰ ਕੱਢਣ ਨੂੰ ਵੀ ਜ਼ਿਆਦਾ ਟਾਈਮ ਲੱਗਦਾ। ਜੇ ਉੱਤੇ ਆ ਪ੍ਰੋਬਲਮ ਜੜ੍ਹਾਂ, ਤੇ ਛੇਤੀ ਪੱਟੀ ਜਾਂਦੀ ਆ। ਜੇ ਡੰਗਾਈ ਦੇ ਵਿੱਚ ਹੋਵੇ ਤਾਂ ਉਹਨੂੰ ਟਾਈਮ ਲੱਗਦਾ। ਇਸ ਕਰਕੇ ਜਿੰਨੀਆਂ ਵੀ ਗੱਲਾਂ ਸੁਣੀਆਂ ਜਾਂ ਅੱਜ ਇੱਥੇ ਆਣ ਕੇ ਸਿੱਖੀਆਂ, ਨਵੀਆਂ ਬਹੁਤ ਸਿੱਖਣ ਨੂੰ ਮਿਲਦੀਆਂ। ਉਹਦੇ 'ਚੋਂ ਅਸੀਂ ਇੱਕ ਤਾਂ ਆਪਾਂ ਗੱਲਬਾਤ ਇੱਕ ਦੂਜੇ ਨਾਲ ਸ਼ੇਅਰ ਕਰੀਏ, ਘੱਟੋ ਘੱਟ ਆਪਣੇ ਮਨ ਦਾ ਬੋਝ ਹੀ ਹਲਕਾ ਹੋ ਜਾਂਦਾ। ਦੂਜਾ ਇਹ ਆ ਵੀ ਕਈ ਵਾਰੀ ਕਿਸੇ ਚੀਜ਼ ਦਾ ਹੱਲ ਇੱਕ ਬੰਦੇ ਕੋਲ ਨਹੀਂ ਹੁੰਦਾ, ਹੋ ਸਕਦਾ ਦੂਜੇ ਕੋਲ ਹੋਵੇ। ਜ਼ਰੂਰੀ ਨਹੀਂ ਹੁੰਦਾ ਵੀ ਸਾਰੇ ਦੁਨੀਆ ਤੇ ਜਦੋਂ ਆਪਾਂ ਬਹਿ ਜਾਂਦੇ ਢੇਰੀ ਢਾਹ ਕੇ ਵੀ ਆਹ ਕੰਮ ਹੋਣਾ ਹੀ ਨਹੀਂ। ਜਦੋਂ ਤੁਸੀਂ ਥੱਕ ਹਾਰ ਕੇ ਬਹਿ ਜਾਂਦੇ ਆ, ਹਫ਼ਤੇ 10 ਦਿਨ 'ਚ ਤੁਹਾਡੇ ਦਿਮਾਗ 'ਚ ਜੇ ਚੱਲੀ ਜਾਂਦੀ ਹੈ ਨਾ ਉਹ ਚੀਜ਼ ਐਪ, ਤਾਂ ਆਪਣੇ ਆਪ ਕੋਈ ਸੋਲੂਸ਼ਨ ਆ ਜਾਂਦਾ। ਉਦੋਂ ਤੁਸੀਂ ਇੱਕਦਮ ਸੁੱਤੇ ਪਏ ਵੀ, ਅੱਧੇ ਸੁੱਤੇ ਵੀ ਉੱਠ ਕੇ ਕਹਿੰਦੇ ਵੀ ਹੁਣੇ ਹੀ ਸ਼ੁਰੂ ਕਰਾਂ, ਹੁਣ ਮੈਨੂੰ ਹੱਲ ਲੱਭ ਪਿਆ। ਇਸ ਕਰਕੇ ਹਰ ਚੀਜ਼ ਦਾ ਹੱਲ ਹੁੰਦਾ, ਹਰ ਪ੍ਰੋਬਲਮ ਦਾ ਵੀ ਹੱਲ ਹੁੰਦਾ, ਪਰ ਡਿਪੈਂਡ ਆ ਵੀ ਉਹ ਕਿਹਦੇ ਕੋਲ ਹੁੰਦਾ, ਕਦੋਂ ਹੁੰਦਾ ਤੇ ਕਿੱਦਾਂ ਕਰਨਾ। ਜਦੋਂ ਉਹ ਚੀਜ਼ ਪਤਾ ਲੱਗ ਗਈ, ਉਦੋਂ ਜਿਹੜੀਆਂ ਲੜਾਈਆਂ ਝਗੜੇ ਆ ਪਰਿਵਾਰਾਂ ਦੇ ਵਿੱਚ, ਉਹ ਤਕਰੀਬਨ ਹਰ ਇੱਕ ਦੇ ਹੁੰਦੇ ਆ।
ਹਿਊਮਨ ਬੀਇੰਗ ਜਿਹੜੀ ਹਿਊਮਨ ਨੇਚਰ ਆ ਉਹ ਇਹੀ ਆ। ਸਾਡੇ ਭਾਜੀ ਹੁਣੀ ਕਹਿੰਦੇ ਹੁੰਦੇ ਆ ਮੋਹਨ ਸਿੰਘ ਜੀ ਵੀ ਪਰਮਾਤਮਾ ਨੇ ਰੱਬ ਨੇ ਜਦੋਂ ਇਨਸਾਨ ਨੂੰ ਬਣਾਇਆ ਉਹਦੇ ਕੰਨ 'ਚ ਇਹ ਫੂਕ ਮਾਰ ਦਿੱਤੀ ਵੀ ਤੇਰੇ ਨਾਲੋਂ ਸਿਆਣਾ ਮੈਂ ਹੋਰ ਕੋਈ ਨਹੀਂ ਬਣਾਇਆ, ਬਸ ਤੈਨੂੰ ਸਿਆਣਾ ਬਣਾਤਾ। ਉਹ ਜਿਹੜੀ ਫੂਕ ਹੈ ਸਾਰਿਆਂ ਦੇ ਮਾਰੇ ਹੋਈ ਆ। ਜਦੋਂ ਕੋਈ ਬੰਦਾ ਕਿਸੇ ਨਾਲ ਗੱਲ ਕਰਦਾ ਉਹ ਕਹਿੰਦਾ ਯਾਰ ਸਿਆਣਾ ਰੱਬ ਨੇ ਮੈਨੂੰ ਬਣਾਇਆ, ਫੂਕ ਮੇਰੇ ਕੰਨ 'ਚ ਮਾਰੀ ਆ, ਗੱਲਾਂ ਇਹ ਮੈਨੂੰ ਦੱਸ ਰਿਹਾ। ਇਸ ਕਰਕੇ ਇੱਕ ਤਾਂ ਇਹ ਪ੍ਰੋਬਲਮ ਆ ਜਾਂਦੀ ਆ ਵੀ ਹਾਂਜੀ ਚਾਵਲਾ ਸਾਹਿਬ ਜੀ ਐਗਰੀ ਹਾਂਜੀ। ਤੇ ਉਹ ਚੀਜ਼ਾਂ ਜਿਹੜੀਆਂ ਆ ਬੰਦਾ ਜਦੋਂ ਆਪਣੇ ਆਪ ਨੂੰ ਜ਼ਿਆਦਾ ਸਿਆਣਾ ਸਮਝਣ ਲੱਗ ਪੈਂਦਾ ਤੇ ਉਹਦੇ ਤੋਂ ਉਹ ਮਸਲੇ ਦਾ ਹੱਲ ਨਹੀਂ ਹੁੰਦਾ। ਤੇ ਉਹਨੂੰ ਲੱਗਦਾ ਵੀ ਮੇਰੇ ਨਾਲੋਂ ਜਦੋਂ ਕੋਈ ਹੋਰ ਸਿਆਣਾ ਹੀ ਹੈ ਨਹੀਂ, ਇਸ ਮਸਲੇ ਦਾ ਹੱਲ ਕਿਤੇ ਹੋਰ ਵੀ ਹੈ ਨਹੀਂ। ਇਸ ਕਰਕੇ ਇਹ ਨਹੀਂ ਹੁੰਦਾ ਗੱਲ, ਬੰਦੇ ਸਾਰੇ ਸਿਆਣੇ ਹੁੰਦੇ ਆ, ਪਰ ਪਰਮਾਤਮਾ ਨੇ ਕਿਸੇ 'ਚ ਕੋਈ ਗੁਣ ਪਾਇਆ ਹੁੰਦਾ, ਕਿਸੇ 'ਚ ਕੋਈ ਗੁਣ ਪਾਇਆ ਹੁੰਦਾ। ਜੇ ਮਿਲਖਾ ਸਿੰਘ ਬਹੁਤ ਤੇਜ਼ ਧੜਾਕ ਸੀਗਾ ਤੇ ਕੋਈ ਵਧੀਆ ਹਾਕੀ ਖੇਡਦਾ ਹੋਊਗਾ, ਕੋਈ ਵਧੀਆ ਭਲਵਾਨ ਹੋਊਗਾ, ਕੋਈ ਵਧੀਆ ਐਕਟਰ ਹੋਊਗਾ, ਕੋਈ ਵਧੀਆ ਸਿੰਗਰ ਹੋਊਗਾ, ਕੋਈ ਵਧੀਆ ਲਿਖਾਰੀ ਹੋਊਗਾ। ਹਰ ਇੱਕ ਨੂੰ ਗੁਣ ਦੇ ਕੇ ਪਰਮਾਤਮਾ ਨੇ ਭੇਜਿਆ, ਕਿਸੇ ਨੂੰ ਨਗੁਣਾ ਨਹੀਂ ਭੇਜਿਆ ਦੁਨੀਆ ਦੇ ਉੱਤੇ। ਗੁਣ ਸਾਰਿਆਂ 'ਚ ਹੁੰਦੇ ਆ। ਕੋਈ ਬੰਦਾ ਕਿਸੇ ਗੁਣ ਨੂੰ ਜ਼ਿਆਦਾ ਪ੍ਰਗਟ ਕਰ ਲੈਂਦਾ ਆਪਣੇ ਅੰਦਰੋਂ, ਕਿਸੇ ਨੂੰ ਜ਼ਿਆਦਾ ਪੋਲਿਸ਼ ਕਰ ਲੈਂਦਾ, ਜ਼ਿਆਦਾ ਤਰਾਸ਼ ਲੈਂਦਾ। ਜਿਹੜਾ ਵਧੀਆ ਬੁੱਤ ਤਰਾਸ਼ ਹੁੰਦਾ ਆ ਉਹ ਪੱਥਰ ਦੇ ਵਿੱਚੋਂ ਵਧੀਆ ਅਸਲੀ ਇਨਸਾਨ ਵਰਗੀ ਮੂਰਤ ਤਰਾਸ਼ ਕੇ ਰੱਖ ਲੈਂਦਾ। ਇਸ ਕਰਕੇ ਕਈ ਜਿਹੜੇ ਸਕਲਪਚਰ ਹੁੰਦੇ ਆ ਕੂੜੇ ਕਵਾੜ ਦੇ ਵਿੱਚੋਂ ਹੀ ਇਹੋ ਜਿਹੀਆਂ ਚੀਜ਼ਾਂ ਕੱਢ ਕੇ ਰੱਖ ਦਿੰਦੇ ਆ ਵੀ ਬੰਦਾ ਹੈਰਾਨ ਹੋ ਜਾਂਦਾ ਦੇਖ ਕੇ। ਏਦਾਂ ਹੀ ਬਹੁਤ ਬੰਦੇ ਸਾਡੇ ਸਮਾਜ ਵਿੱਚ ਔਰ ਸਾਰੀ ਦੁਨੀਆ ਦੇ ਵਿੱਚ ਹੀ ਸਾਰੇ ਸਮਾਜਾਂ 'ਚ ਏਦਾਂ ਦੇ ਹੁੰਦੇ ਆ ਜਿਹੜੇ ਪ੍ਰੋਬਲਮਾਂ ਦੇ ਵਿੱਚੋਂ ਵੀ ਪੋਜ਼ਿਟਿਵਿਟੀ ਕਰ ਦਿੰਦੇ ਆ। ਕਈ ਵਾਰੀ ਪ੍ਰੋਬਲਮ ਆਉਂਦੀ ਆ। ਆਸਟ੍ਰੇਲੀਆ ਦਾ ਜਿਹੜਾ ਵੈਦਰ ਆ ਤੁਹਾਨੂੰ ਪਤਾ ਆਸਟ੍ਰੇਲੀਆ ਦੀ ਧਰਤੀ ਆ ਜਿਹੜੀ ਉਹ ਬੜੇ ਡਿਜ਼ਾਸਟਰ ਇੱਥੇ ਹੁੰਦੇ ਆ, ਨੈਚੁਰਲ ਆ, ਬੜੇ ਚਿਰ ਤੋਂ ਹੁੰਦੇ ਆ। ਲੋਕ ਕਹਿੰਦੇ ਜਦੋਂ ਬੁਸ਼ ਫਾਇਰ ਹੁੰਦੀ ਆ ਤੇ ਉਦੋਂ ਜਿਹੜੀਆਂ ਦਰਖਤਾਂ ਦੇ ਗਮਸੜੀ ਦੇ ਟਾਹਣੀਆਂ ਪੱਤੇ ਡਿੱਗ ਡਿੱਗ ਕੇ ਇੰਨੇ ਚੜੇ ਹੁੰਦੇ ਉਹਨਾਂ ਦੇ ਥੱਲੇ ਜਿਹੜੇ ਬੀਜ ਹੁੰਦੇ ਆ ਉੱਗ ਨਹੀਂ ਸਕਦੇ। ਜਦੋਂ ਬੁਸ਼ ਫਾਇਰ ਆਉਂਦੀ ਆ ਉਤੋਂ ਲੂ ਹੋ ਜਾਂਦਾ ਤੇ ਨਵੇਂ ਉਂਗਰਦੇ ਆ ਜਿਹੜੇ ਟਰੀ ਆ। ਇਸ ਕਰਕੇ ਉਹਨਾਂ ਦੀ ਇਹ ਥਿਊਰੀ ਬਣੀ ਆ ਵੀ ਜਦੋਂ ਹੜ੍ਹ ਆਉਂਦੇ ਆ ਉਹ ਪਹਾੜਾਂ ਦੇ ਵਿੱਚੋਂ ਜਿਹੜੀ ਰਿਚ ਸੋਇਲ ਆ ਉਹ ਨਾਲ ਲਿਆਉਂਦੇ ਆ, ਉਹ ਫਲੈਟ ਲੈਂਡ ਤੇ ਜਾ ਕੇ ਛੱਡਦੇ ਆ ਤੇ ਉਹ ਪ੍ਰੋਡਕਟਿਵ ਲੈਂਡ ਜਿਹੜੀ ਫਰਟਾਈਲ ਲੈਂਡ ਹੋ ਜਾਂਦੀ ਆ। ਇੱਦਾਂ ਦੀਆਂ ਬਹੁਤ ਚੀਜ਼ਾਂ ਆ ਜਿਹੜੀਆਂ ਸਾਨੂੰ ਲੱਗਦਾ ਵੀ ਪ੍ਰੋਬਲਮ ਆਈ ਆ, ਹਨੇਰੀ ਆਈ ਆ, ਕਈ ਵਾਰੀ ਤਾਂ ਉਹ ਫਾਇਦਾ ਵੀ ਕਰ ਜਾਂਦੀ ਆ, ਕਈ ਵਾਰੀ ਮੀਂਹ ਜ਼ਿਆਦਾ ਪੈਂਦੇ ਆ ਉਹ ਗੰਦਗੀ ਵਾਸ਼ ਕਰ ਦਿੰਦੇ ਆ। ਹਰ ਦੇ ਟਾਈਮ ਸਾਨੂੰ ਲੱਗਦਾ ਕਿਉਂਕਿ ਸਾਨੂੰ ਨਹੀਂ ਪਤਾ ਹੁੰਦਾ, ਅਸੀਂ ਪਰਮਾਤਮਾ ਨੂੰ ਨੁਕਸ ਕੱਢਣ ਲੱਗ ਪੈਂਦੇ ਆ। ਰੱਬਾ ਮੀਂਹ ਕਦ ਬੰਦ ਕਰਨੇ ਆ ਵੀ ਉਹਨੇ ਬਟਨ ਲਾਇਆ ਜਿਹੜਾ ਤੁਸੀਂ ਦੱਬ ਦੋਗੇ ਬੰਦ ਕਰ ਦਿਓ। ਉਹ ਨਿਆਣਾ ਜਿਹੜਾ ਕਰਦਾ ਕਰੀ ਜਾਣ ਦਿਓ। ਜਿਹੜੀ ਚੀਜ਼ ਆਪਣੇ ਵੱਸ ਨਹੀਂ ਹੈ ਉਹਦੇ ਤੇ ਨਾ ਜ਼ੋਰ ਲਾਓ ਨਾ ਬੈਂਸੋ। ਪ੍ਰੋਬਲਮਾਂ ਵੀ ਜਿਹੜੀਆਂ ਸਾਡੀਆਂ ਜਦੋਂ ਸਾਡੇ ਉਹ ਵੱਸ ਨਹੀਂ ਹੁੰਦੀ ਅਸੀਂ ਉਹਦੇ ਤੇ ਫੋਰਸਫੁਲੀ ਉਹਨੂੰ ਮਤਲਬ ਸੋਲਵ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਪ੍ਰੋਬਲਮ ਨੇ ਜਿੰਨਾ ਚਿਰ ਰਹਿਣਾ ਆ ਉਹਨੇ ਉਹਨਾਂ ਚਿਰ ਰਹਿਣਾ। ਜਦੋਂ ਹੁਣ ਡਾਕਟਰ ਆ ਜਦੋਂ ਕੋਈ ਬਿਮਾਰੀ ਹੁੰਦੀ, ਕੋਈ ਇਨਫੈਕਸ਼ਨ ਹੁੰਦੀ ਆ, ਕੋਈ ਬੈਕਟੀਰੀਆ ਜਾਂ ਵਾਇਰਸ, ਡਾਕਟਰ ਕਹਿੰਦੇ ਵੀ ਇਹਦੀ ਤਾਂ ਦਵਾਈ ਹੈਗੀ ਆ ਬੈਕਟੀਰੀਆ ਦੀ ਤਾਂ ਅਸੀਂ ਦੇ ਦੇਵਾਂਗੇ ਐਂਟੀਬਾਇਓਟਿਕ। ਉਹ ਵੀ ਸਾਨੂੰ ਹਜੇ ਪਤਾ ਨਹੀਂ ਲੱਗਾ ਕਿਹੜਾ ਆ, ਅਸੀਂ ਬ੍ਰੌਡ ਸਪੈਕਟਰਮ ਦੇ ਦਿੰਦੇ ਹਾਂ 5 7 10 ਉਹਨੂੰ ਕਵਰ ਕਰ ਲਓਗੇ। ਜਿਹੜਾ ਵਾਇਰਲ ਇਨਫੈਕਸ਼ਨ ਹੁੰਦਾ ਉਹਨੂੰ ਉਹ ਕਹਿੰਦੇ ਆ ਵੀ ਅਸੀਂ ਤੁਹਾਨੂੰ ਦਵਾਈ ਕੋਈ ਨਹੀਂ ਦੇਣੀ, ਬਸ ਤੁਸੀਂ ਕੰਫਰਟੇਬਲ ਰਹੋ, ਪੈਨਾਡੋਲ ਖਾਈ ਜਾਓ, ਪਾਣੀ ਜ਼ਿਆਦਾ ਪੀ ਚੱਲੋ ਤੇ ਆਪਣੇ ਆਪ ਹੀ ਇਹਨੇ ਹਟਣਾ। ਕੋਈ ਦਵਾਈ ਇੰਡੀਆ ਦੇ ਵਿੱਚ ਤਾਂ ਆਪਾਂ ਸੋਚਦੇ ਵੀ ਆਹ ਡਾਕਟਰ ਤਾਂ ਯਾਰ 2 ਦਿਨਾਂ 'ਚ ਜ਼ੁਕਾਮ ਠੀਕ ਕਰ ਦਿੰਦਾ, ਉਹ ਫਲਾਣੇ ਡਾਕਟਰ ਨੇ ਹਫ਼ਤਾ ਲਾਤਾ, ਦਵਾਈ ਇੱਥੋਂ ਲਓ, ਸਟਰੋਂਗ ਤੋਂ ਸਟਰੋਂਗ ਦਵਾਈਆਂ ਭਾਵੇਂ ਲੈ ਲਓ, ਪਰ ਤੁਹਾਡੀ ਬੋਡੀ ਨੇ ਉਦੋਂ ਹੀ ਕੰਮ ਕਰਨਾ ਸ਼ੁਰੂ ਕਰਨਾ। ਉਹਨੇ ਅੰਦਰੋਂ ਪਹਿਲਾਂ ਉਹਨੂੰ ਡਿਟੈਕਟ ਕਰਨਾ ਕਿਹੜੀ ਵਾਇਰਸ ਆ, ਫਿਰ ਉਹਨੇ ਉਹਦੀ ਐਂਟੀ ਵਾਇਰਸ ਬਣਾਉਣੀ ਆ, ਫਿਰ ਤੁਹਾਡੇ ਸਰੀਰ ਨੇ ਤੰਦਰੁਸਤ ਹੋਣਾ। ਟਾਈਮ ਓਨਾ ਹੀ ਲੱਗਣਾ। ਜਿਹੜੀਆਂ ਪ੍ਰੋਬਲਮਾਂ ਆ ਉਹ ਜਿਹੜੀਆਂ ਪ੍ਰੋਬਲਮਾਂ ਨੇ ਉਹਨੇ ਓਨਾ ਹੀ ਚਿਰ ਲਾਉਣਾ ਆ। ਪਰ ਇਹ ਜ਼ਰੂਰ ਹੁੰਦਾ ਵੀ ਕਿਸੇ ਬੰਦੇ ਨਾਲ ਜਦੋਂ ਆਪਾਂ ਗੱਲ ਕਰਦੇ ਹਾਂ ਆਪਾਂ ਨੂੰ ਦੱਸ ਦਿੰਦਾ ਵੀ ਇਹ ਪ੍ਰੋਬਲਮ ਏਡੀ ਆ, ਇੰਨਾ ਟਾਈਮ ਲੱਗਣਾ। ਬਾਕੀ ਕਈ ਚੀਜ਼ਾਂ ਕੁਦਰਤੀ ਹੁੰਦੀਆਂ। ਡਿਪਰੈਸ਼ਨ ਦੇ ਵਿੱਚ ਕੋਈ ਫੈਮਿਲੀ ਚੋਂ ਵੀ ਚੀਜ਼ਾਂ ਆ ਜਾਂਦੀਆਂ, ਸਾਡੀ ਜੈਨੇਟਿਕਲੀ ਇੱਦਾਂ ਤੁਹਾਡੇ ਜੀਨ ਚੋਂ ਆਈਆਂ ਹੁੰਦੀਆਂ। ਕਈ ਵਾਰੀ ਅਸੀਂ ਆਲਾ ਦੁਆਲਾ ਜਦੋਂ ਦੇਖਦੇ ਹਾਂ ਗੱਲਾਂ ਬਾਤਾਂ ਲੋਕਾਂ ਦੀਆਂ ਸੁਣਦੇ ਹਾਂ ਉਦੋਂ ਹੋ ਜਾਂਦਾ ਵੀ ਮੇਰੀ ਖਰਿਆ ਪੜ੍ਹਾਈ ਘੱਟ ਰਹਿ ਗਈ, ਦੂਜਾ ਮੇਰੇ ਤੋਂ ਵੱਧ ਪੜ੍ਹ ਗਿਆ। ਉੱਦਾਂ ਦੇ ਬੰਦੇ ਜਿਹੜੇ ਸਕੂਲ ਗਏ ਹੀ ਨਹੀਂ, ਜਿਨ੍ਹਾਂ ਨੇ ਪਾਦੇ ਨੂੰ ਜਵਾਬ ਦੇ ਦਿੱਤਾ, ਪੜ੍ਹਾਉਣ ਵਾਲੇ ਨੂੰ ਪੰਡਿਤ ਨੂੰ ਜਵਾਬ ਦੇ ਦਿੱਤਾ ਵੀ ਮੈਂ ਜਾਣਾ ਹੀ ਨਹੀਂ, ਤੇਰੀ ਪੜ੍ਹਾਈ ਮੈਂ ਪੜ੍ਹਨੀ ਨਹੀਂ, ਉਹ ਦੁਨੀਆ ਦੇ ਏਡੇ ਫਿਲੋਸਫਰ ਉਹ ਨਿਕਲੇ ਜਿਨ੍ਹਾਂ ਨੂੰ ਦੁਨੀਆ ਹਜੇ ਤੱਕ ਉਹਨਾਂ ਦੀ ਜਿਹੜੀ ਫਿਲੋਸਫੀ ਨੂੰ ਝਠਲਾ ਦਿੱਤੀ ਸੀ। ਗੁਰੂ ਨਾਨਕ ਦੇਵ ਜੀ ਵਰਗੇ। ਸਾਨੂੰ ਹੁੰਦਾ ਵੀ ਜੇ ਅਸੀਂ ਵੱਡੀ ਯੂਨੀਵਰਸਿਟੀ 'ਚ ਸਾਡਾ ਮੁੰਡਾ ਪੜ੍ਹ ਗਿਆ ਜਾਂ ਸਾਡੀ ਕੁੜੀ ਨੂੰ ਉੱਥੇ ਡਾਕਟਰੀ 'ਚ ਐਡਮਿਸ਼ਨ ਮਿਲ ਗਈ, ਨਰਸ ਬਣ ਗਈ, ਅਰੇ ਤਾਂ ਹੀ ਸਾਡਾ ਇੱਥੇ ਆਇਆ ਸਫਲ ਹੋਣਾ। ਇਹ ਨਹੀਂ ਹੁੰਦਾ।
मैं हुण मेरे नाल बहुत बंदियां ने सहमत नहीं होना, मैं एक दो बारी ये कह चुका भी जिहड़ी पढ़ाई आ, वैसे अपना विशा होर पासे चल चलिया, बस एक मैं तुहानूं एग्जाम्पल देनी, जिहड़ी पढ़ाई आ ना वो अनपढ़ लोगों ने बनाई आ पढ़ाई, जिन्होंने पढ़े लिखे लोग एवं समझते हैं उन्होंने बनाई आ, क्योंकि वो जो पूछते हैं फिर भी तू एक्सप्लेन करके ता फिर मैं उन्होंने दसिया भी जेडे कई बार कई बंदे हैगा जी टाइम, अच्छा जी कोई जो माड़ा जिहा इशारा कर दिओ वो मैं कहा भी जेडे बंदे बहुत छेती लर्नर होंगे आ, कोई लर्नर कुछ होंगे सिख लेंगे आ, वो ਜਦੋਂ ਆਪਣੇ ਪਿਤਾ ਨਾਲ ਕੋਈ ਕੰਮ ਕਰਦੇ ਹੁੰਦੇ ਸੀ ਪੁਰਾਣੇ ਜ਼ਮਾਨੇ 'ਚ, ਕੋਈ ਮਕਾਨ ਬਣਾਉਂਦਾ ਸੀ ਉਹ ਇੱਟਾਂ ਲਾਉਣੀਆਂ ਸਿੱਖ ਲੈਂਦੇ ਸੀ, ਕੋਈ ਡਿਜ਼ਾਈਨ ਬਣਾਉਂਦਾ ਸੀ ਉਹ ਸਿੱਖ ਲੈਂਦੇ ਸੀ। ਜਦੋਂ ਕਿਤੇ ਸਿਵਲ ਇੰਜੀਨੀਅਰਿੰਗ ਦੀ ਪਹਿਲੀ ਕਲਾਸ ਲੱਗੀ ਹੋਣੀ ਆ, ਫਸਟ ਕਲਾਸ ਜਦੋਂ ਵੀ ਦੁਨੀਆ 'ਚ ਲੱਗੀ ਹੋਣੀ ਆ, ਉਹ ਵੀ ਕਿਸੇ ਬਿਲਡਿੰਗ 'ਚ ਹੀ ਲੱਗੀ ਹੋਣੀ ਆ, ਉਹ ਬਿਲਡਿੰਗ ਪਹਿਲਾਂ ਹੀ ਐਗਜ਼ਿਸਟ ਹੋਣੀ ਆ, ਉਹ ਵੀ ਕਿਸੇ ਨੇ ਬਣਾਈ ਹੋਣੀ ਆ। ਜਿਹੜੇ ਬੰਦੇ ਕਿਸੇ ਨੇ ਕੱਪੜਾ ਸੀਣਾ, ਕਿਸੇ ਨੇ ਕੁਛ ਕਰਨਾ, ਉਹ ਆਪਣੇ ਕਿਸੇ ਟੀਚਰ ਤੋਂ, ਆਪਣੇ ਗੁਰੂ ਤੋਂ, ਆਪਣੇ ਘਰਦਿਆਂ ਤੋਂ ਸਿੱਖ ਲੈਂਦੇ ਸੀ। ਜਿਹੜੇ ਬਿਲਕੁਲ ਡੰਮ ਹੁੰਦੇ ਸੀ, ਜਿਨ੍ਹਾਂ ਨੂੰ ਪੜਾ ਮਤਲਬ ਸਿਖਾਲ ਕੇ ਜ਼ੋਰ ਲਾ ਲਿਆ ਘਰਦਿਆਂ ਨੇ, ਉਹ ਸਿੱਖੇ ਨਹੀਂ। ਉਹਨੇ ਕਿਹਾ ਵੀ ਹੁਣ ਇਹਨਾਂ ਤੇ ਇੰਨਾ ਟਾਈਮ ਨਹੀਂ ਵੇਸਟ ਕਰਨਾ, ਇਹ ਬਿਲਕੁਲ ਡੰਮ ਹੈ, ਇਹਨਾਂ ਨੂੰ ਸਾਰਿਆਂ ਨੂੰ ਇੱਕ ਥਾਂ ਕਿਤੇ ਇੱਕ ਬੰਦਾ ਲਾ ਦਿਓ ਜਿਹੜਾ ਸਾਰੇ ਪਿੰਡ ਦੇ ਇਕੱਠੇ ਕਰਕੇ ਪੜਾਉਣ ਲੱਗ ਪਵੇ। ਉਹਨੂੰ ਫਿਰ ਸਕੂਲ ਕਹਿਣ ਲੱਗ ਪਏ ਜਿਹੜੇ, ਉਹਨੂੰ ਕਹਿੰਦੇ ਵੀ ਇਹਦਾ ਏਦਾਂ ਨਹੀਂ ਸਰਨਾ ਵੀ ਇਹਨੇ 2-4 ਦਿਨ 'ਚ ਨਹੀਂ ਸਿੱਖਣਾ, ਇਹਨੂੰ 15-16 ਸਾਲ ਪੜਾਓ ਪਹਿਲਾਂ, ਫਿਰ ਇਹਨੂੰ ਦੇਖੋ, ਇਹਦਾ ਟੈਸਟ ਲਾਓ, ਜਦੋਂ ਇਹ ਡਿਗਰੀ ਕਰਕੇ ਸਰਟੀਫਿਕੇਟ ਲੈ ਕੇ ਵੀ ਆ ਜਾਵੇ ਬਾਹਰ, फिर भी जिथे काम लभण जाए अगला कहे एक्सपीरियंस तो दिखा ले, डिग्री तो हरेक की करदा। इस करके जदों असीं पढ़ाइयां मगर लग के जां डिग्रियां गिण लग पैंदे, कई बारी कार्ड बंदे दे कार्ड ते जगह मुक जांदी आ, इंनियां डिग्रियां पिछे लिखियां हुंदियां ते जिहड़ियां लिख गईयां बाकी फिर बंदा मूंह चों नहीं दसदा होर भी मैं आ भी काम कीता आ भी काम कीता आ। इस करके एक तां कंपेयर करदा पढ़ाई लिखाई हुंदी आ, ਤੁਸੀਂ ਕਿਸੇ ਕੰਮ ਨੂੰ ਸਿਸਟਮੈਟਿਕ ਢੰਗ ਨਾਲ ਲਰਨ ਕਰ ਲਿਆ, ਸਿੱਖ ਲਿਆ, ਤੁਸੀਂ ਆਪਣੀ ਰੋਟੀ ਰੋਜੀ ਕਮਾਉਣ ਜੋਗੇ ਹੋ ਗਏ। ਉਹ ਕਿਸੇ ਤੇ ਰੋਹ ਪਾਉਣ ਨੂੰ ਨਹੀਂ ਹੁੰਦਾ। ਅੱਧੇ ਘਰ ਵਾਲਿਆਂ ਦੀ ਤਾਂ ਘਰ ਵਾਲੀ ਦੀ ਲੜਾਈ ਫੈਮਿਲੀ 'ਚ ਇਹ ਹੁੰਦੀ ਆ ਵੀ ਉਹ ਕਹਿੰਦੀ ਮੈਂ ਆਇਲਟ ਕੀਤਾ ਸੀ ਤਾਂ ਤੈਨੂੰ ਮੈਂ ਬਾਹਰ ਮੰਗਾਇਆ, ਉਹ ਕਹਿੰਦਾ ਪੈਸੇ ਮੈਂ ਖਰਚੇ ਸੀਗੇ, ਮੈਂ ਰੈਸਟੋਰੈਂਟਾਂ 'ਚ ਭਾਂਡੇ ਮਾਂਜੇ, ਮੈਂ ਆਹ ਕੰਮ ਕੀਤੇ, ਮੈਂ ਤੇਰੀਆਂ ਫੀਸਾਂ ਦਿੱਤੀਆਂ। ਪਰ ਉਹ ਚਾਹੀਦਾ ਤਾਂ ਇਹ ਵੀ ਆਪਾਂ ਰਲ ਮਿਲ ਕੇ ਦੋਵਾਂ ਨੇ ਐਫਰਟਸ ਕੀਤਾ, ਇਸ ਮੁਲਕ ਦੇ ਵਿੱਚ ਆ ਗਏ। ਜਿੱਦਾਂ ਪੁਰਾਣੇ ਜ਼ਮਾਨੇ 'ਚ ਕਹਿੰਦੇ ਨਾ ਰਲ ਮਿਲ ਕੇ ਆਪਾਂ 21 ਪਾਤੇ, ਭਾਵੇਂ ਇੱਕ ਨੇ 20 ਪਾਤੇ ਤਾਂ ਇੱਕ ਨੇ 1 ਪਾਤਾ। ਉਦੋਂ ਤੁਸੀਂ ਨਾ ਤਾਂ ਇੱਕ ਦੂਜੇ ਨਾਲ ਜਿੱਦਣ ਲੱਗੋ, ਨਾ ਕੰਪੇਅਰ ਕਰੋ, ਨਾ ਦੁਨੀਆ ਵਾਲੇ ਪਾਸੇ ਦੇਖੋ। ਜ਼ਰੂਰੀ ਨਹੀਂ ਹੁੰਦਾ ਵੀ ਹਰ ਚਮਕਦੀ ਚੀਜ਼ ਸੋਨਾ ਹੋਵੇ। ਹਰ ਬੰਦਾ ਜਿਹੜਾ ਦੇਖਣ ਨੂੰ ਅਮੀਰ ਲੱਗਦਾ ਹੋ ਸਕਦਾ ਉਹ ਅਮੀਰ ਨਾ ਹੋਵੇ। ਜਿਹੜਾ ਦੇਖਣ ਨੂੰ ਤੁਹਾਨੂੰ ਬਹੁਤ ਖੁਸ਼ ਲੱਗਦਾ, ਚੁਟਕਲੇ ਸੁਣਾਉਂਦਾ, ਹਸਾਉਂਦਾ, ਆਪ ਵੀ ਹੱਸਦਾ, ਹੋ ਸਕਦਾ ਉਹ ਅੰਦਰੋਂ ਦੁਖੀ ਹੋਵੇ। ਇਸ ਕਰਕੇ ਬਾਹਰੋਂ ਦੇਖ ਕੇ ਕਿਸੇ ਨੂੰ ਅੰਦਾਜ਼ਾ ਨਾ ਲਾਓ। ਹਰੇਕ ਦੀ ਆਪੋ ਆਪਣੀ ਲਾਈਫ ਆ। ਕਿਸੇ ਨੂੰ ਮਤਲਬ ਹੁਣ ਵੈਦਰ ਦੇ ਹਿਸਾਬ ਨਾਲ ਫਸਲ ਸਾਰੇ ਇੰਡੀਆ ਦੇ ਵਿੱਚ ਵੀ ਕਣਕ ਇੱਕ ਟਾਈਮ ਬੀਜਦੇ ਆ, ਕਿਸੇ ਦੀ ਮਹੀਨਾ ਪਹਿਲਾਂ ਆ ਜਾਂਦੀ ਆ, ਕਿਸੇ ਦੀ 15 ਦਿਨ, ਉਹ ਵੈਦਰ ਦੇ ਧੁੱਪ ਦੇ ਹਿਸਾਬ ਨਾਲ। ਇਸ ਕਰਕੇ ਜੇ ਕਿਸੇ ਬੰਦੇ ਦੇ ਕੋਲ 4 ਪੈਸੇ ਜਾਂ ਖੁਸ਼ੀ ਜਾਂ ਉਹਨੂੰ ਕੋਈ ਬਹੁਤ ਵਧੀਆ ਗਿਫਟ ਪਰਮਾਤਮਾ ਵੱਲੋਂ ਅੱਜ ਮਿਲ ਗਿਆ, ਕਿਸੇ ਨੂੰ ਅਗਲੀ ਵੀਕ, ਕਿਸੇ ਨੂੰ ਅਗਲੇ ਸਾਲ ਮਿਲ ਹੀ ਜਾਣਾ। ਕਿਸੇ ਦੇ ਬੱਚਾ ਆ ਪਹਿਲੇ ਸਾਲ ਹੋ ਜਾਂਦਾ, ਕਿਸੇ ਦੇ 2 ਸਾਲ ਠਹਿਰ ਕੇ ਹੋ ਜਾਂਦਾ, ਕਿਸੇ ਦੇ 4 ਸਾਲ ਠਹਿਰ ਕੇ ਹੁੰਦਾ। ਇਸ ਕਰਕੇ ਇਹ ਚੀਜ਼ਾਂ ਆ ਜਿਹੜੀਆਂ ਦਿਮਾਗ ਦੇ ਵਿੱਚ ਵਸਾਉਣ ਨਾਲੋਂ ਤੁਸੀਂ ਆਪਣੇ ਜਿਹੜੇ ਬੈਸਟ ਐਫਰਟਸ ਆ ਉਹ ਕਰੀ ਚੱਲੋ। ਦੂਜੀ ਗੱਲ, ਆਮ ਡਾਕਟਰਾਂ ਕੋਲ ਜਦੋਂ ਆਪਾਂ ਜਾਂਦੇ ਹਾਂ, ਜਿਹੜਾ ਉਹਨਾਂ ਕੋਲ ਆਪਾਂ ਜਾ ਕੇ ਜਦੋਂ ਗੱਲ ਕਰਦੇ ਹਾਂ ਆਪਣੀ ਡਿਪਰੈਸ਼ਨ ਬਾਰੇ ਜਾਂ ਮੈਂਟਲ ਹੈਲਥ ਬਾਰੇ ਜਾਂ ਉਦਾਸੀ ਬਾਰੇ, ਉਹ ਤੁਹਾਨੂੰ ਕੀ ਕਹਿੰਦੇ ਆ ਜ਼ਿਆਦਾਤਰ ਬੰਦੇ? ਉਹ ਕਹਿੰਦੇ ਉਹ ਫਿਕਰ ਨਹੀਂ ਕਰੀਦਾ। ਉਹ ਇਹ ਨਹੀਂ ਦੱਸਦੇ ਵੀ ਫਿਕਰ ਦਾ ਕੋਈ ਸਵਿਚ ਥੋੜਾ ਤੁਸੀਂ ਆਫ ਕਰ ਦਿੱਤਾ ਤਾਂ ਫਿਕਰ ਹਟ ਗਿਆ। ਉਹਨਾਂ ਨੂੰ ਨਾ ਉਹਨਾਂ ਕੋਲ ਇੰਨਾ ਟਾਈਮ ਹੁੰਦਾ ਵੀ ਉਹ ਤੁਹਾਡੇ ਨਾਲ ਤੁਹਾਡੀਆਂ ਪੂਰੀ ਹਿਸਟਰੀ ਲੱਭਣ, ਕੱਢਣ, ਇਹ ਤੁਹਾਡੇ ਲਈ ਕੋਈ ਪਲਾਨ ਤਿਆਰ ਕਰਨ, ਫਿਰ ਤੁਹਾਨੂੰ ਦੱਸਣ। ਇਸ ਕਰਕੇ ਤੁਹਾਨੂੰ ਆਪਣੀ ਕਮਿਊਨਿਟੀ ਦੇ ਵਿੱਚੋਂ ਸੱਜਣ ਮਿੱਤਰ ਜਿਹੜੇ ਆ ਉਹ ਬਣਾਉਣੇ ਬਹੁਤ ਜ਼ਰੂਰੀ ਆ। ਜਦੋਂ ਗੁਰੂ ਸਾਹਿਬ ਨੇ ਵੀ ਸਾਨੂੰ ਸਿੱਖਿਆ ਦੇਣੀ ਸ਼ੁਰੂ ਕੀਤੀ ਗੁਰਦੁਆਰਿਆਂ ਦੇ ਵਿੱਚ, ਉਹਨਾਂ ਨੇ ਇੱਕ ਸੰਗਤ ਦੇ ਰੂਪ ਦੇ ਵਿੱਚ ਜਿੱਦਾਂ ਇੱਕ ਅਸੀਂ ਇਕੱਠੇ ਹੋ ਕੇ ਬੈਠ ਕੇ ਆਪਾਂ ਤਾਂ ਹੀ ਕਹਿੰਦੇ ਵੀ ਸਤਸੰਗ ਦੇ ਵਿੱਚ ਬੈਠ ਕੇ ਜਿਹੜੀ ਗੱਲਬਾਤ ਸੁਣ ਲਈ ਉਹਦਾ ਜ਼ਿਆਦਾ ਅਸਰ ਆ। ਅਸਰ ਮੀਨ ਇਹ ਆ ਵੀ ਅਸੀਂ ਕਿਸੇ ਨੂੰ ਮਿਲਦੇ ਹਾਂ, ਕਿਸੇ ਨਾਲ ਗੱਲਬਾਤ ਕਰਦੇ ਹਾਂ, ਕਿਸੇ ਨਾਲ ਸਾਡੀ ਫਰੈਂਡਸ਼ਿਪ ਹੁੰਦੀ ਆ, ਫਿਰ ਉਹਦੇ ਨਾਲ ਅਸੀਂ ਆਪਣੇ ਦੁੱਖ ਸੁੱਖ ਸ਼ੇਅਰ ਕਰਦੇ ਹਾਂ। ਜੇ ਉਹ ਕੋਈ ਹੱਲ ਨਾ ਦੱਸੋ ਤਾਂ ਦੱਸਿਆ ਦੁੱਖ ਤਾਂ ਅੱਧਾ ਘੱਟ ਜਾਊ। ਇਸ ਕਰਕੇ ਆਪਾਂ ਫਰੈਂਡ ਬਣਾਈਏ, ਨਾ ਕਿ ਇਸ ਕਰਕੇ ਬਣਾਈਏ
ਵੀ ਉਹਨਾਂ ਨੇ ਸਾਨੂੰ ਇੱਕ ਵਾਰੀ ਲੰਗਰ ਆਪਣੇ ਰੋਟੀ ਤੇ ਸੱਦਿਆ ਸੀ ਤੇ ਉਦੋਂ ਉਹਨਾਂ ਦੇ ਘਰ 'ਚ ਆ ਸੋਫਾ ਸੈੱਟ ਬਹੁਤ ਵਧੀਆ ਸੀ। ਅਸੀਂ ਹੁਣ ਵੱਡਾ ਡਾਈਨਿੰਗ ਟੇਬਲ ਲਿਆਂਦਾ ਤੇ ਹੁਣ ਉਹਨਾਂ ਨੂੰ ਦੱਸਣਾ ਵੀ ਆ ਸੱਦ ਕੇ ਵੀ ਇਹ 2500 ਦਾ ਆ, ਬਾਕੀ ਤਾਂ ਅੰਦਰ ਪਿਆ ਜਿਹੜਾ ਹਜੇ ਵੱਡਾ। ਇਸ ਕਰਕੇ ਉਹ ਚੀਜ਼ਾਂ ਜਿਹੜੀਆਂ ਆ ਅਸੀਂ ਕਿਸੇ ਨੂੰ ਦਿਖਾਉਣ ਦੇ ਲਈ ਔਖੇ ਹੋ ਕੇ ਕਾਰ ਲੈਂਦੇ ਆ ਤੇ ਟੂਰਨਾਮੈਂਟ ਤੇ ਲੈ ਕੇ ਜਾਂਦੇ ਆ, ਉਹ ਕੱਚਾ ਕਾਰ ਪਾਰਕ ਹੁੰਦਾ ਉਹਦੇ 'ਚ ਫਸ ਜਾਂਦੀ ਆ, ਜਦੋਂ ਮਿੱਟੀ ਕੱਢ ਕੇ ਮਾਰਦੀ ਮੇਰੇ ਵਰਗੇ ਗਰੀਬ ਦੀ ਕਾਰ ਵੀ ਲਿਬੜ ਜਾਂਦੀ ਹੈ। ਇਸ ਕਰਕੇ ਉਹ ਜਿਹੜੀਆਂ ਕਾਰ ਦਾ ਮਤਲਬ ਹੈ ਇੱਕ ਥਾਂ ਤੋਂ ਦੂਜੇ ਥਾਂ ਤੁਸੀਂ ਜਾਣਾ, A to B ਜਾਣਾ। ਚੰਗੀ ਲੈ ਲਓ ਜੇ ਅਫੋਰਡ ਕਰ ਸਕਦੇ, ਮਾੜੀ ਲੈ ਲਓ ਘੱਟ ਵਿਗੜੂ, ਪਰ ਦਿਖਾਵੇ ਲਈ ਕੁਛ ਨਾ ਕਰੋ, ਨਾ ਕੱਪੜੇ ਲੀੜੇ ਦਿਖਾਵੇ ਨਾਲ ਕਰੋ। ਜਿਹੜੇ ਲੋਕ ਕਿਤਾਬ ਦੀ ਬਾਹਰੋਂ ਜਿਲਦ ਦੇਖ ਕੇ ਹੀ ਉਹਨੂੰ ਪੜ੍ਹਨੋਂ ਛੱਡ ਦਿੰਦੇ ਆ ਵੀ ਇਹਦੀ ਜਿਲਦ ਪਾਟੀ ਗਈ ਆ, ਉਹਦੇ 'ਚ ਕੰਮ ਦੀਆਂ ਗੱਲਾਂ ਹੁੰਦੀਆਂ। ਇਸ ਕਰਕੇ ਬਾਹਰੋਂ ਕਿਸੇ ਨੂੰ ਜੱਜ ਨਾ ਕਰੋ, ਕਿਸੇ ਦੇ ਕੱਪੜੇ ਜੱਜ ਨਾ ਕਰੋ, ਕਿਸੇ ਦੇ ਇਹ ਨਾ ਦੇਖੋ ਬਈ ਇਹਨੇ ਮਹਿੰਗਾ ਪਰਫਿਊਮ ਲਾਇਆ ਆ, ਕਿਉਂਕਿ ਉਹ ਤੋਂ ਬਿਨਾਂ ਤਾਂ ਕੱਛਾਂ ਚੋਂ ਇੱਕੋ ਜਿਹੀ ਮੈਂ ਪਾਉਣਾ ਸਾਰਿਆਂ ਚੋਂ। ਇਸ ਕਰਕੇ ਮਹਿੰਗਾ ਸਸਤਾ ਉਹ ਬ੍ਰਾਂਡਾਂ ਨੇ, ਬ੍ਰਾਂਡ ਜਿਹਦੇ ਉੱਤੇ ਲੱਗ ਗਿਆ ਉਹੀ ਮਹਿੰਗਾ ਆ, ਮੈਂ ਇੱਕ ਦੂਜੇ ਨੇ ਵੀ ਦੇ ਦੇਣਾ। ਬਾਕੀ ਜਿੱਥੇ ਵੀ ਤੁਹਾਨੂੰ ਮੌਕਾ ਮਿਲੇ ਉੱਥੇ ਕੰਪਨੀ ਕਰਨ ਦਾ, ਹੱਸਣ ਦਾ, ਇੱਕ ਦੂਜੇ ਨਾਲ ਦਿਲ ਦੀਆਂ ਗੱਲਾਂ ਕਰਨ ਦਾ, ਸ਼ੇਅਰ ਕਰਨ ਦਾ ਮੌਕਾ ਗਵਾਓ ਨਾ ਕਦੇ। ਕਦੇ ਜਿਹੜੇ ਬੰਦੇ ਆਪੋ ਆਪਣੀ ਹਉਮੈ ਦੇ ਵਿੱਚ ਬਹੁਤ ਚਿਰ ਜੀਏ ਆ, ਕਿਸੇ ਨੂੰ ਦੱਸਿਆ ਨਹੀਂ, ਅਖੀਰ ਹੌਲੀ ਹੌਲੀ ਟੁੱਟ ਕੇ ਜਦੋਂ ਡਿੱਗਦੇ ਆ ਫਿਰ ਬਹੁਤ ਥੱਲੇ ਡਿੱਗ ਪੈਂਦੇ ਆ। ਇਸ ਕਰਕੇ ਨਾਲ ਦੀ ਨਾਲ ਲੈਵਲ ਜਿਹਾ ਹੀ ਰੱਖੋ, ਹਰੇਕ ਬੰਦੇ ਨੂੰ ਬੰਦਾ ਸਮਝੋ, ਕਿਸੇ ਦੀ ਅਮੀਰੀ ਨਾਲ, ਪੈਸੇ ਨਾਲ, ਪੜ੍ਹਾਈ ਨਾਲ ਉਹਦਾ ਲੈਵਲ ਨਾ ਲਾਓ। ਇਨਸਾਨ ਪਰਮਾਤਮਾ ਨੇ ਜਦੋਂ ਬਣਾਇਆ ਉਹਦੇ ਨਾਲ ਸਰਟੀਫਿਕੇਟ ਲੈ ਕੇ ਨਹੀਂ ਕੋਈ ਆਇਆ, ਕੋਈ ਡਿਗਰੀ ਲੈ ਕੇ ਨਹੀਂ ਆਇਆ। ਇੱਥੇ ਡਿਗਰੀਆਂ ਕੀਤੀਆਂ, ਇੱਥੇ ਹੀ ਪੜ੍ਹਾਈਆਂ ਕੀਤੀਆਂ, ਰੋਟੀ ਪਰਮਾਤਮਾ ਨੇ ਹਰੇਕ ਨੂੰ ਲਿਖ ਦਿੱਤੀ ਆ, ਪੱਥਰ 'ਚ ਕੀੜੇ ਨੂੰ ਵੀ ਮਿਲ ਜਾਣੀ ਆ। ਇਸ ਕਰਕੇ ਜਿਸ ਮੁਲਕ 'ਚ ਆਪਾਂ ਆ ਗਏ ਆ ਬੈਟਰ ਫਿਊਚਰ ਲਈ ਆਏ ਆ, ਨਾ ਆਪਾਂ ਇਹ ਸੋਚੀਏ ਬਈ ਮਰ ਗਏ ਯਾਰ ਇਸ ਮੁਲਕ 'ਚ ਤਾਂ ਅਸੀਂ ਸੋਚਿਆ ਹੀ ਨਹੀਂ ਸੀ, ਇੱਥੇ ਤਾਂ ਕੋਈ ਲਾਈਫ ਹੀ ਹੈ ਨਹੀਂ, ਜ਼ਿੰਦਗੀ ਹੈ ਨਹੀਂ, ਅਸੀਂ ਇੰਡੀਆ ਨੂੰ ਮੁੜ ਜਾਣਾ। ਜਦੋਂ ਮੁੜਨ ਵਾਲੇ ਆਪਾਂ ਹੋਣਾ ਆਪੇ ਹੀ ਮੁੜ ਜਾਣਾ ਜਦੋਂ 4 ਪੈਸੇ ਹੋ ਗਏ, ਪਰ ਉਹ ਆਪਾਂ ਨਾਲ 10 ਬੰਦਿਆਂ ਦਾ ਹੋਰ ਹੌਸਲਾ ਖਰਾਬ ਕਰ ਦਿੰਦੇ ਆ। ਪਹਿਲਾਂ ਔਖੇ ਹੋ ਕੇ ਇੱਥੇ ਆਏ ਹੁੰਦੇ ਆ, ਫਿਰ ਇੱਧਰੋਂ ਜਾਣ ਨੂੰ ਸੋਚੀ ਜਾਂਦੇ ਆ। ਜਿੱਥੇ ਬਹਿ ਗਏ ਉੱਥੇ ਤੁਸੀਂ ਸੋਚੋ ਵੀ ਜਿਹੜੀਆਂ ਸਾਨੂੰ ਪ੍ਰੋਬਲਮਾਂ ਇੱਥੇ ਆਉਂਦੀਆਂ ਉਹ ਕਿੱਦਾਂ ਉਠਾਉਣੀਆਂ। ਜਿਹੜੀਆਂ ਉੱਥੇ ਆਉਂਦੀਆਂ ਸੀਗੀਆਂ ਉਹਨਾਂ ਚੋਂ ਬਚ ਗਏ, ਕਈ ਉੱਥੇ ਵਾਲੇ ਜਿਹੜੀਆਂ ਚੰਗੀਆਂ ਗੱਲਾਂ ਸੀ ਉਹ ਨਾਲ ਲੈ ਆਓ, ਮਾੜੀਆਂ ਉੱਥੇ ਛੱਡ ਦਿਓ। ਜਿਹੜਾ ਉੱਥੇ ਦਾ ਮਾੜਾ ਕਲਚਰ ਸੀ, ਚਾਹੇ ਗੈਂਗਸਟਰ ਕਲਚਰ ਕਹਿ ਲਓ, ਚਾਹੇ ਬੇਈਮਾਨੀ, ਕਰਪਸ਼ਨ, ਚਾਹੇ ਡਰੱਗ, ਜਦੋਂ ਇੱਥੇ ਆਏ ਆ ਤਾਂ ਗੋਰਿਆਂ ਦੀਆਂ ਚੰਗੀਆਂ ਗੱਲਾਂ ਲੈ ਲਓ, ਮਾੜੀਆਂ ਇਹਨਾਂ ਦੀਆਂ ਵੀ ਛੱਡ ਦਿਓ, ਇਹਨਾਂ 'ਚ ਵੀ ਇੱਦਾਂ ਦੀਆਂ ਹੈਗੀਆਂ। ਇਸ ਕਰਕੇ ਜਦੋਂ ਤੁਹਾਡੀ 2 ਮੁਲਕਾਂ ਦੀਆਂ ਚੰਗੀਆਂ ਗੱਲਾਂ ਤੁਸੀਂ ਰਲਾ ਲਈਆਂ ਤਾਂ ਤੁਸੀਂ ਵਧੀਆ ਜ਼ਿੰਦਗੀ ਜੀ ਸਕਦੇ ਆ। ਇਸ ਮੁਲਕ 'ਚ ਜਿਹੜਾ ਆ ਗਿਆ ਇੱਕ ਵਾਰੀ ਐਂਟਰ ਹੋ ਗਿਆ, ਉਹ ਚਾਹੇ ਅੱਜ ਨਹੀਂ ਵੀ PR ਉਹਨੇ ਕੱਲ੍ਹ ਨੂੰ ਹੋ ਜਾਣਾ, ਉਹਨੂੰ ਕੋਈ ਘਬਰਾਉਣ ਦੀ ਲੋੜ ਨਹੀਂ। ਏਜੰਟਾਂ ਨੇ ਤਾਂ ਪੈਸੇ ਲੈਣੇ ਹੁੰਦੇ, ਤਾਂ ਕਹਿ ਕੇ ਵੀ ਕਾਨੂੰਨ ਸਖਤ ਹੋ ਗਏ, ਹੁਣ ਤੇਰਾ ਕੇਸ ਹੀ ਨਹੀਂ ਪੈਣਾ, ਤੇਰਾ ਆਹ ਹੋ ਗਿਆ, ਤੇਰੀ ਉਮਰ ਵੱਧ ਗਈ, ਤੇਰੇ ਤਾਂ ਨੰਬਰ ਹੀ ਨਹੀਂ ਆਏ ਆ ਲੜਕਿਓਂ। ਇਸ ਕਰਕੇ ਉਹਨਾਂ ਨੂੰ ਡਰਾ ਕੇ ਲਊਗੇ। ਜਿਹੜਾ ਆ ਗਿਆ ਉਹਨੇ ਇੱਥੇ ਸੈੱਟ ਹੋ ਜਾਣਾ, ਜਿਹੜਾ ਇੱਥੇ ਸੈੱਟ ਹੋ ਗਿਆ ਉਹ ਭੁੱਖਾ ਨਹੀਂ ਮਰਨ ਲੱਗਾ, ਉਹਨੂੰ ਸਰਕਾਰ ਨੇ ਰੋਟੀ ਦੇਈ ਜਾਣੀ ਆ। ਇਸ ਕਰਕੇ ਬਹੁਤਾ ਜ਼ਿਆਦਾ ਫਿਕਰ ਕਰਨ ਦੀ ਲੋੜ ਨਹੀਂ। ਜੇ ਇਹਦੇ ਕੋਲ ਇਹ ਵੀ ਨਹੀਂ ਸੋਚਣ ਦੀ ਲੋੜ, ਇੱਕ ਹੋਰ ਵੀ ਚੀਜ਼ ਆ ਨਾਲ ਇਹਦੇ, ਇਹ ਵੀ ਨਾ ਸਮਝਿਓ ਜਾਂ ਇਹ ਬੰਦਾ ਸੋਚੇ ਉਹ ਚਲੋ ਜੀ ਰੋਟੀ ਖਾਣੀ ਆ ਬਸ, ਜਿੱਦਾਂ ਨਾ 5 ਦਿਨ ਕੰਮ ਕੀਤਾ ਤੇ 2 ਦਿਨ ਜਿੰਨਾ ਚਿਰ ਉਹ 5 ਦਿਨ ਵਾਲੇ ਖਰਚੇ ਨਹੀਂ ਪੈਸੇ ਤਾਂ ਸੋਮਵਾਰ ਨੂੰ ਕੰਮ ਤੇ ਜਾਣਾ, ਨਹੀਂ ਤਾਂ ਕੀ ਤਾਂ ਮਰੇ ਨਾ ਜਾਈਏ ਤੇ ਪੈਸੇ ਹੀ ਨਾ ਬੈਂਕ 'ਚ ਪੈ ਰਹਿ ਜਾਣ 100-200। ਇੱਦਾਂ ਨਹੀਂ, ਕੰਮ ਕਰੋ ਪੂਰਾ ਜਿੰਨਾ ਵੀ ਤੁਸੀਂ ਕਰ ਸਕਦੇ, ਮਿਹਨਤ ਜਿੰਨਾ ਸਰੀਰ ਤੁਹਾਡਾ ਅਲਾਓ ਕਰਦਾ, ਚਾਹੇ ਫਿਜ਼ੀਕਲ ਚਾਹੇ ਮੈਂਟਲੀ ਕੰਮ ਕਰਦੇ ਆ। ਉਹਦੇ ਚੋਂ ਜੇ ਤੁਹਾਡੀ ਜੀਵਨ ਨਿਰਵਾਹ ਤੋਂ ਬਾਅਦ ਕੁਛ ਬਚਦਾ ਤਾਂ ਕਿਸੇ ਦੇ ਨਾਲ ਕਦੇ ਲੋੜਵੰਦ ਨਾਲ ਸ਼ੇਅਰ ਕਰ ਲਓ। ਅੱਜ ਤੁਸੀਂ ਕਿਸੇ ਦੀ ਮਦਦ ਕਰ ਦਿੱਤੀ, ਕੱਲ ਨੂੰ ਤੁਹਾਨੂੰ ਲੋੜ ਪਈ ਤੁਹਾਡੀ ਉਹਨੇ ਕਰ ਦੇਣੀ। ਇਹੀ ਸਾਡਾ ਕੰਸੈਪਟ ਆ। ਗੁਰੂ ਨਾਨਕ ਦੇਵ ਜੀ ਨੇ ਇਹ ਨਹੀਂ ਕਿਹਾ, ਉਹਨਾਂ ਨੇ ਜਿਹੜੀਆਂ 3 ਗੱਲਾਂ ਕਹੀਆਂ ਵੀ ਇੱਕ ਤਾਂ ਉਹਦੀ ਰਜਾ 'ਚ ਰਹੋ, ਨਾਮ ਜਪੋ, ਦੂਜਾ ਕਿਰਤ ਕਰੋ ਪੂਰਾ ਜ਼ੋਰ ਲਾ ਕੇ, ਤੇ ਨਾਲੇ ਜੇ ਤੁਹਾਡੇ ਕੋਲ ਐਕਸਟਰਾ ਹੋ ਗਿਆ ਤਾਂ ਵੰਡ ਕੇ ਛਕ ਲਓ। ਉਹਨਾਂ ਨੇ ਰਿਟਾਇਰ ਹੋਵੋ ਤਾਂ ਕਿਹਾ ਹੀ ਨਹੀਂ, ਜਿਹੜਾ ਉਹਨਾਂ ਨੇ ਤਾਂ ਆਪ ਖੇਤੀ ਉਸ ਉਮਰ 'ਚ ਕੀਤੀ ਜਿਹੜੀ ਉਮਰ 'ਚ ਸਾਡੇ ਲੋਕ ਰਿਟਾਇਰ ਹੋ ਕੇ ਪਾਰਕਾਂ 'ਚ ਬੈਠੇ ਤਾਸ਼ ਹੀ ਖੇਡੀ ਜਾਂਦੇ। ਜੇ ਕਿਸੇ ਨੂੰ ਪੁੱਛੋ ਉਹ ਨਹੀਂ ਮੈਂ ਤਾਂ ਉੱਥੋਂ ਇੰਡੀਆ ਤੋਂ ਟੀਚਰ ਰਿਟਾਇਰ ਹੋ ਕੇ ਆ ਗਿਆ। ਫਿਰ ਇੱਥੇ ਦੇ ਨਿਆਣਿਆਂ ਦੇ ਨਾਲ ਕਿਸੇ ਦੇ ਨਾਲ ਕੋਈ ਮਾੜਾ ਮੋਟਾ ਹੱਥ ਪਵਾ ਤਾਂ ਘਰੇ ਸਬਜ਼ੀ ਬੀਜ ਲਓ, ਨਿਆਣੇ ਖਿਲਾ ਦਿਓ, ਉਦੋਂ ਕਰੀ ਜਾਂਦਾ ਇਹਨਾਂ ਦੇ ਨਿਆਣੇ ਇਹੀ ਸਾਂਭਣ। ਇਹ ਤਾਂ ਨਹੀਂ, ਜਿਹੜਾ ਫੈਮਿਲੀ ਯੂਨਿਟ ਹੁੰਦਾ ਇੱਕ ਦੂਜੇ ਨਾਲ ਰਲ ਕੇ ਚੱਲਦਾ। ਜਿੰਨਾ ਚਿਰ ਤੁਹਾਨੂੰ ਪਰਮਾਤਮਾ ਨੇ ਹੈਲਥ ਦਿੱਤੀ ਆ ਉਹਨਾਂ ਚਿਰ ਕੰਮ ਕਾਰ ਕਰੋ। ਇਸ ਕਰਕੇ ਨਹੀਂ, ਜੇ ਨਹੀਂ ਪੈਸਾ ਚਾਹੀਦਾ ਤਾਂ ਵੀ ਕਰੋ, ਵਲੰਟੀਅਰ ਕਰੋ, ਤਾਂ ਤੁਹਾਡਾ
ਫਿਜ਼ੀਕਲ ਜਿਹੜਾ ਆ ਸਿਸਟਮ ਸੈੱਟ ਰਹਿਣਾ। ਜਦੋਂ ਫਿਜ਼ੀਕਲੀ ਤੁਸੀਂ ਸੈੱਟ ਆ, ਮੈਂਟਲੀ ਸੈੱਟ ਆ, ਫਿਰ ਤੁਹਾਡੀ ਪੋਜ਼ਿਟਿਵ ਥਿੰਕਿੰਗ ਹੋ ਸਕਦੀ ਆ ਤੇ ਤੁਸੀਂ 10 ਬੰਦਿਆਂ ਦੀ ਹੋਰ ਹੈਲਪ ਵੀ ਪੋਜ਼ਿਟਿਵਲੀ ਕਰ ਸਕਦੇ ਆ। ਅਦਰਵਾਈਜ਼ ਜੇ ਤੁਸੀਂ ਰੋਂਦੇ ਹੋਗੇ ਤਾਂ ਤੁਹਾਨੂੰ ਦੇਖ ਕੇ ਦੂਜਿਆਂ ਨੇ ਵੀ ਰੋਣਾ, ਹੱਸੋਗੇ, ਕਿਸੇ ਨੂੰ ਚੰਗੀ ਗੱਲ ਦੱਸੋਗੇ, ਉਹਨਾਂ ਦੇ ਫਾਇਦੇ ਚ ਆ ਜਾਊਗੀ। ਜੇ ਪੈਸਾ ਨਹੀਂ ਦੇਣ ਜੋਗੇ, ਘੱਟੋ ਘੱਟ ਸਲਾਹ ਚੰਗੀ ਦਿਓ, ਹਮਦਰਦੀ ਕਰੋ। ਕੋਈ ਚੀਜ਼ ਹੋ ਸਕਦਾ ਕਿਸੇ ਨੂੰ ਨਾ ਪਤਾ ਹੋਵੇ, ਤੁਹਾਨੂੰ ਪਤਾ ਹੋਵੇ, ਉਨੀ ਵੀ ਰੱਖ ਦਿੱਤੀ ਬਹੁਤ ਆ। ਬਸ ਇੰਨਾ ਕੁਛ ਕਹਿੰਦਾ, ਪਰ ਤੋਂ ਮਾਫੀ ਵੀ ਮੰਗਦਾ ਜੇ ਕੋਈ ਇਹੋ ਜਿਹੀ ਗੱਲ ਕਹੀ ਗਈ ਹੋਵੇ ਜਿਹੜੀ ਅਪਰੋਪਰੀਏਟ ਨਾ ਹੋਵੇ ਤਾਂ। ਬਾਕੀ ਜੇ ਮੈਨੂੰ ਪਹਿਲਾਂ ਪਤਾ ਹੁੰਦਾ ਤੇ ਮੈਂ ਤਿਆਰੀ ਕਰਦਾ ਤਾਂ ਇਹੀ ਗੱਲ 2-3 ਮਿੰਟ 'ਚ ਮੁੱਕ ਜਾਣੀ ਸੀਗੀ। ਮੈਨੂੰ ਪਤਾ ਹੋਣਾ ਸੀ ਮੈਂ ਕਾਹਦੇ ਤੇ ਬੋਲਣਾ, ਹੁਣ ਮੈਨੂੰ ਪਤਾ ਨਹੀਂ ਸੀ ਕਰਕੇ ਤੁਸੀਂ ਵੀ ਕਸ਼ਟ ਚੋਂ ਉਂਗਲੀ ਕੱਢ ਲਈ। ਇਸ ਕਰਕੇ ਥੈਂਕ ਯੂ ਤੁਹਾਡਾ ਬਹੁਤ ਬਹੁਤ। ਜੇ ਮੈਨੂੰ ਮਾੜਾ ਜਿਹਾ ਦੱਸਿਆ ਹੁੰਦਾ ਤੇ ਫਿਰ ਮੈਂ ਥੋੜ੍ਹਾ ਜਿਹਾ ਫੋਕਸ ਉਸ ਪਾਸੇ ਕਰਦਾ। ਹੋਪਫੁਲੀ ਹੱਲ ਹੋ ਹੀ ਗਿਆ ਹੋਣਾ ਹੁਣ ਮਸਲਾ। ਥੈਂਕ ਯੂ ਜੀ। ਧੰਨਵਾਦ। ਕਹਿੰਦੇ ਨੇ ਕਿ ਹਰ ਈਵੈਂਟ ਦੇ ਲਾਸਟ ਦੇ ਵਿੱਚ ਇੱਕ ਸਪੀਕਰ ਹੁੰਦਾ ਜਿਹਦੇ ਉੱਤੇ ਸਾਰੀ ਈਵੈਂਟ ਦੀ ਖੇਡ ਖੜੀ ਹੁੰਦੀ ਆ, ਉਹਨੂੰ ਐਂਡ 'ਚ ਰੱਖੀਦਾ ਹੁੰਦਾ ਹੈ, ਕਿਉਂਕਿ ਜੇ ਉਹਨੂੰ ਪਹਿਲਾਂ ਸੁਣਾਤਾ ਤਾਂ ਬਾਕੀ ਦੱਸਣ ਦੇ ਚਾਂਸ ਘੱਟ ਜਾਂਦੇ ਨੇ। ਉਹ ਅਮਰਦੀਪ ਭੈਣ ਜੀ ਨੇ ਸਾਡੇ ਜਿਨ੍ਹਾਂ ਦੀ ਮੋਟੀਵੇਸ਼ਨ ਕਰਕੇ ਅਸੀਂ ਸਾਰੇ ਇੱਕ ਅੰਬਰੇਲਾ ਥੱਲੇ ਆਏ ਹਾਂ ਤੇ ਈਵੈਂਟ ਨੇਪਰੇ ਚੜਿਆ। ਉਹਨਾਂ ਨੂੰ ਮਾਈਕ ਦੇਣ ਤੋਂ ਪਹਿਲਾਂ ਮੈਂ ਚਾਹੁੰਦਾ ਕਿ ਜਿਹੜੇ ਅੱਜ ਦੇ ਸੱਜਣ ਜਿਨ੍ਹਾਂ ਦੀ ਬਦੌਲਤ ਈਵੈਂਟ ਇਹ ਸਿਰੇ ਚੜਿਆ, ਜਿਨ੍ਹਾਂ ਨੇ ਤਿਲ ਫੁੱਲ ਪਾਇਆ ਆ, ਚਾਹੇ ਉਹ ਮੀਡੀਆ ਹੈ, ਚਾਹੇ ਇੰਡੀਵਿਜੂਅਲ ਨੇ, ਚਾਹੇ ਕਮਿਊਨਿਟੀ ਲੀਡਰਸ ਨੇ, ਉਹਨਾਂ ਸਾਰਿਆਂ ਨੂੰ ਅਸੀਂ ਆਪਦੇ ਵੱਲੋਂ ਬਣਦਾ ਸਤਿਕਾਰ ਜਿਹੜਾ ਉਹ ਦੇਣਾ ਚਾਹੁੰਦੇ ਹਾਂ। ਤੇ ਮੈਂ ਤਕਦੀਰ ਸਿੰਘ ਜੀ ਨੂੰ ਕਹਿੰਦਾ ਕਿ ਉਹ ਮੰਚ ਦੇ ਉੱਤੇ ਆਉਣ ਤੇ ਆਪਾਂ ਵਾਰੀ ਵਾਰੀ ਜੀ ਉਹਨਾਂ ਦਾ ਸਨਮਾਨ ਕਰੀਏ। ਜੀ ਸਭ ਨੂੰ ਪਹਿਲਾਂ ਅਸੀਂ ਹਰਮਨ ਰੇਡੀਓ ਤੇ ਅਮਰਦੀਪ ਭੈਣ ਜੀ ਦਾ ਧੰਨਵਾਦ ਕਰਨਾ ਚਾਹੁੰਦੇ ਹਾਂ ਜੀ। ਮੈਂ ਇਹਨਾਂ ਨੂੰ ਬੇਨਤੀ ਕਰਦਾ ਕਿ ਮੰਚ ਤੇ ਆ ਕੇ ਜੀ ਆਪਣਾ ਸਤਿਕਾਰ ਲੈਣ ਜੀ। ਗੁਰਵਿੰਦਰ ਭੈਣ ਜੀ। ਸਨਾਮ ਸਿੰਘ ਜੀ। Jim, please. I would like to say a few words for Jim Oren. Like, he's a sitting councillor for the Hume Council. In the whole program, I don't know if he understands the language a bit, but like, he participated in our program and really appreciate your presence. Thank you. Gareth, please. The same thing for Gareth. I don't know how much you understand our stuff, but I hope your anxiety level is a bit down now. That's our slang. Pravinder Singh Thuliwal ji from Panos TV. Pravinder Singh Thuliwal ਦਾ ਵੀ ਇੱਕ ਚੀਜ਼ ਐਪਰੀਸ਼ੀਏਟ ਕਰਨੀ ਬਣਦੀ ਹੈ ਕਿ ਮੈਨੂੰ ਇਹ ਪੁੱਛਦਾ ਹੁੰਦਾ ਕਿ ਹਾਊ ਇਟ ਇਜ਼ ਇਵਨ ਪੋਸੀਬਲ ਕਿ ਇਹ ਬੰਦਾ ਹਰ ਥਾਂ ਦੇ ਉੱਤੇ ਪ੍ਰੈਜ਼ੈਂਟ ਹੁੰਦਾ ਹੈ, ਆਪਣੀ ਜੌਬ ਤੇ ਵੀ, ਕਮਿਊਨਿਟੀ ਵਰਕ ਤੇ ਵੀ। ਮੈਂ ਵੀ ਸ਼ਾਇਦ ਕੋਈ ਮਾਇਆਵੀ ਸ਼ਕਤੀ ਆ ਗਈ ਹੋਵੇ ਭਾਈ ਜੀ, ਬਟ ਇਹਨਾਂ ਦੇ ਜਿਹੜੇ ਟਾਈਮ ਦੇ ਵਿੱਚ ਬੱਚਿਆਂ ਨੂੰ ਭੰਗੜਾ ਸਿਖਾਉਂਦੇ ਨੇ, ਸੋਚਦੇ ਵਾਸਤੇ ਵੀ ਹੌਸਲਾ ਜ਼ਰੂਰ ਬਣਦੀ ਹੈ ਜੀ। ਥੈਂਕ ਯੂ। ਕੌਮੀ ਆਵਾਜ਼ ਵੱਲੋਂ ਵੀ ਥੁਲੀਵਾਲ ਸਾਹਿਬ ਜੀ ਤੁਹਾਨੂੰ ਇੱਕ ਖਿਚੜਾ ਦੇਣੀ ਹੈ। ਜਿਹੜੇ ਮੇਨ ਪ੍ਰੈਜ਼ੈਂਟਰ ਸੀ ਆਪਣੇ ਸਮਰਾ ਸਾਹਿਬ, ਉਹ ਬੰਕ ਮਾਰ ਗਿਆ। ਇੱਕ ਹੋਰ ਗੱਲ, ਥੁਲੀਵਾਲ ਸਾਹਿਬ ਨੇ ਅੱਜ ਇੱਕ ਬਹੁਤ ਵੱਡੀ ਐਫਰਟ ਕੀਤੀ। ਸਾਡਾ ਇਹ ਪ੍ਰੋਗਰਾਮ ਸਾਨੂੰ ਪਤਾ ਸੀਗਾ ਕਿ ਇੱਥੇ ਕਿੰਨੀ ਕੁ ਗੈਦਰਿੰਗ ਹੋ ਸਕਦੀ ਹੈ, ਪਰ ਇਹਨਾਂ ਨੇ ਉਹਨੂੰ ਆਨਲਾਈਨ ਲਿਜਾ ਕੇ ਇੱਕ ਇਹੋ ਜਿਹੀ ਐਫਰਟ ਕੀਤੀ ਹੈ ਕਿ ਆ ਸਾਰੇ ਜੋ ਅਸੀਂ ਐਫਰਟ ਕੀਤੀ ਹੈ ਇਹਨੂੰ ਵਰਲਡ ਦੇ ਵਿੱਚ ਤੁਸੀਂ YouTube ਤੇ ਜਾਂ Facebook ਤੇ ਇਹਨੂੰ ਲਾਈਵ ਦੇਖ ਸਕਦੇ ਸੀਗੇ। ਤੇ ਮੇਰੇ ਖਿਆਲ ਨਾਲ ਰਿਕਾਰਡਿੰਗ ਵੀ YouTube ਤੇ ਪਈ ਰਹੇਗੀ ਕਿ ਕਿਸੇ ਨੇ ਵੀ ਅਗਰ ਦੇਖਣਾ ਹੋਵੇ ਤੇ ਵਾਪਸ ਦੁਬਾਰਾ ਜਾ ਕੇ ਤੁਸੀਂ, ਅਗਰ ਤੁਹਾਨੂੰ ਲੱਗਦਾ ਕਿ ਕੁਝ ਪੋਜ਼ਿਟਿਵ ਚੀਜ਼ਾਂ ਤੁਸੀਂ ਮਿਸ ਕੀਤੀਆਂ, ਤੁਸੀਂ ਜ਼ਰੂਰ ਉਸ ਨੂੰ ਵਾਚ ਕਰ ਸਕਦੇ ਹੋ। ਹਾਂਜੀ, ਮੈਂ ਕਹਿੰਦਾ ਖੁਸ਼ਪ੍ਰੀਤ ਨਾਮ ਤੇ ਸਰਜੀਤ ਬਾਈ ਜੀ ਉਹਨਾਂ ਨੂੰ ਮੰਚ ਤੇ ਆਉਣ। ਇੱਕ ਮੇਰੀ ਬੇਨਤੀ ਹੈ ਜੀ ਮੀਡੀਆ ਵਾਲਿਆਂ ਨੂੰ, ਕਿਉਂਕਿ ਤੁਹਾਡੇ ਮੋਢਿਆਂ ਤੋਂ ਬਿਨਾਂ ਇਹ ਚੀਜ਼ਾਂ ਪੋਸੀਬਲ ਨਹੀਂ ਹੁੰਦੀਆਂ, ਕਿ ਥੋੜਾ ਜਿਹਾ ਮੈਂਟਲ ਹੈਲਥ ਇਸ਼ੂ ਦੇ ਉੱਤੇ ਵੀ ਸਾਡੇ ਕਾਲਮ ਦੇ ਵਿੱਚ ਜਿਹੜੀ ਸਾਡੀ ਥਾਂ ਜੀ ਰੱਖ ਲਿਆ ਕਰੋ ਵੀ ਇੰਨੀ ਸਾਡੇ ਦੇ ਉੱਤੇ ਜ਼ਰੂਰ ਕਿਰਪਾ ਕਰੋ ਜੀ।
ਕਸ਼ਮੀਰ ਸਮਾਨ ਉਹਨਾਂ ਦਾ ਤੇ ਸੁਰਜੀਤ ਭਾਈ ਦਾ ਬੜਾ ਕੰਟਰੀਬਿਊਟ ਹੈ ਜੀ। ਸਾਡੇ ਪਿੰਡ ਜਿਹੜੇ ਬਜ਼ੁਰਗ ਬੈਠੇ ਹੁੰਦੇ ਨੇ ਨਾ ਉੱਥੇ ਜੀ, ਉਹ ਸਾਨੂੰ ਕਹਿੰਦੇ ਹੁੰਦੇ ਨੇ ਕਿ ਆਹ ਖਬਰ ਲੱਗੀ ਆ, ਸਾਨੂੰ ਪਤਾ ਵੀ ਉਹ ਖਬਰ ਕਿਹੜੀ ਕਲਮਾਂ ਥੱਲੋਂ ਨਿਕਲ ਕੇ ਆਈ ਹੈ। ਤੇ ਬਹੁਤ ਬਹੁਤ ਧੰਨਵਾਦ ਤੁਹਾਡਾ। ਆਪਣੇ ਸੁਰਜੀਤ ਭੁੱਲਰ ਜੀ, ਅਵਤਾਰ ਭੁੱਲਰ ਜੀ ਹੋਣੀ ਅਗਰ ਇੱਥੇ ਮੌਜੂਦ ਨੇ ਜੀ ਤੇ ਪਲੀਜ਼ ਸਟੇਜ ਤੇ ਆਉਣ ਜੀ। ਇੱਕ ਆਨਲਾਈਨ ਪੇਜ ਚੱਲਿਆ ਸੀ ਜੀ, ਜਦੋਂ ਅਸੀਂ ਸਟੂਡੈਂਟ ਹੁੰਦੇ ਸੀ, ਅਸੀਂ ਸਾਰੇ ਜਾਣੇ ਨਾ ਉਹਦੇ ਉੱਤੇ ਖਬਰ ਪੜ੍ਹਦੇ ਹੁੰਦੇ ਸੀ। ਉਦੋਂ ਇੰਨਾ ਮੀਡੀਆ ਜਿਹਾ ਸਟਰੋਂਗ ਨਹੀਂ ਹੋਇਆ ਸੀ। ਪੰਜਾਬੀ ਆਸਟ੍ਰੇਲੀਆ ਵਿੱਚ ਵਸਦੇ ਪੰਜਾਬੀ ਤੇ ਸਾਬੀ ਬਾਈ ਨੂੰ ਉਹਦਾ ਕੰਟਰੀਬਿਊਸ਼ਨ ਜਾਂਦਾ ਹੈ ਕਿ ਜਦੋਂ ਇਹ ਚੀਜ਼ ਅਵੇਲੇਬਲ ਵੀ ਨਹੀਂ ਹੁੰਦੀ ਸੀ ਉਦੋਂ ਦਾ ਉਹ ਪਲੇਟਫਾਰਮ ਜਿਹੜਾ ਸਾਂਭਦੇ ਨੇ। ਸੋ ਮੈਂ ਸਾਬੀ ਸਿੰਘ ਨੂੰ ਵੀ ਕਹਿਣਾ ਕਿ ਸਟੇਜ ਤੇ ਆਉਣਗੇ। ਉਹਨਾਂ ਦੀ ਬਹੁਤ ਬਹੁਤ ਧੰਨਵਾਦ। ਹੁਣ ਮੈਂ ਜੀ ਮਾਈਕ ਦੇਣਾ ਚਾਹੁੰਦਾ ਜੀ ਸਾਡੇ ਮੇਨ ਪ੍ਰੈਜ਼ੈਂਟਰ ਨੂੰ ਜੀ, ਜਿਹਦੇ ਦੁਆਲੇ ਇਹ ਪੂਰੀ ਪਲੈਨਟਸ ਜਿਹੜੇ ਘੁੰਮੇ ਆ ਤੇ ਜਿਨ੍ਹਾਂ ਕਰਕੇ ਉਹ ਪ੍ਰੋਗਰਾਮ ਸਿਰੇ ਚੜਿਆ ਜੀ, ਅਮਰਜੀਤ ਭੈਣ ਜੀ ਪਲੀਜ਼। ਬਹੁਤ ਬਹੁਤ ਧੰਨਵਾਦ ਅਰਸ਼। ਵੈਸੇ ਤਾਂ ਸਾਰੇ ਹੀ ਜਿਹੜੇ ਨੌਜਵਾਨ ਸਿਹਰਾ ਉਹਨਾਂ ਨੂੰ ਜਾਂਦਾ, ਪਰ ਇਹ ਇਹਨਾਂ ਦਾ ਬੜੱਪਣ ਆ ਕਿ ਸਿਹਰਾ ਇਹਨਾਂ ਨੇ ਮੇਰੇ ਸਿਰ ਜਿਹੜਾ ਉਹ ਮੜਿਆ। ਪਰ ਵੈਸੇ ਨੌਜਵਾਨਾਂ ਦਾ ਹੀ ਇਹ ਅੱਜ ਉਪਰਾਲਾ ਜਿਹੜਾ ਉਹ ਕਾਮਯਾਬ ਹੋਇਆ। ਇਹਦੇ ਲਈ ਮੈਂ ਸਾਰੇ ਨੌਜਵਾਨਾਂ ਨੂੰ ਵਧਾਈ ਦਿੰਦੀ ਹਾਂ। ਅਰਸ਼ਦੀਪ, ਚੰਨਪ੍ਰੀਤ, ਨਵਦੀਪ ਹੁਰੀ ਔਰ ਸਾਰੇ ਨੌਜਵਾਨ ਜਿਹੜੇ ਇਸ ਟੀਮ ਦਾ ਹਿੱਸਾ ਨੇ। ਅੱਜ ਮੈਨੂੰ ਲੱਗਦਾ ਵੀ ਹੁਣ ਮੇਰੇ ਬੋਲਣ ਲਈ ਕੁਝ ਬਚਿਆ ਨਹੀਂ ਹੈ, ਪਰ ਫਿਰ ਵੀ ਕੁਝ ਦੋ ਜਿਹੜੇ ਅਹਿਮ ਨੁਕਤੇ ਆ ਜਿਨ੍ਹਾਂ ਦੇ ਉੱਤੇ ਮੈਂ ਗੱਲ ਕਰੂੰਗੀ। ਔਰ ਉਹ ਨੁਕਤੇ ਇਹ ਹੈ ਕਿ ਅਸੀਂ ਬਾਰ-ਬਾਰ ਜਿੰਨੇ ਵੀ ਵਕਤਿਆਂ ਨੂੰ ਸੁਣਿਆ, ਉਹਨਾਂ ਨੇ ਬਾਰ-ਬਾਰ ਇਹੀ ਗੱਲ ਕਹੀ ਆ ਕਿ ਸਾਨੂੰ ਆਪਣਾ ਦਿਲ ਖੋਲ੍ਹਣਾ ਚਾਹੀਦਾ, ਸਾਨੂੰ ਗੱਲ ਕਰਨੀ ਚਾਹੀਦੀ ਆ ਜੇਕਰ ਕਿਸੇ ਵੀ ਤਰ੍ਹਾਂ ਦੇ ਮੈਂਟਲ ਹੈਲਥ ਇਸ਼ੂ ਦੇ ਵਿੱਚੋਂ ਅਸੀਂ ਗੁਜ਼ਰ ਰਹੇ ਹਾਂ। ਪਰ ਜਿਹੜੀ ਸਾਡੀ ਕਮਿਊਨਿਟੀ ਦੀ ਸਭ ਤੋਂ ਵੱਡੀ ਸਮੱਸਿਆ ਜੇ ਦੇਖੀ ਜਾਵੇ ਤਾਂ ਉਹ ਇਹ ਹੈ, ਜੋ ਮੈਂ ਮਹਿਸੂਸ ਕਰਦੀ ਹਾਂ ਨਿੱਜੀ ਤੌਰ ਦੇ ਉੱਤੇ, ਹੋ ਸਕਦਾ ਮੈਂ ਗਲਤ ਵੀ ਹੋਵਾਂ ਉੱਥੇ, ਨਿੱਜੀ ਤੌਰ ਦੇ ਉੱਤੇ ਮੈਂ ਇਹ ਬਹੁਤ ਵਾਰ ਮਹਿਸੂਸ ਕਰਦੀ ਹਾਂ ਕਿ ਕਿਸੇ ਨਾਲ ਦਿਲ ਖੋਲਣ ਦੀ ਜਾਂ ਕਿਸੇ ਨਾਲ ਆਪਣੀ ਸਮੱਸਿਆ ਸਾਂਝੀ ਕਰਨ ਦੀ ਜਿਹੜੀ ਗੱਲ ਹੈ, ਬਹੁਤ ਸਾਰੇ ਲੋਕ ਕਤਰਾਉਂਦੇ ਆ ਸਿਰਫ ਇਸ ਕਰਕੇ ਕਿ ਮੇਰੀ ਜਿਹੜੀ ਇਹ ਗੱਲ ਆ ਇਹਦਾ ਕੱਲ ਨੂੰ ਮਜ਼ਾਕ ਨਾ ਬਣੇ। ਠੀਕ ਹੈ, ਮੇਰੀ ਜ਼ਿੰਦਗੀ ਜਿਹੜੀ ਹੈ ਉਹ ਮੇਰੇ ਨਾਲ ਤਾਂ ਜਿਹੜਾ ਦੁੱਖ ਜੁੜਿਆ, ਮੇਰੇ ਨਾਲ ਤਾਂ ਜਿਹੜੀ ਪੀੜ ਜੁੜੀ ਹੋਈ ਹੈ, ਪਰ ਜਦੋਂ ਮੈਂ ਕਿਸੇ ਨਾਲੋਂ ਗੱਲ ਕੀਤੀ ਤਾਂ ਉਹਦਾ ਤਮਾਸ਼ਾ ਨਾ ਬਣ ਜਾਵੇ। ਅਸੀਂ ਬਾਰ-ਬਾਰ ਗੱਲ ਕਰਦੇ ਹਾਂ ਜਜਮੈਂਟਲ ਨਹੀਂ ਹੋਣਾ, ਪਰ ਮੈਨੂੰ ਲੱਗਦਾ ਕਿ we are judgmental, sorry to say, ਹਨਾ। ਅਸੀਂ ਇਸ ਚੀਜ਼ ਤੋਂ ਬਾਹਰ ਨਹੀਂ ਆ ਪਾਉਂਦੇ, ਅਸੀਂ ਨਹੀਂ ਆ ਸਕਦੇ। ਪਰ ਕਿਉਂ ਨਹੀਂ ਆ ਸਕਦੇ, ਇਹਦੇ ਉੱਤੇ ਸਾਨੂੰ ਜ਼ਿਆਦਾ ਧਿਆਨ ਦੇਣ ਦੀ ਲੋੜ ਹੈ। ਆਪਾਂ ਬਹੁਤ ਵਾਰ ਇਹੋ ਜਿਹੇ ਉਪਰਾਲੇ ਕਰਦੇ ਹਾਂ ਔਰ ਉਹਨਾਂ ਉਪਰਾਲਿਆਂ ਦਾ ਸਫਲ ਹੋਣਾ ਜਿਹੜਾ ਉਹ ਸਾਡੇ ਹੱਥ ਹੈ, ਪਰ ਉਹ ਸਫਲ ਤਾਂ ਹੀ ਹੋਣੇ ਆ ਜੇਕਰ ਇਹੋ ਜਿਹੜੀਆਂ ਪ੍ਰੋਬਲਮਸ ਨੇ, ਇਹੋ ਜਿਹੇ ਜਿਹੜੇ ਇਸ਼ੂਜ਼ ਨੇ, ਉਹਨਾਂ ਦੇ ਲਈ ਸਾਡਾ ਜਿਹੜਾ ਭਰੋਸਾ ਆ ਉਹ ਬਣਾਇਆ ਜਾਵੇ। ਕੋਈ ਵੀ ਆਪਣੇ ਦਿਲ ਦੀ ਗੱਲ ਕਰਨਾ ਚਾਹੁੰਦਾ, ਜੇਕਰ ਉਹ ਇਹੋ ਜਿਹੀ ਸਥਿਤੀ ਚੋਂ ਨਿਕਲ ਰਿਹਾ ਆ, ਤਾਂ ਅਸੀਂ ਕਹਿੰਦੇ ਹਾਂ ਵੀ ਦੋਸਤ ਦੇ ਨਾਲ ਗੱਲ ਕਰ, ਪਰ ਸੱਚਾ ਦੋਸਤ ਕੌਣ ਹੈ ਸਾਡਾ? ਕਮਿਊਨਿਟੀ ਦੇ ਵਿੱਚ ਇਹ ਬਹੁਤ ਵੱਡੀ ਸਮੱਸਿਆ ਬਣ ਰਹੀ ਹੈ। ਔਰ ਜਦੋਂ ਅਸੀਂ ਸੱਚੇ ਦੋਸਤ ਦੀ ਗੱਲ ਕਰਦੇ ਹਾਂ ਤਾਂ ਜਿਹੜਾ ਸਾਡੇ ਸਭ ਤੋਂ ਜ਼ਿਆਦਾ ਨੇੜੇ ਆਉਂਦਾ, ਬਾਅਦ ਵਿੱਚ ਜਿਹਦੇ ਨਾਲ ਅਸੀਂ ਰਾਜ਼ ਖੋਲੇ ਹੁੰਦੇ ਆ, ਉਹੀ ਬਾਅਦ ਵਿੱਚ ਸਾਡਾ ਵਿਰੋਧੀ ਬਣ ਕੇ ਵੀ ਸਾਨੂੰ ਟੱਕਰਦਾ। ਔਰ ਇਹ ਜਿਹੜਾ ਮੁੱਦਾ ਆ, ਇਹ ਜਿਹੜੀ ਸਮੱਸਿਆ ਬਹੁਤ ਵੱਡੀ ਸਮੱਸਿਆ ਬਣਦੀ ਜਾ ਰਹੀ ਹੈ ਔਰ ਕਮਿਊਨਿਟੀ ਦੇ ਵਿੱਚ ਬਹੁਤ ਵੱਡਾ ਖਿਲਾਰਾ ਜਿਹੜਾ ਇਸ ਚੀਜ਼ ਦਾ ਪੈ ਰਿਹਾ। ਸੋ ਇੱਕ ਤਾਂ ਨੁਕਤਾ ਇਹ। ਦੂਸਰਾ ਜਿਹੜਾ ਨੁਕਤਾ ਕਿ ਅਸੀਂ ਇਹ ਤਾਂ ਗੱਲ ਕਰ ਰਹੇ ਹਾਂ ਕਿ ਸਟੂਡੈਂਟ ਲਾਈਫ ਦੇ ਵਿੱਚ ਜਿਹੜੀ ਮੈਂਟਲ ਹੈਲਥ ਆ ਉਹਨੂੰ ਅਸੀਂ ਜ਼ਰੂਰ ਕਿਤੇ ਨਾ ਕਿਤੇ ਮਹਿਸੂਸ ਕਰ ਰਹੇ ਹਾਂ, ਪਰ ਜਿਹੜੇ ਇੱਥੇ ਕਪਲਸ ਰਹਿ ਰਹੇ ਆ ਉਹਨਾਂ ਦੇ ਅੱਗੇ ਬੱਚੇ ਜਿਹੜੇ ਆ ਉਹ ਬਹੁਤ ਵੱਡੇ ਮੈਂਟਲ ਹੈਲਥ ਇਸ਼ੂਜ਼ ਦਾ ਸ਼ਿਕਾਰ ਹੋ ਰਹੇ ਆ। ਅਰਲੀ ਚਾਈਲਡਹੁੱਡ ਤੋਂ ਲੈ ਕੇ ਜਦੋਂ ਅਸੀਂ ਸਕੂਲ ਦੀ ਗੱਲ ਕਰਦੇ ਹਾਂ, ਜਦੋਂ ਅਸੀਂ ਯੂਨੀਵਰਸਿਟੀ ਦੀ ਗੱਲ ਕਰਦੇ ਹਾਂ,
ਤਾਂ ਇਸ ਲੈਵਲ ਤੱਕ ਜਿਹੜੇ ਬੱਚੇ ਨੇ ਉਹ ਮੈਂਟਲ ਸਟ੍ਰੈਸ ਦੇ ਵਿੱਚੋਂ ਗੁਜ਼ਰ ਰਹੇ ਆ ਕਿ ਅਰਲੀ ਚਾਈਲਡਹੁੱਡ 'ਚ ਪਿਛਲੇ 3 ਸਾਲਾਂ ਦੇ ਵਿੱਚ ਇਹ ਜਿਹੜਾ ਸਾਹਮਣੇ ਆਇਆ ਅੰਕੜੇ ਜਿਹੜੇ ਆ ਉਹ ਕਹਿ ਰਹੇ ਆ ਕਿ ਬਹੁਤ ਬੱਚੇ ਜਿਹੜੇ ਸਾਡੀ ਕਮਿਊਨਿਟੀ ਦੇ ਵਿੱਚੋਂ ਹੁਣ ਬਿਹੇਵੀਅਰ ਇਸ਼ੂਜ਼ ਜਿਹੜੇ ਆ ਉਹਨਾਂ ਦੇ ਨਾਲ ਆ ਰਹੇ ਆ। ਅਸੀਂ ਕਿਤੇ ਨਾ ਕਿਤੇ ਪਹਿਲਾਂ ਜਦੋਂ ਅੱਜ ਤੋਂ 10 ਸਾਲ ਪਹਿਲਾਂ ਦੀ ਗੱਲ ਕਰਦੇ ਹਾਂ ਤਾਂ ਬਹੁਤ ਸਾਰੇ ਜਿਹੜੇ ਲੋਕ ਅਰਲੀ ਚਾਈਲਡਹੁੱਡ 'ਚ ਕੰਮ ਕਰ ਰਹੇ ਸੀ, ਕਿੰਡਰਸ ਦੇ ਵਿੱਚ ਕੰਮ ਕਰ ਰਹੇ ਸੀ, ਸਕੂਲਸ ਦੇ ਵਿੱਚ ਜਿਹੜੇ ਟੀਚਰਸ ਨੇ ਖਾਸ ਤੌਰ ਦੇ ਉੱਤੇ ਉਹਨਾਂ ਨੇ ਇਹ ਆਪ ਤਜਰਬਾ ਕੀਤਾ ਕਿ 10 ਸਾਲ ਪਹਿਲਾਂ ਜਿਹੜੇ ਇਸ਼ੂਜ਼ ਹੁੰਦੇ ਸੀ ਉਹ ਐਲਰਜੀਜ਼ ਦੇ ਹੁੰਦੇ ਸੀ ਜੀ। ਇਹ ਐਸਥਮਾ ਬੜਾ ਬੱਚਾ ਹੈ ਨਾ, ਇਹਨੂੰ ਐਨਾਫਲੈਕਸਿਸ ਦੇ ਹੈਗੀ ਆ। ਪਰ ਅੱਜ ਜਿਹੜੇ ਵੀ ਬੱਚੇ ਆ ਰਹੇ ਆ ਉਹਨਾਂ ਦੇ ਜਿਹੜੇ ਇਸ਼ੂਜ਼ ਆ ਡਿਫਰੈਂਟ ਆ। ਉਹਨਾਂ ਦੇ ਵਿੱਚੋਂ ਬਹੁਤ ਸਾਰਿਆਂ ਨੂੰ ਬਿਹੇਵੀਅਰ ਪ੍ਰੋਬਲਮਸ ਆ। ਸੋ ਉਹ ਬਿਹੇਵੀਅਰ ਪ੍ਰੋਬਲਮਸ ਹੀ ਬਹੁਤ ਵੱਖਰੇ ਤਰ੍ਹਾਂ ਦੀਆਂ ਮੈਂਟਲ ਹੈਲਥ ਦੇ ਨਾਲ ਸਿੱਧੇ ਤੌਰ ਦੇ ਉੱਤੇ ਉਹ ਬਿਹੇਵੀਅਰ ਪ੍ਰੋਬਲਮਸ ਰਿਲੇਟ ਕਰ ਰਹੀਆਂ। ਔਰ ਉੱਥੇ ਸਭ ਤੋਂ ਵੱਡੀ ਚਿੰਤਾ ਇਹ ਹੈ ਕਿ ਸਾਡੇ ਪਰਿਵਾਰਾਂ ਦੇ ਵਿੱਚੋਂ ਬਹੁਤ ਸਾਰੇ ਜਿਹੜੇ ਬੱਚੇ ਆ ਉਹ ਇਸ ਬਿਹੇਵੀਅਰ ਇਸ਼ੂਜ਼ ਦਾ ਸ਼ਿਕਾਰ ਹੋ ਰਹੇ ਆ। ਕਾਰਨ ਕੀ ਆ ਕਿ ਪਿੱਛੋਂ ਪੈਰੈਂਟਿੰਗ ਦੀ ਬਹੁਤ ਵੱਡੀ ਘਾਟ ਆ। ਬਹੁਤ ਸਾਰੇ ਬੱਚੇ ਆ ਰਹੇ ਆ, ਅਸੀਂ ਕਹਿੰਦੇ ਜੀ ਇਹ ਬੱਚਾ 4 ਸਾਲ ਦਾ ਹੈ ਔਰ ਹਲੇ ਤੱਕ ਬੋਲਦਾ ਨਹੀਂ ਆ। ਇਹ ਉੱਥੇ ਬਹੁਤ ਸਾਰੇ ਬੱਚੇ ਜਿਹੜੇ ਕਿੰਡਰਸ ਦੇ ਵਿੱਚ ਆਉਂਦੇ ਆ ਉਹ ਕਹਿੰਦੇ ਵੀ ਬੋਲਦਾ ਨਹੀਂ ਹਲੇ, ਇਹਨੂੰ ਪ੍ਰੋਬਲਮ ਆ। ਸਮੱਸਿਆ ਕੀ ਹੈ? ਪੈਰੈਂਟਿੰਗ ਦੇ ਵਿੱਚ ਬਹੁਤ ਵੱਡੀ ਘਾਟ ਰਹਿ ਰਹੀ ਆ। ਅਸੀਂ ਆਪਣੇ ਆਪ ਨੂੰ ਵਧੀਆ ਐਗਜ਼ਾਮਪਲ ਨਹੀਂ ਸੈੱਟ ਕਰ ਰਹੇ ਐਜ਼ ਅ ਪੇਰੈਂਟ। ਤੇ ਜਿਵੇਂ ਚਨਾਮਤ ਭਾਜੀ ਨੇ ਗੱਲ ਕੀਤੀ ਆ ਵੀ ਦਿਖਾਵਾ ਜਿਹੜਾ ਉਹ ਜ਼ਿਆਦਾ ਹੋ ਗਿਆ। ਉਸ ਦਿਖਾਵੇ ਦੇ ਵਿੱਚ ਅਸੀਂ ਇੰਨੇ ਕੁ ਰੁੱਝ ਗਏ ਕਿ ਸਾਡੇ ਕੋਲ ਬੱਚਿਆਂ ਨੂੰ ਦੇਣ ਦੇ ਲਈ ਸਮਾਂ ਹੀ ਨਹੀਂ ਹੈਗਾ। ਸੋ ਉਹ ਜਦੋਂ ਸਮਾਂ ਨਹੀਂ ਹੈਗਾ ਤਾਂ ਬੱਚੇ ਜਿਹੜੇ ਆ ਉਹ ਚਿੜਚਿੜੇ ਵੀ ਬਣ ਰਹੇ ਆ ਔਰ ਬੱਚਿਆਂ ਦੀ ਜਿਹੜੀ ਆਪਣੇ ਪੇਰੈਂਟਸ ਦੇ ਨਾਲ ਬੌਂਡਿੰਗ ਆ, ਕਈ ਵਾਰ ਬੜਾ ਆਪਣੇ ਆਪ ਨੂੰ ਦੁੱਖ ਵੀ ਹੁੰਦਾ, ਅਫਸੋਸ ਵੀ ਹੁੰਦਾ ਕਿ ਬੱਚੇ ਜਿਹੜੇ ਉਹ ਘਰ ਜਾ ਕੇ ਖੁਸ਼ ਨਹੀਂ ਹੁੰਦੇ ਜਦੋਂ ਉਹਨਾਂ ਦੇ ਪੇਰੈਂਟਸ ਲੈਣ ਆਉਂਦੇ ਆ ਉਹਨਾਂ ਨੂੰ। ਸੋ ਦੇਖੋ ਇਹ ਸਾਡੇ ਮੂੰਹ ਦੇ ਉੱਤੇ ਇੱਕ ਚਪੇੜ ਆ। ਮੈਨੂੰ ਲੱਗਦਾ ਕਿ ਜੇ ਸਾਡੇ ਬੱਚੇ ਜਿਹੜੇ ਸਾਡੇ ਤੋਂ ਹੀ ਇਨਸਿਕਿਉਰ ਫੀਲ ਕਰ ਰਹੇ ਆ, ਸਾਡੇ ਤੋਂ ਹੀ ਅਸੁਰੱਖਿਅਤ ਫੀਲ ਕਰ ਰਹੇ ਆ, ਇਹ ਵੀ ਇਸ਼ੂਜ਼ ਜਿਹੜੇ ਉਹ ਮੈਂਟਲ ਹੈਲਥ ਦੇ ਨਾਲ ਸਿੱਧੇ ਤੌਰ ਦੇ ਉੱਤੇ ਜੁੜਦੇ ਆ। ਤੇ ਬਾਕੀ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਉਹ ਸਾਰੇ ਵਕਤੀਆਂ ਨੇ ਕੀਤੀਆਂ ਔਰ ਮੇਰੇ ਲਈ ਬਹੁਤ ਹੀ ਸਤਿਕਾਰਯੋਗ ਆ। ਮੈਂ ਬਿਲਕੁਲ ਹੀ ਕੁਝ ਵੀ ਨਹੀਂ ਜਾਣਦੀ ਪਰ ਸਾਰੇ ਜਿਹੜੇ ਐਕਸਪੀਰੀਅੰਸ ਲੋਕ ਆ ਉਹ ਬੋਲ ਕੇ ਗਏ ਆ। ਪਰ ਇਹਨਾਂ ਸਮੱਸਿਆਵਾਂ ਦੇ ਉੱਤੇ ਸਾਨੂੰ ਰਲ ਮਿਲ ਕੇ ਕੰਮ ਕਰਨ ਦੀ ਵੀ ਲੋੜ ਆ। ਸੋ ਰਲ ਮਿਲ ਕੇ ਕੰਮ ਵੀ ਤਾਂ ਹੀ ਹੋਣਾ ਜੇ ਅਸੀਂ ਇੱਕ ਦੂਜੇ ਦੇ ਨਾਲ ਵਿਸ਼ਵਾਸ ਬਣਾਵਾਂਗੇ ਆਪਣਾ। ਔਰ ਵਿਸ਼ਵਾਸ ਤਾਂ ਹੀ ਬਣਨਾ ਜੇ ਅਸੀਂ ਇੱਕ ਦੂਜੇ ਦਾ ਤਮਾਸ਼ਾ ਬਣਾਉਣੋਂ ਹਟ ਜਾਾਂਗੇ, ਕਿਉਂਕਿ ਇਹ ਬਹੁਤ ਵੱਡੀ ਸਮੱਸਿਆ ਹੈ ਸਾਡੀ ਕਮਿਊਨਿਟੀ ਦੇ ਵਿੱਚ। ਅਸੀਂ ਸਾਥ ਦਈਏ, ਇਮਾਨਦਾਰੀ ਦੇ ਨਾਲ ਦਈਏ, ਅਸੀਂ ਭਰੋਸਾ ਬਣਾਈਏ, ਇਮਾਨਦਾਰੀ ਦੇ ਨਾਲ ਬਣਾਈਏ। ਸੋ ਮੈਂ ਇੰਨਾ ਹੀ ਕਹੂੰਗੀ ਔਰ ਬਹੁਤ ਬਹੁਤ ਧੰਨਵਾਦ ਹੈ ਸਾਰੀ ਟੀਮ ਦਾ ਵੀ ਔਰ ਸਾਰੇ ਹੀ ਪਹੁੰਚੇ ਹੋਏ ਜਿਹੜੇ ਵੀ ਸੱਜਣ, ਜਿਹੜੇ ਸੁਹਿਰਦ ਸੱਜਣ ਨੇ। ਤੁਹਾਡਾ ਸਾਰਿਆਂ ਦਾ ਜਿਹੜਾ ਕਦਮ ਕਦਮ ਚੱਲ ਕੇ ਆਇਆ ਇੱਥੇ ਅਸੀਂ ਸਿਰ ਮੱਥੇ ਤੇ ਰੱਖਦੇ ਹਾਂ। ਬਹੁਤ ਬਹੁਤ ਸ਼ੁਕਰੀਆ। शुक्रिया अमरदीप भैन जी। इंटरनेशनल मेंस डे एक आइडियोलॉजी है, एक मन दे विच ख्याल आया सीगा कि इस दिन नूं किस तरीके नाल आपां मना सकते हैं। अज दे दौर च इंटरनेशनल वुमेन्स डे मनाया जाता, होर कई तरह के दिन मनाए जाते हैं, पर मेंस डे बारे मैं कोई भी इवेंट पिछले 22 सालों के विच अटेंड नहीं किया क्योंकि कभी मौका ही नहीं मिले। ਤੇ ਉਹਨੂੰ ਡੈਡੀਕੇਟ ਕਰਨ ਲਈ ਅਸੀਂ ਇਹ ਚੂਜ਼ ਕੀਤਾ ਕਿ ਕਿਉਂ ਨਾ ਇਸ ਦਿਨ ਅਸੀਂ ਮੈਂਟਲ ਹੈਲਥ ਜਾਂ PTSD ਜਾਂ ਐਂਜ਼ਾਈਟੀ, ਡਿਪਰੈਸ਼ਨ, ਅਲਕੋਹਲ ਅਬਿਊਜ਼ ਦੀ ਗੱਲ ਕਰੀਏ। ਮੈਨੂੰ ਅੱਜ ਇੱਕ ਚੀਜ਼ ਦੀ ਬਹੁਤ ਖੁਸ਼ੀ ਆ ਕਿ ਇਸ ਰੂਮ ਦੇ ਵਿੱਚ ਸਪੈਸ਼ਲੀ ਆਸਟ੍ਰੇਲੀਅਨ ਪੰਜਾਬੀ ਕਮਿਊਨਿਟੀ ਦਾ 100 ਆਫ ਇਅਰਸ ਦਾ ਐਕਸਪੀਰੀਅੰਸ ਬੈਠਾ। ਉਹ ਡਿਫਰੈਂਟ ਆਰਗੇਨਾਈਜੇਸ਼ਨਸ ਨੂੰ ਬਿਲੋਂਗ ਕਰਦੇ ਆ, ਸਾਰੇ ਕਮਿਊਨਿਟੀ ਲੀਡਰਸ। ਉਹਨਾਂ ਦੇ ਡਿਫਰੈਂਟ ਆਈਡੀਓਲੋਜੀ ਆ, ਸੋਚ ਆ, ਪਰ ਐਟਲੀਸਟ ਇਸ ਮੁੱਦੇ ਤੇ ਉਹਨਾਂ ਨੇ ਅੱਜ ਇੱਥੇ ਆ ਕੇ ਕਮਿਊਨਿਟੀ ਦੇ ਵਿੱਚ ਬੈਠ ਕੇ ਇਸ ਬਾਰੇ ਗੱਲ ਸੁਣੀ ਆ ਔਰ ਰੀਅਲੀ ਐਪਰੀਸ਼ੀਏਟ ਇਟ। ਤੇ ਮੈਨੂੰ ਇਹ ਕਿ ਤੁਸੀਂ ਆਪਣੇ ਲਈ ਇੱਕ ਵਾਰ ਕਲਾਸ ਜ਼ਰੂਰ ਕਰੋ ਕਿਉਂਕਿ ਮੈਂ ਨਹੀਂ ਚਾਹੁੰਦਾ ਕਿ ਮੈਂ ਹਰੇਕ ਇਨਸਾਨ ਦਾ ਨਾਮ ਲੈ ਕੇ ਉਹਨੂੰ ਐਪਰੀਸ਼ੀਏਟ ਕਰਾਂ ਕਿਉਂਕਿ ਤੁਸੀਂ ਸਾਰੇ ਮੇਰੇ ਲਈ ਐਜ਼ ਏ ਕਮਿਊਨਿਟੀ ਮੈਂਬਰ ਇਕੁਅਲੀ ਬੈਠੇ ਹੋ। ਪਰ ਆਈ ਰੀਅਲੀ ਐਪਰੀਸ਼ੀਏਟ ਕਿ ਤੁਸੀਂ ਅੱਜ ਆਏ ਹੋ, ਇਸ ਚੀਜ਼ ਬਾਰੇ ਸੁਣਿਆ। ਤੇ ਇੱਥੋਂ ਇੱਕ ਸੁਨੇਹਾ ਲੈ ਕੇ ਪਲੀਜ਼ ਜ਼ਰੂਰ ਜਾਇਓ ਕਿ ਅਗਰ ਅੱਜ ਇੱਕ ਇਵੈਂਟ ਹੋਈ ਆ, ਕੱਲ ਨੂੰ
ਜਿਹੜੇ ਆ ਯੰਗਸਟਰਸ ਅਰਸ਼ਦੀਪ ਚੰਨਪ੍ਰੀਤ, ਅਸੀਂ ਤੁਹਾਡੀਆਂ ਇਵੈਂਟਸ ਤੇ ਆਈਏ, ਤੁਹਾਨੂੰ ਸਾਡੇ ਨਾਲੋਂ ਮੋਰ ਐਕਸਪੀਰੀਅੰਸ ਆ, ਤੁਸੀਂ ਇਸ ਚੀਜ਼ ਨੂੰ ਮੋਰ ਪ੍ਰੈਜ਼ੈਂਟ ਕਰ ਸਕਦੇ ਹੋ, ਟਾਕ ਕਰ ਸਕਦੇ ਹੋ ਲੋਕਾਂ ਦੇ ਨਾਲ, ਤਾਂ ਪਲੀਜ਼ ਕਰਿਓ ਜ਼ਰੂਰ ਇੱਕ ਕੋਸ਼ਿਸ਼, ਆਪੋ ਆਪਣੀਆਂ ਆਰਗੇਨਾਈਜੇਸ਼ਨਸ ਦੇ ਵਿੱਚ ਜਾ ਕੇ, ਆਪਣੇ ਸਰਕਲਸ ਦੇ ਵਿੱਚ ਜਾ ਕੇ ਇੱਕ ਅਵੇਅਰਨੈਸ ਜ਼ਰੂਰ ਪੈਦਾ ਕਰਿਓ, ਉਹਨਾਂ ਦੇ ਨਾਲ ਗੱਲ ਜ਼ਰੂਰ ਕਰਿਓ ਕਿ ਅਸੀਂ ਇੱਕ ਇਵੈਂਟ ਕੀਤਾ ਤੇ ਅਸੀਂ ਇਹਨੂੰ ਇੱਕ ਇਵੈਂਟ ਆਫ ਚੇਂਜ ਅੱਗੇ ਤੋਰਨਾ ਚਾਹੁੰਦੇ ਹਾਂ। ਤੇ at the end of the event, I would like to thank you कि सारे जेडे supporting सारे चरणप्रीत औलखवीर जी, Arshdeep, please present a memento to our supporters and our volunteers basically, जिन्हां ने सिर ते सारा प्रोग्राम खड़ा सीगा। चरणप्रीत औलखवीर जी। Navi from Punjabi Bhangra Squad, please. ਮਨਪ੍ਰੀਤ ਭਾਜੀ, ਜਿਨ੍ਹਾਂ ਨੇ ਅੱਜ ਦੇ ਫੂਡ ਦੀ ਕੁਕਿੰਗ ਸਾਰੀ ਇਹਨਾਂ ਨੇ ਕੀਤੀ ਸੀਗੀ, ਤੇ ਰੀਲੀ ਐਪਰੀਸ਼ੀਏਟ देयर ਵੋਲੰਟੀਅਰ ਵਰਕ ਫॉर ऑल ऑफ यू ਜੀ। ਤੇ ਥੈਂਕ ਯੂ ਵੈਰੀ ਮਚ ਜੀ ਸਾਰਿਆਂ ਦੇ ਆਉਣ ਦਾ। ਤੁਸੀਂ ਕੁਝ ਹਾਂਜੀ ਨੀਲੀ ਫਿਨਿਸ਼ ਸੀ। ਮੈਂ ਕਿਹਾ ਚਲੋ ਤੁਸੀਂ ਵਧੀਆ ਸਰੋਤੇ ਆ, ਸੁਣਿਆ ਬਹੁਤ ਵਧੀਆ, ਇੱਕ ਦੋ ਗੱਲਾਂ ਤੁਹਾਡੇ ਨਾਲ ਹੋਰ ਸ਼ੇਅਰ ਕਰ ਦਵਾਂ। ਉਹ ਗੱਲ ਏਦਾਂ ਸੀਗੀ ਵੀ ਕਈ ਵਾਰੀ ਰਹਿ ਜਾਂਦੀਆਂ ਕਈ ਗੱਲਾਂ। ਮੈਂ ਪੋਜ਼ਿਟਿਵ ਐਟੀਟਿਊਡ ਦੀ ਲੱਗਾ ਸੀਗਾ ਗੱਲ ਕਰਨ। ਕਈ ਵਾਰੀ ਜਦੋਂ ਬੰਦਾ ਪੋਜ਼ਿਟਿਵ ਸੋਚਦਾ ਆ ਤੇ ਆਪੇ ਹੀ ਉਹਦੇ ਮੂਹਰੇ ਉਹ ਚੀਜ਼ਾਂ ਆ ਜਾਂਦੀਆਂ। ਇੱਕ ਤਾਂ ਜਦੋਂ ਮੈਂ ਪਹਿਲਾਂ ਆਸਟ੍ਰੇਲੀਆ ਆਇਆ ਸੀਗਾ, ਉਦੋਂ ਦੀ ਗੱਲ ਇੱਕ ਛੁੱਟੀ ਸ਼ੇਅਰ ਕਰਨੀ ਆ, ਇੱਕ ਹੋਰ ਕਰਨੀ ਆ। ਉਦੋਂ ਮੈਂ ਆਇਆ ਸੀਗਾ 1986 ਵਿੱਚ। ਜਦੋਂ ਮੈਂ ਆਇਆ, ਜਿਹਨਾਂ ਬੰਦਿਆਂ ਦੇ ਕੋਲ ਮੈਂ ਆਇਆ ਉਹ ਵੀ ਤੇ ਆਲੇ ਦੁਆਲੇ, ਇੱਕ ਤਾਂ ਪਹਿਲਾਂ ਹੀ ਪੰਜਾਬੀ ਘੱਟ ਸੀਗੇ, ਜਿਹੜੇ ਸੀਗੇ ਉਹਨਾਂ 'ਚ ਕੋਈ ਪੱਗ ਨਹੀਂ ਸੀ ਬੰਨ੍ਹਦਾ, ਮੋਸਟਲੀ ਹੀਰੋ ਮਜੈਸਟਿਕ ਹੀ ਸੀਗੇ ਜਿਹੜੇ। ਤੇ ਉਹ ਮੈਨੂੰ ਸਲਾਹ ਰੋਜ਼ ਇਹੀ ਦਿਆ ਕਰ, ਤੈਨੂੰ ਕੰਮ ਨਹੀਂ ਮਿਲਣਾ ਜਿੰਨਾ ਚਿਰ ਤੂੰ ਪੱਗ ਨਹੀਂ ਲਾਉਂਦਾ, ਬਸ ਤੂੰ ਪੱਗ ਇੱਕ ਵਾਰੀ ਲਾ ਦੇ, ਸ਼ੇਪ ਸ਼ੂਪ ਕਰਾ ਲਾ, ਤੈਨੂੰ ਕੰਮ ਮਿਲ ਜਾਣਾ। ਮੈਂ ਉਹਨਾਂ ਦੀਆਂ ਗੱਲਾਂ ਸੁਣਨੀਆਂ, ਮੈਂ ਕਹਿਣਾ ਕੋਈ ਨਹੀਂ ਤੁਸੀਂ ਟਰਾਈ ਤਾਂ ਕਰੋ। ਫਿਰ ਜਦੋਂ ਨਾ ਹੀ ਹਟਿਆ, ਮੈਨੂੰ ਕਹਿਣ ਲੱਗ ਪਿਆ ਵੀ ਕੰਮ ਤੈਨੂੰ ਇੱਕ ਗੱਲ ਅਸੀਂ ਦੱਸ ਦਿੰਦੇ ਹਾਂ, ਤੈਨੂੰ ਕੰਮ ਉਦੋਂ ਮਿਲਣਾ ਜਦੋਂ ਤੂੰ ਪੱਗ ਲਾਊਂਗਾ, ਵਾਲ ਕਟਾਊਂਗਾ, ਜੌਬ ਤੈਨੂੰ ਤਾਂ ਮਿਲਦੀ ਆ। ਤੇ ਮੈਂ ਉਹਨਾਂ ਨੂੰ ਦੱਸਿਆ, ਮੈਂ ਕਿਹਾ ਮਾਰ ਤਾਂ ਗੱਪੇ ਹੀ ਦਿੱਤੀ ਸੀ ਵੈਸੇ, ਮੈਂ ਕਿਹਾ ਮੈਂ ਇੱਥੇ ਜੌਬ ਕਰਨੀ ਨਹੀਂ ਆਇਆ ਆਸਟ੍ਰੇਲੀਆ 'ਚ। ਕਹਿੰਦੇ ਤੂੰ ਕੀ ਕਰਨਾ ਹੈ? ਮੈਂ ਕਿਹਾ ਮੈਂ ਜੌਬਾਂ ਕ੍ਰੀਏਟ ਕਰਨਾ ਹੈ। ਮੈਂ ਕਿਹਾ ਮੈਂ ਜੌਬਾਂ ਕ੍ਰੀਏਟ ਕਰਨੀਆਂ। ਉਸ ਦਿਨ ਤੋਂ ਬਾਅਦ ਭਾਵੇਂ ਜਿੰਨੇ ਮਰਜ਼ੀ ਕੰਮ ਮਿਲੇ, ਜਿੰਨੇ ਮਰਜ਼ੀ ਨਹੀਂ ਕੀਤੀ, ਦਿਮਾਗ 'ਚ ਹਮੇਸ਼ਾ ਇਹ ਕਿਹਾ ਸੀਗਾ ਰਿਹਾ ਵੀ ਹਾਂ ਹੁਣ ਗੱਪ ਤਾਂ ਮਾਰ ਹੋ ਗਈ, ਇਹਦੇ ਤੇ ਚੱਲਿਆ ਵੀ ਜਾਵੇ। ਜਦੋਂ ਆਲਵੇਜ਼ ਤੁਹਾਡੇ ਦਿਮਾਗ 'ਚ ਉਹ ਚੀਜ਼ ਚੱਲੀ ਜਾਂਦੀ ਆ, ਜੇ ਕਿਸੇ ਨੇ ਕੋਈ ਗੱਪ ਵੀ ਮਾਰਨੀ ਆ ਤਾਂ ਏਡੀ ਕੁ ਵੱਡੀ ਮਾਰੋ ਵੀ ਉਹਦੇ ਤੁਰਦੇ ਫਿਰ ਵੀ ਕਿਤੇ ਨਾ ਕਿਤੇ ਜਾ ਡਿਗੋ। ਫਿਰ ਚਲੋ ਗੁਰੂ ਮਹਾਰਾਜ ਦੀ ਕਿਰਪਾ ਨਾਲ ਜੌਬਾਂ ਕ੍ਰੀਏਟ ਕੀਤੀਆਂ ਵੀ ਥੋੜ੍ਹੀਆਂ ਬਹੁਤੀਆਂ। ਦੂਜੀ ਗੱਲ ਇਹ ਸੀਗੀ ਵੀ ਜੇ ਆਪਾਂ ਨੈਗੇਟਿਵ ਬੰਦਿਆਂ ਕੋਲ ਬਹਿੰਦੇ ਹਾਂ, ਨੈਗੇਟਿਵ ਸੋਚਦੇ ਹਾਂ, ਨੈਗੇਟਿਵ ਸੁਣਦੇ ਹਾਂ, ਫਿਰ ਅਸੀਂ ਥੱਲੇ ਨੂੰ ਜਾਂਦੇ ਹਾਂ। ਸੋਚੋ ਤਾਂ ਘੱਟੋ ਘੱਟ ਬਹੁਤ ਵਧੀਆ, ਤਾਂ ਕਿ ਉਹਦੇ ਤੇ ਕੋਈ ਪੈਸਾ ਨਹੀਂ ਲੱਗਦਾ, ਸਕੀਮਾਂ ਬਣਾਉਣ ਤੇ ਕੋਈ ਪੈਸਾ ਨਹੀਂ ਲੱਗਦਾ, ਬਣਾਈ ਚਲੋ, ਕੀ ਪਤਾ ਉਹਦੇ ਚੋਂ ਕਿਹੜੀ ਤੁਹਾਡੇ ਟ੍ਰਿਗਰ ਕਰਦੇ ਨਹੀਂ ਲਾਗੂ ਹੋ ਜਾਣੀਆਂ। ਦੂਜੀ ਗੱਲ ਜਿੱਦਾਂ ਅਮਰਦੀਪ ਉਹਨਾਂ ਨੇ ਵੀ ਦੱਸਿਆ, ਹੋਰ ਵੀ ਸਾਰਿਆਂ ਨੇ ਦੱਸਿਆ ਵੀ ਪ੍ਰੋਬਲਮ ਆ ਜਿਹੜੀ, ਇਹ ਸਾਰਿਆਂ ਨੇ ਦੱਸਤਾ ਵੀ ਪ੍ਰੋਬਲਮ ਨੂੰ ਸੋਲਵ ਕਰੋ, ਪਰ ਕਈ ਵਾਰੀ ਇਹ ਨਹੀਂ ਪਤਾ ਲੱਗਦਾ ਵੀ ਪ੍ਰੋਬਲਮ ਹੈ ਕਿੱਥੇ, ਪ੍ਰੋਬਲਮ ਦੀ ਜੜ ਕਿੱਥੇ ਆ। ਉਹ ਸਾਡੇ ਮੈਂ ਇੰਡੀਆ ਦੀ ਗੱਲ ਸੁਣਾਉਣ ਲੱਗਾ, ਸਾਡੀ ਤਾਈ ਘਰਾਂ ਚੋਂ ਲੱਗਦੀ, ਉਹ ਬਿਮਾਰ ਹੋ ਗਈ ਤਾਂ ਜਦੋਂ ਉਹਨੂੰ ਪੁੱਛਣਾ ਵੀ ਗੱਲ ਕੀ ਹੋਈ, ਕਹਿੰਦੀ ਪਤਾ ਨਹੀਂ ਲੱਗਦਾ, ਸਾਰੇ ਸਰੀਰ 'ਚ ਦਰਦ ਹੁੰਦਾ। ਜੇ ਮੈਂ ਉਂਗਲੀ ਇੱਥੇ ਲਾਉਂਦੀ ਹਾਂ, ਇੱਥੇ ਵੀ ਕਹਿੰਦੀ ਦਰਦ ਹੁੰਦਾ, ਜੇ ਮੈਂ ਉਂਗਲੀ ਇੱਥੇ ਲਾਉਣੀ ਇੱਥੇ ਵੀ ਦਰਦ ਹੁੰਦਾ, ਇੱਥੇ ਲਾਉਣੀ ਜਾਨ ਨਿਕਲ ਜਾਂਦੀ ਆ। ਵੱਡੇ ਹਸਪਤਾਲਾਂ 'ਚ ਦਿਖਾਇਆ, ਚੈੱਕਅਪ ਕਰਾਏ, ਐਕਸਰੇ ਕਰਾਏ, ਉਹ ਕਹਿੰਦੇ ਵੀ ਨੁਕਸ ਕੋਈ ਨਹੀਂ ਲੱਭਦਾ, ਤੁਸੀਂ ਘਰੇ ਜਾ ਕੇ ਸੇਵਾ ਕਰ ਲਓ। ਜਦੋਂ ਪਿੰਡ ਵਾਲੇ ਡਾਕਟਰ ਨਾਲ ਗੱਲ ਕੀਤੀ, ਉਹ ਕਹਿੰਦਾ ਮੈਨੂੰ ਵੀ ਇੱਕ ਵਾਰੀ ਚੈੱਕ ਕਰ ਲੈਣ ਦਿਓ। ਜਦੋਂ ਉਹ ਆਇਆ ਤੇ ਸਾਨੂੰ ਉਮੀਦ ਹੀ ਨਹੀਂ ਸੀਗਾ ਵੀ ਇਹਨੂੰ ਪ੍ਰੋਬਲਮ ਲੱਭੋ। ਤਾਈ ਨੂੰ ਪੁੱਛਿਆ, ਤਾਈ ਕਹਿੰਦੀ ਵੇ ਬਿੱਲੂ ਇੱਥੇ ਹੱਥ ਲਾਉਣੀ ਜਾਨ ਨਿਕਲ ਜਾਂਦੀ ਆ, ਇੱਥੇ ਲਾਉਣੀ ਬੱਖੀ ਹਾਏ ਦਰਦ ਬੜਾ ਹੁੰਦਾ। ਉਹ ਡਾਕਟਰ ਨੇ ਮੁੜ ਕੇ ਦੇਖਿਆ ਵੀ ਸਾਰੇ ਸਰੀਰ ਨੂੰ ਜਿੱਥੇ ਉਂਗਲੀ ਲਾਉਂਦੀ ਆ ਦਰਦ ਹੁੰਦਾ, ਪਤਾ ਮਗਰੋਂ ਲੱਗਾ ਉਂਗਲੀ 'ਚ ਪਾਕ ਪਈ ਸੀ। ਉਹਦੀ ਉਂਗਲੀ ਪੱਕੀ ਸੀ, ਨੇ ਚੀਰਾ ਦੇ ਕੇ ਉਹਦੇ ਤੇ ਕਾਗਜ਼ੀ ਲਾਤੀ, ਉਹਨੂੰ ਆਰਾਮ ਆ ਗਿਆ। ਇਸ ਕਰਕੇ ਕਈ ਵਾਰੀ ਪ੍ਰੋਬਲਮ ਹੋਰ ਕਿਤੇ ਹੁੰਦੀ ਆ, ਅਸੀਂ ਦਵਾਈ ਹੋਰ ਕਿਤੇ ਦਿਖਾਈ ਜਾਂਦੇ ਹਾਂ। ਇਸ ਕਰਕੇ ਸਾਡੇ ਪਿੰਡ ਵਰਗੇ ਵਾਲੇ ਡਾਕਟਰ ਦੇਸੀ ਜਿਹੇ ਕੋਲ ਆ ਜਾ ਕਰੋ ਕਈ ਵਾਰੀ,
ਕਈ ਵਾਰੀ ਤੁਹਾਡੀ ਉਂਗਲੀ 'ਚ ਪਾੜ ਪਈ ਹੁੰਦੀ ਆ, ਤੁਸੀਂ ਸਾਰੇ ਸਰੀਰ ਦਾ ਇਲਾਜ ਕਰਾਈ ਜਾਂਦੇ ਹੋ। ਇੰਨਾ ਕੁਝ ਕਹਿੰਦਾ ਤੁਹਾਡੇ ਤੋਂ ਮੰਗਦਾ। ਥੈਂਕ ਯੂ ਵੈਰੀ ਮਚ। ਇਸੇ ਡਾਕਟਰ ਦਾ ਜੇ ਐਡਰੈਸ ਲੈਣਾ ਕਿਸੇ ਨੇ ਤਾਂ ਸਾਰਿਆਂ ਨੂੰ ਪਤਾ ਹੈਗਾ 98 ਮੇਨ ਰੋਡ ਕਿੰਗ ਲੇਕ। ਐਨੀ ਟਾਈਮ ਯੂ ਆਰ ਵੈਲਕਮ ਦੇ। ਪ੍ਰੋਗਰਾਮ ਦੀ ਲਗਭਗ ਸਮਾਪਤੀ ਹੈ ਜੀ। ਮੈਂ ਫਿਰ ਇੱਕ ਮੈਸੇਜ ਕਨਵੇ ਕਰਨਾ ਚਾਹੁੰਦਾ ਕਿ ਤੁਸੀਂ ਸਾਡੇ ਬਜ਼ੁਰਗਾਂ ਦੀ ਉਮਰ ਦੇ ਹੋ, ਭਾਈਆਂ ਦੀ ਉਮਰ ਦੇ ਹੋ ਜੀ। ਆ ਜਾਓ। ਇੱਕ ਚੀਜ਼ ਮੈਂ ਹੋਰ ਜ਼ਰੂਰ ਇੱਥੇ ਮੈਂਸ਼ਨ ਕਰਨਾ, ਚਲੋ ਵਿੱਚ ਉਹ ਗੱਲ ਚੇਤੇ ਆ ਗਈ ਕਿ ਕਈ ਵਾਰੀ ਨਾ ਇਹ ਮੈਟਰ ਦੇ ਉੱਤੇ ਪ੍ਰਾਈਵੇਸੀ ਦਾ ਬਹੁਤ ਜ਼ਿਆਦਾ ਕੰਸਰਨ ਜਾਂ ਰੱਖਣਾ ਪੈਂਦਾ ਹੈ। ਕਈ ਵਾਰੀ ਉਹ ਚੀਜ਼ਾਂ ਨਹੀਂ ਪੁੱਛ ਸਕਦੇ, ਪਰ ਹਰਿੰਦਰ ਭਾਜੀ ਨੇ ਜਿਵੇਂ ਜਾਂ ਕੋਈ ਹੋਰ ਕਮਿਊਨਿਟੀ ਦੇ ਵਿੱਚ ਕੋਈ ਬੰਦਾ ਹੈ ਆਪਣੀ ਪਰਸਨਲ ਸਟੋਰੀ ਐਜ਼ ਅ ਮੋਟੀਵੇਸ਼ਨ ਸ਼ੇਅਰ ਕਰਨਾ ਚਾਹੁੰਦਾ, ਪਲੀਜ਼ ਗੋ ਅਹੈਡ। ਯੂ ਹੈਵ ਅ ਓਪਨ ਮੰਚ, ਤੁਸੀਂ ਆ ਸਕਦੇ ਹੋ ਅਗਰ ਤੁਸੀਂ ਚਾਹੋ ਬਿਫੋਰ ਵੀ ਮਾਈਂਡ ਅਪ। ਜਿਹੜੇ ਹੁਣ ਗੱਲਬਾਤ ਕਰਕੇ ਗਏ ਆ, ਦੁਆਰਾ ਆ ਕੇ ਬਹੁਤ ਅੱਛੀਆਂ ਗੱਲਾਂ ਕੀਤੀਆਂ ਉਹਨਾਂ ਨੇ ਇੱਕ ਗੱਲ ਹੋਰ ਕਹੀ ਕਿ ਸੁਪਨਾ ਦੇਖੋ ਤੇ ਵੱਡਾ ਦੇਖੋ। तो मुझे चुटकुला याद आ गया, मुझे बहुत नजर लगा। एक बार एक बंदा खूह पे बैठा रोटी खा रहा, वो कहना भी की खा रहा तू? एक बंदे ने पूछा, कहना मैं रोटी खा रहा। कहना काले नाल? कहना मैं गंढे के नाल रोटी खा रहा। कहना गंढा तो है नहीं। कहना मैं ख्याल के खा रहा। कहना ख्याल लेना था मुर्गे का लै, गंढे तो जीव का कोई चंगी चीज देता जिहड़ा खा बड़ा ही होना चाहिए। गमे हस्ती का असल किस्से हो जुजबर इलाज। मैं थोड़ा ये शायरी करता हूं ना, तो मैं अपना माड़ा क्या गालो साहब का शेर सुना रहा। गमे हस्ती का असल किस्से हो जुस मर्ग इलाज, शमे हर रंग में जलती है सार होने तक। दाम हर मौज में है हल्का सदका में रंग, देखो क्या गुजरे है कतरे पे गुहर होने तक। आह को चाहिए को उम्र असर होने तक, कौन जीता है तेरी जुल्फ के सर होने। थैंक यू। ਇਹਦੇ ਵਿੱਚ ਹੀ ਬਹਾਦਰ ਸ਼ਾਹ ਸ਼ਾਫਰ ਦਾ ਵੀ ਇੱਕ ਮੈਨੂੰ ਸ਼ੇਰ ਯਾਦ ਆ ਗਿਆ ਜੀ, ਪਤਾ ਨਹੀਂ मैं सही बोलना कि नहीं। वो कहते चार दराज उम्र जिंदगी मांगी थी खुदा से, दो आरज़ुओं में कट गई दो इंतहा में। तो दिन बड़े थोड़े है जी, सो ਮੈਨੂੰ ਲੱਗਦਾ ਕਿ ਆਪਾਂ ਨੂੰ ਉਹਨਾਂ ਦਾ ਸੰਜੀਦੀ ਨਾਲ ਯੂਜ਼ ਕਰਨਾ ਚਾਹੀਦਾ। ਅਗਰ ਆਜੋ ਜੀ, ਤੁਸੀਂ ਵੀ ਆਜੋ ਜੀ। ਸੁਣਾਓ ਜੀ, ਜਿਵੇਂ ਕਹਿੰਦੇ ਨੇ ਬੜੀ ਚੀਜ਼ ਸੁਣਾਓ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਇੱਕ ਛੋਟੀ ਜਿਹੀ ਸਟੋਰੀ ਸੁਣਾ ਰਿਹਾ ਜਿਹੜੀ ਤੁਸੀਂ ਆਮ ਸੁਣੀ ਹੋਏਗੀ ਕਿ ਇੱਕ ਕਛੂਆ ਤੇ ਇੱਕ ਖਰਗੋਸ਼ ਦੋਨਾਂ ਨੇ ਰੇਸ ਲਾਈ। रेस जब चालू हो गई तो खरगोश बड़ा आगे लंघ गया, तो उत्थे जाके एक पिलर के पीछे सो गया। खरगोश हौली हौली चलता रहा, जाके अपना जो टारगेट थी उन्होंने अचीव कर दिया। खैर बिना घोषित हो गया कछुआ। दूसरे दिन खरगोश के दिमाग से आया कि ये ऐसा नहीं है, एक रेस फिर होनी चाहिए। दोबारा हुई तो हूं खरगोश सोया नहीं, दौड़ गया, लेकिन कछुआ जड़ा है वो हार गया। उन दोनों दिनों ने कहा भाई एक बार तू जीते एक बार मैं, हूं आपको डिसाइड तीसरे से होगा। तो बोले कि अच्छा ऐसा करो कि रास्ता केड़ा रहेगा। ते खरगोश कहता कि ये पहाड़ा वाला रास्ता चलेंगे आप। ते कछुआ भी चलाक सी कहता नहीं, वो अपन नदी वाले रास्ते से जाना। कहते भाई ये सब ठीक है। फिर दोनों ने आपस में सलाह की थी, कहते ऐसा कर जो पहाड़ों का रास्ता होगा तो कछुआ मेरी पीठ पे बैठ जाएगा, और जब नदी वाला रास्ता होगा तो कछुआ के पीठ पे खरगोश बैठ जाएगा। और ऐसा करके दोनों ने वो पूरा अपना टारगेट अचीव कर लिया। इस कहानी का भाव ये है कि एक दूसरे को सपोर्ट करो, एक दूसरे की गल्लां नूं सुनो, और एक दूसरे के नाल अच्छे अच्छे हर्डल तुसीं पार कर सकते हो। थैंक यू जी। मैं लास्ट बेनती करना, हरिंदर सिंह गिल भाजी मेरा शायद बाहर चले गए हो,
ਉਹਨਾਂ ਦੀ ਜਿਹੜੀ ਸਟੋਰੀ ਆ ਉਹ ਇੱਕ ਯੂਥ ਦੀ ਹੈ ਜਿਹਨੇ ਰੀਅਲ ਟਾਈਮ ਦੇ ਵਿੱਚ ਆਪਦੇ ਆਪ ਨੂੰ ਅਜਿਹੇ ਕਰਵਟ ਚੋਂ ਬਾਹਰ ਕੱਢਿਆ ਤੇ ਉਹ ਮੇਰੇ ਖਿਆਲ ਨਾਲ ਸ਼ਾਇਦ ਉਹ ਜਿਹਨੂੰ ਆਪਾਂ ਕਹਿੰਦੇ ਕਿ ਅੰਦਰੋਂ ਤੱਕ ਧੁਰ ਸ਼ਕਤੀ ਲੱਗਦੀ ਹੈ ਉਸ ਚੀਜ਼ ਦੇ ਬਦਲਾਅ ਵਾਸਤੇ। ਸੋ ਮੇਰੇ ਖਿਆਲ ਨਾਲ ਸ਼ਾਇਦ ਉਹ ਬਾਹਰ ਚਲੇ ਗਿਆ। ਅਗਰ ਕੋਈ ਹੋਰ ਵੀਰ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਛੋਟੀ ਜਿਹੀ ਗੱਲ ਕਰਾਂਗਾ। ਮੈਂ ਇੱਕ ਤਾਂ ਪਹਿਲੇ ਲੇਟ ਆਇਆ ਸੀ ਬਿਕੋਜ਼ ਆਫ ਮਾਈ ਬੈਡਮਿੰਟਨ ਆਪਣਾ ਚੱਲਦਾ ਪਿਆ ਸਾਡਾ ਟੂਰਨਾਮੈਂਟ, ਸੋ ਆਈ ਵਾਸ ਲੇਟ। ਬਟ ਮੈਂ ਤੁਹਾਨੂੰ ਇੱਕੋ ਚੀਜ਼ ਕਹਾਂਗਾ ਕਿ ਇਟ ਇਜ਼ ਨਾਟ ਓਨਲੀ ਵਾਇਲੈਂਸ ਅਗੇਂਸਟ ਵੂਮਨ ਔਰ ਵਾਇਲੈਂਸ ਅਗੇਂਸਟ ਮੈਨ। ਪਤਾ ਕੀ ਹੁੰਦਾ, ਮੈਂ ਇੱਥੇ ਦੇਖਿਆ ਕਿ ਜਿਸ ਪਾਣੀ ਇੱਥੇ ਤੱਕ ਪਹੁੰਚ ਜਾਂਦਾ ਨਾ ਨੱਕ ਤੱਕ ਗੱਲ ਬਹੁਤ ਜ਼ਿਆਦਾ ਖਰਾਬ ਹੋ ਚੁੱਕੀ ਹੁੰਦੀ ਹੈ। ਪਰਿਵਾਰ ਅੱਧੇ ਤੋਂ ਜ਼ਿਆਦਾ ਟੁੱਟ ਜਾਂਦੇ ਨੇ, ਮੀਆਂ ਬੀਵੀ ਜਿਹੜੇ ਨੇ ਉਹ ਅੱਧੇ ਤੋਂ ਜ਼ਿਆਦਾ ਥੱਕ ਜਾਂਦੇ ਨੇ। ਸੋ ਪਲੀਜ਼ ਇੱਕ ਮੈਂ ਹੋਰ ਮੇਰੇ ਖਿਆਲ ਜੀ ਤੁਸੀਂ ਕਹੀ ਜਾਂ ਬੀਜੀ ਨੇ ਕਹੀ ਕਿ ਸਾਨੂੰ ਦੋਸਤ ਮਿਲਣ ਤੇ ਅਸੀਂ ਉਹਨਾਂ ਦੇ ਨਾਲ ਆਪਣੀ ਗੱਲਾਂ ਬਾਤਾਂ ਕਰ ਸਕੀਏ ਤੇ ਸੱਚਾ ਦੋਸਤ ਮਿਲਣਾ ਇਟਸ ਵੈਰੀ ਟਫ, ਐਗਰੀ। ਬਟ ਪਤਾ ਕੀ ਹੁੰਦਾ, ਕਿਤੇ ਨਾ ਕਿਤੇ ਤੇ ਤੁਸੀਂ ਗੱਲ ਕਰਨੀ ਹੈ ਨਾ। ਮੈਂ ਹੁਣ ਤੁਹਾਨੂੰ ਇੱਕ ਛੋਟੀ ਜਿਹੀ ਇੱਕ ਚੀਜ਼ ਦੱਸਾਂ। ਮੈਨੂੰ ਅੱਜ ਤੋਂ ਤਕਰੀਬਨ 35-40 ਸਾਲ ਪਹਿਲੇ ਕਿਸੇ ਬਜ਼ੁਰਗ ਨੇ ਇੱਕ ਗੱਲ ਕਹੀ ਸੀ ਕਿ ਜੇ ਘਰ ਵਿੱਚ ਮਿਸਅੰਡਰਸਟੈਂਡਿੰਗ ਹੁੰਦੀ ਹੈ, ਚਾਹੇ ਉਹ ਮੀਆਂ ਬੀਬੀ ਦੀ ਹੈ, ਚਾਹੇ ਉਹ ਪਿਓ ਪੁੱਤ ਦੀ ਹੈ, ਚਾਹੇ ਉਹ ਕਿਸੇ ਦੀ ਵੀ ਹੈ, ਤੇ ਜੇ ਸੂਰਜ ਉਗਣ ਤੋਂ ਬਾਅਦ ਕੋਈ ਮਿਸਅੰਡਰਸਟੈਂਡਿੰਗ ਹੁੰਦੀ ਤੇ ਸੂਰਜ ਢਲਣ ਤੋਂ ਪਹਿਲੇ ਤੁਸੀਂ ਉਸ ਨੂੰ ਕਲੀਅਰ ਕਰ ਲਓ ਕਿ ਬਈ ਗੱਲ ਕੀ ਸੀ। ਜਾਂ ਸੂਰਜ ਢਲਣ ਤੋਂ ਬਾਅਦ ਕੋਈ ਮਿਸਅੰਡਰਸਟੈਂਡਿੰਗ ਹੁੰਦੀ ਹੈ, ਸੂਰਜ ਉਗਣ ਤੋਂ ਪਹਿਲੇ ਇੱਕ ਵਾਰ ਸਵੇਰੇ ਉੱਠ ਕੇ ਤੁਸੀਂ ਬੜੇ ਪਿਆਰ ਨਾਲ ਕਹਿ ਦੋ ਮਿਸਿਸ ਨੂੰ ਕਿ ਹਾਂ ਵੀ ਲਿਆ ਮੈਂ ਚਾਹ ਬਣਾ ਦਿੰਦਾ, ਤੇ ਉਹ ਉਸਨੇ ਵੀ ਸਮਾਈਲ ਕਰਕੇ ਨਾ ਸਾਰੀ ਗੱਲਾਂ ਭੁੱਲ ਜਾਣੀਆਂ। ਸੋ ਮੇਰਾ ਕਹਿਣ ਦਾ ਮਤਲਬ ਹੈ ਇੱਕ ਮਿਸਅੰਡਰਸਟੈਂਡਿੰਗ ਜਿਹੜੀ ਹੈ ਨਾ ਉਹ ਜਿੰਨੀ ਛੇਤੀ ਤੋਂ ਛੇਤੀ ਖਤਮ ਕਰ ਸਕੀਏ ਬੰਦਾ। ਮੈਂ ਤੇ 12 ਘੰਟੇ ਤੁਹਾਨੂੰ ਦੇ ਰਿਹਾ ਸਵੇਰ ਤੋਂ ਲੈ ਕੇ ਸ਼ਾਮ ਤੱਕ। ਸੋ ਜਿੰਨੀ ਛੇਤੀ ਤੋਂ ਛੇਤੀ ਮਿਸਅੰਡਰਸਟੈਂਡਿੰਗ ਖਤਮ ਹੋ ਜਾਏਗੀ ਤੇ ਇਹ ਪ੍ਰੋਬਲਮਸ ਨਹੀਂ ਹੋਣਗੀਆਂ। ਦੈਟਸ ਇਟ, ਥੈਂਕ ਯੂ। ਸੋ ਇਸ ਇਵੈਂਟ ਦੇ ਲਾਸਟ ਬੁਲਾਰੇ ਜੀ ਹਰਿੰਦਰ ਸਿੰਘ, ਇਹ ਕੋਈ ਮਤਲਬ ਉਹ ਨਹੀਂ ਹੈਗੀ। ਅੱਛਾ ਜੀ, ਆ ਜਾਓ ਤੁਸੀਂ ਵੀ ਆ ਜਾਓ। ਸੁਖਜੀਤ ਸਿੰਘ। ਪਹੁੰਚੀਆਂ ਹੋਈਆਂ ਸਾਰੀਆਂ ਹੀ ਮਹਾਰਾਜ ਹਸਤੀਆਂ ਨੂੰ ਇੱਕ ਵਾਰ ਮੇਰੀ ਫਿਰ ਤੋਂ ਸਤਿ ਸ੍ਰੀ ਅਕਾਲ। ਬੜੇ ਵਧੀਆ ਤਰੀਕੇ ਨਾਲ ਸਾਰੇ ਹੀ ਜਿਹੜੇ ਵਿਦਵਾਨ ਸੀਗੇ, ਚਰਨਾਮਤ ਭਾਜੀ ਵਰਗੇ, ਅਮਰਦੀਪ ਭੈਣ ਜੀ ਨੂੰ ਨੇ ਬੜੇ ਵਧੀਆ ਤਰੀਕੇ ਨਾਲ ਆਪਣੇ ਜਿਹੜੇ ਵਿਚਾਰ ਰੱਖੇ। ਪਰ ਮੈਂ ਸੋਚ ਰਿਹਾ ਹੈਗਾ ਕਿ ਜੇ ਆਪਾਂ ਅੱਜ ਦੀ ਗੈਦਰਿੰਗ ਵੇਖੀਏ ਨਾ, ਜਿੰਨਾ ਵੱਡਾ ਵਿਸ਼ਾ ਸੀ, ਜਿੰਨਾ ਵੱਡਾ ਸਬਜੈਕਟ ਸੀਗਾ, ਗੈਦਰਿੰਗ ਬਹੁਤ ਥੋੜੀ ਸੀ। ਤੇ ਇਹ ਉਪਰਾਲਾ ਜਦੋਂ ਨੈਕਸਟ ਟਾਈਮ ਕੀਤਾ ਜਾਵੇ ਤੇ ਇੱਕ ਜਿਹੜੀ ਚੀਜ਼ ਮੈਨੂੰ ਹੋਰ ਰੜਕੀ ਕਿ ਇਹਦੇ ਵਿੱਚ ਭੈਣਾਂ ਦੀ ਗਿਣਤੀ ਬਹੁਤ ਘੱਟ ਸੀ। ਮੇਰੇ ਹਿਸਾਬ ਨਾਲ ਜੇ ਮੈਨਸ ਡੇ ਤੇ ਮੈਨਸ ਦੀ ਪ੍ਰੋਬਲਮ ਨਾਲ ਮਰਦਾਂ ਦੀ ਪ੍ਰੋਬਲਮ ਤੇ ਆਪਾਂ ਡਿਸਕਸ਼ਨ ਕਰਨੀ ਆ, ਇਹਦੇ ਵਿੱਚ ਭੈਣਾਂ ਦੀ ਹਾਜ਼ਰੀ ਮਰਦਾਂ ਦੇ ਨਾਲੋਂ 3-4 ਗੁਣਾ ਜ਼ਿਆਦਾ ਚਾਹੀਦੀ ਸੀ। ਨਹੀਂ ਜੀ, ਜੇ ਦੇਖੋ ਆਪਾਂ ਜਿਹੜਾ ਇਸ਼ੂ ਤੇ ਜਿਹੜੇ ਟੌਪਿਕ ਤੇ ਜਿਹੜੇ ਤੇ ਆਪਾਂ ਅੱਜ ਡਿਸਕਸ਼ਨ ਕਰ ਰਹੇ ਹਾਂ ਨਾ, ਮੇਰੇ ਖਿਆਲ ਨਾਲ ਜੇ ਇਹਦੇ ਵਿੱਚ ਭੈਣਾਂ ਦੀ ਹਾਜ਼ਰੀ ਜ਼ਿਆਦਾ ਹੁੰਦੀ ਤੇ ਸ਼ਾਇਦ ਆਪਾਂ ਆਪਣਾ ਮੈਸੇਜ ਜ਼ਿਆਦਾ ਵਧੀਆ ਤਰੀਕੇ ਨਾਲ ਕਨਵੇ ਕਰ ਪਾਉਂਦੇ। ਤੇ ਚਲੋ ਨੈਕਸਟ ਟਾਈਮ ਫਸਟ ਟਾਈਮ ਉਪਰਾਲਾ ਹੈ ਭਾਜੀ, ਤੁਸੀਂ ਸਾਰੇ ਵਧਾਈ ਦੇ ਪਾਤਰ ਹੋ, ਬਹੁਤ ਸੋਹਣਾ ਉਪਰਾਲਾ ਕਰਿਆ। ਚੱਲਦਾ ਰਹਿਣਾ ਸਫ਼ਰ ਤਾਂ ਇਸੇ ਤਰ੍ਹਾਂ। ਨੈਕਸਟ ਟਾਈਮ ਜਦੋਂ ਵੀ ਪਲਾਨ ਕਰੋ ਕੁਛ ਐਵੇਂ ਦਾ ਕਰੋਗੇ ਉਹਦੇ ਵਿੱਚ ਇੱਕ ਤਾਂ ਭੈਣਾਂ ਦੀ ਹਾਜ਼ਰੀ ਜ਼ਿਆਦਾ ਹੋਵੇ। ਸੈਕੰਡਲੀ ਜਿਵੇਂ ਮੈਂ ਸੌਰੀ ਟੂ ਸੇ ਮੈਂ ਪੂਰਾ ਸ਼ੁਰੂ ਤੋਂ ਨਹੀਂ ਅਟੈਂਡ ਕਰ ਪਾਇਆ, ਜਦੋਂ ਮੈਂ ਆਣ ਕੇ ਸੁਣਨਾ ਸ਼ੁਰੂ ਕਰਿਆ ਨਾ ਜਿਹੜੇ ਉਹ ਆਨਲਾਈਨ ਕੋਈ ਵੀਰ ਜੀ ਦੱਸ ਰਹੇ ਸੀਗੇ, ਬਿਲਕੁਲ ਸੱਚ ਬੋਲਦਾ 1% ਮੇਰੇ ਪੱਲੇ ਨਹੀਂ ਗਿਆ, ਸਾਰਾ ਕੁਝ ਉੱਤੋਂ ਦੀ ਲੰਘ ਗਿਆ। ਸ਼ਾਇਦ ਮੋਟੀ ਬੁੱਧੀ ਵਾਲੇ ਪਿੰਡਾਂ ਵਾਲੇ ਬੰਦੇ ਸਾਨੂੰ ਬੜੀਆਂ ਬਰੀਕੀਆਂ ਵਾਲੀਆਂ ਗੱਲਾਂ ਸਾਡੇ ਪੱਲੇ ਨਹੀਂ ਪੈਂਦੀਆਂ। ਪਰ ਮੈਂ ਚਾਹੁੰਦਾ ਕਿ ਥੋੜ੍ਹੀਆਂ ਜਿਹੀਆਂ ਸੋਲਿਊਸ਼ਨ ਬੇਸਡ ਕੁਝ ਵਿੱਚ ਸਾਰੇ ਸ਼ਾਰਪ ਮਾਈਂਡਡ ਬੰਦੇ ਨਹੀਂ ਬੈਠੇ ਹੁੰਦੇ, ਸਾਡੇ ਅੱਗੇ ਪਿੰਡਾਂ ਵਾਲੇ ਸਰਕਾਰੀ ਸਕੂਲਾਂ ਵਾਲੇ ਪੜ੍ਹੇ ਵੀ ਹੁੰਦੇ ਆ। ਥੋੜ੍ਹੇ ਜਿਹੇ ਸਿੰਪਲ ਸ਼ਬਦਾਂ ਦੇ ਵਿੱਚ ਜੇ ਸੋਲਿਊਸ਼ਨ ਨੂੰ ਜੇ ਉਹ ਕੀਤਾ ਜਾਂਦਾ ਨਾ, ਐਕਸਪਲੇਨ ਕੀਤਾ ਜਾਂਦਾ, ਪ੍ਰੋਬਲਮਸ ਸਾਰਿਆਂ ਨੂੰ ਪਤਾ ਲੱਗ ਗਿਆ ਕਿ ਪ੍ਰੋਬਲਮਸ ਕੀ ਆ। ਜਿਹੜਾ ਡੋਮੈਸਟਿਕ ਵਾਇਲੈਂਸ ਤੇ ਗੱਲ ਕਰੀ ਆ, ਆਪਾਂ ਹੋਰ ਕਈ ਵਿਸ਼ਿਆਂ ਤੇ ਗੱਲ ਕਰੀ ਆ, ਉੱਥੇ ਇੰਡੀਆ ਦੇ ਵਿੱਚ ਹੁੰਦੀਆਂ ਪ੍ਰੋਬਲਮਸ, ਉੱਥੇ ਚਾਚੇ ਮਾਮੇ ਤਾਏ ਭੂਆ ਮਾਸੀਆਂ ਫੁੱਫੜ ਬਹੁਤ ਸਾਰੇ ਬੈਠੇ ਹੁੰਦੇ ਆ ਉਹਦਾ ਸੋਲਿਊਸ਼ਨ ਕਰਾਉਣ ਲਈ, ਵਿੱਚ ਵਿਚੋਲੇ ਪੈ ਕੇ ਉਹ ਹੱਲ ਕਰਵਾ ਦਿੰਦੇ। ਇੱਥੇ ਕਿਸੇ ਕੋਲੇ ਟਾਈਮ ਨਹੀਂ ਆ, ਲੋਕਾਂ ਕੋਲੇ ਆਪਦੀਆਂ ਖੁਦ ਦੀਆਂ ਪ੍ਰੋਬਲਮਸ ਨਹੀਂ ਹੱਲ ਹੁੰਦੀਆਂ।
ਤੇ ਕਮਿਊਨਿਟੀ ਦੀਆਂ ਪ੍ਰੋਬਲਮ ਤਾਂ ਚਲੋ ਬਹੁਤ ਵਿਰਲੇ ਆ। ਇੱਥੇ ਮੈਂ ਫਰਵਿੰਦਰ ਭਾਜੀ ਹੁਣ ਦਾ ਸਪੈਸ਼ਲੀ ਜ਼ਿਕਰ ਕਰਨਾ ਚਾਹੁੰਦਾ ਕੋਈ ਹੈਗੇ ਆ ਚੰਦ ਬੰਦੇ ਜਿਹੜੇ ਆਪਣਾ ਟਾਈਮ ਕੱਢ ਕੇ ਦੂਸਰਿਆਂ ਦੀਆਂ ਪ੍ਰੋਬਲਮ ਸੁਣਦੇ ਆ। ਪਰ ਜਦੋਂ ਨੈਕਸਟ ਟਾਈਮ ਉਪਰਾਲਾ ਕੀਤਾ ਜਾਵੇ ਪਲੀਜ਼ ਇਹਨੂੰ ਭਾਜੀ ਨੈਗੇਟਿਵ ਵੇ ਨਾਲ ਮੈਂ ਇਹਦੀ ਨੈਗੇਟਿਵ ਫੀਡਬੈਕ ਨਹੀਂ ਦੇ ਰਿਹਾ, ਜਸਟ ਮੈਨੂੰ ਲੱਗਾ ਕਿ ਸੁਜੈਸ਼ਨ ਇਹ ਜਿਹੜਾ ਦੇਣਾ ਚਾਹੀਦਾ ਵਾ। ਨੈਕਸਟ ਟਾਈਮ ਜਦੋਂ ਉਪਰਾਲਾ ਕੀਤਾ ਜਾਵੇ ਥੋੜਾ ਜਿਹਾ ਸੋਲੂਸ਼ਨ ਬੇਸ ਤਕਦੀਰ ਭਾਜੀ ਸਾਨੂੰ ਕਾਨੂੰਨ ਦੀਆਂ ਵੀ ਥੋੜ੍ਹੀਆਂ ਜਿਹੀਆਂ ਵਿੱਚ ਦੱਸ ਸਕਦੇ ਆ। ਜਦੋਂ ਵੀ ਪੇਚਾ ਪੈਂਦਾ ਨਾ ਮੈਨੂੰ, ਜਦੋਂ ਪਹਿਲਾਂ ਜਦੋਂ ਮੈਨਸ ਡੇ ਦਾ ਮੈਨੂੰ ਫਰਵਿੰਦਰ ਭਾਜੀ ਨੇ ਇਨਫੋਰਮ ਕੀਤਾ ਕਿ ਮਨਾਇਆ ਜਾ ਰਿਹਾ, ਜਿਹੜਾ ਮੈਨੂੰ ਸਬਜੈਕਟ ਦੱਸਿਆ ਮੇਨ ਇਹੀ ਦੱਸਿਆ ਸੀ ਕਿ ਇੱਥੇ ਜਦੋਂ ਵੀ ਡੋਮੈਸਟਿਕ ਵਾਇਲੈਂਸ ਨਾਲ ਰਿਲੇਟਡ ਹੁੰਦਾ ਤੇ ਹਮੇਸ਼ਾ ਹੀ ਮਰਦ ਜਿਹੜੇ ਉਹ ਲਤਾੜੇ ਜਾਂਦੇ ਆ, ਚਾਹੇ ਉਹਦੇ ਵਿੱਚ 1% ਉਹਨਾਂ ਦਾ ਫਾਲਟ ਹੋਵੇ ਚਾਹੇ ਨਾ ਹੋਵੇ। ਤੇ ਜਦੋਂ ਨੈਕਸਟ ਟਾਈਮ ਆਪਾਂ ਅਗਲੇ ਸਾਲ ਜਾਂ 6 ਮਹੀਨੇ ਬਾਅਦ ਜਦੋਂ ਵੀ ਇਹ ਉਪਰਾਲਾ ਕੀਤਾ ਜਾਵੇ ਥੋੜਾ ਜਿਹਾ ਸੋਲੂਸ਼ਨ ਬੇਸਡ, ਥੋੜਾ ਜਿਹਾ ਜ਼ਿਆਦਾ ਸਿੰਪਲ ਸਾਦੇ ਤਰੀਕੇ ਨਾਲ ਦੱਸਿਆ ਜਾਵੇ ਕਿ ਭਾਈ ਅਗਰ ਪ੍ਰੋਬਲਮ ਆਉਂਦੀ ਆ, ਜਿਵੇਂ ਭੈਣ ਜੀ ਉਹਨਾਂ ਨੇ ਦੱਸਿਆ ਸਾਰਿਆਂ ਦੇ ਕੋਲੇ ਤੁਸੀਂ ਦਿਲ ਦੀ ਕੁੰਡੀ ਖੋਲ ਹੀ ਨਹੀਂ ਸਕਦੇ। ਮੈਨੂੰ ਲੱਗਦਾ ਸਾਰਿਆਂ ਕੋਲੇ ਕਿ ਤੁਸੀਂ ਬਹੁਤ ਕਲੋਜ਼ ਵਾਲੇ ਨਹੀਂ ਖੋਲ ਸਕਦੇ ਜੀ। ਅੱਜ ਜਿਹੜਾ ਤੁਹਾਡੇ ਬਹੁਤ ਕਲੋਜ਼ ਆ ਪਤਾ ਹੀ ਨਹੀਂ ਲੱਗਣਾ ਕਦੋਂ ਪਲਟੀ ਮਾਰ ਕੇ ਉਹਨੇ ਦੂਜੇ ਪਾਸੇ ਹੋ ਜਾਣਾ ਤੇ ਉਹੀ ਬੰਦਾ ਤਮਾਸ਼ਾ ਬਣਾਊਗਾ। ਤੇ ਪਲੀਜ਼ ਇੰਨੀਆਂ ਬੇਨਤੀਆਂ ਇਹਨਾਂ ਨੂੰ ਫਿਰ ਦੁਬਾਰਾ ਰਿਕਵੈਸਟ ਹੈ, ਇਹਨੂੰ ਨੈਗੇਟਿਵ ਨਾ ਲਿਆ ਜਾਵੇ। ਮੈਂ ਇਹਦਾ ਕ੍ਰਿਟਿਸਿਜ਼ਮ ਨਹੀਂ ਕਰ ਰਿਹਾ, ਸੁਜੈਸ਼ਨ ਮੇਰੇ ਮਨ 'ਚ ਆ ਕਿ ਆਹ ਸੁਜੈਸ਼ਨ ਦੇਣੇ ਚਾਹੀਦੇ ਆ। ਤੇ ਇੱਕ ਵਾਰ ਫਿਰ ਸਾਰੀ ਟੀਮ ਵਧਾਈ ਦੀ ਪਾਤਰ ਆ। ਗਲਤੀ ਹੋਵੇ, ਜੇ ਕੋਈ ਗਲਤੀ ਹੋ ਗਈ ਹੋਵੇ, ਕੋਈ ਅੱਖਰ ਵਾਧਾ ਘਟਾ ਤੇ ਮਾਫੀ ਮੰਗਦਾ ਜੀ ਉਹਦੇ ਵਾਸਤੇ। ਥੈਂਕ ਯੂ ਸੋ ਮਚ। ਮਿਹਰਬਾਨੀ। ਸੁਰਜੀਤ ਭਾਈ ਨੇ ਬੜੇ ਪੋਜ਼ਿਟਿਵ ਰਿਮਾਰਕਸ ਦਿੱਤੇ ਨੇ ਤੇ ਜਿਹੜੇ ਵਿਸ਼ੇ ਦੇ ਉੱਤੇ ਭਾਜੀ ਨੇ ਬੋਲਿਆ ਮੈਂ ਉਹਦਾ ਰਿਪਲਾਈ ਕਰਨਾ ਚਾਹੁੰਦਾ। ਕਿਵੇਂ ਆ, ਸਭ ਤੋਂ ਵੱਡੀ ਦਿੱਕਤ ਸਾਡੀ ਕਮਿਊਨਿਟੀ ਦੇ ਵਿੱਚ ਇਹ ਹੈ ਕਿ ਅਸੀਂ ਕਦੇ ਟਾਈਮ ਤੇ ਨਹੀਂ ਪਹੁੰਚਦੇ ਹੈਗੇ। ਅਸੀਂ ਅਗਰ 3 ਵਜੇ ਦਾ ਟਾਈਮ ਦਿੰਦੇ ਹਾਂ ਤਾਂ ਪ੍ਰੋਗਰਾਮ ਸਾਡਾ 4 ਵਜੇ ਤੱਕ ਟਰੈਕ ਹੋ ਜਾਂਦਾ ਹੈ। ਆਪਾਂ ਫਲਾਇਰ ਦੇ ਉੱਤੇ ਘੱਟੋ ਘੱਟ ਵਾਲਾ ਨਹੀਂ ਤਾਂ $1000-2000 ਖਰਚ ਕਰੀਦੇ, ਇਸ ਕਰਕੇ ਕਿ ਬੰਦੇ ਜਿਹੜੇ ਮੇਨ ਬੰਦੇ ਨੇ ਉਹ ਟਾਈਮ ਤੇ ਪਹੁੰਚਣ। ਤੇ ਆਪਾਂ ਸੱਦਾ ਪੱਤਰ ਵੀ 2 ਮਹੀਨੇ ਜਾਂ 3 ਮਹੀਨੇ ਪਹਿਲਾਂ ਸ਼ੁਰੂ ਕਰੀਦਾ ਕਿ ਬੰਦੇ ਆਪਦਾ ਟਾਈਮ ਅਰੇਂਜ ਕਰਨ। ਸੋ ਇੰਨੇ ਐਫਰਟ ਮਾਰਨ ਤੋਂ ਬਾਅਦ ਵੀ ਬੰਦੇ ਟਾਈਮ ਤੇ ਨਹੀਂ ਪਹੁੰਚਦੇ ਹੈਗੇ। ਇਹ ਸਾਡੀ ਕਮਿਊਨਿਟੀ ਦੀ ਬੜੀ ਵੱਡੀ ਦਿੱਕਤ ਹੈ, ਸੱਚਾਈਆਂ ਨੇ ਇਹਦੇ ਵਿੱਚ, ਕੋਈ ਓਲਾ ਨਹੀਂ ਕੋਈ ਹੋਰ ਨਹੀਂ, ਕਿਉਂਕਿ ਆਪਾਂ ਕਿਸੇ ਦੀ ਪ੍ਰਾਈਜ਼ ਲੈਣ ਨਹੀਂ ਆਏ, ਕਿਸੇ ਦਾ ਉਹ ਨਹੀਂ ਕਰਨਾ, ਇਹ ਸਾਡੀਆਂ ਰਿਐਲਿਟੀਆਂ। ਦੂਜੀ ਗੱਲ, ਸਾਡੀ ਕਮਿਊਨਿਟੀ ਦੇ ਵਿੱਚ ਇਹ ਚੀਜ਼ ਬਹੁਤ ਪ੍ਰਚਲਿਤ ਹੈ ਕਿ ਇੰਟਰਟੇਨਮੈਂਟ ਵਾਸਤੇ ਕੀ ਹੋਏਗਾ। ਫੋਰ ਐਗਜ਼ਾਮਪਲ ਕਿਉਂਕਿ ਮੈਂ ਉਸ ਬੈਕਗਰਾਊਂਡ ਤੋਂ ਆਇਆ ਕਿ ਜਿੱਥੇ ਮੈਨੂੰ ਐਪਰੀਸ਼ੀਏਸ਼ਨ ਨਾਂ ਦੀ ਕੋਈ ਚੀਜ਼ ਨਾ ਕੋਈ ਲੱਗਦਾ ਨਹੀਂ। ਸੋ ਮੈਂ ਬਹੁਤ ਸਿੱਧਾ ਕ੍ਰਿਟੀਕ ਬਿਆਨ ਦਿੰਦਾ ਹਾਂ। ਜਦੋਂ ਡਾਕਟਰ ਸਰਫਰਾਜ਼ ਕਲਾਨੀ ਜੀ ਇੱਥੇ, ਕਿਉਂਕਿ ਆਪਾਂ ਸਾਰੇ ਬੁਲਾਰੇ ਜਿਹੜੇ ਸੀ ਉਹ ਪੰਜਾਬੀ 'ਚ ਲੈ ਕੇ ਆਏ ਸੀ, ਇਸ ਕਰਕੇ ਕਿ ਕੋਈ ਮੇਰੇ ਕੋਲ ਐਕਸਪੀਰੀਅੰਸ ਇੰਗਲਿਸ਼ ਕਾਉਂਸਲਰ ਵੀ ਹੈਗੇ ਸੀ, ਪਰ ਆਪਾਂ ਉਹ ਚੀਜ਼ ਨੂੰ ਸੁਰਜੀਤ ਭਾਜੀ ਇੰਟਰੋਡਿਊਸ ਨਹੀਂ ਕੀਤਾ ਹੈਗਾ। ਇਸ ਕਰਕੇ ਕਿ ਪੰਜਾਬੀ ਦੇ ਵਿੱਚ ਆਪਾਂ ਚੀਜ਼ ਨੂੰ ਲੈ ਕੇ ਆਉਣਾ, ਤਾਂ ਹੀ ਕਮਿਊਨਿਟੀ ਦੇ ਸਭ ਨੂੰ ਵੱਧ ਵਲੰਟੀਅਰ ਤੌਰ ਤੇ ਕੰਮ ਕਰਨ ਵਾਲੇ ਡਾਕਟਰ ਸਰਫਰਾਜ਼ ਕਲਾਨੀ ਜੀ ਨੂੰ ਇੱਥੇ ਲੈ ਕੇ ਆਏ ਆਪਾਂ। ਉਹਨਾਂ ਨੇ ਆਪਦੇ ਬੱਚੇ ਅੱਜ ਸੰਡੇ ਨੂੰ ਡੇ ਕੇਅਰ ਦੇ ਵਿੱਚ ਛੱਡੇ, ਸਿਰਫ ਆਪਣੇ ਕਰਕੇ ਸ਼ਾਰਟ ਨੋਟਿਸ ਦੇ ਉੱਤੇ। ਤੁਸੀਂ ਮੰਨੋਗੇ ਨਹੀਂ, ਜਦੋਂ ਡਾਕਟਰ ਸਰਫਰਾਜ਼ ਕਲਾਨੀ ਆਪਦੀ ਜ਼ਿੰਦਗੀ ਦੇ ਬਿਹਤਰੀਨ ਕੀਮਤੀ ਪਲ ਛੱਡ ਕੇ ਸਾਡੇ ਵਾਸਤੇ ਇੱਥੇ ਪਹੁੰਚੇ ਤੇ ਸਾਡੀ ਅੱਧੀ ਜਿਹੜੀ ਕਮਿਊਨਿਟੀ ਦੇ ਮੈਂਬਰ ਇੱਥੇ ਮੌਜੂਦ ਸੀ ਉਹ ਬਾਹਰ ਖਾਣਾ ਖਾ ਰਹੇ ਸੀ। ਸੋ ਚੱਕਰ ਕੀ ਹੈ, ਸਾਡੇ ਵੱਲੋਂ ਬਹੁਤ ਪੋਜ਼ਿਟਿਵ ਤੇ ਜਿਹਨੂੰ ਆਪਾਂ ਕਹਿੰਦੇ ਓਨੈਸਟ ਐਫਰਟ ਹੋਇਆ ਆ। ਅਸੀਂ ਆਪਦੇ ਐਫਰਟ ਦੇ ਵਿੱਚੋਂ ਕੋਈ ਵੀ ਮਤਲਬ ਢਿੱਲ ਨਹੀਂ ਛੱਡੀ ਹੈਗੀ। ਸਾਡੇ ਕੋਲ ਜੋ ਸਾਧਨ ਸੀ, ਜਿਸ ਸਾਧਨ ਤੇ ਅਸੀਂ ਗਏ, ਜਿਸ ਸਾਧਨ ਤੇ ਅਸੀਂ ਗਏ, ਕਿਉਂਕਿ ਇਹ ਵਿਸ਼ਾ ਹੀ ਇੱਦਾਂ ਦਾ ਹੈ ਕਿ ਇਹਦੇ ਵਿੱਚ ਕਮਿਊਨੀਕੇਸ਼ਨ ਕੀਤੀ ਨਹੀਂ ਜਾ ਸਕਦੀ ਹੈਗੀ। ਮੈਨੂੰ ਇਹ ਲੱਗਦਾ ਕਿ ਮੈਂ ਜਿੰਨੇ ਬੰਦੇ ਇੱਥੇ ਆਏ ਨੇ, ਜਿਹੜੀ ਟੋਟਲ ਅਸੀਂ ਗੈਦਰਿੰਗ ਕੀਤੀ ਹੈ, ਮੇਰੇ ਨਾਲ ਉਹ 70+ ਗਈ ਹੈ। ਆਈ ਵਾਜ਼ ਐਕਸਪੈਕਟਿੰਗ ਓਨਲੀ 5% ਟੂ ਬੀ ਵੈਰੀ ਓਨੈਸਟ। ਮੈਨੂੰ ਇਹ ਸੀ ਕਿ 5 ਬੰਦੇ ਆ ਕੇ ਵੀ ਗੱਲ ਕਰਦੇ ਸਾਡਾ ਜਿਹੜਾ ਮਿਸ਼ਨ ਹੈ ਉਹ ਕਾਮਯਾਬ ਆ। ਇਹ ਕਲੈਕਟਿਵ ਐਫਰਟ ਆ। ਇਹ ਤਾਂ ਹੀ ਕੋਈ ਆਰਗੇਨਾਈਜੇਸ਼ਨ ਨਹੀਂ ਸੀ ਸੁਰਜੀਤ ਭਾਈ, no one work for any organization, ਸਾਰੇ ਇੰਡੀਵਿਜੂਅਲ ਸੀ, ਪਹਿਲੀ ਗੱਲ ਜੀ। ਦੂਜੀ ਗੱਲ, ਕੋਈ ਸਪਾਂਸਰਸ਼ਿਪ ਨਹੀਂ ਅਸੀਂ ਲੈਤੀ, ਕੋਈ ਕਿਸੇ ਤੋਂ ਕੁਛ ਨਹੀਂ ਲੈਤਾ, ਕਿਉਂਕਿ ਸਾਨੂੰ ਇਹ ਸੀ ਕਿ ਇਹ ਡਿਜ਼ਾਈਨ ਹੈ ਪਿੰਡ ਦੀ ਸਾਥ। ਸਾਡੇ ਵੱਲੋਂ ਜ਼ਰੂਰ ਇਹ ਮੈਂ ਤੁਹਾਡਾ ਬਹੁਤ ਧੰਨਵਾਦ ਕਰਦਾ ਕਿ ਮੈਂ ਟਰਾਈ ਕਰਾਂਗਾ, ਸਾਡੀ ਟੀਮ ਅੱਗੇ ਵੀ ਟਰਾਈ ਕਰੇਗੀ ਕਿ ਇਦੋਂ ਵੀ ਜ਼ਿਆਦਾ ਹੋਰ ਸਰਲ ਤਰੀਕੇ ਦੇ ਨਾਲ ਮਤਲਬ ਜਿਹੜੀ ਆ ਪ੍ਰੈਜੈਂਟੇਸ਼ਨ ਆ ਉਹ ਹੋਈ ਜਾਵੇ। ਪਰ ਸਾਡਾ ਐਕਸਪੀਰੀਅੰਸ ਪਹਿਲਾਂ ਸੀ, ਸਾਡੇ ਕੋਲ ਐਕਸਪੀਰੀਅੰਸ ਨਹੀਂ ਹੈਗਾ ਸੀ। ਆਪਦੇ ਵੱਲੋਂ ਅਸੀਂ ਜਿੰਨਾ ਸਰਲ ਤੋਂ ਸਰਲ ਲਿਆ ਸਕਦੇ ਸੀ ਅਸੀਂ ਓਨਾ ਸਰਲ ਕਰਨ ਦੀ ਕੋਸ਼ਿਸ਼ ਕੀਤੀ ਆ। ਤਾਂ ਹੀ ਕਮਿਊਨਿਟੀ ਦੇ ਜਿਹੜੇ ਬੁਲਾਰੇ ਅਸੀਂ ਉਹ ਇੱਥੇ ਬੁਲਾਏ ਨੇ। ਪਰ ਪੋਜ਼ਿਟਿਵ ਫੀਡਬੈਕ ਹੈ ਬਹੁਤ, ਅਸੀਂ ਧਿਆਨ ਰੱਖਾਂਗੇ ਇਸ ਚੀਜ਼ ਤੋਂ।
ਪਰ ਤੁਹਾਡੇ ਸਿਰ ਤੇ ਵੀ ਮੋਢੇ ਦੇ ਉੱਤੇ ਜ਼ਿੰਮੇਵਾਰੀ ਹੈ ਜੀ ਕਿ ਤੁਸੀਂ ਵੀ ਅਖਬਾਰਾਂ ਦੇ ਵਿੱਚ ਸਾਨੂੰ ਇਸ ਸਪੋਰਟ ਲਈ ਥਾਂ ਦਿਓ, ਐਫਰਟ ਦਿਓ ਇਸ ਚੀਜ਼ ਦੇ ਉੱਤੇ। ਕਿਉਂਕਿ ਮੀਡੀਆ, ਜਦੋਂ ਅਸੀਂ ਕਈ ਮੀਡੀਆ ਨੂੰ ਅਸੀਂ ਅਪਰੋਚ ਕੀਤਾ, ਉਹਨਾਂ ਨੇ ਸਾਨੂੰ ਇੱਥੋਂ ਤੱਕ ਕਹਿਤਾ ਕਿ ਜੀ ਇੰਨੀ ਅਮਾਊਂਟ ਸਾਡੇ ਖਾਤੇ 'ਚ ਟ੍ਰਾਂਸਫਰ ਹੋਇਆ ਜੀ, ਇੰਨੀ ਅਮਾਊਂਟ ਸਾਡੇ ਖਾਤੇ 'ਚ ਟ੍ਰਾਂਸਫਰ ਕਰੋ, ਅਸੀਂ ਤਾਂ ਇਵੈਂਟ ਤੁਹਾਡਾ ਅਟੈਂਡ ਕਰਾਂਗੇ। ਹੁਣ ਤੁਸੀਂ ਹਿਸਾਬ ਲਓ ਵੀ ਸਾਰੇ ਕਮਿਊਨਿਟੀ ਮੈਂਬਰਸ ਨੇ ਜਿਹਨੇ ਸਾਡੇ ਵਲੰਟੀਅਰਸ ਨੇ ਆਪਦੇ ਪੱਲਿਓਂ ਜੇਬ 'ਚੋਂ ਪਾਇਆ ਪੈਸਾ, ਤੇ ਇਸ ਹੱਦ ਤੱਕ ਮੀਡੀਆ ਨੇ ਸਾਡਾ ਪੰਜਾਬੀ ਕਮਿਊਨਿਟੀ ਮੀਡੀਆ ਉਸਨੇ ਇਸ ਮੁੱਦੇ ਨੂੰ ਦਰਕਨਾਰ ਕੀਤਾ। ਪਰ ਜਿਹੜੇ ਤੁਸੀਂ ਵੀਰ ਆਏ ਹੋ, ਅਸੀਂ ਤੁਹਾਡਾ ਸ਼ਬਦਾਂ ਦੇ ਵਿੱਚ ਧੰਨਵਾਦ ਨਹੀਂ ਕਰ ਸਕਦੇ। ਤੁਸੀਂ ਇਸ ਵਿਸ਼ੇ ਦੇ ਉੱਤੇ ਆ ਕੇ ਸਾਡੇ ਕੋਲ ਬੈਠੇ ਹੋ, ਸੁਣਿਆ, ਭਾਜੀ ਦਾ ਸ਼ਹਿਰ ਦੇ ਦੂਜੇ ਪੂੰਜੇ 'ਚੋਂ ਆਏ ਨੇ ਹਮੇ, ਤੇ ਆਉਣਾ ਹੀ ਮਤਲਬ ਉਹਨੇ ਚਿਰ ਦਾ ਇਵੈਂਟ ਜਿੰਨੇ ਚਿਰ 'ਚ ਭਾਈ ਡਰਾਈਵਿੰਗ ਕਰਕੇ ਆਏ ਹੋਣਗੇ ਇੱਥੇ, ਤੇ ਤੁਹਾਡੇ ਐਫਰਟਸ ਬੜੇ ਸਾਨੂੰ ਲੋੜੀਂਦੇ ਨੇ। ਤੇ ਮੈਂ ਲਾਸਟ ਬੁਲਾਰੇ ਨੇ ਆਪਣੇ ਹਰਿੰਦਰ ਭਾਜੀ, ਉਹਨਾਂ ਨੂੰ ਦੇ ਕੇ ਮਾਈਕ ਆਪਾਂ ਫਿਰ ਇਜਾਜ਼ਤ ਲੈਂਦੇ ਜੀ। ਥੈਂਕ ਯੂ ਅਸ਼ਨੀ, ਧੰਨਵਾਦ ਤੁਹਾਡਾ ਸਾਰਿਆਂ ਦਾ, ਤੁਸੀਂ ਆਏ। ਬਹੁਤ ਇੰਪੋਰਟੈਂਟ ਟੌਪਿਕ ਹੈ, ਸਾਰੇ ਬੁਲਾਰਿਆਂ ਨੇ ਗੱਲਬਾਤ ਕੀਤੀ ਹੈ, ਸਾਰਿਆਂ ਨੇ ਆਪਣੇ ਐਕਸਪੀਰੀਅੰਸਿਸ ਸ਼ੇਅਰ ਕੀਤੇ ਹੈ। ਮੈਂ ਇੱਕ ਬਹੁਤ ਐਜੂਕੇਟਡ ਨਹੀਂ ਕਰਨਾ, ਜਿੰਨਾ ਕੁ ਆਪਣੇ ਐਕਸਪੀਰੀਅੰਸਿਸ ਨਾਲ ਲਾਈਫ ਨੂੰ ਦੇਖਿਆ ਹੈ ਉਹ ਇਹ ਦੇਖਿਆ ਹੈ ਕਿ ਆਪਾਂ ਆਪਣੀਆਂ ਕ੍ਰੀਏਟ ਕੀਤੀਆਂ ਪ੍ਰੋਬਲਮਾਂ ਵਿੱਚ ਫਸ ਕੇ, ਤੇ ਬੀਇੰਗ ਮੈਨ ਸਪੈਸ਼ਲੀ, ਕਿਉਂਕਿ ਅਸੀਂ ਗੱਲ ਨਹੀਂ ਕਰਦੇ ਤਾਂ ਉਹ ਡੂੰਘੀਆਂ ਹੁੰਦੀਆਂ ਜਾਂਦੀਆਂ ਆ। ਬਾਕੀ ਸਾਰਿਆਂ ਨੇ ਐਕਸਪਲੇਨ ਕੀਤਾ ਹੈ, ਉਹਨਾਂ ਦੇ ਸੋਲਿਊਸ਼ਨਸ ਨੇ। ਇਹ ਆਪਾਂ ਜਿਹੜੀ ਗੱਲ ਅੱਜ ਸ਼ੁਰੂ ਹੋਈ ਹੈ, ਇਹ ਜਿਹੜੀ ਬੋਲ ਰੋਲ ਕੀਤੀ ਗਈ ਹੈ ਨਾ, ਇਹ ਹੁਣ ਗੇਮ ਸ਼ੁਰੂ ਹੋ ਗਈ ਹੈ ਕਿ ਹਾਂ ਐਟਲੀਸਟ ਅਸੀਂ ਇਹਦੇ ਬਾਰੇ ਗੱਲ ਕਰਨੀ ਤਾਂ ਸ਼ੁਰੂ ਕੀਤੀ ਹੈ। ਹੁਣ ਪ੍ਰੋਬਲਮਸ ਬਾਹਰ ਆਉਣਗੇ ਤਾਂ ਸੋਲਿਊਸ਼ਨਸ ਵੀ ਆਉਣਗੇ। ਇਹ ਪਹਿਲਾ ਐਫਰਟ ਹੈ, ਇਹਨੂੰ ਅਪਰੀਸ਼ੀਏਟ ਕਰਨਾ ਬਣਦਾ ਹੈ ਕਿ ਹਾਂ ਸਾਰਿਆਂ ਨੇ ਇੰਨਾ ਵੱਡਾ ਕੰਮ ਕੀਤਾ, ਇੰਨੇ ਸਿਰ ਜੋੜ ਕੇ ਅਸੀਂ ਇਕੱਠੇ ਬੈਠੇ ਹਾਂ, ਇੱਕ ਦੂਜੇ ਦੀਆਂ ਗੱਲਾਂ ਸੁਣੀਆਂ ਆ, ਐਕਸਪੀਰੀਅੰਸ ਬੰਦਿਆਂ ਦੀਆਂ ਗੱਲਾਂ ਸੁਣੀਆਂ, ਐਜੂਕੇਟਡ ਬੰਦੇ ਦੀਆਂ ਗੱਲਾਂ ਸੁਣੀਆਂ, ਤੇ ਉਹ ਮੈਂ ਅਪਰੀਸ਼ੀਏਟ ਕਰਦਾ ਕਿ ਹਾਂ ਇਹ ਐਫਰਟ ਸ਼ੁਰੂ ਕੀਤਾ ਅਸੀਂ, ਤੇ ਹੁਣ ਇਹਦੇ ਵਿੱਚ ਅਸੀਂ ਇਹਨਾਂ ਦੇ ਨਾਲ ਰਲ ਕੇ ਖੜੇ ਹੋਈਏ ਤੇ ਇਸ ਚੀਜ਼ ਨੂੰ ਅੱਗੇ ਲੈ ਕੇ ਜਾਈਏ। ਇਹ ਆਵਾਜ਼ ਨੂੰ ਅੱਗੇ ਚੁੱਕ ਕੇ ਹੈਲਥ ਦੀ ਗੱਲ ਕੀਤੀ ਜਾਵੇ ਤਾਂ ਕਿ ਸਾਡੀ ਕਮਿਊਨਿਟੀ ਹੀ ਨਹੀਂ, ਅਸੀਂ ਹੋਰ ਕਮਿਊਨਿਟੀਜ਼ ਨੂੰ ਵੀ ਨਾਲ ਰਲਾ ਕੇ ਇਸ ਐਫਰਟ ਨੂੰ ਵੱਡਾ ਕਰਕੇ ਤੇ ਇਹਦੇ ਅੱਗੇ ਸੋਲੂਸ਼ਨਸ ਲੱਭੀਏ ਤੇ ਉਹਨਾਂ ਨੂੰ ਫੋਲੋ ਕੀਤਾ ਜਾਵੇ। ਧੰਨਵਾਦ ਜੀ ਸਾਰਿਆਂ ਦਾ ਬਹੁਤ। ਪ੍ਰੋਗਰਾਮ ਦੀ ਸਮਾਪਤੀ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਹਨੇ ਪਤਵੰਤੇ ਸੱਜਣ ਇੱਥੇ ਪਹੁੰਚੇ ਜੀ। ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਤੁਹਾਡੇ ਸਮੇਂ ਲਈ। ਫਿਰ ਰੱਬ ਨੇ ਚਾਹਿਆ ਤਾਂ ਫਿਰ ਦਰਸ਼ਨ ਮੇਲੇ ਹੋਣਗੇ ਜੀ। ਧੰਨਵਾਦ।